को सुख कोट आनंद रास भोगवे हसिमृत विनसै सब दुख माई मेरे मन को सुख कोट आनंद रास भोगवे हसिमृत विनसै सब दुख राव कोट जन्म के किर विखनासे सिमरत पावन तन मन सुख देख स्वरूप पूर्ण भई आसा दर्शन भेट दे उतरी भुख चार पदार्थ हर हर रुख नानक शरण गहे सुख सागर जन्म मरण फिर करवना दुख नानक शरण गही सुख सागर जन्म मरण फिर करवना दुख वाहिगुरु जी का खालसा वाहिगुरु जी सिमरो सिमर सिम सुपाहो कल के तन मह मिटाहो सिमरो जास संप्रे कै नाम जपत अगंत अनेकै बे प्राण सिमत सोधा कर किने राना में क्या कर किन कह जय जी सावै ताकि महिमा गिरी न आवै कांखी एक दर तुहारो नानको साम हो उधारो सुख मुनि सुख प्रणाम भगिना कै मन सुरान हाओ प्रभु कै सिमरण करुणा बसाय प्रभु कै सिमरण दूजा नसाय प्रभु कै सिमरण काल पर हराय प्रभु कै सिमरण दुश्मन तराय प्राव सिमरत कह बिघन लागै प्राव कह सिमरन दिन जागै प्राव कह सिमरन भव न व्यापै प्राव कह सिमरन दुख न संतापै प्राव कह सिमरन साखै संग संधाना खारंग प्राव कह सिमरन सदनो नित प्राव कह सिमरन ज्ञान ध्यान तत्वत प्राव कह सिमरन जप पूजा प्राव कह सिमरन सदूजा प्राव कह सिमरन तीर्थ स्नानी प्राव कह सिमरन दरगह मानी प्राव कह सिमरन हो सो भला प्राव कह सिमरन सुफल भला से सिमराय जनेऊ सिमराए नाम तक लाको पाए प्रभु कै सिमरन सते ऊंचा प्रभु कै सिमरन है मूंचा प्रभु कै सिमरन तृष्णा बुझाए प्रभु कै सिमरन सबके सुझाए प्रभु कै सिमरन नाही जम त्रासा प्रभु कै सिमरन पूर्ण आसा प्रभु कै सिमरन मन की मल जाए अमृत नाम रिदम हर समाए प्रभु जी वसे सा की रसना नानक जिनका दास दसना प्रभु को सिमरह से धनवंते प्रभु को सिमरह से पदवंते प्रभु को सिमरह से प्रवान प्रभु को सिमरह से प्रधान प्रभु को सिमरह से विमोताजे प्रभु को सिमरह से सबके राजे प्रभु को सिमरह से सुखवासी प्रभु को सिमरह से अविनाशी सिमरते लागे जने आप दयाला नर जन की मंगल वाला प्रभु को सिमरह से प्रोपकारी प्रभु को सिमरह से सब लहारी प्रभु को सिमरह से मुख सहावे प्रभु को सिमरह सुख विहावे प्रभु को सिमरह त्रयात्म जीता प्रभु को सिमरह तंद्रम रीता प्रभु को सिमरह त्रात गनेरे प्रभु को सिमरह सहानेरे संकृपा त्यंत जाग नानक सिमरन पूरा भाग प्रभु कै सिमरण कार्य पूरे प्रभु कै सिमरण कौना चूरे प्रभु कै सिमरण हर गुण बाणी प्रभु कै सिमरण सर समाणी प्रभु कै सिमरण चले आसन प्रभु कै सिमरण कौ विकासन प्रभु कै सिमरण अनहर जन घर सुपा सिम कांत पार सिमर है ऐसे जा जन को प्रभु नया नानक ते जन शरणी पया हर सिमरन कर भगत प्रटाए हर सिमरन लाभे लोभ पाए हर सिमरन भय सिद्ध जति दाते हर सिमरन ही चौपन जाते हर सिमरन धारी सब धरना सिमर सिमर हर कारण करना हर सिमरन कियो सब आकारा हर सिमरन में अलंकारा कर कृपा जिसा बजाया नानक गुरमुख हर सिमरन तन पास लोक दीन दा दुख भजना कर का नाथ नाथ शब्द मारी आयो नानक के प्रसाद स्परी जय मात पिता सदमीत ना भाई मन मुहा नाम तेरा सब सहाई जय महा भयान दो जन दलै तह के ना सब तेरा चलै जय मुश्किल होवे तो भारी हर को नाम खिर मन धारी अर पुनः चल गत नहीं तरै हर को नाम कोल पार पर हरै गुरमुख नाम जपो मन मेरे नाम पाओ सुख नेरे सो सर को राजा दुखिया हर का नाम जप हो सुखिया लाख करोड़ी बंधना पर हर का नाम जप निस्तर है
ਅਰਥ ਮਾਰਗ ਤਿਖਣਾ ਬੁਝਾਵੈ ਹਰ ਕਾ ਨਾਮ ਜਬ ਤਕ ਹਾਵੈ ਜਿਹ ਮਾਰਗੇ ਜਾ ਤਕੇ ਲਾਉ ਦਹਿ ਨਾ ਸੰਭੋਸੇ ਲਾਇ ਸਾ ਨਾਮ ਸਤਿਆਈ ਹੈ ਨਾਨਕ ਗੁਰਮੁਖ ਪਰਮਗਤ ਪਾਈਐ ਛੂਟ ਨਹੀਂ ਕੋਟ ਲਗਵਾਹੀ ਨਾਮ ਜਪ ਤਾ ਪਾਰ ਪਰਾਹੀ ਅਨਕ ਵਿਗਨ ਜਿਆ ਸੰਘਾਰੈ ਹਰ ਕਾ ਨਾਮ ਤਤਕਾਲ ਉਧਾਰੈ ਅਨਕ ਜੋਨ ਜਨਮੈ ਮਰ ਜਾਵ ਨਾਮ ਜਪਤ ਭਾਵੈ ਵਿਸਰਾਮ ਹੋਮ ਮਹਿਲਾ ਮੁਕ ਉਨੰਤ ਹੋਵੈ ਹਰ ਕਾ ਨਾਮ ਕੋਟ ਪਾਕ ਹੋਵੈ ਐਸਾ ਨਾਮ ਜਪ ਹੋਮਾ ਰੰਗ ਨਾਮ ਪਾਈਐ ਸਾਧ ਕੇ ਸੰਗ ਜਿਹ ਮਾਰ ਕੇ ਗਨੇ ਜਹਿ ਨ ਕੋਸਾ ਹਰ ਕਾ ਨਾਮ ਹੁਆ ਸੰਤੋਸਾ ਜਿਹ ਪਿੰਡ ਮੰਤ ਗੁਵਾਰਾ ਹਰ ਕਾ ਨਾਮ ਸੰਗ ਉਜਿਆਰਾ ਜਹਾਂ ਪੰਥ ਤੇਰਾ ਕੋ ਨਾ ਸੁਜਾਨੂ ਹਰ ਕਾ ਨਾਮ ਤਾ ਨਾ ਪਛਾਨੂ ਜਹ ਮਹਾਂ ਭਿਆਮ ਤਪਤ ਬਹੁ ਕਾਮ ਤਹ ਹਰ ਕੇ ਨਾਮ ਕੀ ਤੋ ਉਪਰ ਸ਼ਾਮ ਜਹਾਂ ਤ੍ਰਿਖਾ ਮੰਤ ਤੁਜਾ ਕਰ ਖੈ ਤਹ ਨਾਨਕ ਹਰ ਰਮਤ ਵਰ ਖੈ ਭਗ ਨਾ ਕੀ ਵਰਤਨ ਨਾਮ ਸੰਜਨਾ ਕੈ ਮਨ ਸਰਾਮ ਹਰ ਕਾ ਨਾਮ ਦਾਸ ਕੀ ਓਟ ਹਰ ਕੇ ਨਾਮ ਦ੍ਰਹਿ ਜਨ ਕੋਟ ਹਰ ਜਸ ਕਰਤ ਸੰਦ ਰਾਤ ਹਰ ਹਰ ਔਖ ਸਾ ਕਮਾਤ ਹਰ ਜਨ ਕੇ ਹਰ ਨਾਮ ਨਿਧਾਨ ਪਾਰ ਪੁੰਡਰ ਕੀ ਨਵਦਾਨ ਮਨ ਤਨ ਰੰਗ ਰਤੇ ਰੰਗ ਏਕੈ ਨਾਨਕ ਜਨ ਕੈ ਬਿਰਤ ਵੇਕੈ ਹਰ ਕਾ ਨਾਮ ਜਨ ਕੋ ਮੁਕਤ ਜੋਤ ਹਰ ਕਾ ਨਾਮ ਜਨ ਕੋ ਤ੍ਰਿਦ ਬਹੁਤ ਹਰ ਕਾ ਨਾਮ ਜਨ ਕਾ ਰੂਪ ਰੰਗ ਹਰ ਨਾਮ ਜਪਤ ਕਾ ਪ੍ਰਣਾ ਭੰਗ ਹਰ ਕਾ ਨਾਮ ਜਨ ਕੀ ਵਡਿਆਈ ਹਰ ਕੇ ਨਾਮ ਜਨ ਸੁਭਾ ਪਾਈ ਹਰ ਕਾ ਨਾਮ ਜਨ ਕੋ ਭੋਗ ਜੋਗ ਹਰ ਨਾਮ ਜਪ ਕਛ ਨਾ ਬਿਯੋਗ ਜਾਂ ਰਤਾ ਹਰ ਨਾਮ ਕੀ ਸੇਵਾ ਨਾਨਕ ਪੂਜੈ ਹਰ ਹਰ ਦੇਵਾ ਹਰ ਹਰ ਜਨ ਕੈ ਮੌਖ ਦੀਨਾ ਹਰ ਧਨ ਜਨ ਕੋ ਆਪ ਪ੍ਰਭ ਦੀਨਾ ਹਰ ਹਰ ਜਨ ਕੈ ਓਰ ਸਦਾਣੀ ਹਰ ਪ੍ਰਤਾ ਜਨ ਓਰ ਨ ਜਾਣੀ ਓਤ ਪੋਤ ਜਨ ਹਰ ਸਰਾਤੇ ਸੋ ਸਮਾ ਨਾ ਸਮਾਤੇ ਆਠ ਪਹਿਰ ਜਨ ਹਰ ਹਰ ਜਪੈ ਹਰ ਕਾ ਭਗਤ ਪਰਣੀ ਛਪੈ ਹਰ ਕੀ ਭਗਤ ਮੁਕਤ ਬਹੁ ਕਰੇ ਨਾਨਕ ਜਨ ਸੰਗ ਕੇ ਤੇ ਤਰੇ ਪਾਰ ਜਾਤੇ ਹਰ ਕੋ ਨਾਮ ਕਾਮ ਧੇਨ ਹਰ ਹਰ ਗੁਣ ਗਾਮ ਸਾਹਿਬ ਦੇ ਉਤਮ ਹਰ ਕੀ ਕਥਾ ਨਾਮ ਸੰਤ ਤਰ ਦੁਖ ਲਥਾ ਨਾਮ ਕੀ ਮਹਿਮਾ ਸੰਤ ਦੋ ਸਹਿ ਸੰਤ ਪ੍ਰਤਾਪ ਦੋ ਸਨ ਸਾਈ ਸੰਤ ਕਾ ਸੰਗ ਵਡਭਾਗੀ ਪਾਈਐ ਸੰਤ ਕੀ ਸੇਵਾ ਨਾਮ ਧਿਆਈ ਹੈ ਨਾਮ ਤੁਰਕ ਸ਼ੁਰ ਨਾ ਹੋਏ ਨਾਨਕ ਗੁਰਮੁਖ ਨਾਮ ਪਾਏ ਜਨ ਕੋ ਇਸ ਲੋਕ ਬਹੁ ਸਾਧ ਤਰ ਬਹੁ ਸਿਮਰਤੀ ਪੇਖੇ ਸਰਵ ਟੰਡ ਹੋਰ ਪੂਜਸ ਨਾਹੀ ਹਰ ਹਰੇ ਨਾਨਕ ਨਾਮ ਮੂਲ ਅਸਪਦੀ ਜਾਪ ਤਾਪ ਗਿਆਨ ਸਧਿਆਨ ਖਰ ਸਾਤਰ ਸਿ ਦੁਖਿਆਨ ਯੋਗ ਅਭਿਆਸ ਕਰਮ ਤੁਮ ਕਿਰਿਆ ਸਦ ਤਿਆਗ ਬਨੁਦ ਕਿਰਿਆ ਅਣ ਪ੍ਰਕਾਰ ਕੀਏ ਬਹੁ ਜਤਨਾ ਪੁੰਨ ਧਨ ਹਮ ਮੋਰਤਨਾ ਸ੍ਰੀ ਕਟਾਇ ਹਮ ਮੈਂ ਕਰ ਆਪੀ ਵਾਪ ਜੈ ਪ੍ਰਭ ਭਾਤੀ ਨਹੀਂ ਤੋ ਰਾਮ ਨਾ ਵਿਚਾਰ ਨਾਨਕ ਗੁਰਮੁਖ ਨਾ ਜਪਿਐ ਕਵਾਲ ਨੌ ਖੰਡ ਪ੍ਰਥਮੀ ਫਿਰੈ ਚਿਰ ਜੀਵੈ ਮਹਾਦਾਸ ਸਥੀ ਵੈ ਮਹਾਇ ਹੁਮ ਪ੍ਰਾਨ ਕਨਕ ਸੁਹਾਗ ਭੂਦਾਨ ਨਿਉਲੀ ਕਰਮ ਕਰੈ ਬਹੁ ਆਸਨ ਜੈਨ ਮਾਰਗ ਸੰਨਿਵਾਸ ਸਾਧਨ ਨਿਮਖ ਨਿਮਕਾ ਸ੍ਰੀ ਕਟਾਵੈ ਤਉ ਭੀ ਹੁਮੈ ਮਿਲ ਨ ਜਾਵੈ ਹਲਕੇ ਨਾਮ ਸੰਸਾਰ ਕਛੁ ਨਾਹੀ ਨਾਨਕ ਗੁਰਮੁਖ ਨਾਮ ਜੋਗ ਪਾਹੀ ਮਨ ਕਾ ਨਾ ਤੀਤੇ ਛੁਟੈ ਕਲਪ ਮਨ ਨਾ ਮਨ ਤੇ ਹੁਟੈ ਸੋਚ ਕਰੈ ਤਿਨ ਸਿਆ ਰਾਤ ਮਨ ਕੀ ਮਾਲ ਤਨ ਤੇ ਜਾਤ ਇਸ ਦੇਹੀ ਕੋ ਬਹੁ ਸਾਧਨਾ ਕਰੈ ਮਨ ਤੇ ਕੋ ਨਾ ਵਿਖਿਆ ਤਰੈ ਜਲ ਧੋਵੈ ਪੌਦੇ ਅਨੀਤ ਸੁਖ ਕਾਮ ਕਾਟੀ ਭੀਤ ਮਨ ਹਰ ਕੇ ਨਾਮ ਕੀ ਮਹਿਮਾ ਊਚ ਨਾਨਕ ਨਾਮ ਦੇ ਪਤ ਭਵ ਮੂਚ ਬਹੁਤ ਸਿਆਮ ਪਜੰਕਾ ਭਵ ਵਿਆਪੈ ਅਨਕ ਜਤਨ ਕਾ ਤਸਨਾ ਧਾਪੈ ਪੇਖ ਅਨੇਕ ਅਗਨੇ ਬੂਝੈ ਕੋਟ ਪਾਤਰ ਕੈ ਨਿ ਸਿਧੈ ਛੂਰ ਸੁਨਾਈ ਉਪਿਆਲ ਮੁਹ ਵਿਆਪੇ ਮਾਇਆ ਜਾਲ ਅਵਰ ਕਰਤੂਤ ਸਭੀ ਜਮਦਾਨੈ ਗੋਬਿੰਦ ਭਜਨ ਬਿੰਦ ਨਿਮਾਨੈ ਹਲਕਾ ਨਾਮ ਜਾ ਦੁਖ ਜਾਇ ਨਾਨਕ ਬੋਲੈ ਸਾ ਸੁਭਾਇ ਚਾਰ ਪਦਾਰਥ ਜੇ ਕੋ ਮੰਗੈ ਸਾਜਨਾ ਕੀ ਸੇਵਾ ਲਾਗੈ ਜੇ ਕੋ ਆਪਣਾ ਦੁਖ ਮਿਟਾਵੈ ਹਰ ਹਰ ਨਾਮ ਹਿਰਦੈ ਸਦਗਾਵੈ ਜੇ ਕੋ ਆਪਣੀ ਸੋਭਾ ਲੋਰੈ ਸਾ ਸੰਗ ਹਮੈ ਛੋੜੈ ਜੇ ਕੋ ਜਨਮ ਮਨ ਤੇ ਡਰੈ ਸਾਜਨਾ ਕੀ ਸ਼ਰਣੀ ਪਰੈ ਜੇ ਜਨ ਕੋ ਪ੍ਰਭ ਦਸ ਪਿਆਸਾ ਨਾਨਕ ਤਾਕੈ ਬਲਵਲ ਜਾਸਾ ਸਭ ਪੁਰਖ ਮੈਂ ਪ੍ਰਪਧਾਨ ਸਾ ਸਮਝਾ ਕਮ ਟਿਆ ਭਾਨ ਆਪਸ ਕੋ ਜੋ ਜਾਣ ਨੀਚਾ ਸੋ ਗੁਰੀਆਂ ਸਤਿ ਉਚਾਰ ਜਾ ਕਾ ਮਨ ਹੋਏ ਸਰ ਗਿਰੀ ਨਾ ਹਰ ਹਰ ਨਾਮ ਤ੍ਰਿਕਣ ਕਰ ਦੀਨਾ ਮਨ ਆਪਣੇ ਤੇ ਬੁਰਾ ਮਿਟਾਨਾ ਪੇਖਿਆ ਸਗਲ ਸਿਸਾਜਨਾ ਸੁਖ ਦੁਖ ਜਨ ਸਮਦ੍ਰਸਿਤਾ ਨਾਨਕ ਪਾਪ ਨਹੀਂ ਲਿਪਾ ਨਿਰਤਨ ਕੋ ਧਨ ਤੇਰੋ ਨਾਓ ਨਿਥਾਵੇ ਕੋ ਨਾਓ ਤੇਰਾ ਥਾਓ
निमाने को प्राते रोमान सर्ग टाको ते वोदान कनक राम महास्वामी सर्ग टाके अंतर जामी अपनी गत में जानो आपे आप संगा प्रवराते तुमरी उत्तर तुम ते होए नान के अवना जान सकोए सर्व धर्म मै श्रेष्ठ धर्म हर को नाम जप निर्मल कर्म सर्व क्रिया में उत्तम क्रिया सास अंतर उत्तम क्रिया सगल उत्तम उत्तम भला हर का नाम जप हो जी सदा सगल बाण में अमृत बाणी हर को जा सुर सुखाणी सगल थान ते उत्तम ठान नानक जे कड़ वसे हर नाम सलो निर्गुण आरे आने सो प्रसाद समाग जिन किया ते चित रख नानक विहि नाल स्मरी रमैया के कोंचे परानी कौ मूल ते कौ दृष्टानी जिन तू सास सवार श्रृंगारिया गर्भ गुमै दिने वारिया बाल वस्ता तुझे प्यारे दूध भर चोगन भोजन सुसूद बिरत भया उपर साख सहन मुख प्या गर्भ को दैन ए निर्गुण गुण कुछ ना बूझै बख्श लो तो नान सी जाय जिहे प्रसाद धारे उपर सुख वसे सुत प्रात मीत बंता संघर्ष हे जेहे प्रसाद पीवे शीतल जला सुखदाई पर पाक मुला जेहे प्रसाद भोगे सरसा सुरसमरि संसार वसा दिन हस्त पाव कर्म नित रसना तसे त्याग उसा रचना से दो कुणा व्यापे नान काल प्रवापे आद अंजो रख नहार ते सो प्रितना करा गवार जाकी सेवा नानद पावे तासे बुढ़ा मन हिलावे जो ठाकर सास दा हजूरे ताको अंदा जन दूरे जाकी टहल पावे दरगह मान सब सारा मुद जान सदा सदा पूर्ण हार नानक रख नहार अपार रतन त्या कौड़ी सर चाय साच शोर झूर समझाय जो शरणा स्वस्त कर मन है जो होवन सो गुरु प्राण है छोड़ जाय जिसका शरण कराय संग सहाय तुझ पर हराय चंदन लेपो तारत होए गर्दा पी संग होए अंत को मैं पुत्र कराल नानक काल हो प्रदयाल करतूत पशु की मान जात लोक चारा करै दिन रात बाहर भीख अंतर मल माया शब्द नाही कश करै सब पाया बाहर ज्ञान ध्यान स्नान अंतर वा पहलो स्वान अंतर वर्तन स्वाहा गल पात्र कै त्रय अथाह जाके अंतर बसा प्रवाप नानक तेजन स समात सुरंदा कैसे मार्ग पावे कर घर ओढ़ भावे कहाँ बुझात बुझे डोरा निष्क्रिय तो समझे भोरा कहा विष्णु पर गावे गुंग जतन करे तो भी सो भंग कह पिंगल पर्वत पर पवन नहीं हो तू अस गवन करतार करुणा में त्रिवेंती करे नान तुरी कृपा तराय संग सहाय स्वाग अचीत जो मै राय तासो प्रीत बलुआ के ग्रह पितर वसै आपके मार रसाय दृढ़ कर मन मन पतीत काल ना मुड़ा चीत वैर रोध काम क्रोध मोह झूठ विकार महान लोभ हो आहू जोत बहाने के जन्म नानक राख लियो अपन कर कर्म तू ठाकुर तू प्यार दास जियो प्रसाद तेरी दास तू मां पिता हम भाग तेरे तुरी कृपा में सुख नेरे कोई न जाने तुमरा अंत ऊंचे दूचा भगवंत सब सुमरी तुमरा सुतर धारी तुम तो सौम्यकारी तुमरी कर में तुम ही जानी नानक दास दा कुर्बानी श्लोक देन हाथ पर छोड़ कह लाग्या सवाए नानक न सिजे बिना पर जस परी दस वस्तु लै पाछे पावे एक वस्त काल में खोड़ गुभावे एक भी न दे दस पीह ले तो मुड़ा कहो कहां करे जिस ठाक सुना चारा ता की जैसा नमस्कार जाके मला का प्रभ मीठा सर सूता मन बूठा छे जन अपना कम नाया सर थो नाक न पाया आगंत साहु अपन दे रास खात पीतवा तें दौलास अपनिया मान कश बहुत सा ले आ गया नी मान रोस करे अपनी पति ताप ही को है बहुत उसका स्वास ना हो है जिसकी वास्तव सागर रखे प्रभ किया क्या मन माथे उसने चौगुन करे निहाल नान सस दयाल अनक पात मा के हेत सर पर हो जाने तिर की सस रंग लावे ओ बिन स्यामन पछतावे जो दिस चरण हार लपट हृदन हार मिटाओ सो जो लावे नहीं ताको हाथ ना वे कहे
मन हर के नाम के पीसों दाई कर कृपा नाकले लाई मिथ्या तन धन कटम सवाया मिथ्या में ममता माया मिथ्या राजो धन माल मिथ्या काम क्रोध विकराल मिथ्या रथ हस्ती असुर वस्त्र मिथ्या रंग माया पेखस्ता मिथ्या त्रोह मोह अपमान मिथ्या आपसु प्रकट गमान अस्त्र भक्सा की शरण नानक जप जप जीव हर के चरण मिथ्या श्रवण पन्दा सुनेह मिथ्या हस्त पात्र कोहे मिथ्या नेत्र पेखक पात्र उपाद मिथ्या रसना भोजन स्वाद मिथ्या चर भाव विकार को धावे मिथ्या मन पालो लभावे मिथ्या तन परोपकार मिथ्या वास निर विकारा बिन पूजै मिथ्या सब भय सब देह नानक हरा नाम लय मिथ्या साथ की आप जाओ साख न कहो सुचार नेता नाम बिना तन अंत मुखिया व ताकत दुर्गंध बिन सिम रह बता विहाय मेघ बिना जो खेती जाए गोविंद भजन बिन बिरथे सब काम जो कृपा के नाम सब जहां तेरा पाप संसार ते राहत साके जाने अपनी की राहत जिस भाव है तिसने लड़ लाए थम तनंतर रिहा समाए सो से किस कृपा करी निमुख निम जप नान करी स्लो काम क्रोध या लोभ मोह बिरस जाए अहमेव नान प्रोशर नागती कर प्रसाद गुरुदेव अस्पदी जय प्रसाद शति अमृत काहे ते ठाकुर अख मन माहे जय प्रसाद सुगंध तन लावे तिसको सिमरत प्रगत पावे जय प्रसाद बसै सुख मंदर जत्यास दा मन अंदर जय प्रसाद ग्रह सा सुख स्नाट पहर सिमरो तिस रसना जय प्रसाद रंग रस भोग नाम सा ध्याई त्यावन जोग जय प्रसाद पाठ पटंबर लावे सत्या कत वलभावे जय प्रसाद सुख से सोई जय मनाथ पहल ताक जस गावी जय जय प्रसाद सबको मन है मुक्ता को जस सुखान है जय प्रसाद रहता धर्म मन सा ध्याय के रूपा दम प्रभु जी जप दरगह मान पावे नानक पद सिद्धि कर जावे जय प्रसाद आलो कंचन देही लिव लाव उत्सराव स्नेही जय प्रसाद राव रहत मान सुख पावे हर हर जस कहत जय प्रसाद तेरे सबल सिद्र ढाके मन शरणी पर ठाकुर प्रता कै जय प्रसाद तुझको न पहुंचै मन सा सास प्रभु जय जय प्रसाद पाए दौला देहे नाम ताकि पल करेहे जय प्रसाद भूखण पैरी जय मन तिस्म क्यास की जाय जय प्रसाद सब हस सवारी मन ते प्रभु को नमसारी जय प्रसाद बागत तना राख प्रभु अपने मना जे तेरी मां बतमन आई उठत बैठत सत सत्याई सत्याई जो का लखै यंग नाम ते लखै जे प्रसाद करहे प्रभुदान मनार पहर कस का ध्यान जे प्रसाद तो आचार बिहारी ते प्राप को सा सच तारी जे प्रसाद रसदा रूप सौदा सुरदान रूप जय प्रसाद तेरी की जात सो प्रसाद दिन रात जय प्रसाद तेरी पत्र है गुर प्रसाद नानक जस कहै जय प्रसाद सुनहे करनाद जय प्रसाद पेखे समाद जय प्रसाद बोले अमृत रसना जय प्रसाद सुसद वसना जय प्रसाद हस्कार चलहे जय प्रसाद संपूर्ण फलहे जय प्रसाद प्रगत पावे जय प्रसाद सुसह समावे ऐसा प्राप्त आग अवगत लागो ऐसा प्रत्याग अवगत लागो गुरु प्रसाद नानक मन जागो जय प्रसाद तू पर संसार ते को मूल नाम नमसार जय प्रसाद तेरा प्रताप रे मन मूल टुटा को जाप जय प्रसाद तेरे काज पूरे सह जन्म सा जूरे जय प्रसाद तू पावे साच रे मन मेरे तुता सुराच जय प्रसाद संगत होए नानक जाप जपै जस होए आप जपा जपै सो ना हो आगवा सरगुणगा प्रभ कृपा तिर प्रगास प्रभु दया ते कौ विगास प्रभ सो प्रसन्न सह मन सोए प्रभ दया ते मातु तुम होए सर्वदान प्रभ तेरी मैं आप हो कृष्ण किन हूं दया जे जित लाभ हो तित लगे हर नाथ नानक कै विश्वास लोक अगम अगाध पार पम सोए जो जो कै सुमुता होए सौन मीता नानक बिनवंता साजना किया जाय कथास्पति सा के संग कुजल होत सा सम सरी खोत
ਸਾਖ ਸੰਗ ਮਿਟਿਆ ਭਾਨ ਸਾਸ ਨੂੰ ਪ੍ਰਗਟ ਸੋ ਗਿਆਨ ਸਾਖ ਸੰਗ ਜੇ ਪ੍ਰਾਣੀਰਾ ਸਾਸ ਸਾਹੋ ਤਨਵੇਰਾ ਸਾਖ ਸੰਗ ਪਾਣਾ ਗਤਨ ਸਾਖ ਸੰਗੇ ਕੂਪ ਜਤਨ ਸਾਖ ਕੀ ਮਹਿਮਾ ਵਰਨਾ ਕੌਣ ਪ੍ਰਾਣੀ ਨਾਨਕ ਸਾਸੋ ਭ੍ਰਮ ਹੈ ਸਮਾਣੀ ਸਾਖੇ ਸੰਗ ਗੋਚਰ ਮਿਲੈ ਸਾਸ ਸਸਤਾ ਪਰਫੁਲੈ ਸਾਖ ਸੰਗ ਪੰਚਾ ਸਾਸ ਪੁੰਚਾ ਸਾਧ ਸੰਗ ਹੋਏ ਸਭ ਕੀ ਰੇਨ ਸਾਖ ਸੰਗ ਨ ਹੋ ਮੈਨ ਸਾਧ ਸੰਗ ਕਦੋਂ ਧਾਵੈ ਸਾਧ ਸੰਗਤ ਮਨ ਪਾਵੈ ਸਾਖ ਸੰਗ ਮਾਇਆ ਤੇ ਭਿੰਨ ਸਾਧ ਸੰਗ ਨਾਨਕ ਪਾਸੋ ਪ੍ਰਸੰਨ ਸਾਧ ਸੰਗ ਕੁਸ਼ਮ ਸਮੀਤ ਸਾਧੁ ਕੈਸਾ ਮਹਾਪਨੀਤ ਸਾਧ ਸੰਗ ਕੇ ਸੁਨੇ ਪੈਰ ਸਾਖ ਸਾਨਾ ਬੀਗਾ ਪੈਰ ਸਾਖ ਸਾਨਾ ਕੋ ਮੰਦਾ ਸਾਧ ਸੰਗ ਜਾਣੇ ਪਰਮਾਨੰਦ ਸਾਖ ਸੰਗ ਨਾਹੀ ਅਵਤਾਪ ਸਾਖ ਸੰਗ ਤਸਵਾਪ ਆਪੇ ਜਾਣੇ ਸਭ ਡਾਈ ਨਾਨਕ ਸਾਧ ਪ੍ਰਭ ਨਿਆਈ ਸਾਖ ਸੰਗ ਕਹੁ ਧਾਵੈ ਸਾਖ ਕੇ ਸੰਗ ਸਾਸ ਗੋ ਪਾਵੈ ਸਾਧ ਸੰਗ ਵਸਤਾ ਗੁਜਲ ਹੈ ਸਾਧੁ ਕੈ ਸੰਗ ਜਸ ਹੈ ਸਾਖ ਸੰਗ ਵਸੈ ਥਾਮ ਉਚੈ ਸਾਧੁ ਕੈ ਸੰਗ ਮਹਿਲ ਪਹੁੰਚੈ ਸਾਖ ਸੰਗ ਰਹਿ ਸਭ ਧਰਮ ਸਾਖ ਸੰਗ ਕੇ ਪਾਰਗਮ ਸਾਖ ਸੰਗ ਪਾਇ ਨਾਮ ਨਿਧਾਨ ਨਾਨਕ ਸਾਧੂ ਕੈ ਕੁਰਬਾਨ ਸਾਖ ਸੰਗ ਸਭ ਕੁਲ ਉਧਾਰੈ ਸਾਧ ਸੰਗ ਸਾਚਨ ਮੀਤ ਤਮ ਨਿਸਤਾਰੈ ਸਾਧੂ ਕੈ ਸੰਗ ਸੋ ਤਨ ਪਾਵੈ ਜਿਸ ਤਮ ਤੇ ਸਭ ਕੋ ਸਾਵੈ ਸਾਧ ਸੰਗ ਧਰਮ ਕੈ ਸੇਵਾ ਸਾਖ ਸੰਗ ਸੋ ਪਾਸੋ ਦੇਵਾ ਸਾਧੂ ਕੈ ਸੰਗ ਪਾਪ ਲਾਇਨ ਸਾਧ ਸੰਗ ਅਮਿਤ ਗੁਣ ਗਾਇਨ ਸਾਖ ਕੇ ਸੰਗ ਸਰਥਮ ਕੰਮ ਨਾਨਕ ਸਾਖ ਸੰਗ ਸਭੁ ਜਨਮ ਸਾਧ ਕੇ ਸੰਗ ਨਹਿ ਕਿਛੁ ਕਾਲ ਦਰਸ਼ਨ ਭੇਟ ਤੋ ਤਨੇ ਹਾਲ ਸਾਖ ਸੰਗ ਕੁਲੁਕ ਤਾਰੈ ਸਾਖ ਸੰਗ ਨਲ ਪਰ ਹਰਾਇ ਸਾਧ ਕੇ ਸੰਗ ਯਹਾਂ ਮਾ ਸਹਿਲਾ ਸਾਧ ਸੰਗ ਵਿਸ਼ਦਾਲ ਮੇਲਾ ਜੋ ਛੈ ਸੋਇ ਫਲ ਪਾਵੈ ਸਾਧ ਸੰਗ ਮਿਲਤਾ ਜਾਵੈ ਪਾਰ ਬ੍ਰਹਮ ਸਾਧ ਦਿਵਸੈ ਨਾਨਕ ਉਤਰੈ ਸਾਧ ਸੰਗ ਰਸੈ ਸਾਖ ਸੰਗ ਸੁਣੋ ਹਰ ਨਾਉ ਸਾਧ ਸੰਗ ਹਰ ਕੇ ਗੁਣ ਗਾਉ ਸਾਧ ਕੇ ਸੰਗ ਨਾ ਮਨ ਤੇ ਵਿਸਰੈ ਸਾਧ ਸੰਗ ਸਭ ਪਰ ਨਿਤਰੈ ਸਾਧ ਸੰਗ ਲਾਗੇ ਲਗੈ ਪ੍ਰਭ ਮੀਠਾ ਸਾਧੂ ਕੈ ਸੰਗ ਕਰ ਕਾ ਮੀਠਾ ਸਾਧ ਸੰਗ ਪਿਆ ਗਿਆਕਾਰੀ ਸਾਧ ਸੰਗਤ ਪਈ ਹਮਾਰੀ ਸਾਧ ਕੇ ਸੰਗਤ ਸਾਲੋਕ ਨਾਨਕ ਸਾਹਿਬ ਭੇਟੇ ਸੰਜੋਗ ਸਾਧ ਕੀ ਮਹਿਮਾ ਵੇ ਨ ਜਾਣੇ ਜਿਤਾ ਸੁਣੇ ਤਿਤਾ ਗਿਆ ਨਹੀਂ ਸਾਧ ਕੀ ਉਪਮਾ ਤੇ ਗੁਣ ਤੇ ਦੂਰ ਸਾਧ ਕੀ ਉਪਮਾ ਰਹੀ ਭਰਪੂਰ ਸਾਧ ਕੀ ਉਪਮਾ ਰਹੀ ਭਰਪੂਰ ਸਾਧ ਕੀ ਸੋਭਾ ਕਾ ਨਾ ਅੰਤ ਸਾਧ ਸੋਭਾ ਬੇਅੰਤ ਸਾਧ ਕੀ ਸੋਭਾ ਉਤੇ ਉੱਚੀ ਸਾਧ ਸੋਭਾ ਸਾਚਾ ਸੋਏ ਅਵਨਾ ਪੇਖਿਆ ਕੋਏ ਨਾਨਕੇ ਲੱਛਣ ਬ੍ਰਹਮ ਗਿਆਨੀ ਹੋਸਪਦੀ ਬ੍ਰਹਮ ਗਿਆਨ ਸਤਨ ਲੇਪ ਜੈਸੇ ਜਲ ਮੈਂ ਕਮਲਾ ਲੇਪ ਬ੍ਰਹਮ ਗਿਆਨ ਸਤਨ ਦੋਖ ਜੈਸੇ ਸੁ ਸਭ ਕੋ ਸੋਖ ਬ੍ਰਹਮ ਗਿਆਨ ਕੈ ਦ੍ਰਿਸ਼ਮਾਨ ਜੈਸੇ ਰਾਜਨ ਕੋ ਲਾਗੈ ਤੁਰਪਵਾਨ ਬ੍ਰਹਮ ਗਿਆਨ ਕੈ ਤੀਜੇ ਜੋ ਅਸਤਾ ਕੋ ਖੋਦੈ ਕੋ ਚੰਦਨ ਲੇਪ ਬ੍ਰਹਮ ਗਿਆਨੀ ਕੈ ਹੰਗ ਨਾਉ ਨਾਨਕ ਜੋ ਪਾਪ ਕਾ ਸਹਿ ਸੁਭਾਉ ਬ੍ਰਹਮ ਗਿਆਨੀ ਨਿਰਮਲ ਤੇ ਨਿਰਮਲਾ ਜੈਸੇ ਮੈਂ ਨਾ ਲਾਗੇ ਜਲਾ ਬ੍ਰਹਮ ਗਿਆਨੀ ਕੈ ਮਨ ਹੋਇ ਪ੍ਰਕਾਸ ਜੈਸੇ ਧਾਰੇ ਉਪਰਾਕਾਸ ਬ੍ਰਹਮ ਗਿਆਨ ਕੈ ਮਿੱਤਰ ਸਤਿ ਸਮਾਨ ਬ੍ਰਹਮ ਗਿਆਨ ਕੈ ਨਾਇ ਅਭਿਮਾਨ ਬ੍ਰਹਮ ਗਿਆਨੀ ਉਤੇ ਉੱਚਾ ਮਨ ਆਪਣੇ ਸਤੇ ਨੀਚਾ ਬ੍ਰਹਮ ਗਿਆਨੀ ਸੇ ਜਨ ਭਏ ਨਾਨਕ ਜਿਨ ਪ੍ਰਭਾਵ ਕਰੇ ਬ੍ਰਹਮ ਗਿਆਨੀ ਸਲਕੀ ਰੀਨਾ ਆਤਮ ਰਸ ਬ੍ਰਹਮ ਗਿਆਨੀ ਕੀਨਾ ਬ੍ਰਹਮ ਗਿਆਨੀ ਕੀ ਸਭ ਉਪਰ ਮਾਇਆ ਬ੍ਰਹਮ ਗਿਆਨੀ ਤੇ ਕਾ ਬ੍ਰਹਮ ਭਇਆ ਬ੍ਰਹਮ ਗਿਆਨੀ ਸਦਾ ਸੰਦਾਸੀ ਬ੍ਰਹਮ ਗਿਆਨੀ ਕੀ ਦਿਸ਼ਟੋਂ ਦੁਵਾਸੀ ਬ੍ਰਹਮ ਗਿਆਨੀ ਬੰਧਨ ਤੇ ਮੁਕਤਾ ਬ੍ਰਹਮ ਗਿਆਨੀ ਕੀ ਨਿਰਮਲ ਜੁਗਤਾ ਬ੍ਰਹਮ ਗਿਆਨੀ ਕਾ ਭੋਜਨ ਗਿਆਨ ਨਾਨਕ ਬ੍ਰਹਮ ਗਿਆਨੀ ਕਾ ਬ੍ਰਹਮ ਧਿਆਨ ਬ੍ਰਹਮ ਗਿਆਨੀ ਕੋ ਪ੍ਰਿਆਸ ਬ੍ਰਹਮ ਗਿਆਨ ਕਾ ਨਹੀਂ ਵਿਨਾਸ ਬ੍ਰਹਮ ਗਿਆਨ ਕਾ ਗਰੀਬੀ ਸਮਾਹ ਬ੍ਰਹਮ ਗਿਆਨੀ ਪ੍ਰਭ ਕਾਲ ਮਾਹ ਬ੍ਰਹਮ ਗਿਆਨ ਕਾ ਨਾਹੀਂ ਧੰਦਾ ਬ੍ਰਹਮ ਗਿਆਨੇ ਧਾਤ ਬੰਧਾਲ ਬ੍ਰਹਮ ਗਿਆਨੀ ਕਾ ਹੋ ਸੋ ਭਲਾ ਬ੍ਰਹਮ ਗਿਆਨੀ ਸੁਫਲ ਫਲਾ ਬ੍ਰਹਮ ਗਿਆਨੀ ਸੰਗ ਸਲੋ ਧਾਰ ਨਾਨਕ ਬ੍ਰਹਮ ਗਿਆਨੀ ਜਪੈ ਸੋ ਸੰਸਾਰ ਬ੍ਰਹਮ ਗਿਆਨ ਕੈ ਕੈ ਰੰਗ ਬ੍ਰਹਮ ਗਿਆਨ ਕੈ ਸਭ ਪ੍ਰਸੰਗ ਬ੍ਰਹਮ ਗਿਆਨ ਕੈ ਨਾਮ ਆਧਾਰ ਬ੍ਰਹਮ ਗਿਆਨ ਕੈ ਨਾਮ ਪਰਵਾਰ ਬ੍ਰਹਮ ਗਿਆਨੀ ਸਦਾ ਸਭ ਜਾਗਤ ਬ੍ਰਹਮ ਗਿਆਨੀ ਅਹੰ ਬੋ ਤਿਆਗਤ ਬ੍ਰਹਮ ਗਿਆਨ ਕੈ ਮਨ ਪਰਮਾਨੰਦ ਬ੍ਰਹਮ ਗਿਆਨ ਕੈ ਘਸਦਾ ਆਨੰਦ ਬ੍ਰਹਮ ਗਿਆਨੀ ਸੁਖ ਸਹਿ ਨਿਵਾਸ ਨਾਨਕ ਬ੍ਰਹਮ ਗਿਆਨੀ ਕਾ ਨਹੀਂ ਵਿਨਾਸ ਬ੍ਰਹਮ ਗਿਆਨੀ ਬ੍ਰਹਮ ਕਾ ਬੇਤਾ ਬ੍ਰਹਮ ਗਿਆਨੀ ਸੰਹਿਤਾ ਬ੍ਰਹਮ ਗਿਆਨੀ ਕਾ ਹੋਇਆ ਚਿੰਤ ਬ੍ਰਹਮ ਗਿਆਨੀ ਕਾ ਨਿਰਮਲ ਮੰਤ ਬ੍ਰਹਮ ਗਿਆਨੀ ਜਿਸ ਕਰ
ਆਪ ਬ੍ਰਹਮ ਗਿਆਨੀ ਕਾ ਦਰਸ ਵਡ ਭਾਗੀ ਪਾਈਐ ਬ੍ਰਹਮ ਗਿਆਨੀ ਕੋ ਬ੍ਰਹਮ ਗਿਆਨੀ ਜਾਣੈ ਬ੍ਰਹਮ ਗਿਆਨੀ ਕਾ ਤਨਾ ਪਾਰ ਨਾਨਕ ਬ੍ਰਹਮ ਗਿਆਨੀ ਕੋ ਸਦਾ ਨਮਸਕਾਰ ਅਲੰਕਾਰ ਬ੍ਰਹਮ ਗਿਆਨੀ ਕੀ ਸੋਭਾ ਬ੍ਰਹਮ ਗਿਆਨੀ ਬਣੀ ਨਾਨਕ ਬ੍ਰਹਮ ਗਿਆਨੀ ਸਰਵ ਕਾ ਧਨੀ ਸਲੋਕ ਗੁਰ ਪ੍ਰਸਾਦ ਵਿਖਿਆ ਪੁਰਾ ਹੈ ਮਨ ਕੀ ਪਾਸ਼ਰਾ ਮਨ ਤੇ ਟਰ ਹੈ ਇੰਦਰੀ ਜਿਤ ਪੰਜ ਲੋਕ ਤੇ ਰਹਿਤ ਨਾਨਕ ਕੁਟਮ ਦੀ ਐਸਾ ਪਰਸ ਵੈਸਨ ਸੁਧ ਸਿਵ ਪਰਸੋ ਪ੍ਰਸੰਨ ਵਿਸ਼ਨ ਕੀ ਮਾਇਆ ਤੇ ਹੋਈ ਭਿੰਨ ਕਰਮ ਕਰਤ ਹੋਵੈ ਨਿਹ ਕਰਮ ਤਿਸ ਵੈਸਨ ਕਰ ਨਿਰਮਲ ਧਰਮ ਕਾਹੂ ਫਲ ਕੀ ਇੱਛਾ ਨੇ ਪਾਛਾ ਹੈ ਕੇਵਲ ਭਗਤ ਕੀਰਤਨ ਸੰਗ ਰਾਜਾ ਹੈ ਮਾਤ ਨੇ ਅੰਤਰ ਸਿਮਰਨ ਗੋਪਾਲ ਸਭ ਉੱਪਰ ਹੋਵਤ ਕਿਰਪਾਲ ਆਪ ਦ੍ਰਿੜੈ ਵਰਿਆ ਨਾਮ ਦੇ ਪਾਵੈ ਨਾਨਕ ਵੈਸਨੋ ਪਰਮ ਗਤ ਪਾਵੈ ਭਗਵਤੀ ਭਗਵੰਤ ਭਗਤ ਕਾ ਰੰਗ ਸਗਲ ਤਿਆਗਿਆ ਦੁਸ਼ਟ ਕਾ ਸੰਗ ਮਨ ਤੇ ਤਨਸੈ ਸਗਲਾ ਭਰਮ ਕਰ ਪੂਜੈ ਸਗਲ ਪਾਰ ਬ੍ਰਹਮ ਸਾਧ ਸੰਪਤ ਮਨ ਮਲਖ ਹੋਵੈ ਤਿਸ ਭਗਵਤੀ ਦੀ ਮਤ ਉਤਮ ਹੋਵੈ ਭਗਵੰਤ ਕੀ ਟਹਿਲ ਕਰੈ ਨਿਤ ਨੀਤ ਮਨ ਤਨੇ ਅਰਪੈ ਵਿਸ਼ਨ ਪ੍ਰੇਤ ਹਰ ਕੇ ਚਰਨ ਹਿਰਦੇ ਬਸਾਵੈ ਨਾਮ ਕੇ ਐਸਾ ਭਗਵਤੀ ਭਗਵੰਤ ਕੋ ਪਾਵੈ ਸੋ ਪੰਡਿਤ ਜੋ ਮਨ ਪਰ ਬੁੱਧੈ ਰਾਮ ਨਾਮ ਆਤਮ ਮੈਂ ਸੋਧੈ ਰਾਮ ਨਾਮ ਸਾਰ ਰਸ ਪੀਵੈ ਉਸ ਪੰਡਿਤ ਕੈ ਉਪਦੇਸ਼ ਜਗ ਜੀਵੈ ਹਰ ਕੀ ਕਥਾ ਹਿਰਦੇ ਬਸਾਵੈ ਸੋ ਪੰਡਿਤ ਕਰ ਜੋਨ ਆਵੈ ਵੇਦ ਪੁਰਾਣ ਸਿਮਰਤ ਪੂਜੈ ਮੂਲ ਸੁਖ ਮੈਂ ਜਾਣੈ ਸਥੂਲ ਚੋ ਮਰਨਾ ਕੋ ਦੇ ਉਪਦੇਸ਼ ਨਾਨਕ ਸੋ ਪੰਡਿਤ ਕੋ ਸਦਾ ਦੇਸ਼ ਬੀਜ ਮੰਤਰ ਸਰਬ ਕੋ ਗਿਆਨ ਚੋ ਮਰਨਾ ਮੈਂ ਜਪੈ ਕੋ ਨਾਮ ਜੋ ਜੋ ਜਪੈ ਤਿਸ ਕੀ ਗੱਲ ਹੋਏ ਸਾਧ ਸੰਗ ਪਾਵੈ ਤਨ ਕੋਏ ਕਰ ਕਿਰਪਾਇਨ ਤਰਿ ਉਰ ਧਾਰੈ ਪਾਸ ਪ੍ਰੇਤ ਮੁਗਨ ਪਾਤਰ ਕੋ ਉਤਾਰੈ ਸਰਬ ਰੋਗ ਕਾ ਔਖਦ ਨਾਮ ਕਰਿਆਣ ਰੂਪ ਮੰਗਲ ਗੁਣ ਕਾਮ ਕਾਹੂ ਜੁਗ ਕਿਤੈ ਨ ਪਾਈਐ ਧਰਮ ਨਾਨਕ ਤਿਸ ਮਿਲਿਆ ਜਿਸ ਲਿਖਿਆ ਧੁਰ ਕਰਮੈ ਜਿਸ ਗੈ ਮਨ ਪਾਰ ਬ੍ਰਹਮ ਕਾ ਨਿਵਾਸ ਤਿਸ ਕਾ ਨਾਮ ਸਤ ਰਾਮਦਾਸ ਆਤਮ ਰਮ ਤਿਸ ਮਦਰੀ ਆਇਆ ਦਾਸ ਤਿਸ ਅੰਤਨ ਭਾਈ ਤਿਨ ਪਾਇਆ ਸਦਾ ਨਿਕਟ ਨਿਕਟ ਹਰ ਜਾਨ ਸੋ ਦਾਸ ਦਰ ਗੈ ਪਰਮਾਨ ਆਪਣੀ ਦਾਸ ਕੋ ਆਪ ਕਿਰਪਾ ਕਰੈ ਤਿਸ ਦਾਸ ਕੋ ਸਭ ਸੂਜੀ ਪਰੈ ਸਗਲ ਸੰਗ ਆਤਮੇ ਉਦਾਸ ਐਸੀ ਜੁਗਤ ਨਾਨਕ ਰਾਮਦਾਸ ਪ੍ਰਭ ਕੀ ਆਗਿਆ ਆਤਮੇ ਧਾਰਾ ਜੀਵਨ ਮੁਕਤ ਸਰੂਪ ਕਾ ਹਾਵੈ ਤੈਸਾ ਹਰਿ ਤੈਸਾ ਉਸ ਸੋਗ ਸਦਾ ਕੰਤਾ ਨਹੀਂ ਬਿਯੋਗ ਤੈਸਾ ਸੁਖ ਤੈਸੀ ਉਸ ਮਾਟੀ ਤੈਸਾ ਅੰਮ੍ਰਿਤ ਤੈਸੀ ਬਖਾਟੀ ਤੈਸਾ ਮਾਨ ਤੈਸਾ ਅਭਿਮਾਨ ਤੈਸਾ ਰੰਕ ਤੈਸਾ ਰਾਜਾਨ ਜੋ ਵਰਤਾ ਆਏ ਸਾਈ ਜੁਗਤ ਨਾਨਕ ਉਪਰਖ ਕਹੀਐ ਜੀਵਨ ਮੁਕਤ ਪਾਰ ਬ੍ਰਹਮ ਕੀ ਛਲੇ ਠਾਉ ਜਿਤ ਜਿਤ ਘਰ ਰਾਖਿਆ ਤੈਸਾ ਤਿਨ ਨਾਮ ਆਪੇ ਕਰਨ ਕਰਾਵਣ ਜੋਗ ਪ੍ਰਭਾਵੈ ਸੂਰੀ ਪ੍ਰਹੋਗ ਅਸਰੁ ਆਪ ਹੋਇਆ ਪੁੱਤਰੰਗ ਲਖੇ ਨ ਜਾਹਿ ਪਾਰ ਬ੍ਰਹਮ ਕੇ ਰੰਗ ਜੈ ਸੰਬਤ ਦੇ ਤੈਸਾ ਪ੍ਰਗਾਸ ਪਾਰ ਬ੍ਰਹਮ ਕਰਤਾ ਅਵਨਾਸ਼ ਸਦਾ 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 ਦਇਆਲ ਸਿਮਰ ਸਿਮਰ ਨਾਨਕ ਭਏ ਨਿਹਾਲ ਸਲੋਕ ਪੁਸਤਕ ਕਰੀ ਅਨੇਕ ਜਾਣੇ ਅੰਤ ਨ ਪਾਰਾ ਵਾਰ ਨਾਨਕ ਰਚਨਾ ਪ੍ਰਾਪਰਤੀ ਬਹੁਤ ਨਿਰੰਕ ਪ੍ਰਕਾਰ ਅਸ਼ਟਪਦੀ ਕਈ ਕੋਟ ਹੋਏ ਪੂਜਾਰੀ ਕਈ ਕੋਟ ਆਚਾਰ ਵਿਵਹਾਰੀ ਕਈ ਕੋਟ ਭੈ ਤੀਰਥ ਵਾਸੀ ਕਈ ਕੋਟ ਬੰਨ ਧਰਨੇ ਉਦਾਸੀ ਕਈ ਕੋਟ ਵੇਦ ਕੇ ਸਰੋਤੇ ਕਈ ਕੋਟ ਤਪੀਸਰ ਹੋਤੇ ਕਈ ਕੋਟ ਆਤਮ ਧਿਆਨ ਧਾਰੇ ਕਈ ਕੋਟ ਕਬ ਕਾਪ ਵਿਚਾਰੇ ਕਈ ਕੋਟ ਨਾਤਨ ਨਾਮ ਧਿਆਵੇ ਨਾਨਕ ਕਰਤੇ ਗਏ ਅੰਤਰ ਪਾਵ ਕਈ ਕੋਟ ਭੈ ਬਮਾਨੀ ਕਈ ਕੋਟ ਅੰਧ ਗਿਆਨੀ ਕਈ ਕੋਟ ਕਿਰਪਨ ਕਠੋਰ ਕਈ ਕੋਟ ਅਭੇ ਗਿਆਨੇ ਕੋਰ ਕਈ ਕੋਟ ਪਰ ਧਰਮ ਟੋਹੇ ਕਈ ਕੋਟ ਪਰ ਦੁੱਖ ਨਾ ਕਰੇ ਕਈ ਕੋਟ ਮਾਇਆ ਸਰਮਾਏ ਕਈ ਕੋਟ ਪਰਦੇਸ ਪਰਮਾਏ ਜਿਤ ਜਿਤ ਲਾਭ ਤਿਤ ਤਿਤ ਲਗਨਾ ਨਾਨਕ ਕਰਤੇ ਕੀ ਜਾਣੈ ਕਰਤਾ ਰਤਨਾ ਕਈ ਕੋਟ ਸਿਰਧ ਜਲਦੀ ਜੋਗੀ ਕਈ ਕੋਟ ਰਾਜੇ ਰਸ ਭੋਗੀ ਕਈ ਕੋਟ ਪੰਛੀ ਸਰਤ ਉਪਾਏ ਕਈ ਕੋਟ ਪਾਥਵ ਬਿਰਖ ਨਿਰਗਾਏ ਕਈ ਕੋਟ ਪਵਨ ਪਾਣੀ ਦਾ ਸੰਤ ਰਹੀ ਕਈ ਕੋਟ ਦੇਸ਼ ਭੂ ਮੰਦਰ ਰਹੀ ਕਈ ਕੋਟ ਸਸੀ ਅਰ ਸੂਰ ਨਖਿਅਤ ਰਹੀ ਕਈ ਕੋਟ ਦੇਵਤਾ ਮੰਦਰ ਸਰਛਤਰ ਸਗਲ ਸਮੱਗਰੀ ਆਪਣਾ ਸੂਤ ਧਾਰੈ ਨਾਨਕ ਜਿਸ ਜਿਸ ਭਾਵੈ ਤਿਸ ਤਿਸ ਨਿਸਤਾਰੈ
ਕਈ ਕੋਟ ਰਾਜਸ ਤਾਮਸ ਸਾਤਕ ਕਈ ਕੋਟ ਵੇਦ ਪ੍ਰਾਣ ਸਮਰਤਿਆ ਸਾਧ ਕਈ ਕੋਟ ਕੀ ਰਤਨ ਸੰਬੰਧ ਕਈ ਕੋਟ ਨਾਨਾ ਪ੍ਰਕਾਰ ਜੰਤ ਕਈ ਕੋਟ ਕੀ ਚਰ ਜੀਵੇ ਕਈ ਕੋਟ ਦਿਲ ਮੇ ਸਵਰਨ ਜੀਵੇ ਕਈ ਕੋਟ ਜਖ ਕਿੰਨਰ ਨਿਸਾਜ ਕਈ ਕੋਟ ਭੂਤ ਪ੍ਰੇਤ ਸੁਕਰ ਨਰਗਾਲ ਸਭ ਤੇ ਨੇਰਾ ਸਭ ਹੁੰਦੇ ਦੂਰ ਨਾਮਕੇ ਆਪਰ ਉਤਰਿਆ ਭਰ ਭੂਲ ਕਈ ਕੋਟ ਪਾਤਾਲ ਕੇ ਵਾਸੀ ਕਈ ਕੋਟ ਨਰਕ ਸਵਰਗ ਨਿਵਾਸੀ ਕਈ ਕੋਟ ਜਨਮੈ ਜੀਵੇ ਮਰੇ ਕਈ ਕੋਟ ਬਹੁਤ ਫਿਰੇ ਕਈ ਕੋਟ ਬੈਠਦ ਹੀ ਕਾਏ ਕਈ ਕੋਟ ਘਰ ਨੇ ਥੱਕ ਪਾਏ ਕਈ ਕੋਟ ਕੀਏ ਧਨਵੰਤ ਕਈ ਕੋਟ ਮਾਇਆ ਮੈਂ ਚਿੰਤ ਜੈ ਜੈ ਭਾਣਾ ਤੈ ਤੈ ਰੱਖੇ ਨਾਨਕ ਸਭ ਕਿਸ ਪ੍ਰਭ ਹਾਥੀ ਕਈ ਕੋਟ ਭਾਈ ਪੈਰਾ ਵੀ ਰਾਮ ਨਾਮ ਸੰਕਰ ਨਿਬਲਾ ਕੀ ਕਈ ਕੋਟ ਪ੍ਰਭੂ ਕੋ ਜੰਤੇ ਆਤਮ ਮੈਂ ਪਾਰ ਬ੍ਰਹਮ ਲਹੰਤੇ ਕਈ ਕੋਟ ਦਰਸ਼ਨ ਪ੍ਰਭਾਸ ਤਿਨ ਕੋ ਮਿਲਿਓ ਪ੍ਰਭ ਮਨਾਸ ਕਈ ਕੋਟ ਮੰਗੇ ਸਤਸੰਗ ਪਾਰ ਬ੍ਰਹਮ ਤਿਨ ਲਾਗਾ ਰੰਗ ਜਿਨ ਕੋ ਹੋਇਆ ਆਪ ਸੋ ਪ੍ਰਸੰਨ ਨਾਨਕ ਤੇਜ ਸਦਾ ਧੰਨ ਧੰਨ ਕਈ ਕੋਟ ਖਾਣੀ ਅਰ ਖੰਡ ਕਈ ਕੋਟ ਆਕਾਸ਼ ਬ੍ਰਹਿਮੰਡ ਕਈ ਕੋਟ ਹੋਏ ਅਵਤਾਰ ਕਈ ਜੁਗਤ ਤਿਨੋ ਵਿਸਤਾਰ ਕਈ ਵਾਰ ਪਸਰ ਪਸਾਰ ਸਦਾ ਸਦਾ ਕੀ ਕੰਕਾਰ ਕਈ ਕੋਟ ਕਿੰਨੇ ਭਾਂਤ ਪ੍ਰਭ ਤੇ ਹੋਏ ਪ੍ਰਭ ਬਾਈ ਸੁਭਾਗ ਤਾਕਾ ਇੰਤਨ ਜਮ ਮੈਂ ਕੋਏ ਆਪੇ ਆਪ ਨਾਨਕ ਪ੍ਰਭ ਸੋਏ ਕਈ ਕੋਟ ਪਾਰ ਬ੍ਰਹਮ ਕੀ ਦਾਸ ਤਿਨ ਹੋ ਤੇ ਆਪ ਨੂੰ ਪ੍ਰਗਾਸ ਕਈ ਕੋਟ ਤਤ ਕੇ ਮੇਤੇ ਸਦਾ ਨਿਹਾਰੇ ਕੋ ਨੇਤਰੇ ਕਈ ਕੋਟ ਨਾਮ ਰਸ ਪੀਵੇ ਅਮਰ ਭਏ ਸਤਸੰਗ ਹੀ ਜੀਵੇ ਕਈ ਕੋਟ ਨਾਮ ਗੁਣ ਗਾਵੇ ਆਤਮਰਾ ਸੁਰ ਸਹਿਜ ਸੰਭਾਵੇ ਆਪਣੇ ਜਨ ਕੋ ਸਾਸ ਸਾਸ ਸੰਭਾਵੇ ਨਾਨਕ ਪਰਮੇਸ਼ਰ ਦੇ ਪਿਆਰੇ ਸਲੋਕ ਕਰਨ ਕਾਰਨ ਪ੍ਰਭ ਏਕ ਹੈ ਦੂਸਰ ਨਾਹੀ ਕੋਏ ਨਾਨਕ ਤਿਸ ਬਲਹਾਰ ਨਾ ਜਾਥਲ ਮਈ ਰਸੋਏ ਅਸਫਲੀ ਕਰਮ ਕਰਾਵਣ ਕਰਨਾ ਜੋਗ ਜੋ ਤਿਸ ਭਾਵੈ ਸੋਈ ਹੋਗ ਖਿਰਮਾ ਥਾਪ ਥਾਪਣ ਹਾਰਾ ਅੰਤ ਨਹੀਂ ਕਿਸ ਪਾਰਾ ਬਾਰਾ ਹੁਕਮ ਧਾਰ ਧਰਮ ਰਹਾਵੈ ਹੁਕਮੇ ਉਪਜਾ ਹੁਕਮ ਸਮਾਵੈ ਹੁਕਮੇ ਉੱਚ ਨੀਚ ਵਿਵਹਾਰ ਹੁਕਮੇ ਅਨਕ ਰੰਗ ਪ੍ਰਕਾਰ ਕਰ ਕਰ ਦੇਖੈ ਆਪਣੀ ਵਡਿਆਈ ਨਾਨਕ ਸਾਮਣਾ ਰਿਹਾ ਸਮਾਈ ਪ੍ਰਭ ਭਾਵੈ ਮਾਨ ਗਦ ਪਾਵੈ ਪ੍ਰਭ ਭਾਵੈ ਤਾਂ ਪਾਥਰ ਤਰਾਵੈ ਪ੍ਰਭ ਭਾਵੈ ਬਿਨ ਸਾਸ ਤੇ ਰਾਖੈ ਪ੍ਰਭ ਭਾਵੈ ਤਾਂ ਹਰ ਗੁਣ ਭਾਖੈ ਪ੍ਰਭ ਭਾਵੈ ਤਾਂ ਪਤਿ ਉਧਾਰੈ ਆਪ ਕਰੈ ਆਪਣ ਵਿਚਾਰੈ ਦੋਹਾਂ ਸਰਿਆਂਕਾ ਆਪ ਸੁਆਮੀ ਖੇਲਾ ਬਿਕਸੈ ਅੰਤਰ ਜਾਮੀ ਜੋ ਭਾਵੈ ਸੋ ਕਾਰ ਕਰਾਵੈ ਨਾਨਕ ਦ੍ਰਿਸ਼ਟੀ ਹਵਰ ਨ ਆਵੈ ਕਹੋ ਮਾਰਗ ਤੇ ਕਿਆ ਹੋਇਆ ਵੈ ਜੋ ਤਿਸ ਭਾਵੈ ਸੋਈ ਕਰਾਵੈ ਇਸ ਕਾ ਹਾਥ ਹੋਏ ਤਾਂ ਸਭ ਕੁਛ ਕਹੇ ਜੋ ਤਿਸ ਭਾਵੈ ਸੋਈ ਕਰੇ ਅਣਜਾਣਤ ਦਿਖਿਆ ਮੈਂ ਰਚਾ ਜੇ ਜਾਣਦੇ ਆਪਣੇ ਆਪ ਬਚਾ ਭਰਮੇ ਭੁੱਲਾਂ ਦਾ ਜਿਸ ਭਾਵੈ ਮੁਖ ਮਾਹੀ ਚਾਰ ਕੁੰਡ ਕਹੇ ਆਵੇ ਕਰ ਕਿਰਪਾ ਜਿਸੇ ਆਪਣੀ ਭਗਤ ਤੇ ਨਾਨਕ ਤੇ ਜਨ ਨਾਮ ਮਿਲੇ ਖਿਰ ਮੈਂ ਨੀਚ ਕੀਟ ਕਉ ਰਾਜ ਪਾਰ ਬ੍ਰਹਮ ਕਰੀ ਬਨਵਾਜ ਜਾਂ ਕਾ ਦ੍ਰਿਸ਼ਟ ਕਛੂ ਨਾ ਆਵੈ ਤਿਸ ਤਤ ਕਾਲ ਜਗਸ ਪ੍ਰਗਟਾਵੈ ਜਨ ਕੋ ਆਪਣੀ ਕਰੈ ਬਖਸ਼ੀਸ ਤਾਂ ਕਾ ਲੇਖਾ ਨਾਗਣਾ ਜਗਦੀਸ਼ ਜਿਉ ਪਿੰਡ ਸਭ ਤਿਸ ਕੀ ਰਾਸ ਘੜ ਘੜ ਪੂਰਨ ਬ੍ਰਹਮ ਪ੍ਰਗਾਸ ਆਪਣੀ ਬਣ ਤੇ ਆਪ ਬਣਾਈ ਨਾਨਕ ਜੀਵਿਆ ਦੇਖ ਵਡਾਈ ਇਸ ਕਾ ਬਲ ਨਾਹੀ ਸਹਾਤ ਕਰਨ ਕਰਾਵਣ ਸਭ ਕੋ ਨਾਦ ਆਗਿਆਕਾਰੀ ਬਬਰਾ ਜੀਓ ਜੋ ਤਿਸ ਭਾਵੈ ਸੋਈ ਫਰਤੀ ਕਬਹੂੰ ਮੂਚ ਨੀਚ ਮੈਂ ਵਸੈ ਕਬਹੂੰ ਸੋ ਕਰ ਕਰਾਂ ਗਸੈ ਕਬਹੂੰ ਨਿੰਦ ਚਿੰਤ ਵਿਵਹਾਰ ਕਬਹੂੰ ਖੂਬੇ ਆਕਾਸ਼ ਪਿਆਲ ਕਬਹੂੰ ਬੇਤਾ ਬ੍ਰਹਮ ਵਿਚਾਰ ਨਾਨਕ ਆਪ ਮਿਲਾਵਣ ਹਾਰ ਕਬਹੂੰ ਗਿਰਤ ਕਰਾਂ ਬਹੁ ਭਾਂਤ ਕਬਹੂੰ ਸੋਈ ਰਹਿਤ ਬਰਾਲ ਕਬਹੂੰ ਮਹਾਂ ਕ੍ਰੋਧ ਬਿਕਰਾਲ ਕਬਹੂੰ ਸਭ ਕੀ ਹੋ ਦਰਬਾਰ ਕਬਹੂੰ ਹੋਏ ਰਹਿ ਪਰ ਰਾਜਾ ਕਬਹੂੰ ਭੇਖਾਰੀ ਨਿਜ ਕਾ ਸਾਜਾ ਕਬਹੂੰ ਅਬ ਕੀਰਤ ਮੈਂ ਆਵੈ ਕਬਹੂੰ ਭਲਾ ਭਲਾ ਕਹਾਵੈ ਜੋ ਪ੍ਰਭ ਰਾਖੈ ਤਿਨਹੀ ਰਹਿ ਗੁਰ ਪ੍ਰਸਾਦ ਨਾਨਕ ਸੱਚ ਕਹੈ ਕਬਹੂੰ ਹੋਏ ਪੰਡਿਤ ਕਰੇ ਬਖਿਆਰ ਕਬਹੂੰ ਮੋਹਨ ਧਾਰੀ ਲਾਵੈ ਧਿਆਨ ਕਬਹੂੰ ਤਟ ਤੀਰਥ ਇਸਨਾਨ ਕਬਹੂੰ ਸਿੱਧ ਸਾਧਕ ਮੁਖ ਗਿਆਰ ਕਬਹੂੰ ਕੀਟ ਹਸਤ ਪਤੰਗ ਹੋਏ ਜੀਆਰ ਕਿ ਦੁਰ ਭਰਮੈ ਭਰਮੀਆ ਨਾਨਾ ਰੂਪ ਜੋ ਸਵਾਮੀ ਦਿਖਾਵੈ ਪ੍ਰਭ ਭਾਵੈ ਤਿਨਾਂ ਨਚਾਵੈ ਜੋ ਤਿਸ ਭਾਵੈ ਸੋਈ ਹੋਏ ਨਾਨਕ ਦੂਜਾ ਅਮਰ ਨ ਕੋਏ ਕਬਹੂੰ ਸਾਧ ਸੰਗਤਿ ਪਾਵੈ ਉਸ ਅਸਥਾਨ ਤੇ ਗੌਰ ਨ ਆਵੈ ਯੰਤਰ ਹੋਏ ਗਿਆਨ ਪ੍ਰਗਾਸ ਉਸ ਅਸਥਾਨ ਕਾ ਨਹੀਂ ਨਿਰਾਸ਼ ਮਨ ਤਰਨ ਅੰਮ੍ਰਿਤ ਏਕ ਰੰਗ ਸਦਾ ਬਸੀ ਪਾਰ ਬ੍ਰਹਮ ਕੈ ਸੰਗ ਜਿਉਂ ਜਲ ਮੈਂ ਦਰਿਆ ਏਕ ਨਾਨਾ ਤਿਉਂ ਜੋਤੀ ਸੰਗ ਜੋਤ ਸਮਾਨਾ ਮਿਟ ਗਏ ਗਮਨ ਪਾਏ ਬਿਸਰਾਮ ਨਾਨਕ ਪ੍ਰਭ ਕੈ ਸਤਿਪੁਰ ਪਾਰ ਸਲੋਕ ਸੁਖੀ ਬਸੈ ਪਸਪੀਨੀਆ ਆਪ ਨਿਵਾਰ ਤਲੇ ਬੜੇ ਬੜੇ ਹੰਕਾਰੀਆ ਨਾਨਕ ਗਰਮ ਕਲੇ ਇਸ ਪਈ
ਜਿਸ ਗਏ ਅੰਤਰ ਰਾਜ ਮਹਾਨ ਸੋ ਨਰਕ ਪਾਤੀ ਹੋਵਤ ਸੁਆਨ ਜੋ ਜਮਨਾ ਮੈਂ ਜੋ ਬਨਵੰਤ ਸੋ ਹੋਵਤ ਵਿਸ਼ਟਾ ਕਰ ਜੰਤ ਆਪਸ ਕੋ ਕਰਮਵੰਤ ਕਹਾਵੈ ਜਨਮ ਮਰੈ ਬਦੂਰ ਪਰਮਾਵੈ ਧਨ ਭੂਮਿਕਾ ਜੋ ਕਰੇ ਗੁਮਾਨ ਸੋ ਮੂਰਖ ਅੰਧਾ ਧਿਆਨ ਕਰ ਕਿਰਪਾ ਜਿਸ ਕੈ ਹਿਰਦੈ ਗਰੀਬੀ ਵਸਾਵੈ ਨਾਨ ਬਿਹਾ ਮੁਕਤ ਆਗਿਆ ਸੁਰ ਪਾਵੈ ਗੁਰ ਪ੍ਰਸਾਦ ਜਨਕਾ ਮਟੈ ਬਿਮਾਨ ਸੋ ਜਨ ਨਾਨਕ ਦਰਗਹਿ ਪਰਵਾਨ ਕੋਟ ਕਰਮ ਕਰੇ ਹਉ ਧਾਰੇ ਸਰਬ ਪਾਵੈ ਸਗਲੇ ਇੰਦ੍ਰ ਧਾਰੇ ਅਰਗ ਤਪੱਸਿਆ ਕਰੇ ਹੰਕਾਰ ਨਰਕ ਸੁਰਗ ਫਿਰ ਫਿਰੇ ਅਵਤਾਰ ਅਰਗ ਜਤਨ ਕਰੇ ਆਤਮ ਨਿੰਦਰ ਵੈ ਹਰ ਦਰਗਹਿ ਕਉ ਕੈਸੀ ਗਵੈ ਆਪਸ ਕੋ ਜੋ ਭਲਾ ਕਹਾਵੈ ਤਿਸੇ ਭਲਾਈ ਨਿਕਟ ਨ ਆਵੈ ਸਰਬ ਕੀ ਰਿਣ ਡਾਕਾ ਮਨ ਹੋਏ ਕਉ ਨਾਨਕ ਤਾਂ ਕੀ ਨਿਰਭਰ ਸੋਏ ਜਬ ਲਗ ਜਾਣਾ ਮਿਲਤੇ ਕਸ ਹੋਏ ਤਬ ਇਸ ਕੋ ਸੁਖ ਨਾਹੀ ਕੋਏ ਡਾਬੇ ਜਾਣੈ ਮੈਂ ਕਿਛੁ ਕਰਤਾ ਤਬ ਲਗ ਗਰਭ ਜੋਨ ਮੈਂ ਫਿਰਤਾ ਜਬ ਧਾਰੈ ਕੋ ਬੈਰੀ ਮੀਤ ਤਬ ਲਗ ਨਿਚਲ ਨਾਹੀ ਚੀਤ ਜਬ ਲਗ ਮੋਹ ਮਗਨ ਸੰਗ ਮਾਏ ਤਬ ਲਗ ਧਰਮ ਰਾਈ ਦੇ ਸਦਾਏ ਪ੍ਰਭ ਕਿਰਪਾ ਤੇ ਬੰਦਨ ਮੁਟੈ ਗੁਰ ਪ੍ਰਸਾਦ ਨਾਨਕ ਹਉ ਛੁਟੈ ਸਹਸ ਖੱਟੇ ਲਖ ਕੋਟ ਧਾਵੈ ਤ੍ਰਿਪਤ ਮੈਂ ਆਵੈ ਮਾਇਆ ਪਰਛੈ ਪਾਵੈ ਭੁੱਖ ਗਿਆ ਕੇ ਕਰੈ ਨੰਦ ਬਤਾਵੈ ਖਪ ਖਪ ਮਰੈ ਬਿਨਾ ਸੰਦੋਖ ਨਹੀਂ ਕੋ ਰਾਜਾ ਸੁਪਨ ਮਨੋਰਥ ਬਿਰਥੇ ਸਭ ਕਾ ਜਰ ਨਾਮ ਰੰਗ ਸਰਬ ਸੁਖ ਹੋਏ ਬੜਭਾਗੀ ਕਿਸੈ ਪ੍ਰਾਪਤ ਹੋਏ ਕਰਮ ਕਰਾਵਣ ਆਪੇ ਆਪ ਸਦਾ ਸਦਾ ਨਾਨਕ ਹਰ ਜਾਪ ਕਰਮ ਕਰਾਵਣ ਕਰਨ ਹਾਰ ਇਸ ਕੈ ਹੱਥ ਕਹਾਂ ਵਿਚਾਰ ਜੈਸੀ ਦ੍ਰਿਸ਼ਟ ਕਰੇ ਤੈਸਾ ਹੋਏ ਆਪੇ ਆਪ ਆਪ ਪ੍ਰਭ ਸੋਏ ਜੋ ਕਿਛੁ ਕੀਨੋ ਸੋ ਆਪਣਾ ਰੰਗ ਸਭ ਤੇ ਦੂਰ ਸਭ ਹੁੰਕੈ ਸੰਗ ਦੂਜਾ ਦੇਖੈ ਕਰੈ ਬਿਵੇਕ ਆਪੇ ਏਕ ਆਪੇ ਅਨੇਕ ਮਰਨ ਬਿਨਸੈ ਆਵੈ ਨਾ ਜਾਏ ਨਾਨਕ ਸਦੀ ਰਹਾ ਸਮਾਏ ਆਪ ਬਿਨਸਾ ਸਮਝਾਇ ਆਪ ਆਪੇ ਰਚਿਆ ਸਭ ਕੈ ਸਾਥ ਆਪ ਕੀਨੋ ਆਪਣ ਵਿਸਥਾਰ ਸਭ ਕਾ ਸੁਸਕਾ ਉਹ ਕਰਨਾ ਹਾਰ ਉਸ ਤੇ ਭਿੰਨ ਕਹੋ ਕਿਸ ਹੋਏ ਥਾਨ ਥਨੰ ਤਰੇ ਕੈ ਸੋਏ ਆਪਣੇ ਚਲ ਤੇ ਆਪ ਕਰਨਾ ਹਾਰ ਕਉ ਤੁਮ ਕਰਾ ਰੰਗ ਭਾਰ ਮਨ ਆਪ ਮਨ ਆਪਣੇ ਮਾਹਿ ਨਾਨਕ ਕੀਮਤ ਕਹਿ ਨ ਜਾਏ ਸਤ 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 ਪ੍ਰਭ ਸੁਆਮੀ ਗੁਰ ਪ੍ਰਸਾਦ ਕਿਨਾ ਬਗਿਆਨੀ ਸਤ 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 ਸਭ ਕਿਨਾ ਕੋਟ ਮਧਿ ਕਿਨਾ ਗਰਲਾ ਚੀਨਾ ਭਲਾ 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 ਤੇਰਾ ਰੂਪ ਅਤ ਸੁੰਦਰ ਅਪਾਰ ਰੂਪ ਨਿਰਮਲ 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 ਤੇਰੀ ਬਾਣੀ ਘੜ ਘੜ ਸੁਣ ਸਰਵਣ ਬਗਿਆਨੀ ਪਵਿੱਤਰ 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 ਪੁਨੀਤ ਨਾਮ ਜਪੈ ਨਾਨਕ ਮਨ ਪ੍ਰੀਤ ਸਲੋ ਸੰਤ ਸੰਤ ਦੁਰ ਜਨ ਕਰੈ ਸੋ ਜਨ ਦਰਨਹਾਰ ਸੰਤ ਕੀ ਨਿੰਦਾ ਨਾਨਕਾ ਬੋਰ ਬੋਰ ਅਵਤਾਰ ਸਪਰੀ ਸੰਤ ਕਾ ਦੁਖ ਨੇ ਆਪ ਜਾ ਘਟਾ ਸੰਤ ਕਾ ਦੁਖ ਜਮ ਕੇ ਨਹੀਂ ਛੁਟਾ ਸੰਤ ਕਾ ਦੁਖ ਸੁਖ ਸਭ ਜਾਏ ਸੰਤ ਕਾ ਦੁਖ ਨਰਕ ਮੈਂ ਪਾਏ ਸੰਤ ਕਾ ਦੁਖ ਮਤ ਹੋਏ ਮਲੀ ਸੰਤ ਕਾ ਦੁਖ ਸੋਭਾ ਤੇ ਹੀਨ ਸੰਤ ਕੇ ਹਰਦੇ ਕੋ ਰੱਖਾ ਨਾ ਕੋਏ ਸੰਤ ਕਾ ਦੁਖ ਤਾਨ ਭ੍ਰਸ਼ਟ ਹੋਏ ਸੰਤ ਕਿਰਪਾਲ ਕਿਰਪਾ ਜੇ ਕਰੈ ਨਾਨਕ ਸੰਤ ਸੰਗ ਨਿੰਦਕ ਪੀਤਰ ਹੈ ਸੰਤ ਕੈ ਦੁਖਨ ਤੇ ਮੁਖ ਭਾਵੈ ਸੰਤਨ ਕੈ ਦੁਖਨ ਕਾਮ ਜੋ ਲਵੈ ਸੰਤਨ ਕੈ ਦੁਖਨ ਸਰਬ ਜੋਨ ਪਾਏ ਸੰਤ ਕੈ ਦੁਖਨ ਤ੍ਰਿਗਤ ਜੋਨ ਕਿਰਪਾਏ ਸੰਤਨ ਕੈ ਦੁਖਨ ਤਿਸਨਾ ਮੈਂ ਜਲੈ ਸੰਤ ਕੈ ਦੁਖਨ ਸਭ ਕੁਛ ਲੈ ਸੰਤ ਕੈ ਦੁਖਨ ਤੇਜ ਸਭ ਜਾਏ ਸੰਤ ਕੈ ਦੁਖਨ ਨੀਚ ਵਿਚਾਏ ਸੰਤ ਦੁਖੀ ਕਾ ਥਾਉ ਕੋ ਨਾਏ ਨਾਨਕ ਸੰਤ ਭਾਵੈ ਤਉ ਕੀ ਗਤ ਪਾਏ ਸੰਤ ਕਾ ਨਿੰਦਕ ਮਹਾਂ ਦਾਈ ਸੰਤ ਕਾ ਨਿੰਦਕ ਖਿਮ ਟਿਕਣ ਨਾ ਪਾਈ ਸੰਤ ਕਾ ਨਿੰਦਕ ਮਹਾਂ ਦਿਹਾਰਾ ਸੰਤ ਕਾ ਨਿੰਦਕ ਪਰਮੇਸ਼ਰ ਮਾਰਾ ਸੰਤ ਕਾ ਨਿੰਦਕ ਰਾਜ ਤੇ ਹੀਨ ਸੰਤ ਕਾ ਨਿੰਦਕ ਦੁਖੀਆ ਹਰ ਦੀਨ ਸੰਤ ਕੇ ਨਿੰਦਕ ਕੋ ਸਰਬ ਰੋਗ ਸੰਤ ਕੇ ਨਿੰਦਕ ਕੋ ਸਦਾ ਬਿਜੋਗ ਸੰਤ ਕੇ ਨਿੰਦਾ ਦੁਖ ਮੈਂ ਦੁਖ ਨਾਨਕ ਸੰਤ ਭਾਵੈ ਤਾਂ ਉਸਦਾ ਕੀ ਹੋਏ ਭੋਗ ਸੰਤ ਕਾ ਦੁਖੀ ਸਦਾ ਪਵਿੱਤ ਸੰਤ ਕਾ ਦੁਖੀ ਕਿਸੈ ਕਾਰਨ ਮਿੱਤ ਸੰਤ ਕੇ ਦੁਖੀ ਕੋ ਨਾਮ ਲਾਗਾ ਸੰਤ ਕੇ ਦੁਖੀ ਕੋ ਸੰਤ ਆਗਾ ਸੰਤ ਕਾ ਦੁਖੀ ਮਹਾਂਕਾਰੀ ਸੰਤ ਕਾ ਦੁਖੀ ਸਦਾ ਵਿਕਾਰੀ ਸੰਤ ਕਾ ਦੁਖੀ ਜਨਮ ਮੈਂ ਮਾਰਾ ਸੰਤ ਕੀ ਦੁਖਣਾ ਸੁਖ ਤੇ ਡਾਰਾ ਸੰਤ ਕੇ ਦੁਖੀ ਕੋ ਨਾਇ ਠਾਉ ਨਾਨਕ ਸੰਤ ਭਾਵੈ ਤਲੇ ਮਿਲਾਏ ਸੰਤ ਕਾ ਦੁਖੀ ਅਗ ਬੀਜ ਤੇ ਟੁੱਟੈ ਸੰਤ ਕਾ ਦੁਖੀ ਕਿਤੇ ਕਾਜ ਨਾ ਪਹੁੰਚੈ ਸੰਤ ਕੇ ਦੁਖੀ ਕੋ ਧਿਆਨ ਪਰ ਭਾਈਐ ਸੰਤ ਕਾ ਦੁਖੀ ਉਜੜ ਪਾਈਐ
संत का दुखी अंतर देतो था जो सास बिना मृत पीलो था संत के दुखी की जड़ किस नाहे अपन बीजा पे ही खाए संत के दुखी को अवर न रखन हार नाक संत पावे तन रहे उपहार संत का दुखी नियम कर लाए जो जान भी हुन मछली तड़फड़ाए संत का दुखी भूखा नहीं राजा है जो पाप इंद्र ने त्रापाए संत का दुखी छुटे किला जो बुआर तिल खेत माए दुहेला संत का दुखी धर्म ते रहत संत का दुखी सब मिथ्या कहत कियत नंदक का तुरही पया नारद ज्योत सभावै सो इथया संत का दुखी बिगड़ रूप हो जाए संत के दुखी को धर के मिला सजाए संत का दुखी सदा सहकाई है संत का दुखी ना भरा ना जीवाई है संत के दुखी की बने न आसा संत का दुखी उठ तला निराशा संत का दुखी नाम भरा ना जीवाई है संत के दुखी की पूजा में आशा संत का दुखी उठ चला निराशा संत का दुख न दृष्ट कोई जैसा भावे तैसा गुरु होए पया कृत न मेटै कोई नानक जाना सच्चा सोई सब घर तिसके ओ करना हार सदा सदा तिसको नमस्कार प्रभु की उस्तत करो दिन रात तिसे त्याहु सास गिरास सब कछ मरदा तिसका किया जैसा करे तैसा बुथिया अपना खेल आप करना हार दूसर कौन कह विचार जिसनों कृपा करा तसे अपन नाम दे पड़पागी नाम जन से सलोग तज उसे आन सुर जनो सिमरो हर हर राय एक आस हर मन रखो नानक दुख भरम भव जाए इस पदी मार्ग की टेक प्रति सब जान दे उनको एक भगवान जिसका तुझा रह काहे तो न दिसना लागे आए मारा रखा एक आप मार्ग के किस नाही हाथ जिसका मूल सो होए जिसका नाम रख कंड परोए सिमर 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 प्रभ सोए नानक विघन न लागे कोए उस्तत मन में कर निरंकार कर मन मेरे सब व्यवहार निर्मल रसना इंद्र प्रियो सदा सोहिला कर ले जियो नानो पेग ठाकुर का रंग साध संग से सब संग चरण चल मार्ग गोविंद मिटे पाप जग गया हर बिंद है कर हर कर्म सर्व हर कर्ता हर तर के नाम के जन्मत अपन भागी दे जा दिन पाए सदा सदा हर की गुण गाए राम नाम जो करे विचार से धर्म अंत गणे संसार मंत्र मुख बोले हर मुखी सदा सदा जानन ते सुखी ए को एक एक पहचान है तद कियो सो जी जान है नाम संग जिस का मन माने आ नारद ते के निरंतर जाने आ गुरु प्रसाद अपने आप सुझा जिस की जानो तिसना बुझे साध संग हर हर जस कहत सर्व रोग ते ओ हर जन रहत अंदर कीर्तन के उलम ज्ञान गृहस्थ मैं सो दरबार एक ऊपर जिस जन किया साथ इसकी कटिया जम की फासा पार ब्रह्म की जिस मन भूख नारग तिसे न लागे दुख जिसको हर पर मंच दे आवे सो संग सोहिला नहीं डुलावे जिस पर मैं अपना कृपा करा सो सेवक को किसके डरे जैसा सा तैसा दिष्टाया अपने कार्य में आप समाया सोधत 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 सीजिया गुर प्रसाद तत सब बुझिया जब देखो तब सब किस मूल नानक सो सुन सोई असथूल न किस जन्म न किस मर है अपने चल ते आप ही कर है आपने जावन दृष्ट आप दृष्ट आज्ञाकारी धारी सब श्रेष्ठ आपे आप सब मैं आप अंक जुगत रज था क्यों था आप लगनासी ना ही कुछ खांड धार धार रे हो ब्रह्मांड अलाख आपे ही पुरख प्रताप आप सिपाही ता नारक जाप जिन प्रभु जाता सो सुन बावंत सर्व संसार द्रैतन मंत प्रभु के सेवक सगले उदाहरण प्रभु के सेवक दुख विसार आपे मेर रहे कृपाल गुर का शब्द जप ही निहाल उनकी सेवा सो इलाका जिसनों कृपा करे बड़ भाग है नाम जब पाव है विश्राम नाग तिन पुरख को उत्तम कर्मान जो कुछ करे सो प्रभु का रंग सदा सदा बस हर संग सहज सुभाय हो ऐसो हो ये करना हर पछाणा सोए प्रभु का किया जन मीठ लगाना जैसा सा तैसा दृष्टाना जिसते उपजे तिस माए सुमाए सुख धन हूं बनाए आपस को आप दिनो मान नानक प्रभु ने पूजा सो सर्व कला पर गुर प्रभु वृथा जननहार जाम कै सिमर ने उदर गया नानक दस बलहार इस पदी कुंती गणनहार गोपाल सर्व दिया आपके प्रतपाल सगल की चिंता जिस मन माए तिस्ते वृथा कोई नाई
ਤੇਰੇ ਮਨ ਮੇਰੇ ਸਦਾ ਹਰ ਜਾਪ ਆਪਣਾ ਸੀ ਪ੍ਰਭਾ ਤੇ ਆਪ ਆਪਣ ਜੀਆ ਕਿਸਨਾ ਹੋਏ ਜੇ ਸੁਣਨ ਮਿਲੋ ਚੈ ਕੋਈ ਤਿਸ ਬਿਨ ਨਾਹੀ ਤੇਰਾ ਕਿਸ ਕਾਮ ਗਤ ਨਾਮ ਨਿਗਾ ਏਕ ਹਰ ਨਾਮ ਰੂਪਵੰਤ ਹੋਏ ਨਾਹੀ ਮੋਹ ਪ੍ਰਭ ਕੀ ਜੋਤ ਸਗਲ ਘਟ ਸੋ ਹੈ ਧਰਮਤਾ ਹੋਏ ਕਿਆ ਕੋ ਗਰਭ ਹੈ ਜਾਂ ਸਭ ਕਿਸ ਦਿਸਕਾ ਦੀਆ ਦਰਭ ਹੈ ਅਤ ਸੂਰਾ ਜੇ ਕੋ ਕਹਾਵੈ ਪ੍ਰਭ ਕੀ ਕਰਾ ਬਿਨਾ ਕਹਿਤਾ ਹੋਵੈ ਜੇ ਕੋ ਹੋਈ ਵਹ ਦਤਾਰ ਤਿਸ ਦੇਨ ਹਰ ਜਾਣੈ ਗਵਾਰ ਜਿਸ ਗੁਰ ਪ੍ਰਸਾਦ ਟੁੱਟੇ ਹਉ ਰੋਗ ਨਾਨਕ ਸੋ ਜਨ ਸਦਾ ਰੋਗ ਜੋ ਮੰਦਰ ਕੋ ਥੰਮੈ ਥੰਮਨ ਤਿਉ ਗੁਰ ਕਾ ਸ਼ਬਦ ਬਣਿਆ ਸਥੰਬਨ ਜੋ ਪਾ ਖਾਣ ਲਾਭ ਚੜ੍ਹ ਤਰੈ ਪ੍ਰਾਣੀ ਗੁਰ ਚਰਨ ਲਗਤ ਨਸਤਰੈ ਜੋ ਅੰਧਕਾਰ ਦੀਪ ਪ੍ਰਗਾਸ ਗੁਰ ਦਰਸ਼ਨ ਦੇਖ ਮਨ ਹੋਈ ਵਿਗਾਸ ਜੋ ਮਹਾਂਧਿਆਨ ਮੈਂ ਮਾਰਗ ਪਾਵੈ ਤਿਉ ਸਾਧੁ ਸਾਮਦਰ ਜੋਤ ਪ੍ਰਗਟਾਵੈ ਤਿਨ ਸੰਤਨ ਕੀ ਬਾਂਚੋ ਧੂਰ ਨਾਨਕ ਕੀ ਹਰ ਲੋਚਾ ਪੂਰ ਘਰ ਜਾਇ ਜਿਸ ਵੱਖਰ ਕੋ ਲੈਣ ਤੂੰ ਆਇਆ ਰਾਮ ਨਾਮ ਸੰਤਨ ਕਰ ਪਾਇਆ ਤਾਂ ਜਬ ਮਾਨ ਗਏ ਮਨ ਬੋਲ ਰਾਮ ਨਾਮ ਹਰ ਦਰਗਹਿ ਸੋਏ ਇਹੋ ਵਪਾਰ ਵਿਰੜਾ ਵਪਾਰ ਨਾਨਕ ਤਾਂ ਕਹਿ ਸਤ ਬਹਾਰ ਹੈ ਚਰਨ ਸਾਧ ਕੇ ਧੋਏ ਤੋ ਪੀਓ ਇਹਨ ਪ੍ਰਸਾਦ ਨੂੰ ਆਪਣਾ ਦੀਓ ਸਾਧ ਦੀ ਧੂੜ ਕਰੋ ਇਸ਼ਨਾਨ ਸਾਧ ਦੀ ਪ੍ਰਗਟ ਗਿਆਨ ਗੁਰਪਾਨ ਸਾਧ ਸੇਵਾ ਵਿੱਚ ਭਾਗੀ ਪਾਈਆ ਹੈ ਸਾਧ ਸੰਗ ਹਰ ਕੀਰਤਨ ਗਾਈਐ ਅਰਕ ਬਿਘਨ ਤੇ ਸਾਧ ਨੂੰ ਆਖਿਆ ਹਰ ਗੁਣ ਗਾਇ ਅੰਮ੍ਰਿਤ ਰਸ ਚਾਖਿਆ ਲੁੱਟ ਕੇ ਸੰਤਾਂ ਦਰ ਆਇਆ ਸਰਬ ਸੁਖ ਨਾਮ ਦੀ ਪਾਇਆ ਦਰਦ ਕੋ ਜੀਵਾ ਨਿਵਹਾਰ ਭੁੱਖੇ ਕੋ ਦੀਵ ਤੇ ਆਧਾਰ ਸਰਬ ਨਿਧਾਨ ਜਾਣ ਦੀ ਦ੍ਰਿਸ਼ਟੀ ਮਾਹੇ ਪ੍ਰਭ ਲਿਖੇ ਕਾ ਲੈਣਾ ਪਾਏ ਸਭ ਕੁਛ ਤਿਸਕਾ ਉਹ ਕਰਨਾ ਜੋ ਤਿਸ ਬਿਨ ਦੂਸਰ ਹੋਵਾ ਨਾ ਹੋ ਜਪ ਜਨ ਸਦਾ ਸਦਾ ਦਿਨ ਰਹਿਣੀ ਸਭ ਤੇ ਉੱਚ ਨਿਰਮਲ ਕਰਨੀ ਕਰ ਕਿਰਪਾ ਜਿਸ ਕੋ ਨਾਮ ਦੀਜਾ ਨਾਨਕ ਸੋ ਜਨ ਨਿਰਮਲ ਦੀਜਾ ਜਾਂ ਕਿਆ ਮਨ ਮੁਰਗੀ ਪ੍ਰਤੀਤ ਤਿਸ ਜਨ ਆਵੈ ਹਰ ਪ੍ਰਭ ਚੀਤ ਭਗਤ ਭਗਤ ਸੁਣਿਆ ਤਿਉ ਲੋਏ ਜਾਂ ਕਹਿ ਹਿਰਦੈ ਕੋ ਹੋਏ ਸੱਚ ਕਰਨੀ ਸੱਚ ਤਾਂ ਕੀ ਰਹਿ ਸੱਚ ਹਿਰਦੇ ਸੰਤ ਮੁਖ ਕੈਦ ਸੱਚ ਦ੍ਰਿਸ਼ ਸਾਚਾ ਆਕਾਰ ਸਤ ਵਰਤਾ ਸਾਚਾ ਪਸਾਰ ਪਾਰ ਬ੍ਰਹਮ ਜਿਨ ਸਤ ਕਰ ਜਾਤਾ ਨਾਨਕ ਸੁਣ ਜਨ ਸੰਤ ਸਮਾਤਾ ਸਲੋਕ ਰੂਪ ਨਰੇਖ ਨਰੰਗ ਕੇਸ਼ ਤ੍ਰਿਹੁ ਗੁਣ ਤੇ ਪ੍ਰਭ ਭਿੰਨ ਤਿਸੇ ਬੁਝਾਏ ਨਾਨਕ ਹਾਰਿਸ ਹੋਵੈ ਸੋ ਪ੍ਰਸੰਨ ਪਦੀ ਅਵਨਾ ਸੀ ਬ੍ਰਾਹਮਣ ਮੈਂ ਰਾਖ ਮਾਰਗ ਕੀ ਤੂੰ ਪ੍ਰੀਤ ਆਗ ਕਿਸ ਤੇ ਪਰਾ ਨਾਹੀ ਕਿਸ ਕੋਈ ਸਰਬ ਨਿਰੰਤਰ ਏਕੋ ਸੋਏ ਆਪੇ ਮੀਨਾ ਆਪੇ ਦਾਨਾ ਗੈਰ ਗੰਭੀਰ ਕਹੀ ਸੁਜਾਨਾ ਪਾਰ ਬੰਮ ਪਰਮੇਸ਼ਰ ਗੋਬਿੰਦ ਕਿਰਪਾ ਧਾਨ ਦਿਆਲ ਬਸੰਦ ਸਾਖ ਦਰੇ ਕੀ ਚਰਣੀ ਪਾਓ ਨਾਨਕ ਮਨੇ ਹੋ ਨਰਾਓ ਮਨਸਾ ਪੂਰਨ ਸਰਨਾ ਜੋਗ ਜੋ ਕਰ ਪਾਇਆ ਸੋਈ ਹੋਗ ਹਰਨ ਭਰਨ ਜਾਂ ਕਾ ਨੇਤਰ ਭੋ ਤਿਸਕਾ ਮੰਤਰ ਨਾ ਜਾਣੈ ਹੋ ਗਿਆ ਨੰਦ ਰੂਪ ਮੰਗਲ ਸਦਨ ਜਾ ਕੇ ਸਰਬ ਤੋਖ ਸੁਣੀਆ ਕਰ ਤੰਗੈ ਰਾਗ ਮੈਂ ਰਾਗ ਜੋਗ ਮੈਂ ਜੋਗੀ ਤਪ ਮੈਂ ਤਪੀਸਰ ਵਿਸਤ ਮੈਂ ਭੋਗੀ ਧਿਆਇ ਧਿਆਇ ਭਗਤਾਂ ਸੋ ਪਾਇਆ ਨਾਨਕ ਤਿਸ ਪੁਰਖ ਕਰ ਕਿਨੈ ਅੰਤ ਨਾ ਪਾਇਆ ਜਾਂ ਕੀ ਲੀਲਾ ਕੀਮਤ ਨਾਹੀ ਸਗਲ ਦੇਵ ਹਾਰੇ ਅਵਗਾਹੀ ਪਿਤਾ ਕਰ ਜਨਮ ਕੇ ਜਨ ਮੈਂ ਭੂਤ ਸਗਲ ਪ੍ਰਭੂ ਆਪਣਾ ਸੋਧ ਸੁਭਗਤ ਗਿਆਨ ਧਿਆਨ ਜਨ ਦੇ ਜਨ ਦਾਸ ਨਾਮ ਧਿਆ ਵੈ ਸੇ ਤਿਉ ਗੁਣ ਮੈਂ ਜਨ ਤੋ ਪ੍ਰਭਾਏ ਜਨਮ ਮਰਾ ਦਰਿਆ ਵੈ ਜਾਈ ਊਚ ਨੀਚ ਤਿਸਕੇ ਅਸਥਾਨ ਜੈ ਸੰਗ ਨਾਵੈ ਤੈ ਸੰ ਨਾਨਕ ਜਾਨ ਨਾ ਨਾ ਰੂਪ ਨਾ ਨਾ ਜਾਕੇ ਰੰਗ ਨਾ ਨਾ ਭੇਖ ਕਰੇ ਕਰੰਗ ਨਾ ਨਾ ਬਿਧ ਕੀ ਨੂੰ ਵਿਸਥਾਰ ਪ੍ਰਭ ਅਵਨਾਸੀ ਏਕ ਅੰਕਾਰ ਨਾ ਨਾ ਚੌਧ ਕਰੇ ਖਨ ਮਾਹੇ ਪੂਰਨ ਪੂਰਨ ਸਭ ਠਾਈ ਨਾ ਨਾ ਬਿਧ ਕਰ ਪੰਡਤ ਬਣਾਈ ਆਪਣੀ ਕੀਮਤ ਆਪੇ ਪਾਈ ਸਭ ਘਟ ਤਿਸਕੇ ਸਭ ਤਿਸਕੇ ਠਾਓ ਜਪ ਜਪ ਜੀਵੈ ਨਾਨਕ ਹਰਿ ਨਾਮ ਨਾਮ ਕਿਧਾਰੇ ਸਗਲੇ ਜੰਤ ਨਾਮ ਕਿਧਾਰੇ ਖੰਡ ਬ੍ਰਹਿਮੰਡ ਨਾਮ ਕਿਧਾਰੇ ਸਿਮਰਤ ਵੇਦ ਪੁਰਾਣ ਨਾਮ ਕਿਧਾਰੇ ਸੁਰਨ ਗਿਆਨ ਧਿਆਨ ਨਾਮ ਕਿਧਾਰੇ ਆਕਾਸ਼ ਪਤਾਲ ਨਾਮ ਕਿਧਾਰੇ ਸਗਲੇ ਆਕਾਰ ਨਾਮ ਕਿਧਾਰੇ ਪੁਰੀਆਂ ਸਭ ਭਵਨ ਨਾਮ ਕੇ ਸੰਗ ਉਤਰੇ ਸੁਰ ਸਰਵਣ ਕਰ ਕਿਰਪਾ ਜਿਸੇ ਆਪਣਾ ਨਾਮ ਬੁਲਾਏ ਨਾਨਕ ਚੌਥੇ ਪਦਮਾ ਸੋ ਜਨ ਗਤ ਪਾਏ ਰੂਪ ਸਤ ਜਾਗਾ ਸਤ ਸਥਾਨ ਪੁਰਖ ਸਤ ਕੇਵਲ ਪ੍ਰਧਾਨ ਕਰਤੂਤ ਸਤ ਸਤ ਜਾਗੀ ਬਾਣੀ ਸਤ ਪੁਰਖ ਸੰਭਾਏ ਸੰਭਾਣੀ ਸਤ ਕਰਮ ਜਾਗੀ ਰਚਨਾ ਸਤ ਮੂਲ ਸਤ ਸਤ ਉਤਪਤ ਸਤ ਕਰਨੀ ਨਿਰਭਰ ਨਿਰਮਰੀ ਜਿਸੇ ਬੁਝਾਏ ਤਿਸੇ ਸਭ ਭਰੀ ਸਤ ਨਾਮ ਪ੍ਰਭ ਕਾ ਸੁਖਦਾਈ ਵਿਸਵਾਸ ਸਤ ਨਾਮ ਗੁਰ ਤੇ ਪਾਈ ਸਤ ਭਜਨ ਸਾਧੂ ਉਪਦੇਸ਼ ਸਤ ਤੇ ਜਨ ਜਾਗ ਕਰਦੇ ਪਰਮੇਸ਼ ਸਤ ਨਿਰਤ ਬੁਝੈ ਜੇ ਕੋਏ ਨਾਮ ਜਪਤ ਤਾਂ ਕੀ ਗਤ ਹੋਏ
ਆਪ ਸਤ ਕੀਆ ਸਭ ਸਤ ਆਪੇ ਜਾਣੈ ਆਪਣੀ ਮਿਧ ਗਤ ਜਿਸ ਕੀ ਸ੍ਰਿਸ਼ਟ ਸੋ ਕਰਨਾ ਹਾਰ ਅਵਰ ਨ ਬੂਝ ਕਰਤ ਵਿਚਾਰ ਕਰ ਦੇ ਕੀ ਮਿਤ ਨ ਜਾਣੈ ਕੀ ਆਹਾਰ ਨਾਨਕ ਬੁੱਧ ਸੁਭਾਵੈ ਸੋ ਵਰਤੀਆ ਬਿਸਮਨ ਬਿਸਮ ਭੈ ਬਿਸਮਾਦ ਜਨ ਬੁੱਝਿਆ ਤਿਸੇ ਆਇਆ ਸਵਾਦ ਬ੍ਰਭ ਕੈ ਰੰਗ ਰਾਮ ਜਨ ਰਹੇ ਗੁਰ ਕੈ ਬਚਨ ਪਦਾਰਥ ਲਹੇ ਓਹੀ ਦਾਤੇ ਦੁੱਖ ਕਾਟਣ ਹਾਰ ਜਾਂਦਾ ਸੰਗ ਤਰੈ ਸੰਸਾਰ ਜਨ ਕਾ ਸੇਵਕ ਸੋ ਗੁਡ ਭਾਗੀ ਜਨ ਕਾ ਸੰਗ ਏਕ ਲਿਵ ਲਾਗੀ ਗੁਣ ਗੋਬਿੰਦ ਕੀਰਤਨ ਜਨ ਗਾਵੈ ਗੁਰ ਪ੍ਰਸਾਦ ਨਾਨਕ ਫਲ ਪਾਵੈ ਸਲੋ ਆਦ ਸੱਚ ਜੁਗਾਦ ਸੱਚ ਹੈ ਪੇ ਸੱਚ ਨਾਨਕ ਹੁਸੀ ਪੇ ਸੱਚ ਅਸ ਪੜੀ ਚਰਨ ਸਤ ਸਤ ਪਰਸਨ ਹਾਰ ਪੂਜਾ ਸਤ ਸਤ ਸੇ ਉਦਾਰ ਦਰਸ਼ਨ ਸਤ ਸਤ ਤੀਖਣ ਹਾਰ ਨਾਮ ਸਤ ਸਤ ਧਿਆਨ ਹਾਰ ਆਪ ਸਤ ਸਤ ਸਭ ਧਾਰੀ ਆਪੇ ਗੁਣ ਆਪੇ ਗੁਣਕਾਰੀ ਸ਼ਬਦ ਸਤ ਸਤ ਪ੍ਰਭਗਤਾ ਸੁਰਤ ਸਤ ਸਤ ਜਸ ਸੁਣਤਾ ਦੂਜਨ ਹਾਰ ਕੋ ਸਤ ਸਭ ਹੋਏ ਨਾਨਕ ਸਤ ਸਤ ਪ੍ਰਭ ਸੋਏ ਸਤ ਸਰੂਪ ਰਿੰਦੇ ਜਿਨ ਮਾਨਿਆ ਕਰਨ ਕਰਾਵਣ ਤਿਨ ਮੂਲ ਪਛਾਣਿਆ ਜਾਂ ਘਰ ਜਾਂ ਵਿਸ਼ਵਾਸ ਪ੍ਰਭ ਆਇਆ ਤਤ ਗਿਆਨ ਤਿਸ ਮਨ ਟੁਟਾਇਆ ਭੈਕੇ ਨਿਰਭਉ ਹੋਏ ਪ੍ਰਸੰਨਾ ਜਿਸ ਤੇ ਉਪਜਿਆ ਤਿਸ ਮਾਏ ਸੁਮਾਨਾ ਬਸ ਮਾਹਿਰ ਨੇ ਬਸਤ ਕਢਾਈ ਤਾਂ ਕੋ ਭਿੰਨ ਨ ਕਹਿਣਾ ਜਾਈ ਦੂਜਾ ਪੂਜਨ ਹਾਰ ਵਿਵੇਕ ਨਾਰਾਇਣ ਮਿਲੇ ਨਾਨਕ ਏਕ ਠਾਕੁਰ ਕਾ ਸੇਵਕ ਆਗਿਆਕਾਰੀ ਠਾਕੁਰ ਕਾ ਸੇਵਕ ਸਦਾ ਪੁਜਾਰੀ ਠਾਕੁਰ ਕੋ ਸੇਵਕ ਠਾਕੁਰ ਕੇ ਸੇਵਕ ਕਾ ਮਨ ਪ੍ਰਤੀਤ ਠਾਕੁਰ ਕੇ ਸੇਵਕ ਕੀ ਨਿਰਮਲ ਰੀਤ ਠਾਕੁਰ ਕੋ ਸੇਵਕ ਜਾਣਾ ਸੰਗ ਪ੍ਰਭ ਕਾ ਸੇਵਕ ਨਾਮ ਕਾ ਰੰਗ ਸੇਵਕ ਕੋ ਪ੍ਰਭ ਭਾਲਣ ਹਾਰਾ ਸੇਵਕ ਕੀ ਰਾਖੈ ਨਿਰੰਕਾਰਾ ਸੋ ਸੇਵਕ ਜਿਸ ਦਇਆ ਪ੍ਰਭ ਧਾਰੈ ਨਾਨਕ ਸੋ ਸੇਵਕ ਸਾਸ ਸਾਸ ਸੰਭਾਰੈ ਆਪਣੇ ਜਨਤਾ ਪਰਦਾ ਢਾਕੈ ਆਪਣੇ ਸੇਵਕ ਕੀ ਸਰ ਪਰ ਰਾਖੈ ਆਪਣੇ ਦਾਸ ਕੋ ਦੇਵ ਵਡਾਈ ਆਪਣੇ ਸੇਵਕ ਕੋ ਨਾਮ ਜਪਾਈ ਆਪਣੇ ਸੇਵਕ ਕੀ ਆਪ ਪਦ ਰਾਖੈ ਤਾਂ ਕੀ ਗਤ ਗਤ ਕੋਈ ਨਾ ਲਾਖੈ ਪ੍ਰਭ ਕੇ ਸੇਵਕ ਕੋ ਨਾ ਪਹੁੰਚੈ ਪ੍ਰਭ ਕੇ ਸੇਵਕ ਉੱਚੇ ਉੱਚੇ ਜੋ ਪ੍ਰਭ ਆਪਣੀ ਸੇਵਾ ਲਾਇਆ ਨਾਨਕ ਸੋ ਸੇਵਕ ਜਦ ਸਪ੍ਰਗਟਾਇਆ ਨੀਕੀ ਕੀਰੀ ਨਾ ਕਰ ਰਾਖੈ ਪਸੰਦ ਕਰਾ ਲਸਕਰ ਕੋਟ ਲਾਖੈ ਜਿਸ ਕਾ ਸਾਸਨ ਕਰਤ ਆਪ ਤਾਂ ਕੋ ਰਾਖ ਦੇ ਕਰਹਾ ਮਾਨਸ ਜਤਨ ਕਰਤ ਕੋ ਭਾਤ ਦਸਕੇ ਕਰਤਵ ਬਿਰਥੇ ਜਾਤ ਮਾਰੈ ਨਾ ਰਾਖਾ ਔਰ ਨ ਕੋਏ ਸਰਬ ਜੀਆਂ ਕਾ ਰਾਖਾ ਸੋਏ ਕਾਹੇ ਸੋਚ ਕਰੈ ਰੇ ਪ੍ਰਾਣੀ ਜਪ ਨਾਨਕ ਪ੍ਰਭ ਲਖ ਵਡਾਣੀ ਬਾਰ ਬਾਰ ਪ੍ਰਭ ਜਪੀਐ ਈ ਅੰਮ੍ਰਿਤ ਮਨ ਤਨ ਤ੍ਰਪੀਐ ਨਾਮ ਰਤਨ ਜਨ ਗੁਰਮੁਖ ਪਾਇਆ ਤਿਸ ਕਿਸੇ ਹੋਰ ਨਾਹੀ ਦ੍ਰਿਸ਼ਟਾਇਆ ਨਾਮ ਧਨ ਨਾਮੋ ਰੂਪ ਰੰਗ ਨਾਮੋ ਸੁਖ ਹਰ ਨਾਮ ਕਾ ਸੰਗ ਨਾਮ ਰਸ ਜੋ ਜਨ ਤ੍ਰਿਪ ਧਾਨੈ ਮਨ ਤਨ ਨਾਮੈ ਨਾਮ ਸੰਭਾਲੈ ਉਠਤ ਬੈਠਤ ਸੋਵਤ ਨਾਮ ਕਉ ਨਾਨਕ ਜਨ ਕੈ ਸਦਕਾਮ ਬੋਲੋ ਜਸ ਜੇ ਬਾਤ ਨਰਾਤ ਪ੍ਰਭ ਆਪਣਾ ਜਨ ਕੀ ਮੀਦਾਦ ਕਰੇ ਭਗਤ ਆਤਮ ਕੈ ਜਾਏ ਪ੍ਰਭ ਆਪਣੇ ਸੋ ਰਹੇ ਸਮਾਏ ਜੋ ਹੋਆ ਹੋਵਤ ਸੋ ਜਾਣਾ ਹੈ ਪ੍ਰਭ ਆਪਣੇ ਕਾ ਹੁਕਮ ਪਛਾਣਦਾ ਹੈ ਇਸ ਕੀ ਮਹਿਮਾ ਕੌਣ ਬਖਾਨਣ ਔਰ ਕਿਸ ਕਾ ਗੁਣ ਕਹੇ ਇੱਕ ਨਾ ਜਾਣੋ ਆਠ ਪੈਰ ਪ੍ਰਭ ਸੇ ਹਜੂਰੇ ਕਉ ਨਾਨਕ ਸਹੀ ਜਨ ਪੂਰੇ ਮਨ ਮੇਰੇ ਤਿਨ ਕੀ ਓਟ ਲੇ ਮਨ ਤਰੈ ਆਪਣਾ ਤਿਨ ਜਲ ਦੇ ਜਿਨ ਜਨ ਆਪਣਾ ਪ੍ਰਭੂ ਪਛਾਤਾ ਸੋ ਜਨ ਸਰਬ ਥੋਗ ਕਰ ਦਾਤਾ ਤਿਸ ਕੀ ਸਰਨ ਸਰਬ ਸੁਖ ਪਾਵੇ ਤਿਸ ਕੈ ਦਰਸ ਸਭ ਪਾਪ ਮਿਟਾਵੇ ਅਵਰ ਸਿਆਣ ਸਗਲੀ ਛਾਟ ਤਿਸ ਜਨ ਕੀ ਤੂੰ ਸੇਵਾ ਲਾਗ ਆਵਣ ਜਾਣਨਾ ਹੋਵੇ ਤੇਰਾ ਨਾਨਕ ਤਿਸ ਜਨ ਕੇ ਪੂਜੋ ਸਦ ਪੈਰਾ ਸਲੋਕ ਸਤ ਪੁਰਖ ਜਿਨ ਜਾਣਿਆ ਸਤ ਗੁਰ ਤਿਸ ਕਾ ਨਾਓ ਤਿਸ ਕੈ ਸੰਗ ਸਿੱਖ ਉਤਰੈ ਨਾਨਕ ਹਰ ਗੁਣ ਗਾਓ ਅਸ ਪਰੀ ਸਤਿਗੁਰ ਸਿੱਖ ਕੀ ਕਰੈ ਪ੍ਰਭਾਵ ਸੇਵਕ ਕਉ ਗੁਰ ਸਦਾ ਦਿਆਲ ਸਿੱਖ ਕੀ ਗੁਰ ਦੁਰਮਤ ਮਰ ਹੈ ਗੁਰ ਬਚਨ ਹਰ ਨਾਮ ਉਚਰੈ ਸਤਿਗੁਰ ਸਿੱਖ ਕੇ ਬੰਧਨ ਕੱਟ ਹੈ ਗੁਰ ਕਾ ਸਿੱਖ ਵਿਕਾਰ ਤੇ ਹਟ ਹੈ ਸਤਿਗੁਰ ਸਿੱਖ ਕੋ ਨਾਮ ਧਨ ਦੇ ਗੁਰ ਕਾ ਸਿੱਖ ਵਡ ਭਾਗੀ ਹੈ ਸਤਿਗੁਰ ਸਿੱਖ ਕਾ ਹਲਤ ਪਲਤ ਸਵਾਰ ਹੈ ਨਾਨਕ ਸਤਿਗੁਰ ਸਿੱਖ ਕੋ ਜੀ ਨਾਲ ਸਵਾਰ ਗੁਰ ਕਹਿ ਗਿਆ ਸੇਵਕ ਜੋ ਰਹਿ ਗੁਰ ਕੀ ਆਗਿਆ ਮਨਸਾ ਹੈ ਆਪਸ ਕੋ ਕਰ ਕਸ ਨਾ ਜਨਾਵੈ ਹਰ ਹਰ ਨਾਮ ਮਿਲਦਾ ਸਭ ਧਿਆਵੈ ਮਨ ਵੇਚੈ ਸਤ ਗੁਰ ਕੈ ਪਾਸ ਤਿਸ ਸੇਵਕ ਕੇ ਕਾਰਜ ਰਾਸ ਸੇਵਾ ਕਰਤ ਹੋਏ ਨੇ ਕਾਮੀ ਤਿਸ ਕੋ ਹੁਤ ਪ੍ਰਾਪਤ ਸੁਆਮੀ
ਆਪਣੀ ਕਿਰਪਾ ਕਿਸੇ ਆਪ ਕਰੇ ਨਾਲ ਦਸੋ ਸੇਵਕ ਗੁਰ ਕੀ ਮਤ ਰਹੇ ਬੀਸ ਪਿਸਵੇ ਗੁਰਤਾ ਮਨ ਮੰਨਦਾ ਸੋ ਸੇਵਕ ਪਰਮੇਸ਼ਰ ਕੀ ਗੱਪ ਜਨ ਸੋ ਸਤਿਗੁਰ ਜੀ ਸਰਜਾ ਹਰ ਨਾਉ ਅਣਕ ਬਾਰ ਗੁਰ ਕੋ ਬਲ ਜਾਓ ਸਰਬ ਨਿਧਾਨ ਜੀ ਕਰ ਦਾਦਾ ਅਣਕ ਬਾਰ ਪਾਰ ਬ੍ਰਹਮ ਰੰਗ ਰਾਤਾ ਬ੍ਰਹਮ ਜਨ ਜਨ ਮੈਂ ਪਾਰ ਬ੍ਰਹਮ ਏਕ ਆਪ ਨਹੀਂ ਕਿਸ ਭਰਮ ਨੂੰ ਸਹਿਸ ਸਿਆਣ ਭਲਿਆਨ ਜਾਈਐ ਨਾਮ ਕੈਸਾ ਗੁਰਮੁਖ ਭਾਗੀ ਪਾਈਐ ਸਭ ਦਰਸ਼ਨ ਪੇਖਤ ਪੁਨੀਤ ਪਰ ਸਭ ਚਰਨ ਗਤ ਨਿਰਮਲ ਨੀਤ ਭੇਟ ਸੰਗ ਰਾਮ ਗੁਣ ਰਵੇ ਪਾਰ ਬ੍ਰਹਮ ਕੀ ਦਰਗਹਿ ਗਵੇ ਸੁਣ ਕਰ ਬਚਨ ਕਰ ਨਿਆ ਘਾਨੇ ਮਨ ਸੰਤੋਖ ਆਪਣੀ ਪਤੀਆਂ ਨੇ ਪੂਰਾ ਗੁਰ ਰੱਖਿਓ ਜਾ ਕੰਮ ਅੰਤਰ ਅੰਮ੍ਰਿਤ ਦ੍ਰਿਸ਼ਟ ਪੇਖਿਆ ਹੋਏ ਸੰਤ ਗੁਣ ਬੇਅੰਤ ਕੀਮਤ ਨੇ ਪਾਏ ਨਾਨਕ ਜਿਸ ਭਾਰਾ ਤਿਸ ਰਹੇ ਮਿਲਾਏ ਦੇ ਬਾਏ ਕੁਸਤ ਪਿਆ ਨੇਕ ਸਤ ਪੁਰਖ ਪੂਰਨ ਵਿਵੇਕ ਕਾਹੂ ਦੂਰ ਨ ਪਹੁੰਚਤ ਪ੍ਰਾਣੀ ਅਗਨਾ ਗੋਚਰ ਪੰਡਿਤ ਪ੍ਰਾਣੀ ਮੇਰਾ ਹਾਰ ਦਰਬਾਰ ਸੁਖਦਾਈ ਤਾਂ ਕੀ ਕੀਮਤ ਕਰਿਆ ਨ ਪਾਈ ਅਨਕ ਭਗਤ ਬੰਦਨ ਚਿਤ ਕਰੇ ਚਰਨ ਕਮਲ ਹਿਰਦਾ ਸਿਮਰੇ ਸਤਿਗੁਰ ਹਾਰੀ ਸਤਿਗੁਰ ਆਪਣੇ ਨਾਨਕ ਜਿਸ ਪ੍ਰਸਾਦ ਹੈ ਸਰਬ ਜਪਣੇ ਇਹ ਹਰਸ ਪਾਵੈ ਤਨ ਕੋਏ ਅੰਮ੍ਰਿਤ ਪੀਵੈ ਅੰਮ੍ਰਿਤ ਸੋਹੋਏ ਉਸ ਭਰਤਾ ਨਾਹੀ ਕਦੇ ਨਿਨਾਸ ਜਾਂ ਕਰ ਮੰਡਲ ਕੇ ਗੁਣ ਦਾਸ ਆਠ ਪੈਰ ਹਰਕਾ ਨਾਮ ਲੇ ਸੱਚ ਪ੍ਰਦੇਸ਼ ਸਿਰ ਉਪਦੇ ਉਹ ਮਾਇਆ ਕੈ ਸੰਗ ਲੇ ਪਰ ਮਨ ਨ ਰੱਖੈ ਹਰੇਕ ਅੰਧਕਾਰ ਦੀਪਕ ਪ੍ਰਗਾਸੇ ਨਾਨਕ ਭਰਮ ਬੋ ਦੁਖ ਤੈ ਤੇ ਨਾਸੀ ਤਪਤ ਮਾਹੇ ਠਾਂਡ ਵਰਦਾਈ ਅਨੰਦ ਭੈਣ ਦੇ ਨਾਠੇ ਭਾਈ ਜਨਮ ਮਰਨ ਦੇ ਮਿਟਿਆ ਦੇਸੇ ਸਾਧ ਗੁਰੂ ਨੇ ਉਪਦੇਸੇ ਭਾਉ ਚੁਕਾ ਨਿਰਭਉ ਵਸੈ ਸਰਬ ਵਿਆਪ ਮਨ ਤੇ ਗੈ ਨਸੈ ਜਿਸ ਕਾ ਸਾਧਨ ਕਿਰਪਾ ਧਾਰੀ ਸਾਧ ਸੰਗਤ ਨਾਮ ਮੁਰਾਰੀ ਜਿਤ ਪਾਈ ਚੁਕੇ ਪ੍ਰਭੁ ਗਵਨਾ ਸੁਣ ਨਾਨਕ ਹਰ ਹਰ ਜਸ ਸਰਵਣ ਨਿਰਗੁਣ ਆਪ ਸਰਗੁਣ ਕੀਓ ਹੀ ਕਲਾ ਧਾਰ ਜਿਨ ਸਗਲੀ ਮੋਹੀ ਆਪਣੇ ਚਿਰਤ ਪ੍ਰਭ ਆਪ ਬਣਾਏ ਆਪਣੀ ਕੀਮਤ ਆਪੇ ਪਾਏ ਹਰ ਦਿਨ ਦੂਜਾ ਨਾਹੀ ਕੋਏ ਸਰਬ ਨਿਰੰਤਰ ਏਕੋ ਸੋਏ ਓਤ ਪੋਤਰ ਵਿਆਹ ਪ੍ਰੰਗ ਭੈ ਪ੍ਰਕਾਸ਼ ਸਾਧ ਕੈ ਸੰਗ ਰਚ ਰਚਨਾ ਆਪਣੀ ਕਲ ਧਾਰੀ ਅੰਕ ਬਾਰ ਨਾਨਕ ਬਲਹਾਰੀ ਸਲੋਕ ਸਾਧ ਨ ਚੱਲ ਬਿਨ ਭਜਨ ਵਿਖਿਆ ਸਗਲੀ ਸਾਰ ਹਰ ਹਰ ਨਾਮ ਕਮਾਵਨਾ ਹਰ ਨਾਨਕੇ ਧਨ ਸਾਰ ਇਸ ਪਦੀ ਸੰਤ ਜਨਾ ਮਿਲ ਕਰੋ ਵਿਚਾਰ ਇੱਕ ਸਿਮਰ ਨਾਮ ਆਧਾਰ ਅਵਰੋ ਪਾਪ ਸੰਗੀਤ ਵਿਸਾਰੋ ਚਰਨ ਕਮਲ ਮੈਂ ਅਵਰ ਧਾਰੋ ਕਰਮ ਕਾਮ ਸੋ ਕਰਮ ਸੰਗ੍ਰਹਿ ਦ੍ਰਿੜ ਕਰ ਗਹੁ ਨਾਮ ਹਰ ਵਤ ਇਹੋ ਤਾਂ ਸੰਜੋ ਹੋ ਭਗਵੰਤ ਸੰਤ ਦੇ ਨਾਕਾ ਨਿਰਮਲ ਮੰਤ ਏਕ ਆਸ ਰੰਗ ਮਨ ਵਾਏ ਸਰਬ ਹੋਮ ਨਾਮ ਮਿਲ ਜਾਏ ਜਿਸ ਧਨ ਕੋ ਚਾਰ ਕੁੰਟ ਉੜਤਾਵੇ ਸੋ ਧਨ ਹਰ ਸੇਵਾ ਤੇ ਪਾਵੇ ਜਿਸ ਸੁਖੋ ਨਿਤ ਪਾਛੇ ਮੀਤ ਸੋ ਸੁਖ ਸਾਧੁ ਸੰਗ ਪ੍ਰੀਤ ਜਿਸ ਸੋਭਾ ਕੋ ਕਰੇ ਭਲੀ ਕਰਨੀ ਸਾ ਸੋਭਾ ਪਰ ਹਰ ਕੀ ਸਰਬੀਆਂ ਕੋ ਪਾਵੀ ਹੋ ਨ ਜਾਏ ਰੁਗ ਮਿਟਾ ਹਰਿ ਅਖਤ ਲਾਏ ਸਰਬ ਨਿਧਾਨ ਮੈਂ ਹਰ ਨਾਮ ਨਿਧਾਨ ਜਪ ਨਾਨਕ ਦਰਗਹਿ ਪਰਮਾਨ ਮਨ ਪਰ ਬੁੱਧੋ ਹਰ ਕਾ ਨਾਏ ਜਾਂ ਜਿਸ ਧਾਮ ਤੇ ਆਵੈ ਠਾਏ ਤਾਂ ਕੋਈ ਨ ਲਾਗੈ ਕੋਈ ਜਾਂ ਗਿਰਦੈ ਪਸਾ ਹਰ ਸੋਈ ਕਲ ਦਾਤੀ ਠੰਡਾ ਹਰ ਨਾਉ ਸਿਮਰ ਸਿਮਰ ਸਦਾ ਸੁਰ ਪਾਓ ਭਉ ਮਿਰ ਸਹਿ ਪੂਰਨ ਹੋਏ ਆਸ ਭਗਤ ਪਾਇਆ ਤੂੰ ਪ੍ਰਗਾਸ ਤਿਤ ਕਰ ਜਾਏ ਬਸੈ ਬਨਾਸੀ ਕਉ ਨਾਨਕ ਕਾਟੀ ਜਮ ਫਾਸੀ ਤਕ ਵਿਚਾਰ ਕਹਿ ਜਨ ਸਾਚਾ ਜਨਮ ਮਰੈ ਸੋ ਕਾਚੋ ਕਾਚਾ ਆਵਾ ਕਮਨ ਮਿਟਿਆ ਪ੍ਰਭ ਸੇਵ ਆਪ ਤਿਆਗ ਸਰਨ ਗੁਰਦੇਵ ਇਹ ਰਤਨ ਜਨਮ ਕਾ ਹੋਏ ਉਧਾਰ ਹਰ ਹਰ ਸਿਮਰ ਪ੍ਰਾਣ ਉਧਾਰ ਅਰਗ ਉਪਾਰ ਨ ਛੁਟਣਾ ਹਾਰੇ ਸਿਮਰਤ ਸਾਸਤ ਵੇਦ ਵਿਚਾਰੇ ਹਰ ਕੀ ਭਗਤ ਕਰੋ ਮਨ ਲਾਏ ਮਨ ਬੰਚਤ ਨਾਨਕ ਫਲ ਪਾਏ ਸੰਗ ਨ ਚਾਰਸ ਤੇਰਾ ਧਨਾਰ ਤੂੰ ਗਿਆਨ ਪਟਾਵੇ ਮੂਰਖ ਮਨਾ ਸੁਰਤ ਮੀਤ ਕੁਟਾਂਬਰ ਬੰਧਾਇ ਤੇ ਕਹੋ ਤੂੰ ਕਮਣ ਸਨਾਤਾ ਰਾਜ ਰੰਗ ਮਾਇਆ ਵਿਸਥਾਰ ਤੇ ਕਹੋ ਕਮਣ ਛੁਟਕਾਰ ਅਸਸਤੀ ਰਥ ਸਵਾਰੀ ਝੂਠਾ ਟੰਟ ਛੂਟ ਪਾਸਾਰੀ ਦਿਨ ਦੀਏ ਤਿਸ ਪੁਜਿਆ ਨਾਮ ਬਿਗਾਨਾ ਨਾਮ ਵਿਸਾਰ ਨਾਮ ਪ੍ਰਸਤਾਵ ਨਾਲ ਗੁਰ ਕੀ ਮਤ ਤੂੰ ਇਹ ਆਨੇ ਭਗਤ ਨਾ ਬੋਲੂ ਕਿਸਾ ਹਰ ਕੀ ਭਗਤ ਕਰੋ ਮਨ ਗੀਤ ਨਿਰਮਲ ਹੋਏ ਤੇ ਮਾਰ ਜੀਤ ਚਰਨ ਕਮਲ ਰੱਖੋ ਪਰਮਾਏ ਜਨਮ ਜਨਮ ਕੇ ਕਿਰਮਿਰ ਜਾਏ ਆਪ ਜਪੋ ਅਗਰਾ ਨਾਮ ਜਪਾਵੋ ਸੁਨਤ ਗੈਤ ਰਹਿਤ ਗਦ ਪਾਵੋ ਸਾਰ ਕੋ ਸਾਰ ਕੋ ਨਾਓ ਸਹਿ ਸੁਭਾਇ ਨਾਮ ਗੁਣ ਗਾਓ ਗੁਣ ਗਾਵਤ ਤੇਰੀ ਤਰਸ ਮਹਿਲ ਦਿਨ ਸਜਾਇ ਹੋ ਮੈਂ ਨਿਰ ਪੈਰ ਹੋਇਆ ਚਿੰਤ ਬਸੈ ਸੁਰਮਾਨ ਸਾਸ ਗਰਾ ਸਰਨਾਮ ਸੁਮਾਨ ਚਾਰ ਸੇ ਆਣ ਸਗਲੀ ਪਨਾ ਆਸਾਦ ਸੰਗ ਪਾਵੇ ਸਚ ਧਨਾ
ਹਰ ਪੂੰਜੀ ਸੰਜ ਕਰ ਹਰ ਸੁਖ ਦਰ ਜਕਾਰ ਸਭ ਨਿਰੰਤਰ ਕੋ ਦੇਖ ਕਹੁ ਨਾਨਕ ਜਾਂ ਕੈ ਮਸਤਕ ਲੇ ਕੇ ਕੋ ਜਾਪੇ ਕੋ ਸਲਾਹੀ ਇੱਕ ਸਿਮਰ ਇੱਕ ਮਨ ਆਏ ਇੱਕ ਸੇ ਗੁਣਾਵੰਤ ਮੰਤਰ ਜਾਪੇ ਭਗਵੰਤ ਕੋਈ ਕੀ ਹਰ ਆਪ ਪੂਰਨ ਪੂਰੇ ਹੋ ਪ੍ਰਭਾ ਆਨਕ ਵਿਸਥਾਰ ਇੱਕ ਤੇ ਭੈ ਇਹ ਪਿਆਰਾ ਪ੍ਰਾਸ਼ਦ ਗਏ ਮੰਤਰ ਅੰਤਰ ਇੱਕ ਪ੍ਰਵਰਤ ਹਾ ਗੁਰ ਪ੍ਰਸਾਦ ਨਾਨਕ ਇੱਕ ਜਲ ਦਾਸ ਲੋਕ ਫਿਰਤ ਫਿਰਤ ਪ੍ਰਭਾਇਆ ਹਰ ਆਪ ਤਉ ਸਰਨਾਏ ਨਾਨਕ ਕੀ ਪ੍ਰਭ ਬੇਨਤੀ ਆਪਣੀ ਭਗਤੀ ਲਾਏ ਅਸ਼ਟਪਦੀ ਜਾਤ ਕੇ ਤਮ ਦਾਤਿਆ ਪ੍ਰਧਾਨ ਕਰ ਕਿਰਪਾ ਦੇ ਨੂੰ ਹਰਨਾਮ ਸਭ ਜਿਨ੍ਹਾਂ ਕੀ ਮੰਗ ਧੂਰ ਪਾਰ ਬਰਮੇ ਸਰਦਾ ਕੋ ਸਦਾ ਸਦਾ ਪ੍ਰਭ ਕੀ ਗੁਣ ਗਾਵ ਸਾਸ ਸਾਸ ਪ੍ਰਭ ਨੇ ਤਿਆਗ ਚਰਨ ਤਮਣ ਸੁਣ ਲਾ ਗਿਆ ਪ੍ਰੀਤ ਭਗਤ ਕਰੋ ਪ੍ਰਭ ਕੀ ਨਿਤ ਨੀਤ ਏਕੋ ਏਕੋ ਆਧਾਰ ਨਾਨਕ ਮੰਗ ਨਾਮ ਪ੍ਰਸਾਰ ਪ੍ਰਭ ਕੀ ਦ੍ਰਿਸ਼ਟ ਮਹਾ ਸੁਖ ਹੋਏ ਹਰ ਸਪਾਵਾ ਨਿਰਲਾ ਹੋਏ ਦਿਨ ਜਾਗਿਆ ਸੇ ਜੰਤਰ ਬਤਾਨੇ ਪੂਰਨ ਪੁਰਖ ਨਹੀਂ ਡੋਲਾ ਮੇ ਸੋ ਬਰ ਭਰੇ ਪ੍ਰੇਮ ਰਸ ਰੰਗ ਉਪਜਾ ਚਾਉ ਸਾਧ ਕੈ ਸੰਗ ਪਰੇ ਸਰਨਿਆਨ ਸਭ ਤਿਆਗ ਅੰਤਰ ਪ੍ਰਕਾਸ਼ ਅੰਦਰ ਨਿਰਦਾਗ ਬੜ ਭਾਗੀ ਜਪਿਆ ਪ੍ਰਭ ਸੋਏ ਨਾਨਕ ਨਾਮ ਰਤੇ ਸੁਖ ਹੋਏ ਸਿਰ ਕੀ ਮਨਸਾ ਪੂਰੀ ਭਈ ਸਤਿਗੁਰ ਤੇ ਨਿਰਭਰ ਮਤ ਲਏ ਜਨ ਕੋ ਪ੍ਰਭ ਹੋਇਓ ਦਇਆ ਸਿਰ ਗੁਰ ਕੰਨੋ ਸਦਾ ਮਿਆ ਹਰ ਬੰਧਨ ਕਾਟ ਮੁਕਤ ਤਨ ਭਇਆ ਜਨ ਮਨ ਦੂਰ ਭਰਮ ਗਇਆ ਇਚ ਪੁਨੀ ਸਰਦਾ ਸਭ ਪੂਰੀ ਰਮ ਰਿਆ ਸਤਸੰਗ ਹਜੂਰੀ ਜਿਸ ਕਾ ਸਤ ਨਿਆ ਮਿਲਾਏ ਨਾਮ ਭਗਤੀ ਨਾਮ ਸਮਾਏ ਸੋ ਕੰਮ ਸਰਾ ਜੇ ਕਾਲ ਨ ਭੰਨ ਸੋ ਕੰਮ ਸਰਾ ਜੇ ਕੀ ਆ ਜਨ ਸੋ ਕੰਮ ਸਰਾ ਜਨ ਸਭ ਕਿਸ ਜੀਗਾ ਸੋ ਕੰਮ ਸਰਾ ਜੀ ਜੀ ਮਰ ਜੀਗਾ ਸੋ ਕੰਮ ਸਰਾ ਜੀ ਅਗਰ ਨ ਰੱਖੈ ਗੁਰ ਪ੍ਰਸਾਦ ਕੋ ਨਿਰਲਾ ਲਖੈ ਸੋ ਕੰਮ ਸਰਾ ਜਨ ਬਿਖਤੇ ਕਾਟੈ ਜਨਮ ਜਨਮ ਕਾ ਟੁੱਟਾ ਗੰਡੈ ਗੁਰ ਪੂਰਾ ਤਤੇ ਹੈ ਬੁਝਾਇਆ ਪ੍ਰਭ ਆਪਣਾ ਨਾਮ ਜਨ ਧਿਆਇ ਸਾਜਨ ਸੰਤ ਕਰ ਹੋਏ ਹੁਕਾਮ ਜਾਨ ਤਿਆਗ ਜਪੋ ਹਰ ਨਾਮ ਸਿਮਰ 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 ਸੁਖ ਪਾਓ ਆਪ ਜਪੋ ਅਗਰ ਨਾਮ ਜਪਾਓ ਭਗਤ ਭਾਏ ਕਰਿਆ ਸੰਸਾਰ ਮਨ ਭਗਤੀ ਕਰੋ ਸੀਸ਼ਾਰ ਸਰਬ ਕਲਿਆਣ ਸੁਖ ਨਿੰਦ ਨਾਮ ਬੂਢਤ ਜਾਤ ਪਾਏ ਵਿਸਰਾਮ ਸਰਬ ਦੁਖ ਕਾ ਹੋਵਤ ਨਾਸ ਨਾਮ ਨਾਮ ਜਪੋ ਗੁਣ ਧਾਸ ਪ੍ਰੇਮ ਰਸ ਜਾਓ ਮੰਤ ਨੇ ਅੰਤਰ ਹੀ ਸੁਭਾਉ ਨੇਤਰੋਂ ਵੇਖ ਦਸ ਸੁਖ ਹੋਏ ਮਨ ਵਿਖ ਸਹਿ ਸਾਧ ਚਰਨ ਧੋਏ ਭਗਤ ਜਨਾਂ ਕੈ ਮੰਤ ਨਿਰੰਗ ਬਿਰਲਾ ਕੋ ਪਾਵੈ ਸੰਗ ਏਕ ਬਸ ਤੀਜਾ ਕਰ ਲਇਆ ਗੁਰ ਪ੍ਰਸਾਦ ਨਾਮ ਜਪ ਲਇਆ ਤਾਂ ਕੀ ਮਨ ਕਹੀ ਨ ਜਾਏ ਨਾਨਕ ਰਹਿਆ ਸਰਬ ਸਮਾਏ ਪ੍ਰਭ ਭਗ ਸੰਤ ਦੀਨ ਦਇਆਲ ਭਗਤ ਬਚਨ ਸਦਾ ਕਿਰਪਾਲ ਅਨਾਥ ਨਾਥ ਗੋਬਿੰਦ ਗੋਪਾਲ ਸਰਬ ਘਟਾ ਪਰਮ ਪ੍ਰਤਾਪ ਆਦਿ ਪੁਰਖ ਕਾਰਨ ਕਰਤਾਰ ਭਗਤ ਜਨਾ ਕੇ ਪ੍ਰਾਣ ਆਧਾਰ ਜੋ ਜੋ ਜਪੈ ਸੋ ਹੋਈ ਪੁਨੀਤ ਭਗਤ ਪਹਿਲਾ ਵੈ ਪ੍ਰਹੀਤ ਖੰਭ ਫਿਰ ਪੁਣੀ ਆਰ ਨੀਚੈ ਜਾਨ ਨਾਨਕ ਤੁਮਰੀ ਸਰਨ ਪੁਰਖ ਭਗਵਾਨ ਸਰਬ ਕੁੰਠ ਮੁਕਤ ਮੋਖ ਪਾਏ ਏਕ ਨਿਮਕ ਹਰ ਕੇ ਗੁਣ ਗਾਈ ਅੰਕ ਰਾਜ ਭੋਗ ਬੜਿਆਈ ਹਰ ਕੇ ਨਾਮ ਕੀ ਕਥਾ ਮਨ ਭਾਈ ਬਹੁ ਭੋਜਨ ਕਾ ਪ੍ਰਸੰਗੀ ਰਸਨਾ ਜਪਤੀ ਹਰ ਹਰ ਨੀਤ ਭਰੀ ਸੁਕਰਣੀ ਸੋਭਾ ਧਨਵੰਤ ਹਿਰਦੈ ਬਸੇ ਪੂਰਨ ਗੁਰਪੰਥ ਸਾਧ ਸੰਗ ਪ੍ਰਭ ਜੋ ਨਿਵਾਸ ਸਰਬ ਸੁਖ ਨਾਨਕ ਪ੍ਰਗਾਸ ਸਲੋ ਹਰ ਗਮ ਅਪਾਰ ਤਵ ਨਰਕ ਸੁਰਗ ਕਹੋ ਪਾਨ ਉਤਾਰ ਜਬ ਨਿਰਗੁਣ ਪਾਸੈ ਸੁਭਾਏ ਤਵ ਸੇ ਸ਼ਬਦ ਕਹੋ ਬਿਠਾਏ ਜਬ ਆਪੇ ਆਪ ਆਪਣੀ ਜੋਤ ਹਰੈ ਤਵ ਕਉ ਨਿਡਾਰ ਕਮ ਕਾ ਡਰ ਆਪਣੇ ਚਲ ਤਵ ਪ੍ਰਣਿਹਾਰ ਨਾਨਕ ਠਾਕੁਰ ਗਮ ਅਪਾਰ ਅਵਨਾਸੀ ਸੁਖ ਆਪਨਾਸਨ ਤਹਿ ਜਨਮ ਮਰਨ ਕਹੋ ਕਹਾ ਵਿਨਾਸਨ ਜਬ ਪੂਰ ਕਰਤਾ ਬਸੋਏ ਤਵ ਜਮ ਕੀ ਤਰਾਸ ਕਹੋ ਕਿਸ਼ੋਏ ਜਬ ਆਵਗਤ ਅਗੋਚਰ ਭਵੇਖਾ ਤਾ ਚਿਤਰ ਗੁਪਤ ਕੁਛ ਲੇਖਾ ਜਾ ਨਾਥ ਨਿਰੰਜਨਾ ਕੁਛ ਲੈ ਗਾ ਦੇ ਤਾ ਪੌਂਛ ਡਾ ਗੁਣ ਬੰਦਨ ਬਾਦੇ ਆਪਣੇ ਆਪ ਆਪ ਹੀ ਚਰ ਜਾ ਨਾਨਕ ਆਪਾ ਰੂਪ ਆਪ ਹੀ ਉੱਪਰ ਜਾ ਜਹ ਨਿਰਮਲ ਪੁਰਖ ਪੁਰਖ ਪਤ ਹੋਤਾ ਤਹ ਬਿਰ ਮੈਲ ਕਹੋ ਗਤ ਹੋਤਾ ਜਹ ਨਿਰਜਨ ਅੰਕਾਰ ਨਿਰਵਾਨ
तह कौन कौ मान कौन महान जय सूपीस तह शल तो जय जो सूपी जो संसमावे तह सूपावे कर कराव करण हार नानक कर हसमार जब अपनी सुभाप सब नाई तब कर पाप मित सुभाई जह सर्वकला पे प्रवीण तह वेगते कहा को चीन जब अपने आप आप धार तो सगन सब खा विचार जह अपने ऊच अपना नेरा तह कौन ठाकर कौन कहे चेरा बिस्मन बिस्म है समाध नानक अपनी गचन हो आप जह शल शेरा भे समाया मुक्त व्यात माया उसको आपया देश तह कुंका नहीं प्रवेश जह कह के भगवंता तह कौन अचिंत लागे चिंता जह अपने आप आप दियारा तह कौन तह कौन सुन हारा भव्य तू ते ऊंचा नानक उसका पे बहुचा जय अप्रच्यो प्रपंच अकाल तह गुण किन विस्तार पाप तप एक हावत कौ नरक कौ सुरगुण शावत आल चाल माया जंजाल हम मोह भरम पर भार दुख सुख मान अपमान प्रकार क्यो ख्यान आपन के लाभ कर देख गिर संकोच तो नानक एक जय अवगत भगत है आप जय पसरे पासा आसन प्रताप दहु पाका पे तनी और की शोभा नु बनी आपे कौत करें चो जो आपे रस भुगन जोग जिस भाव है तिस अपन लाव है जिस पद के खिलाव है बेशुमार थाह गम तत्व लै ज्यो बुलाओ तो नानक दास बोले श्लोक जी जत के ठाकर आपे वर्तन हार नानक एको बसया दूजा कह दृष्टास्पदी आप कथया सुन हार आपे का विस्तार जात है भागता सिस्टो पाए अपने पाने ले समाए तुम ते पे नहीं किश होए अपन सोहु साजा करोए जात को प्राजी आप जाए सजना सो जन पाए सो समदासी तत का वेता नाम ससिर का जेता जी जंत सका के हाथ दी दया नाथ तो नाथ जिसका कर कोई न मारे सो मुस मनो सारे तेता यम कहा को जाए सस निरंजन राय जी की जो जाके सब हाथ अंतर बाहर जानो साथ गौण दान ग्रंथ पार नाम दस दा विहार पूर्ण पूर एहतियार सौ प्रभु कृपाल अपने सत जन आप अंतर जन हो गया वृत पाल है जिन भात जो जो रचो सुत है त्यात जिस पास लय मिलाए भगत कर है हर के गुण गाए मन अंतर विश्वास कर मानिया करण हार ना के जानिया जल गाय कह नाए जिसकी आनंद थी जाए सेवा को सेवा बने आई हुक्म उपर बल पाई इस दे उपर नहीं विचार जा कमल से अलंकार बंधन तोर भय दरबैर अंदर पूजे गुरु के पैर ये लोग सुखी है पलो सेले नान खर पापे मेले सास रमन करो नंद गुण गा परमानंद राम नाम करो विचार दोला दिहिका करो धार मतोचन हर के गुण गाओ प्राण तरण कै सुहाओ आठर पापे को नेरा मिटिया ज्ञान से अंधेरा सोने उपदेश देव साहो मन इच्छे नान कर पाहो हालत पालत दुर्घ सवार रान अंतरो धार पूरा गुर की पूरी दिखिया जिस मन वसै ते सा दिखिया मन ता नाम जब भले लाए दोस्त दुख दात मन ते भजाए सच बापाल करो बापाली त्रगह निभा के तुम्हारी का टेक रखो मन माहे नान पावना वे जाए तह तह गुर का गुजा ब्राखना थ्याए निरपा जपै सब भाव मिटा पा कृपा ते प्राणी छुटा जिस पर आखे तनाय दुख नाम जुत मन हो सु चिंता जब डांकार थिजन को न पोचन हार सिर ऊपर ठाटा को सूरा नानता के कार पूरा मत पुरी अमृत जाकी दृष्ट दर्शन पेख तो श्रेष्ठ जन का जा ज्ञान रूप सब दर्शन सुंदरा रूप तान सेवा से प्रवान अंतर जान पर प्रधान जिस मन वसै सो निहाल ता कर नाथ काल मन भय अमरा पद पाया शासन घर ध्यास लोक ज्ञान अंजन गुर दिया ज्ञान अंध विनाश हर कृपा ते सत भेटिया नानक मन प्रकाश स्पति शासन कृपा ठीठा नाम प्रभु का लगा मीठा सब समरिये सट माहे अंतरंगना न दृष्टाहे नाम अमृत पाव का नाम देहि मैं सकल सलाम सब समाधान तैनात कहना चा जाय चल समार ते देखे आज साध खाए नानक ते जा सो जी पाए सो अंत सो बाहर अनंत कट कट ब्रह ब्रह भगवंत तरण माहे अकाल प्यास लोक सर्व लोक पूर्ण पाल
वन तन पर्वत है पारम जैसी आ गया तसा कर्म कौन पण संतर माही चार कुंड दस समाज दस दे भिन्ने कोठाओ गुर प्रसाद सुपाओ बेल प्राण सिमत मैं देख ससिया सूर नक्षत्र मैं एक बाणी टोकी सब को बोले आप डोल न कहू डोले सरुकला कर खिला खेल मोल न पे बुने मोल सर्व ज्योत मैं जाकी ज्योत धारे हो स्वामी ओत बोत गुरु प्रसाद प्रमुखा नास नान त्रम विसा संजना का पेख सा ब्रह्म संजना के हृदय सब धर्म सात जना सुने सब बचन सब व्यापी रास रचन जे जब तस की राहत सत बचन सब सब कहत जो जो होए सोई सुख माना कर प्राण हार भजन है आंतर वसै मार भी ओही नानक दर्शन देसा मोही आप सतगी अस सत तिस पद सरी उत्पत तिस भगत करे विस्तार तिस भगत ओंकार अनुकुल लखी न जाए जिस पास रे बुलाए कावन निकट कौन कही है दूर आपे आप आप भरपूर अंतर कत जिसा जनाए नानक तिस जना बुझाए सर्व भूत आवर्तारा सरना आपेखनहारा सब समय जाका तना पंजा सापि सुना पंजा ने खिल बनाया गया कर किनी माया साव कह माता ले तो रह जो उसका ना स्वापे क्या है आज्ञा व्या क्या जाए नान जा भर तरह समाए ऐसे हो सो ना ही बुरा और कहो किने कष्टरा प्रा कर तू दा निकी आपे जाने अपने जी की आसा तारिसा साच और बोत अपन सा राज ताकि गत मित कहीं न जाए दूसरे हो ता सोजी पाए तिसका किया सब प्रवान गुर प्रसाद नानक हो जान जो जाने तिसा सोए आप मिलाए ले प्रसोयो धनवंत कुलवंत पतवंत जीवन मुक्त जिसदा खवंत धन धन तन जन आया जिस परसा सजा त्राया जन आम कै साव जन कै संचित आव नावा मुक्त मुक्त करै संसार नानक जन कुछ दा नमस्कार सो पूरा प्रभु हराते आ पूरा जा का ना ओ नानक पूरा पाया पूरे के गुण गास्पति पूरे गुरु का संदेश पार पुण कर देख सा सा स्मरो गोविंद मन त्रिग उतर चिंत आसन त्यागो त्रंग संजना की धूर मन मंग आप छोड़ बेनती करो सा सगा सागत रहो हर तन के परले हो भंडार नानक गुरपुरै नमस्कार खेम कुशल सहज आनंद साध संग भज परमानंद नगन वार उधारो जियो गुण गोविंद मुद्रस पियो चेजत भव नारायण एक एक रूप जाके रंग अनेक गोपाल दमोदर दीन दया दुख भंजन पूर कृपाल सिमर सिमर नाम बाल बाल नानक जी का है धार तुम सलो साके बचन अमरीक लाल हे रतन सुन कुमार हो तो धार आप तरह लोग के निस्तार सफल जीवन सफलता का संग जाके मला का हर अंग जय जय शब्द नाहर वाजय सुन सुन अंतर भोगा जय प्रगटे गोपाल महंत के माथे नाम कुदरत के साथे चरण जो सुशरणी आए कर कृपा का मिला मिट गए वैर भय सारे नो अमृत नासा सुलैन सो प्रसन्न भय गुर देव पूर्ण हो सेव की सेव आज जाग करते रहते रान सुसना कहते कर प्रसाद या प्रतारी नानक भी खेपा मारी काकी उस प्रसन्न मीत सावधान का कर जीत सुखमणि सहज गोविंद गुण नाम जिस मन बसै सो तन दान सब इच्छा ताकि पूर्ण होए प्रधान पुरख प्रसाद होए सब देव ज पाय स्थान बहर न हो गया वंजान हर दिन खार चले जन सोए नानक विसै प्राप्त होए खेव शांत रित ना निद बुद्ध ज्ञान सत सिद्ध विद्या तप योग का ध्यान ज्ञान श्रेष्ठ उत्तम स्नान चार पदार्थ का प्रकाश सब के मद सत उदास सुंदर चतुर तत् का बेता सुंदर श्री दर एक दृष्टिता ए फल दे जन के मुख बने गुरु नानक नाम वचन मन सुने हो निधान जप मन कोए साजुख में ताकत होए गुण गोविंद तुम बाणी संगत सात वे मुखाणी सबल मतान केवल हर नाम गोविंद भगत कै मन विश्राम कोट अपराध सा सा मिटाय सब कृपा ते जनते छुटाय जाके मस्त कर पाए सा सरना ते आए जिस मन वसै सुन लाय प्रीत ते तन आवै हर प्रचीत चन मन ता का दुख निवारै दोला धे तन काल उधारै नर्मो शोभा अमृता की बाणी एक नाम मन मह समाणी दुख रोग विनसे भय फर्म साधना नर्मो ताके कर्म साव देव उच्च ताकी शोभा बनही
ਨਾਨਕ ਇਹ ਗੁਣ ਨਾਮ ਸੁਖਮਨੀ ਸਭ ਦੇ ਉਚਤਾ ਕੀ ਸੋਭਾ ਬਨਹੀ ਨਾਨਕ ਇਹ ਗੁਣ ਨਾਮ ਸੁਖਮਨੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਰਾਮਗੁਰੀ ਮਹੱਲਾ ਤੀਜਾ ਨਾਮ ਦੇਖੋ ਓਅੰਕਾਰ ਸਤਿਗੁਰ ਪ੍ਰਸਾਦ ਆਨੰਦ ਭਇਆ ਮੇਰੀ ਮਾਏ ਸਰੂਪ ਮੈਂ ਪਾਇਆ ਸਤਿਗੁਰਤਾ ਪਾਇਆ ਸਹਿ ਸਤੀ ਮਨ ਦੀਆਂ ਵਧਾਈਆਂ ਰਾਗ ਉਤਨ ਪਰਿਵਾਰ ਭਰੀਆਂ ਸ਼ਬਦਾਂ ਵਿਆਈਆਂ ਸ਼ਬਦਾਂ ਗਾਓ ਹਰੀ ਕੇ ਰਾਮਨ ਨੀ ਵਸਾਇਆ ਕਹਿ ਨਾਨਕ ਆਨੰਦ ਹੋਇਆ ਸਰੂਪ ਮੈਂ ਪਾਇਆ ਇਹ ਮਨ ਮੇਰੇ ਆ ਤੁਸਾ ਹੋ ਕਰੇ ਹਨਾਰਾ ਤੂੰ ਮਨ ਮੇਰੇ ਦੁੱਖ ਸਾ ਵਿਚਾਰ ਨਾ ਅੰਗੀਕਾਰ ਹੋ ਕਰ ਤੇਰਾ ਖਾਸ ਖਾਸ ਸਵਾਲ ਨਾ ਸਵਨਾ ਗਲਾ ਤੁਸਾ ਸਵਾਮੀ ਸੋ ਕਮ ਨਮਸਕਾਰ ਕਹਿ ਨਾਨਕ ਮਨ ਮੇਰੇ ਸੋ ਕਰਨਾਲੇ ਸਾਚੇ ਸਾਹਿਬਾ ਕਿਆ ਨਹੀਂ ਕਰ ਤੇਰਾ ਘਰ ਧਨ ਤੇਰਾ ਸਭ ਸ਼ੈ ਜਿਹਦੇ ਸੋ ਪਾਵੇ ਸਲਾਹ ਤੇਰੀ ਨਾਮ ਅਨੁਸਾਵੇ ਨਾਮ ਜਿਨ ਕਹਿ ਮਨ ਵਸਿਆ ਵਾ ਜੀ ਸਾਹਿਬ ਘਨੇਰੇ ਕਹਿ ਨਾਮ ਸੱਚੇ ਸਾਹਿਬ ਕਿਆ ਨਹੀਂ ਕਰ ਤੇਰਾ ਸਾਚਾ ਨਾਮ ਮੇਰਾ ਆਧਾਰ ਸਾਚ ਨਾਮ ਆਧਾਰ ਮੇਰਾ ਜੇ ਭੁੱਖਾ ਸਾ ਗਵਾਈਆਂ ਕਰ ਸ਼ਾਂ ਸੁਖਮਨ ਆਏ ਵਸੇ ਨਿਚਾ ਸਭ ਬਜਾਈਆਂ ਸਤਾ ਕੁਰਬਾਨ ਕੀਤਾ ਗੁਰਦੋ ਜਿਹਦੀਆਂ ਵਡਿਆਈਆਂ ਕਹਿ ਨਾਨਕ ਸੁਣੋ ਸੰਤੋਸ਼ ਤੁਰੋ ਪਿਆਰੋ ਮਨੋਰਥ ਪੂਰੇ ਪਾਰ ਬੰਮ ਪਾਇਆ ਤੁਹੇ ਸਭ ਸੂਰੇ ਦੁਖ ਰੋਗ ਸੰਤਾ ਪੁੱਤਰੇ ਸੋਹਣੀ ਸੱਚੀ ਬਾਣੀ ਸੰਸਾਰ ਪਰਪੂਰੇ ਬਿਨਵੰਤ ਨਾਨਕ ਗੁਰ ਚਰਨ ਲਾਗੇ ਵਾਜੇ ਅਨਹਦ ਤੂਰੇ ਸੋਮਤੇ ਪਨੀਤ ਕਹਿ ਤੇ ਪਵਿੱਤ ਸਤਿਗੁਰ ਹੈ ਪਰਪੂਰੇ ਬਿਨਵੰਤ ਨਾਨਕ ਗੁਰ ਚਰਨ ਲਾਗੇ ਵਾਜੇ ਅਨਹਦ ਤੂਰੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਤਨਾਮ ਸ੍ਰੀ ਵਾਹਿਗੁਰੂ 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 ਕਿੰਨੇ ਪਾਪ ਨਿਵਾਰ ਨਹਾਰਾ ਦੁੱਖ ਹਰਤਾ ਸੁਖ ਰਾਸ ਪਾਕੋ ਬਿਨ ਨਕੋ ਜਾਗੈ ਜਾਗੀ ਪ੍ਰਭਾ ਦੀ ਅਰਦਾਸ ਕੇ ਕੋਨ ਪਾਰ ਵਾਹਿਗੁਰੂ ਜੀ ਕੀ ਫਤਿਹ ਸ੍ਰੀ ਭਗਵਤੀ ਜੀ ਸਹਾਈ ਵਾਰ ਸ੍ਰੀ ਭਗਵਤੀ ਜੀ ਦੀ ਪਾਤਸ਼ਾਹੀ ਦਸਵੇਂ ਪ੍ਰਥਮ ਭਗਵਤੀ ਸਿਮਰ ਕੇ ਗੁਰੂ ਨਾਨਕ ਦੇਵ ਧਿਆਏ ਫਿਰ ਅੰਮ੍ਰਿਤ ਗੁਰ ਤੇ ਅਮਰਦਾਸ ਰਾਮਦਾਸ ਸਹਾਈ ਅਰਜਨ ਹਰਗੁਰ ਬਿੰਦਨੋ ਸੁਖਰੋ ਸ੍ਰੀ ਹਰ ਰਾਏ ਸ੍ਰੀ ਹਰਕ੍ਰਿਸ਼ਨ ਧਿਆਈਏ ਸਰਬਸਦਾਨੀ ਸਭ ਥਾਈ ਸਹਾਈ ਦਸਾਂ ਪਾਤਸ਼ਾਹੀਆਂ ਦੀ ਜੋਤ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਠ ਦੀ ਦਾਰ ਕਾ ਧਿਆਨ ਤਰਕਾਲ ਸੋ ਸਾਹਿਬ ਬੋਲੋ ਜੀ ਵਾਹਿਗੁਰੂ ਵਾਹਿਗੁਰੂ ਪਿਆਰੇ ਚਾਰ ਸਾਹਿਬਾਂ ਦੇ ਚਾਲੀ ਮੁਕਤੇ ਬਿਆਨ ਸ਼ਹੀਦਾਂ ਮਰੀਦਾਂ ਹੱਠੀਆਂ ਜੱਪੀਆਂ ਤੱਪੀਆਂ ਜਿਹਨਾਂ ਪਿਆਰਿਆਂ ਨਾਮ ਜਪਿਆ ਵੰਡ ਕੇ ਛਕਿਆ ਦੇਖ ਚਲਾਈ ਦੇਖ ਵਾਹੀ ਵੇਖ ਪਿਆਰ ਡਿਠ ਕੀਤਾ ਤੇਰਾ ਪਿਆਰਿਆ ਸਚਿਆਰਿਆਂ ਦੀ ਕਮਾਈ ਕਾ ਧਿਆਨ ਤਰਕਾਲ ਸੋ ਸਾਹਿਬ ਬੋਲੋ ਜੀ ਵਾਹਿਗੁਰੂ ਵਾਹਿਗੁਰੂ ਜਿਹਨਾਂ ਸਿੰਘ ਸਿਮਣੀਆਂ ਧਰਮ ਸੀਸ ਦਿੱਤੇ ਬੰਗ ਬੰਗ ਕਟਵਾਏ ਕੋਕਰੀਆਂ ਲੋਹਾਈਆਂ ਝਰਕੜੀਆਂ ਤੇ ਚੜੀ ਆਰਿਆਂ ਨਾਲ ਚਰਵਾਏ ਗਏ ਗੁਰਦੁਆਰਿਆਂ ਦੀ ਸੇਵਾ ਹਿੱਤ ਕੁਰਬਾਨੀਆਂ ਕੀਤੀਆਂ ਸਿੱਖੀ ਕੇਸਾਂ ਸਵਾਸਾਂ ਸੰਗ ਨਿਭਾਈ ਤਿੰਨਾਂ ਪਿਆਰਿਆਂ ਸਚਿਆਰਿਆਂ ਸ਼ਹੀਦ ਸਿੰਘ ਸਿਮਣੀਆਂ ਦੀ ਕਮਾਈ ਕਾ ਧਿਆਨ ਤਰ ਖਾਲਸਾ ਸਾਹਿਬ ਬੋਲੋ ਜੀ ਵਾਹਿਗੁਰੂ ਵਾਹਿਗੁਰੂ ਗੁਰੂ ਜੀ ਦੇ ਪੰਜਾਂ ਤਖਤਾਂ ਬੇਅੰਤ ਗੁਰਦੁਆਰਿਆਂ ਕੇ ਦਰਸ਼ਨ ਦੀਦਾਰ ਕਾ ਧਿਆਨ ਤਰ ਖਾਲਸਾ ਸਾਹਿਬ ਬੋਲੋ ਜੀ ਵਾਹਿਗੁਰੂ ਵਾਹਿਗੁਰੂ ਪ੍ਰਥਮਾ ਸਰਬੱਤ ਖਾਲਸਾ ਜੀ ਕੀ ਅਰਦਾਸ ਹੈ ਜੀ ਸਮੂਹ ਖਾਲਸਾ ਜੀ ਕੋ ਵਾਹਿਗੁਰੂ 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 ਨਾਮ ਚੇਤਾ ਵਿੱਚ ਤਾਂ ਕਾ ਸਦਕਾ ਸਰਬ ਸੁਖ ਹੋਵੇ ਜਹਾਂ ਜਹਾਂ ਗੁਰੂ ਖਾਲਸਾ ਜੀ ਸਾਹਿਬ ਤਹਾਂ ਤਹਾਂ ਰਸਿਆ ਰਿਆਏ ਦੇਖ ਤੇ ਫਤਿਹ ਬਿਰਧ ਕੀ ਪੈਜ ਪੰਥ ਕੀ ਜੀਤ ਸ੍ਰੀ ਸਾਹਿਬ ਜੀ ਸਹਾਇ ਖਾਲਸ ਜੀ ਕੇ ਬੋਲ ਬਾਲੇ ਬੋਲੋ ਜੀ ਵਾਹਿਗੁਰੂ ਵਾਹਿਗੁਰੂ ਗੁਰਸਿੱਖਾਂ ਬਖਸ਼ ਦੀ ਸਿੱਖੀ ਦਾਨ ਕੇਸ ਦਾਨ ਰਹਿਤ ਦਾਨ ਵਗੀਰ ਦਾਨ ਵਿਸਾਹ ਦਾਨ ਭਰੋਸਾ ਦਾਨ ਦਾਨਾ ਸਰਦਾਨ ਨਾਮ ਦਾਨ ਸ੍ਰੀ ਅੰਮ੍ਰਿਤਸਰ ਸਾਹਿਬ ਜੀ ਕੇ ਦਰਸ਼ਨ ਇਸ਼ਨਾਨ ਚੰਕੀਆਂ ਝੰਡੇ ਗੁੰਗੇ ਜੁਗੋ ਜੁਗਿਆ ਟਾਲ ਧਰਮ ਕਾ ਜੈਕਾਰ ਖਾਲਸਾ ਸਾਹਿਬ ਬੋਲੋ ਜੀ ਵਾਹਿਗੁਰੂ ਵਾਹਿਗੁਰੂ ਗੁਰਸਿੱਖਾਂ ਦਾ ਮਨ ਨੀਵਾ ਮਤ ਉੱਚੀ
ਮਤ ਪਤ ਕਾ ਰਾਖਾ ਪੰਥ ਜਮੇ ਉਤਾਰ ਪੁਰਖ ਵਾਹਿਗੁਰੂ ਹਿਰ ਮਾਣਿਆ ਕੇ ਮਾਣ ਨਿਤਾੜਿਆ ਕੇ ਤਾਣ ਲਿਉਂਦਿਆਂ ਕੀ ਓਟ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀਓ ਆਪ ਜੀ ਦੀ ਪਾਵਨ ਹਜ਼ੂਰੀ ਵਿੱਚ ਅਰਦਾਸ ਬੇਨਤੀ ਸਤਿਗੁਰੂ ਪਾਤਸ਼ਾਹ ਜੀ ਆਪ ਜੀ ਦੇ ਕਿਰਪਾ ਦਾ ਸਤਿਕਾਰ ਦਰਸ਼ਨ ਬੇਨਤੀਆਂ ਕਰਦਿਆਂ ਹੋਇਆ ਇੰਡੀਆ ਵਿੱਚ ਕਿਸਾਨ ਵੀਰਾਂ ਨੇ ਅੰਦੋਲਨ ਆਰੰਭ ਕੀਤਾ ਸੀ ਸਤਿਗੁਰੂ ਸੱਚੇ ਪਾਤਸ਼ਾਹ ਜੀਓ ਲਗਾਤਾਰ ਸਤਿਗੁਰੂ ਪਾਤਸ਼ਾਹ ਜੀ ਨੂੰ ਬੇਨਤੀਆਂ ਕਰਦੇ ਹੋਇਆ ਅੰਦੋਲਨ ਚੱਲ ਰਿਹਾ ਹੈ ਕਿਰਪਾ ਕਰਨੀ ਸੱਚੇ ਪਾਤਸ਼ਾਹ ਇਸ ਅੰਦੋਲਨ ਵਿੱਚ ਸਫਲਤਾ ਹੀ ਬਖਸ਼ਿਸ਼ ਕਰਨੀ ਇਸ ਅੰਦੋਲਨ ਵਿੱਚ ਵਿਚਰਦਿਆਂ ਕਈ ਗੁਰਮੁਖ ਪਿਆਰਿਆਂ ਨੂੰ ਸੱਚੇ ਪਾਤਸ਼ਾਹ ਜੀ ਅੰਤਮ ਸੱਚੇ ਪਾਤਸ਼ਾਹ ਜੀ ਉਹ ਸ਼ਹੀਦੀ ਪਾ ਚੁੱਕੇ ਹਨ ਸਤਿਗੁਰੂ ਪਾਤਸ਼ਾਹ ਜੀ ਕੀਮਤੀ ਜਾਨਾਂ ਗੁਆ ਚੁੱਕੇ ਹਨ ਸਤਿਗੁਰੂ ਮਹਾਰਾਜ ਉਹਨਾਂ ਦੀ ਸਤਿਗੁਰੂ ਪਾਤਸ਼ਾਹ ਆਤਮਿਕ ਸ਼ਾਂਤੀ ਵਾਸਤੇ ਰੱਬੀ ਬਾਣੀ ਤੁਰਕੀ ਬਾਣੀ ਦੀ ਸਰਬੱਤ ਸੰਗਤਾਂ ਵੱਲੋਂ ਸੁਖਮੀ ਸਾਹਿਬ ਦੀ ਜਾਪ ਪ੍ਰਾਰੰਭ ਕਰਵਾਏ ਸਨ ਸੰਪੂਰਨ ਭੋਗ ਪਏ ਹਨ ਪੜ੍ਹੀ ਸੁਣੀ ਬਾਣੀ ਦਾ ਫਲ ਉਸ ਵਿਛੜੀਆਂ ਹੋਈਆਂ ਆਤਮਾਵਾਂ ਨੂੰ ਬਖਸ਼ਿਸ਼ ਕਰਨਾ ਅੰਦੋਲਨ ਵਿੱਚ ਸਫਲਤਾ ਬਖਸ਼ਿਸ਼ ਕਰਨੀ ਉਹਨਾਂ ਦੇ ਪਰਿਵਾਰਾਂ ਵਿੱਚ ਸਤਿਗੁਰੂ ਪਾਤਸ਼ਾਹ ਸੁਖ ਸ਼ਾਂਤੀ ਵਰਤਾਵਣੀ ਭਾਣਾ ਮੰਨਣ ਦਾ ਬਲ ਬਖਸ਼ਿਸ਼ ਕਰਨਾ ਸਰਬੱਤ ਸੰਗਤਾਂ ਵੱਲੋਂ ਆਪ ਦੀ ਸੁੰਦਰ ਪਛਾਕੇ ਦਰਸ਼ਨ ਭੇਟਾ ਬੇਅੰਤ ਬੇਅੰਤ ਮਾਇਆ ਹਾਜ਼ਰ ਕੀਤੀ ਖਜ਼ਾਨੇ ਭਰਪੂਰ ਚੜ੍ਹਦੀ ਕਲਾ ਕਰਨੀ ਸਰਬੱਤ ਸੰਗਤਾਂ ਵੱਲੋਂ ਅਤੇ ਪੰਥਕ ਦਲ ਵੱਲੋਂ ਸਤਿਗੁਰੂ ਪਾਤਸ਼ਾਹ ਦੀ ਬੇਅੰਤ ਬੇਅੰਤ ਮਾਇਆ ਹਾਜ਼ਰ ਹਨ ਖਜ਼ਾਨੇ ਭਰਪੂਰ ਚੜ੍ਹਦੀ ਕਲਾ ਕਰਨੀ ਸੰਗਤਾਂ ਵੱਲੋਂ ਕੜਾਹ ਪ੍ਰਸ਼ਾਦੀ ਦੇਗ ਹਾਜ਼ਰ ਹੈ ਪ੍ਰਵਾਨ ਹੋਵੇ ਭੁੱਖ ਲੱਗੇ ਪ੍ਰਵਾਨ ਹੋਇਆ ਪ੍ਰਸਾਦ ਸੰਗਤਾਂ ਨੂੰ ਜਵਰਤੇ ਜੀ ਬਖਸ਼ੋ ਹੁਕਮਨਾਵੇ ਹੁਕਮ ਦੇ ਚਰਨ ਦੀ ਸਮਾਪਤੀ ਬਖਸ਼ੋ ਜੋ ਜੀ ਆਵੇ ਸੁਰਾਜੀ ਜਾਵੇ ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸੋ ਨਿਹਾਲ ਸਤਿ ਸ੍ਰੀ ਅਕਾਲ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਮੈਂ ਤਾਂ ਦੇਵਾ ਤੁਹਾਨੂੰ ਸੁਆਮੀ ਮੈਂ ਤਿਆਗੇ ਅਰਦਾਸ ਮੈਂ ਹੋਰ ਤਾਂ ਨਾਹੀਂ ਜਿਸ ਪੈ ਕਰੋਂ ਬੇਨਤੀ ਮੇਰਾ ਦੁੱਖ ਸੁੱਖ ਤੁਝੀ ਪਾਸ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ ਸੋਰਠ ਮਹੱਲਾ ਪੰਜਵਾਂ ਕਾਲੀ ਇਸ਼ਨਾਨ ਸਿਮਰ ਪ੍ਰਭ ਆਪਣਾ ਮੰਤਰ ਭਇਆ ਰੋਗਾ ਕੋਟ ਵਿਘਨ ਲਾਤੇ ਪ੍ਰਭ ਸ਼ਰਣਾ ਪ੍ਰਗਟੇ ਭਲੇ ਸੰਜੋਗਾ ਕਾਲੀ ਇਸ਼ਨਾਨ ਸਿਮਰ ਪ੍ਰਭ ਆਪਣਾ ਮੰਤਰ ਭਇਆ ਰੋਗਾ ਕੋਟ ਵਿਘਨ ਲਾਥੇ ਪ੍ਰਭ ਸ਼ਰਣਾ ਪ੍ਰਗਟੇ ਭਲੇ ਸੰਜੋਗਾ ਪ੍ਰਭ ਬਾਣੀ ਸ਼ਬਦ ਸੋ ਭਾਖਿਆ ਗਾਵਹੋ ਸੁਣਹੋ ਪੜ੍ਹੋ ਨਿਤ ਭਾਈ ਗੁਰਪੁਰੈ ਤੂੰ ਰਾਖਿਆ ਰਹਾਉ ਸਾਚਾ ਸਾਹਿਬ ਅਮਿਤ ਵਡਾਈ ਭਗਤ ਵਸਲ ਦਿਆਲਾ ਸੰਤਾਂ ਕੀ ਪੈਜ ਰੱਖਦਾ ਆਇਆ ਆਦ ਬਿਰਦ ਬਿਰਦ ਪਾਲਾ ਹਰ ਅੰਮ੍ਰਿਤ ਨਾਮ ਭੋਜਨ ਪੁੰਚੋ ਸਰਵ ਵੇਲਾ ਮੁਖ ਪਾਵੋ ਜਰਾ ਮਰਾ ਤਾਪ ਸਭ ਨਾਥਾ ਗੁਣ ਗੋਬਿੰਦ ਨਿਤ ਗਾਵੋ ਸੁਣੀ ਅਰਦਾਸ ਸਵਾਮੀ ਮੇਰੇ ਸਰਵ ਕਲਾ ਬਣਾਈ ਪ੍ਰਗਟ ਭਈ ਸਗਲੇ ਜੁਗੇ ਅੰਤਰ ਗੁਰੂ ਨਾਨਕ ਕੀ ਵਡਿਆਈ ਸੁਣੀ ਅਰਦਾਸ ਸਵਾਮੀ ਮੇਰੇ ਸਰਵ ਕਲਾ ਬਣਾਈ ਪ੍ਰਗਟ ਭਈ ਸਗਲੇ ਜੁਗੇ ਅੰਤਰ ਗੁਰੂ ਨਾਨਕ ਕੀ ਵਡਿਆਈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਗੁਰੂ ਪਿਆਰੀ ਸਤ ਸੰਗਤ ਜੀ ਆਓ ਸਤਿਗੁਰ ਦੇ ਚਰਨਾਂ ਵਿੱਚ ਸੀ ਝਕਾਲੀਏ ਗੱਜ ਵੱਜ ਕੇ ਫਤਿਹ ਬਣਾਓ
ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਧਰਤੀ ਪਾਣੀ ਆਏ ਤਿੰਨ ਸਭੀ ਚਿੰਤ ਮਿਟਾਈ। ਸ੍ਰੀ ਸੁਖਮਨੀ ਸਾਹਿਬ ਜੀ ਦੇ ਪਾਠ ਆਪਾਂ ਆਰੰਭ ਕੀਤੇ ਸਨ, ਜਿਨ੍ਹਾਂ ਦੇ ਹੁਣੇ ਹੁਣੇ ਭੋਗ ਪਏ ਨੇ। ਅਰਦਾਸ ਕੀਤੀ ਹੈ ਸਤਿਗੁਰ ਦੇ ਚਰਨਾਂ ਵਿੱਚ, ਉਪਰੰਤ ਹੁਕਮਨਾਮਾ ਸਰਵਣ ਕੀਤਾ ਹੈ। ਸਤਿ ਸੰਗਤ ਜੀ, ਜਿਹੜੇ ਸਾਡੇ ਭਰਾ ਉੱਚੀ ਇੰਨੀ ਠੰਡ ਦੇ ਵਿੱਚ ਆਪਣੇ ਹੱਕਾਂ ਦੀ ਖਾਤਰ ਮੋਰਚਾ ਲਾ ਕੇ ਬੈਠੇ ਨੇ, ਉਹਨਾਂ ਨੂੰ ਵਿੱਚ ਜਿਹੜੇ ਸਾਡੇ ਵੀਰ ਬੱਚੇ ਬਜ਼ੁਰਗ ਇੰਨੀ ਠੰਡ ਵਿੱਚ ਜਾਂ ਐਕਸੀਡੈਂਟ ਕਈਆਂ ਦੇ ਹੋ ਗਏ ਨੇ, ਕਈਆਂ ਨੂੰ ਉੱਥੇ ਠੰਡ ਦੇ ਨਾਲ ਅਟੈਕ ਹੋਇਆ, ਕਈ ਤੱਕਾਂ ਦਾ ਉਹ ਜਿਹੜੇ ਚੜ੍ਹਾਈ ਕਰ ਗਏ ਨੇ, ਉਹਨਾਂ ਦੀ ਆਤਮਕ ਸ਼ਾਂਤੀ ਲਈ ਅਤੇ ਸਤਿਗੁਰ ਦੇ ਚਰਨਾਂ ਵਿੱਚ ਅਰਦਾਸ ਆਪਾਂ ਸਾਰਿਆਂ ਨੇ ਕੀਤੀ ਹੈ। ਸਾਡਾ ਇੱਥੇ ਬੈਠਿਆਂ ਦਾ ਜੋ ਫਰਜ ਹੈ ਉਹ ਕੀ ਹੈ, ਉਸ ਨੂੰ ਆਪਾਂ ਪਛਾਣਨਾ ਅਤੇ ਗੁਰੂ ਮਹਾਰਾਜ ਦੇ ਚਰਨਾਂ ਵਿੱਚ ਅਰਦਾਸਾਂ ਬੇਨਤੀਆਂ ਕਰਨੀਆਂ ਕਿ ਸੱਚੇ ਪਾਤਸ਼ਾਹ ਬਲ ਬਖਸ਼, ਅਸੀਂ ਇਸ ਜੋ ਹਿੰਦੁਸਤਾਨ ਦੀ ਗੌਰਮੈਂਟ ਨੇ ਬਿੱਲ ਪਾਸ ਕੀਤੇ ਹੈ ਉਹ ਰੱਦ ਕਰਨੇ। ਇਹਦਾ ਬੜਾ ਡੂੰਘਾ ਇਤਿਹਾਸ ਹੈ ਕਿ ਇਸ ਤਰੀਕੇ ਨਾਲ, ਕਿਸ ਹਿਸਾਬ ਦੇ ਨਾਲ ਜਿਹੜੀ ਹਿੰਦੁਸਤਾਨ ਦੀ ਜਨਮ ਸਰਕਾਰ ਹੈ ਉਹ ਪੰਜਾਬ ਨੂੰ ਔਰ ਸਿੱਖੀ ਨੂੰ ਔਰ ਕਿਸਾਨੀ ਨੂੰ ਔਰ ਜਿਹੜੇ ਦੇਸ਼ ਦੇ ਹਿੱਤੂ ਲੋਕ ਆ ਉਹਨਾਂ ਦਾ ਮੂੰਹ ਕਿਸ ਤਰ੍ਹਾਂ ਬੰਦ ਕਰਨਾ ਚਾਹੁੰਦੀ ਹੈ। ਅਸੀਂ ਕਈ ਵਾਰੀ ਸੋਚਦੇ ਹਾਂ ਕਿ ਇਹ ਸਾਡੇ ਹਿੱਤ ਵਿੱਚ ਹੋਵੇਗੀ, ਪਤਾ ਉਦੋਂ ਲੱਗਦਾ ਕਿ ਜਦੋਂ ਉਹਦਾ ਪਾਸਾ ਪੁੱਠਾ ਪੈ ਜਾਂਦਾ। ਜਿਸ ਆਜ਼ਾਦੀ ਨੂੰ ਸਿੱਖਾਂ ਨੇ ਲੜਿਆ, ਜਿਸ ਆਜ਼ਾਦੀ ਦੀ ਖਾਤਰ, ਉਹਨਾਂ ਨੂੰ ਇਹ ਨਹੀਂ ਸੀ ਪਤਾ, ਭਗਤ ਸਿੰਘ ਨੂੰ ਇਹ ਨਹੀਂ ਸੀ ਪਤਾ ਕਿ ਇਹਨਾਂ ਨੇ ਮੇਰੇ ਪੰਜਾਬ ਦਾ ਜਾਂ ਮੇਰੀ ਕਿਸਾਨੀ ਦਾ, ਇਸ ਜਵਾਨੀ ਦਾ ਕੀ ਨੁਕਸਾਨ ਕਰਨਾ ਹੈ। ਪਰ ਅੱਜ ਲੋੜ ਹੈ ਏਕੇ ਦੀ। ਜਦੋਂ ਆਪਾਂ ਸਾਰੇ ਜਾਣੇ ਇੱਕ ਹੋ ਕੇ ਗੁਰੂ ਮਹਾਰਾਜ ਦੇ ਚਰਨਾਂ ਦੇ ਵਿੱਚ ਅਰਦਾਸਾਂ ਕਰਾਂਗੇ, ਸਤਿਗੁਰ ਦੇ ਚਰਨ ਪਰਸਾਂਗੇ, ਇੱਥੋਂ ਬੜਾ ਕੁਛ ਮਿਲਣਾ, ਜੋ ਇਹ ਮਿਲਣਾ ਇੱਥੋਂ ਹੀ ਮਿਲਣਾ। ਸਤਿਗੁਰੂ ਕਿਰਪਾ ਕਰਨ ਆਪਣੇ ਸਾਰਿਆਂ ਦੇ ਉੱਤੇ, ਆਪਾਂ ਸਾਰੇ ਰਲ ਕੇ ਇੱਥੋਂ ਹਮਲਾ ਮਾਰੀਏ ਔਰ ਉੱਥੇ ਦੇ ਜਿਹੜੇ ਕਿਸਾਨ ਆ ਉਹਨਾਂ ਨੂੰ ਵੀ ਪਤਾ ਲੱਗ ਜਾਏ ਕਿ ਜਿਹੜਾ ਬਾਹਰਲਾ ਸਿੱਖ ਹੈ ਉਹ ਸਾਡੇ ਨਾਲ ਹੈ। ਕਿਉਂਕਿ ਹਾਲਾਤ ਕੁਛ ਗੁਰੂ ਘਰਾਂ ਦੇ ਇਹੋ ਹੋ ਗਏ ਆ ਕਰੋਨਾ ਦਾ ਕਰਕੇ, ਅਸੀਂ ਇਕੱਠ ਨਹੀਂ ਕਰ ਸਕਦੇ ਗੁਰਦੁਆਰਾ ਸਾਹਿਬਾਂ ਦੇ ਵਿੱਚ। ਅਸੀਂ ਆਪਣੇ ਗੁਰਪੁਰਬ ਜਿੱਦਾਂ ਸ਼ਾਨੋ ਸ਼ੌਕਤ ਨਾਲ ਮਨਾਉਂਦੇ ਸੀ ਉਹ ਨਹੀਂ ਮਨਾ ਸਕੇ, ਨਗਰ ਕੀਰਤਨ ਹੁੰਦੇ ਸਨ ਵਿਸਾਖੀ 'ਤੇ ਉਹ ਨਹੀਂ ਕਰ ਸਕੇ। ਆਪਾਂ ਅਰਦਾਸ ਕਰਨੀ ਸੱਚੇ ਪਾਤਸ਼ਾਹ ਦੇ ਚਰਨਾਂ ਵਿੱਚ, ਸਾਨੂੰ ਇੱਕ ਤਾਂ ਇਸ ਬਿਮਾਰੀ ਤੋਂ ਛੁਟਕਾਰਾ ਪਵੇ, ਦੂਸਰਾ ਸਿੱਖ ਜਿਹੜੇ ਆ ਉਹ ਇਕੱਠੇ ਹੋ ਕੇ ਆਪਾਂ ਜਿੰਨੇ ਵੀ ਆ ਉਸ ਵਾਹਿਗੁਰੂ ਦੇ ਅੱਗੇ ਅਰਦਾਸਾਂ ਕਰਨੀਆਂ ਕਿ ਉਹ ਜਿਹੜੇ ਕਿਸਾਨ ਵੀਰ ਭੈਣ ਭਰਾ ਉੱਥੇ ਮੋਰਚਾ ਲਾ ਕੇ ਬੈਠੇ ਨੇ ਉਹਨਾਂ ਨੂੰ ਸਫਲਤਾ ਬਖਸ਼ੇ। ਜਿੱਥੇ ਆਪਾਂ ਅਰਦਾਸਾਂ ਕਰਨੀਆਂ ਉੱਥੇ ਬਹੁਤ ਵੱਡਾ, ਜਿਹੜੇ ਬਾਹਰਲੇ ਮੁਲਕਾਂ ਦੇ ਵਿੱਚ ਸਿੱਖ ਬੈਠੇ ਨੇ, ਹੋਰ ਮੇਰੇ ਵੀ ਕਿਸਾਨੀ ਨਾਲ ਸੰਬੰਧਿਤ ਨੇ, ਭਾਵੇਂ ਉਹ ਹਿੰਦੂ ਨੇ, ਭਾਵੇਂ ਉਹ ਮੁਸਲਮਾਨ ਨੇ, ਭਾਵੇਂ ਕੋਈ ਹੋਰ ਨੇ, ਉਹ ਸਾਰਾ ਆਪਣਾ ਯੋਗਦਾਨ ਪਾ ਰਹੇ। ਪਿੰਡਾਂ ਦੇ ਲੋਕ ਆਪੋ ਆਪਣੇ ਪਿੰਡਾਂ ਦੇ ਵਿੱਚੋਂ, ਇੱਥੇ ਦੇ ਨੌਜਵਾਨ, ਇੱਥੇ ਦੇ ਸਿਆਣੇ, ਉਹ ਉਹਨਾਂ ਦੀ ਮਦਦ ਕਰ ਰਿਹਾ ਕਿ ਤੁਸੀਂ ਭਾਈ ਉੱਥੇ ਟਰਾਲੀਆਂ ਲੈ ਕੇ ਜਾਓ, ਅਸੀਂ ਪਿੰਡਾਂ ਦੇ ਲੋਕ ਤੁਹਾਡਾ ਖਰਚਾ ਦਿੰਦੇ ਹਾਂ। ਇਹ ਇੱਕ ਵੱਡੀ ਮਿਸਾਲ ਪੈਦਾ ਕੀਤੀ ਹੈ ਬਾਹਰਲੇ ਲੋਕਾਂ ਨੇ। ਅੱਜ ਉੱਥੇ ਜਿਹੜੇ ਲੋਕ ਕਹਿੰਦੇ ਸੀ ਕਿ ਇਹਨਾਂ ਦਾ ਇੱਕ ਦੋ ਦਿਨ ਦਾ ਕੰਮ ਹੈ, ਉੱਥੇ ਪੱਕੇ ਮੋਰਚੇ ਬਣਾ ਕੇ ਜਿਹੜੇ ਸਮਰਪਿਤ ਨੇ ਕਿਸਾਨੀ ਨੂੰ ਜਾਂ ਉਹਨਾਂ ਦੇ ਸਪੋਰਟਰ ਨੇ ਬੈਠ ਗਏ ਨੇ। ਸੋ ਆਪਾਂ ਇਹਦੇ ਨਾਲ ਨਾਲ ਰਲ ਕੇ ਸਾਰੇ ਜਿੰਨੇ ਵੀ ਆਪਾਂ ਇੱਥੇ ਇੰਗਲੈਂਡ, ਅਮੈਰੀਕਾ, ਕੈਨੇਡਾ ਸਾਰੇ ਬੈਠੇ ਹਾਂ ਨਾ, ਆਪਾਂ ਉਹਨਾਂ ਦੀ ਇੱਕ ਢਾਲ ਬਣ ਕੇ ਖੜ੍ਹੇ ਹਾਂ। ਮੈਂ ਕਈ ਵਾਰ ਸੋਚਦਾ ਹਾਂ ਕਿ ਬਹੁਤ ਪਰਿਵਾਰਾਂ ਨੇ ਵੱਡਾ ਵੱਡਾ ਸਹਿਯੋਗ ਦਿੱਤਾ, ਬਹੁਤ ਵੱਡਾ ਮੁੱਲਾ, ਅਤੇ ਅਸੀਂ ਆਸ ਵੀ ਕਰਦੇ ਹਾਂ ਕਿਉਂਕਿ ਜੇ ਕਿਸਾਨੀ ਉੱਥੋਂ ਫਿਨਿਸ਼ ਹੋ ਗਈ ਜਵਾਨੀ ਦੇ ਨਾਲ, ਉਹਨਾਂ ਨੇ ਦੇਖੋ ਕੀ ਕੁਛ ਕੀਤਾ। ਪਰ ਮੈਂ ਜਦੋਂ ਅਸੀਂ ਇਤਿਹਾਸ ਪੜ੍ਹਦੇ ਹਾਂ ਏਕੇ ਦੇ ਮੂਹਰੇ ਕੋਈ ਚੀਜ਼ ਨਹੀਂ ਅਟਕਦੀ,
ਜੋ ਇੱਕ ਆ ਉੱਥੇ ਦੀਆਂ ਕਿਸਾਨ ਜਥੇਬੰਦੀਆਂ ਨੇ, ਮੈਂ ਯੂਟਿਊਬ 'ਤੇ ਵੀ ਦੇਖਦਾ ਸੀ, ਇਹਨਾਂ ਨੇ ਬੜੇ ਪਖੰਡ ਕੀਤੇ, ਕਹਿੰਦੇ ਜੀ ਅਸ ਆਈਅਤ ਜਿਹੜੀ ਨਹਿਰ ਆ ਉਹਦਾ ਪਾਣੀ 'ਤੇ ਮੋਰਚਾ ਲਾ ਦਿੱਤਾ, ਉੱਥੇ ਉਹਨਾਂ ਨੇ ਉਹਨਾਂ ਨੂੰ ਘੁੱਟ ਕੇ ਭਜਾ ਦਿੱਤਾ, ਕਹਿੰਦੇ ਅਸੀਂ ਹਰਿਆਣਾ ਪੰਜਾਬ ਹੀ ਇੱਕ ਕਰਦੇ, ਸਾਨੂੰ ਪਾਣੀ ਦੀ ਲੋੜ ਹੀ ਨਹੀਂ। ਅਤੇ ਬਹੁਤ ਸ਼ਾਨਦਾਰ ਤਰੀਕੇ ਦੇ ਨਾਲ ਅੰਬਾਨੀ ਅਤੇ ਅੰਡਾਨੀ ਜਿਹੜੇ ਆ ਉਹ ਦੇਸ਼ ਨੂੰ ਮੁੱਲ ਖਰੀਦ ਕਰਕੇ ਉੱਥੇ ਰਾਜ ਬਣ ਕੇ ਬਹਿਣਾ ਚਾਹੁੰਦੇ, ਗਰੀਬਾਂ ਨੂੰ ਦਿਹਾੜੀ ਅਤੇ ਕਿਸਾਨਾਂ ਨੂੰ ਰੱਖਣਾ ਚਾਹੁੰਦੇ, ਪਰ ਸਿੱਖ ਕੌਮ ਇਹੋ ਜਿਹੀ ਆ ਜਿਹਨੇ ਬੀੜਾ ਚੁੱਕਿਆ। ਆਪਾਂ ਸਾਰੇ ਸਾਡੇ 'ਤੇ ਗੁਰੂ ਕਿਰਪਾ ਕਰੇ, ਹੁਣ ਦਾਸ ਬੇਨਤੀ ਕਰੇਗਾ, ਜਿਹੜੀ ਸਟੇਜ ਆ ਭਾਈ ਰਘਵੀਰ ਸਿੰਘ ਜੀ ਹੁਣ ਚਲਾਉਣਗੇ, ਇਸ ਕਿਉਂਕਿ ਅਸੀਂ ਖੜ੍ਹੇ ਪੈਰ ਹੀ ਜਦੋਂ ਪੜ੍ਹਿਆ ਵੀ ਸਾਨੂੰ ਅੱਜ ਦੇ ਦਿਨ ਗੁਰੂ ਘਰਾਂ ਦੇ ਵਿੱਚ ਉਹ ਜਿਹੜੇ ਸਾਡੇ ਤੋਂ ਵਿਛੜ ਗਏ ਨੇ, ਮੈਂ ਦੇਖਿਆ ਉਹਦੇ ਵਿੱਚ ਬਿਲਕੁਲ ਸ਼ੋਰ 15-15 16-16 ਸਾਲ ਦੇ ਨੌਜਵਾਨ ਭਚੰਗੀ, ਜਿਨ੍ਹਾਂ 'ਤੇ ਹਜੇ ਕਈਆਂ ਦੇ ਵਿੱਚ ਵਿਚਾਰੇ ਦਾੜੀ ਵੀ ਨਹੀਂ ਸੀ ਆਈ, ਔਰ ਉਹ ਬੰਦੇ ਸਾਡੇ ਕੋਲੋਂ ਆਪਣੇ ਇਸ ਸੰਸਾਰ ਦੇ ਵਿੱਚੋਂ ਚਲ ਗਏ। ਅਤੇ ਅਸੀਂ ਅਰਦਾਸ ਕਰੀਏ ਸਤਿਗੁਰ ਦੇ ਚਰਨਾਂ ਵਿੱਚ। ਅਤੇ ਦਾਸ ਨੇ ਜਦੋਂ ਇਹ ਮਨ ਵਿੱਚ ਆਈ, ਅਸੀਂ ਵਿਚਾਰ ਕੀਤੀ ਵੀ ਆਪਾਂ ਆਪਣੇ ਤੌਰ ਦੇ ਉੱਤੇ ਮਹਾਰਾਜ ਦੇ ਮੂਹਰੇ ਕੁਛ ਨਾ ਕੁਛ ਸਾਡਾ ਫਰਜ਼ ਬਣਦਾ, ਜਿੱਥੇ ਅਸੀਂ ਇਹ ਨਹੀਂ ਅਸੀਂ ਉੱਥੇ ਸਾਡੀਆਂ ਸੁਭਾਵਾਂ ਚੱਲਦੀਆਂ ਨੇ, ਉਹ ਭਾਈ ਰਘਵੀਰ ਸਿੰਘ ਹੁਣ ਦੱਸਣਗੇ। ਅੱਜ ਲੋੜ ਹੈ ਸਾਨੂੰ ਜਿੱਥੇ ਇੰਗਲੈਂਡ ਦੇ ਸਾਰੇ ਗੁਰਦੁਆਰੇ ਏਕੇ 'ਚ ਆਣ ਕੇ ਇਹੋ ਜਿਹਾ ਬਣਾਈਏ ਕਿ ਉਹਨਾਂ ਨੂੰ ਪਤਾ ਲੱਗ ਜਾਏ ਹਿੰਦੁਸਤਾਨ ਦੀ ਜਾਦਮ ਸਰਕਾਰ ਨੂੰ, ਕਿਸਾਨੀ ਦੇ ਨਾਲ ਚਾਹੇ ਕੋਈ ਸਿੱਖ ਆ, ਚਾਹੇ ਕੋਈ ਹਿੰਦੂ ਆ, ਚਾਹੇ ਕੋਈ ਮੁਸਲਮਾਨ ਹੈ, ਚਾਹੇ ਕੋਈ ਈਸਾਈ ਆ, ਕੋਈ ਇਸ ਨਾਲ ਸੰਬੰਧਿਤ ਹੈ। ਜੇ ਕਿਸਾਨੀ ਨਹੀਂ ਤਾਂ ਫਿਰ ਜਵਾਨੀ ਵੀ ਨਹੀਂ ਤਾਂ ਫਿਰ ਇਨਸਾਨੀ ਵੀ ਨਹੀਂ। ਅੱਜ ਸਾਡੇ ਕੋਲ ਇਹ ਮਾਦਾ ਸੀ ਅਤੇ ਅਸੀਂ ਦੁਨੀਆਂ ਦੇ ਉੱਤੇ ਲੰਗਰ ਲਾ ਦਿੱਤੇ, ਬਖਸ਼ਿਸ਼ ਗੁਰੂ ਨਾਨਕ ਦੇਵ ਮਹਾਰਾਜ ਜੀ। ਸੋ ਮੈਂ ਜਿਹੜੇ ਮੇਰੇ ਵੀਰ ਆਏ ਨੇ ਉਹਨਾਂ ਦਾ ਧੰਨਵਾਦ ਹੈ, ਕਿਉਂਕਿ ਸਾਰਿਆਂ ਨੂੰ ਪਤਾ ਕਿ ਹਾਲਾਤ ਇੱਦਾਂ ਕਦੇ ਨੇ, ਗੁਰਦੁਆਰਿਆਂ 'ਤੇ ਵੀ ਬੜੀਆਂ ਕੰਡੀਸ਼ਨਾਂ ਨੇ। ਗੁਰੂ ਕਿਰਪਾ ਕਰੇ ਆਪਾਂ ਸਾਰਿਆਂ ਨੂੰ ਸਮਰਥ ਬਖਸ਼ੇ। ਦਸ ਬੇਨਤੀ ਕਰੇਗਾ ਭਾਈ ਰਘਵੀਰ ਸਿੰਘ ਨੂੰ ਉਹ ਸਟੇਜ ਦੇ ਉੱਤੋਂ ਜਿਹੜਾ ਅਗਲਾ ਪ੍ਰੋਗਰਾਮ ਹੈ ਉਹ ਦੱਸਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰੂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਪਵਿੱਤਰ ਗੋਦ ਦਾ ਨਿਗਮਣ ਰਹੇ, ਗੁਰੂ ਰੂਪ ਖਾਲਸਾ ਸਾਧਸੰਗ ਜੀਓ ਕਲਗੀਧਰ ਪਾਤਸ਼ਾਹ ਜੀ ਦੀ ਬਖਸ਼ੀ ਹੋਈ ਫਤਿਹ ਪ੍ਰਵਾਨ ਕਰਨੀ ਕਰੋ, ਰਸਨਾ ਪਵਿੱਤਰ ਵੱਜ ਵੱਜ ਕੇ ਬੁਲਾਓ ਫਤਿਹ, ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਸਤਿਗੁਰੂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਕੋਟਾਂ ਕੋਟਾਂ ਧੰਨਵਾਦ ਹੈ, ਜਿੱਥੇ ਆਪਾਂ ਸਾਰੀ ਦੁਨੀਆਂ ਦੇ ਵਿੱਚ ਕੱਲ੍ਹ ਧੰਨ ਧੰਨ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਜੀ ਮਹਾਰਾਜ ਜੀ ਦਾ 400 ਸਾਲਾ ਜਿਹੜਾ ਸ਼ਹੀਦੀ ਦਿਵਸ ਦੀ ਯਾਦ ਕਰਕੇ ਮਨਾਇਆ ਹੈ। ਪੂਰਾ ਸਾਲ ਹੀ ਜਿੱਦਾਂ ਸ਼ਤਾਬਦੀ ਮਨਾਈ ਜਾਣੀ ਹੈ, ਪਰ ਜਿਵੇਂ ਸਾਡੇ ਸਤਿਕਾਰਯੋਗ ਭਾਈ ਪਰਮਜੀਤ ਸਿੰਘ ਜੀ ਢਾਡੀ ਸਾਹਿਬ ਦੱਸ ਗਏ ਨੇ ਕਿ ਜਿਹੜਾ ਕੋਵਿਡ-19 ਕਰੋਨਾ ਵਾਇਰਸ ਕਰਕੇ ਜਿਹੜੇ ਪ੍ਰੋਗਰਾਮ ਹੈ ਉਹ ਸੀਮਤ ਹੁੰਦੇ ਹਨ, ਲੇਕਿਨ ਸਾਡੇ ਕੋਲ ਇੱਕ ਸਾਧਨ ਗੁਰੂ ਮਹਾਰਾਜ ਨੇ ਬਖਸ਼ਿਆ ਹੈ ਸੋਸ਼ਲ ਮੀਡੀਆ 'ਤੇ, ਉੱਥੇ ਸਾਡਾ ਜਿਹੜਾ ਆਪਣਾ TV KTV ਉਹ ਮਤਲਬ ਆਪਣੇ ਜਿਹੜਾ ਪ੍ਰੋਗਰਾਮ ਹੈ ਸਾਰੀ ਦੁਨੀਆ ਦੇ ਵਿੱਚ ਪਹੁੰਚਾ ਰਿਹਾ ਹੈ। ਇਸੇ ਤਰ੍ਹਾਂ ਵਾਜੇ ਕੌਮ ਤੋਂ ਅਤੇ ਭਾਈ ਕਪਤਾਨ ਸਿੰਘ ਜੀ ਦੇ ਪੇਜ ਦੇ ਉੱਪਰੋਂ ਪ੍ਰੋਗਰਾਮ ਇਹ ਜਿਹੜਾ ਲਾਈਵ ਹੋ ਰਿਹਾ ਆ। ਅਸੀਂ ਇਹ ਜਿਹੜਾ ਪ੍ਰੋਗਰਾਮ ਅੱਜ ਰੱਖਿਆ ਹੈ ਕਿਸਾਨਾਂ ਦਾ ਜਿਹੜਾ ਮੋਰਚਾ ਜਿਹੜਾ ਸੰਘਰਸ਼ ਤੋਂ ਚੱਲ ਰਿਹਾ ਉਹਨੂੰ ਮੁੱਖ ਰੱਖ ਕੇ ਰੱਖਿਆ ਹੈ। ਇੱਥੋਂ ਸਿਰਫ ਜਿੱਦਾਂ ਵੱਡੀ ਸੰਗਤ ਦੇ ਰੂਪ ਦੇ ਵਿੱਚ ਅਸੀਂ ਨਹੀਂ ਇਕੱਤਰ ਹੋ ਸਕੇ, ਲੇਕਿਨ ਘਰ ਘਰ ਪ੍ਰੋਗਰਾਮ ਪਹੁੰਚ ਰਿਹਾ ਹੈ। ਕੁਝ ਬੁਲਾਰੇ ਜਿਹੜੇ ਕਿਸਾਨਾਂ ਦੇ ਸੰਬੰਧ ਦੇ ਵਿੱਚ ਬੋਲਣਗੇ, ਜਿਨ੍ਹਾਂ ਨੂੰ ਤੁਸੀਂ ਘਰ ਬੈਠੇ ਉਹਨਾਂ ਦੇ ਵਿਚਾਰ, ਇਹ ਜਿਹੜਾ ਮੋਰਚਾ ਕਿਉਂ ਹੈ, ਕੀ ਗੱਲ ਕੀ ਆ, ਸਰਕਾਰ ਦੇ ਨਾਲ ਐਡਾ ਅੱਡਾ ਲੈਣਾ ਲੋੜ ਕਿਉਂ ਪੈ ਗਈ, ਇਹਦੇ ਸੰਬੰਧ ਦੇ ਵਿੱਚ ਜਿਵੇਂ ਸਾਡੇ ਸਤਿਕਾਰਯੋਗ ਡਾਕਟਰ ਗੁਰਨਾਮ ਸਿੰਘ ਜੀ ਪਹੁੰਚ ਚੁੱਕੇ ਹਨ, ਇਸੇ ਤਰ੍ਹਾਂ ਪ੍ਰਿੰਸੀਪਲ ਸੁਖਜਿੰਦਰ ਸਿੰਘ ਜੀ ਸੰਘਾ ਉਹ ਵੀ ਪਹੁੰਚਣਗੇ, ਉਹ ਵੀ ਆ ਰਹੇ ਨੇ, ਉਹਨਾਂ ਦੇ ਵੀ ਸਮਾਂ ਹੈ। ਅਤੇ ਸਿੱਖ ਕੌਂਸਲ ਵੱਲੋਂ ਭਾਈ ਗੁਰਮੇਲ ਸਿੰਘ ਜੀ ਕੰਦੋਲਾ ਸਾਹਿਬ ਨੂੰ ਬੇਨਤੀ ਕੀਤੀ ਸੀ, ਲੇਕਿਨ ਉਹਨਾਂ ਦੇ ਨੁਮਾਇੰਦੇ ਅਤੇ ਸਾਡੇ ਜਿਹੜਾ ਇੰਟਰਨੈਸ਼ਨਲ ਪੰਥਕ ਦਲ ਦੇ ਵੀ ਨੌਜਵਾਨ ਮੈਂਬਰ ਹਨ ਭਾਈ ਵਿਕਰਮ ਸਿੰਘ, ਉਹ ਪਹੁੰਚ ਚੁੱਕੇ ਆ। ਅਤੇ ਹੋਰ ਵੀ ਜਿੱਦਾਂ ਜਿਹੜੇ ਵੱਖ ਵੱਖ ਬੁਲਾਰੇ ਗੁਰੂ ਘਰਾਂ ਦੇ ਪ੍ਰਬੰਧਕ ਆ ਉਹਨਾਂ ਨੂੰ ਵੀ ਆਪਾਂ ਸਮਾਂ ਜਿਹੜਾ ਦੇਣਾ ਹੈ। ਸੋ ਮੈਂ ਜ਼ਿਆਦਾ ਸਮਾਂ ਨਹੀਂ ਲੈਣਾ, ਕਿਉਂਕਿ ਆਪਾਂ ਉਹਨਾਂ ਦੀਆਂ ਗੱਲਾਂ ਸੁਣਨੀਆਂ ਹਨ। ਅਤੇ ਇੰਟਰਨੈਸ਼ਨਲ ਪੰਥਕ ਦਲ ਵੱਲੋਂ, KTV ਵੱਲੋਂ, ਆਵਾਜ਼ੇ ਕੌਮ TV ਵੱਲੋਂ ਅਤੇ ਗੁਰਦੁਆਰਾ
ਜਿਹੜਾ ਗੁਰੂ ਨਾਨਕ ਗੁਰਦੁਆਰਾ ਪ੍ਰਿੰਸਫੀਲਡ ਆ ਇਹਨਾਂ ਦੇ ਪ੍ਰਬੰਧ ਦੇ ਸਹਿਯੋਗ ਦੇ ਨਾਲ ਇਹ ਜਿਹੜਾ ਸਾਰਾ ਪ੍ਰੋਗਰਾਮ ਆ ਬਹੁਤ ਸ਼ੋਰਟ ਨੋਟਸ ਦੇ ਵਿੱਚ ਅਰੀਕਿਆ ਗਿਆ ਉਹਨਾਂ ਮਹਾਨ ਨੌਜਵਾਨਾਂ ਦੇ ਬੱਚਿਆਂ ਦੇ ਅਤੇ ਮਹਾਂਪੁਰਖ ਸੰਤ ਬਾਬਾ ਰਾਮ ਸਿੰਘ ਜੀ ਜਿਹੜੇ ਅਨੰਦਸਰ ਵਾਲੇ ਮਤਲਬ ਜਿਹੜੇ ਉੱਥੇ ਬਹੁਤ ਹਾਦਸਿਆਂ ਦਾ ਸ਼ਿਕਾਰ ਹੋ ਗਏ ਅਤੇ ਕਈਆਂ ਨੂੰ ਜਿੱਦਾਂ ਮੋਰਚੇ ਦੇ ਵਿੱਚ ਜਿਹੜੇ ਘਰੋਂ ਗਏ ਸਨ ਉੱਥੇ ਜਿਹੜੇ ਆ ਆਪਣੀ ਸ਼ਹਾਦਤ ਪ੍ਰਾਪਤ ਕਰ ਗਏ ਬਹੁਤ ਲੋਕਾਂ ਦਾ ਖਿਆਲ ਹੈ ਕਿ ਇਹਨੂੰ ਸ਼ਹਾਦਤ ਕਿਉਂ ਕਹਿੰਦੇ ਹਾਂ ਭਾਈ ਇਹ ਮੋਰਚਾ ਲੱਗਾ ਹੋਇਆ ਜਿਵੇਂ ਜੱਤੋਂ ਦਾ ਮੋਰਚਾ ਸੀ ਗੰਗਸਰ ਦਾ ਮੋਰਚਾ ਸੀ ਹੋਰ ਮੋਰਚੇ ਸੀ ਇਹ ਮੋਰਚਿਆਂ ਦੇ ਪਰਥਾਏ ਉਹਨਾਂ ਨੇ ਜਿਹੜੀਆਂ ਸ਼ਹਾਦਤਾਂ ਪ੍ਰਾਪਤ ਕੀਤੀਆਂ ਹਨ ਸੋ ਅਸੀਂ ਉਹਨਾਂ ਨੂੰ ਮਤਲਬ ਜਿਹੜਾ ਬੰਦਾ ਆਪਣੇ ਘਰੋਂ ਜਾਂਦਾ ਕੋਈ ਕਿਸੇ ਤਰ੍ਹਾਂ ਸਹਿਯੋਗ ਪਾਉਂਦਾ ਕੋਈ ਕਿਸੇ ਤਰ੍ਹਾਂ ਪਾਉਂਦਾ ਇਸੇ ਹੀ ਤਰ੍ਹਾਂ ਸੰਤ ਰਾਮ ਸਿੰਘ ਜੀ ਉਹਨਾਂ ਨੇ ਆਪਣੇ ਨੋਟ ਦੇ ਵਿੱਚ ਲਿਖਿਆ ਲੋਕਾਂ ਨੇ ਆਪਣੇ ਜਿਹੜੇ ਵੱਡੇ ਵੱਡੇ ਉਹਨਾਂ ਨੂੰ ਅਵਾਰਡ ਮਿਲੇ ਸੀ ਉਹ ਮੋੜ ਦਿੱਤੇ ਲੇਕਿਨ ਮੈਂ ਜਿਹੜਾ ਗੁਰੂ ਮਹਾਰਾਜ ਵੱਲੋਂ ਜਿਹੜੀ ਜ਼ਿੰਦਗੀ ਮਿਲੀ ਆ ਇਹ ਮੋਦੀ ਦੇ ਮਤਲਬ ਜਿਹੜੀ ਸਰਕਾਰ ਆ ਉਹਦੇ ਸਿਰ 'ਤੇ ਆਪਣਾ ਠੀਕਰਾ ਭੰਨ ਰਿਹਾ ਅਤੇ ਆਪਣੀ ਜਿਹੜੀ ਸ਼ਹਾਦਤ ਦੇ ਰਿਹਾ ਉਹਨਾਂ ਨੇ ਆਪਣੇ ਆਪ ਨੂੰ ਗੋਲੀ ਮਾਰੀ ਅਤੇ ਆਪਣਾ ਸਰੀਰ ਤਿਆਗ ਦਿੱਤਾ ਸੋ ਅੱਜ ਸੁਖਮਨੀ ਸਾਹਿਬ ਜੀ ਦੇ ਪਾਠ ਕੀਤੇ ਹਨ ਸਭ ਤੋਂ ਪਹਿਲਾਂ ਉਹਨਾਂ ਸਮੂਹ ਨੂੰ ਸ਼ਰਧਾ ਦੇ ਫੁੱਲ ਭੇਟ ਕਰਦੇ ਹਾਂ ਅਤੇ ਅਰਦਾਸ ਕਰਦੇ ਹਾਂ ਪਰਮਾਤਮਾ ਉਹਨਾਂ ਨੂੰ ਆਤਮਕ ਸ਼ਾਂਤੀ ਬਖਸ਼ੇ ਜਿਹੜੇ ਕਾਰਜ ਲਈ ਉਹਨਾਂ ਨੇ ਸ਼ਹਾਦਤ ਪ੍ਰਾਪਤ ਕੀਤੀ ਹੈ ਅਕਾਲ ਪੁਰਖ ਮਹਾਰਾਜ ਉਹ ਜਿਹੜਾ ਮੋਰਚਾ ਲਗਾਇਆ ਉਹਦੇ ਵਿੱਚ ਸਾਨੂੰ ਸਫਲਤਾ ਪ੍ਰਾਪਤੀ ਜਿਹੜੀ ਹੈ ਜਿੱਤ ਬਖਸ਼ੇ ਸੋ ਆਪਾਂ ਹੁਣ ਪ੍ਰੋਗਰਾਮ ਆਰੰਭ ਕਰਦੇ ਹਾਂ ਸਭ ਤੋਂ ਪਹਿਲਾਂ ਭਾਈ ਅਮਰੀਕ ਸਿੰਘ ਜੀ ਬੁਲਬਰਹਿਪਟਨ ਤੋਂ ਗੁਰਦੁਆਰਾ ਗੁਰੂ ਕਾ ਨਿਵਾਸ ਉਹਦੇ ਮੁੱਖ ਸੇਵਾਦਾਰ ਉਹਨਾਂ ਨੂੰ ਬੇਨਤੀ ਕਰਾਂਗਾ ਉਹ ਪੰਜ ਸੱਤ ਮਿੰਟ ਲਈ ਆਪਣੇ ਵਿਚਾਰ ਜਿਹੜੇ ਰੱਖਣ ਉਹਨਾਂ ਤੋਂ ਬਾਅਦ ਜਿਹੜੇ ਅਗਲੇ ਬੁਲਾਰੇ ਹੋਣਗੇ ਉਹ ਆਪ ਜੀ ਦੇ ਸਨਮੁੱਖ ਹੋਣਗੇ ਅਗਲੇ ਬੁਲਾਰੇ ਮੈਂ ਡਾਕਟਰ ਗੁਰਨਾਮ ਸਿੰਘ ਜੀ ਉਹਨਾਂ ਨੂੰ ਬੇਨਤੀ ਕਰਾਂਗਾ ਕਿ ਉਹ ਤਿਆਰ ਰਹਿਣ ਅਤੇ ਉਹ ਜਿਹੜਾ ਆਪਣਾ ਵਿਚਾਰ ਕਿਉਂਕਿ ਯੂਨੀਵਰਸਿਟੀਆਂ ਦੇ ਵਿੱਚ ਕਾਲਜਾਂ ਦੇ ਵਿੱਚ ਮੀਡੀਆ ਦੇ ਵਿੱਚ ਲੋਕਾਂ ਦੇ ਵਿੱਚ ਜਿਹੜੇ ਮੀਡੀਆ ਦੇ ਨਾਲ ਜੁੜੇ ਹੋਏ ਆ ਮੈਂ ਤਾਂ ਇਹ ਕਹਾਂਗਾ ਕਿ 1984 ਤੋਂ ਤੁਰੇ ਹੋਏ ਆ ਅਤੇ ਇੱਕ ਪੰਜਾਬ ਲਈ ਫਿਕਰਮੰਦ ਹਨ ਉਹ ਸਾਨੂੰ ਆਪਣਾ ਨਰਸਜ ਦੱਸਣਗੇ ਵੇਦ 'ਚ ਸਾਨੂੰ ਕੀ ਕਰਨਾ ਚਾਹੀਦਾ ਸੋ ਆਓ ਸਭ ਤੋਂ ਪਹਿਲਾਂ ਭਾਈ ਅਮਰੀਕ ਸਿੰਘ ਜੀ ਬਲੂ ਰਹਿਪਨ ਤੋਂ ਉਹਨਾਂ ਦੇ ਵਿਚਾਰ ਸਰਵਣ ਕਰੀਏ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਨਾਨਕ ਨੀਮਾ ਜੋ ਚੱਲੇ ਲੱਗੀ ਨਾ ਤੱਤੇ ਵਾ ਗੁਰੂ ਮਹਾਰਾਜ ਦੀ ਹਜ਼ੂਰੀ ਵਿੱਚ ਬੈਠੀ ਸਤ ਸੰਗਤ ਜੀਓ ਆਓ ਫਤਿਹ ਬੁਲਾਈਏ ਵਾਹਿਗੁਰੂ ਜੀ ਕਾ ਖਾਲਸਾ ਸ੍ਰੀ ਵਾਹਿਗੁਰੂ ਜੀ ਕੀ ਫਤਿਹ ਸਤ ਸੰਗਤ ਜੀ ਸਭ ਤੋਂ ਪਹਿਲਾਂ ਮੈਂ ਸਾਡੇ ਨੌਵੇਂ ਪਾਤਸ਼ਾਹ ਸ੍ਰੀ ਗੁਰੂ ਤੇਗ ਬਹਾਦਰ ਜੀ ਜਿਨ੍ਹਾਂ ਦਾ ਕੱਲ੍ਹ ਦਨ ਸੈਟਰਡੇ 400 ਸਾਲਾਂ ਸ਼ਹੀਦੀ ਪੁਰਬ ਉਹ ਜਿਹੜਾ ਕਿ ਗੁਰੂ ਘਰ ਨਿਵਾਸ ਵਿੱਚ ਮਨਾਇਆ ਗਿਆ ਸੀ ਮੈਂ ਆਪ ਸੰਗਤਾਂ ਨੂੰ ਗੁਰੂ ਅਰਜਨ ਦੇਵ ਜੀ ਗੁਰੂ ਤੇਗ ਬਹਾਦਰ ਜੀ ਪਾਤਸ਼ਾਹ ਜੀ ਦੇ ਸ਼ਰਧਾ ਦੇ ਉੱਪਰ ਭੇਟ ਕਰ ਨਾਲੇ ਹੀ ਅੱਜ ਜੋ ਇਹ ਕਾਨਫਰੰਸ ਰੱਖੀ ਗਈ ਹੈ ਬੈਂਸਫੀਲਡ ਗੁਰਦੁਆਰਾ ਵਿੱਚ ਮੈਂ ਇੱਥੋਂ ਦੇ ਪ੍ਰਬੰਧਕਾਂ ਦਾ ਭਾਈ ਰਵੀਰ ਸਿੰਘ ਉਹਨਾਂ ਦਾ ਤਹਿ ਦਿਲ ਤੋਂ ਧੰਨਵਾਦ ਕਰਦਾ ਇਹ ਜੋ ਸੰਘਰਸ਼ ਇੰਡੀਆ ਵਿੱਚ ਚੱਲ ਰਿਹਾ ਕਿਉਂ ਚੱਲਿਆ ਕਿਉਂਕਿ ਸਾਡੀਆਂ ਜਿਹੜੀਆਂ ਸਰਕਾਰਾਂ ਸੀ ਇਹ ਫੇਲ ਹੋ ਚੁੱਕੀਆਂ ਸਰਕਾਰ ਚਾਹੇ ਕਾਂਗਰਸ ਦੀ ਹੋਵੇ ਸਰਕਾਰ ਚਾਹੇ ਅਕਾਲੀਆਂ ਦੀ ਹੋਵੇ ਸਰਕਾਰ ਚਾਹੇ ਬੀਜੇਪੀ ਦੀ ਜਿਹੜੀ ਕਿ ਅੱਜ ਮੌਜੂਦਾ ਸਰਕਾਰ ਹੈ ਇਹਨਾਂ ਨੇ ਹਮੇਸ਼ਾ ਹੀ ਸਾਨੂੰ ਲਾਰੇ ਲਾਏ ਅੱਜ ਤੋਂ ਨਹੀਂ ਸਨ 1947 ਤੋਂ ਹੀ ਅਸੀਂ ਇਹ ਇਹਨਾਂ ਦਾ ਸਹਿ ਜੋ ਵੀ ਕਹਿੰਦੇ ਇਹਨਾਂ ਨੂੰ ਅਸੀਂ ਚੱਲਦੇ ਆਏ ਲੇਕਿਨ ਅੱਜ ਜੋ ਸਮੇਂ ਦੀ ਸਰਕਾਰ ਨੇ ਕੀਤਾ ਸਾਡੇ ਕਿਸਾਨ ਵੀਰ ਸਾਡੇ ਮਜ਼ਦੂਰ ਭਰਾ ਉਹ ਕਿਉਂ ਸਾਨੂੰ ਆ ਕੇ ਉੱਥੇ ਧਰਨਿਆਂ 'ਤੇ ਬਹਿਣਾ ਪਿਆ ਕਿਉਂ ਇਹਨਾਂ ਨੇ ਜੋ ਰਾਜਨੀਤਿਕ ਗੰਦੀ ਰਾਜਨੀਤਿਕ ਗੰਦੀ ਸੋਚ ਸੀ ਉਹ ਸੋਚ ਅੱਜ ਸਾਡੇ ਜਿਹੜੇ ਬੱਚੇ ਆ ਸਾਡੇ ਭਰਾ ਆ ਉਹ ਪੜ੍ਹੇ ਲਿਖੇ ਆ ਉਹਨਾਂ ਨੇ ਇਹਨਾਂ ਦੀ ਸੋਚ ਨੂੰ ਨਹੀਂ ਮੰਨਿਆ ਕਿਉਂਕਿ ਉਹ ਜੋ ਮਤੇ ਪਾਸ ਕੀਤੇ ਸੀ 3 ਕਾਲੇ ਕਾਨੂੰਨ ਉਹਨਾਂ ਦੇ ਵਿੱਚ ਬਹੁਤ ਕੁਝ ਹੀ ਲਿਖਿਆ ਗਿਆ ਸੀ
ਜਿਹੜਾ ਕਿ ਅਸੀਂ ਸਭ ਕੁਛ ਗਵਾ ਗਏ ਲੇਕਿਨ ਨਹੀਂ ਗੁਰੂ ਮਹਾਰਾਜ ਦੀ ਬਖਸ਼ਿਸ਼ ਹੋਈ ਗੁਰੂ ਨਾਨਕ ਪਾਤਸ਼ਾਹ ਨੇ ਸਾਨੂੰ ਇੱਕ ਕੀਤਾ ਇੱਕ ਅਸੀਂ ਨਿਸ਼ਾਨ ਥੱਲੇ ਬਹਿ ਗਏ ਅਸੀਂ ਉੱਥੇ ਇਹ ਨਹੀਂ ਦੇਖਿਆ ਕਿ ਮੈਂ ਕਿਹੜੀ ਪਾਰਟੀ ਦਾ ਬੰਦਾ ਮੈਂ ਕਿਹੜੀ ਦਾ ਹੈਗਾ ਲੇਕਿਨ ਉਸ ਪਾਰਟੀ ਤੋਂ ਉੱਚੇ ਉੱਠ ਕੇ ਅਸੀਂ ਇਹ ਧਰਨਾ ਲਾਇਆ ਪਹਿਲੋਂ ਪੰਜਾਬ ਵਿੱਚ ਲੱਗਾ ਰੇਲਾਂ ਰੋਕੀਆਂ ਗਈਆਂ ਤਾਂ ਵੀ ਗੌਰਮੈਂਟ ਸੈਂਟਰ ਦੇ ਕੋਈ ਕੰਨਾਂ ਦੇ ਵਿੱਚ ਗੂੰਜ ਨਹੀਂ ਭਰਕੀ ਨਾ ਹੀ ਸਾਡੇ ਸੀਐਮ ਦੇ ਉਹ ਸੀਐਮ ਸਾਡਾ ਇੱਦਾਂ ਦਾ ਕਹਿੰਦਾ ਜੀ ਮੇਰੇ ਜੇਬੀ 'ਚ ਅਸਤੀਫਾ ਆ ਮੈਂ ਟੈਲੀਵਿਜ਼ਨ 'ਤੇ ਵੀ ਪਹਿਲੋਂ ਕਿਹਾ ਸੀ ਅੱਜ ਤੋਂ 6 ਹਫ਼ਤੇ ਵੀ ਸੀਐਮ ਸਾਹਿਬ ਜੇ ਤੁਸੀਂ ਆਪਣੀ ਜੇਬੀ ਵਿੱਚ ਹੀ ਰੱਖਦੇ ਹੋ ਕੁਛ ਐਕਸ਼ਨ ਕਰਕੇ ਵੀ ਦਿਖਾਓ ਐਕਸ਼ਨ ਇਹ ਗੌਰਮੈਂਟਾਂ ਤਾਂ ਕਰਨ ਜੇ ਇਹਨਾਂ ਨੇ ਨਾਲ ਸੈਂਟਰ ਸਰਕਾਰ ਦੇ ਰਲ ਕੇ ਮਤੇ ਨਹੀਂ ਪਾਸ ਕੀਤੇ ਇਹਨਾਂ ਨੇ ਮਤੇ ਪਾਸ ਕੀਤੇ ਉਹ ਚੱਲਣਾ ਸਾਡੇ ਵੀਰਾਂ ਭੈਣਾਂ ਭਰਾਵਾਂ ਨੂੰ ਪਿਆ ਲੇਕਿਨ ਮੋਦੀ ਸਰਕਾਰ ਨੂੰ ਇਹ ਨਹੀਂ ਸੀਗਾ ਪਤਾ ਵੀ ਅਸੀਂ ਇਹ ਪੰਜਾਬ ਦੇ ਕਿਸਾਨ ਇਹ ਦਿੱਲੀ ਆ ਕੇ ਵੀ ਬਹਿ ਜੂਗੇ ਲੇਕਿਨ ਸਾਧ ਸੰਗਤ ਜੀ ਆਪਾਂ ਉਸ ਗੁਰੂ ਦੇ ਸਿੱਖ ਹਾਂ ਉਸ ਗੁਰੂ ਗੋਬਿੰਦ ਸਿੰਘ ਦੇ ਸਿੱਖ ਹਾਂ ਕੋਈ ਵੀ ਪਹਾੜ ਮੋਹਰੇ ਆਵੇ ਤਾਂ ਉਹ ਵੀ ਕਰ ਦੇਵਾਂਗੇ ਪਰੇ ਲੇਕਿਨ ਅੱਜ ਸਾਡੇ ਵੀਰਾਂ ਨੇ ਸਾਨੂੰ ਦਿਖਾੜ ਦਿੱਤਾ ਜਿੰਨੇ ਵੀ ਨਾਕੇ ਲਾਏ ਸੀ ਪਰਾਂ ਕੀਤੇ ਗਏ ਸਾਡੇ ਤੇ ਗੰਦੇ ਪਾਣੀ ਸਿੱਟੇ ਗਏ ਲੇਕਿਨ ਅੱਜ ਅਸੀਂ ਦਿੱਲੀ ਦੇ ਵਿੱਚ ਸਾਨੂੰ ਬੈਠਿਆਂ ਨੂੰ ਹਫ਼ਤੇ ਹੋ ਗਏ ਲੇਕਿਨ ਸਰਕਾਰ ਦੇ ਫਿਰ ਵੀ ਕੋਈ ਗੂੰਜ ਨਹੀਂ ਕੰਨਾਂ ਦੇ ਵਿੱਚ ਕਾਜ ਹੁੰਦੀ ਉਹ ਕਿਉਂ ਨਹੀਂ ਹੁੰਦੀ ਉਹਨਾਂ ਨੂੰ ਦਰਦ ਨਹੀਂ ਅਸੀਂ ਉਹ ਪੰਜਾਬੀ ਹਾਂ ਉਹ ਸਿੱਖਿਆ ਗੁਰੂ ਦੇ ਜਿਹਨਾਂ 'ਤੇ ਨਾ ਮੁਗਲਾਂ ਨੇ ਨਾ ਅੰਗਰੇਜ਼ਾਂ ਨੇ ਕਿਸੇ ਨੇ ਵੀ ਸਾਡੇ 'ਤੇ ਕਦੀ ਦਰਦ ਨਹੀਂ ਕੀਤੀ ਲੇਕਿਨ ਮੋਦੀ ਸਰਕਾਰ ਨੂੰ ਅਸੀਂ ਦੱਸ ਦੇਣਾ ਚਾਹੁੰਦੇ ਹਾਂ ਕਿ ਤੁਸੀਂ ਤਿੰਨੇ ਕਾਨੂੰਨ ਇਹ ਜਿਹੜੇ ਆ ਇਹ ਵਾਪਸ ਲਓ ਤਾਂ ਕਿਤੇ ਥੱਲੇ ਝਾਤੀ ਮਾਰ ਕੇ ਦੇਖੋ ਉਹ ਵੀ ਕਿਸੇ ਦੇ ਬਜ਼ੁਰਗ ਮਾਂ ਭੈਣ ਭਰਾ ਨੇ ਜਿਹੜੇ ਅੱਜ ਠੰਡੀਆਂ ਹਵਾ ਵਿੱਚ ਰੋੜਾਂ 'ਤੇ ਸੁੱਤੇ ਪਏ ਆ ਕੀ ਇਹ ਸਰਕਾਰ ਨੂੰ ਦਰਦ ਨਹੀਂ ਹਾਂ ਅਸੀਂ ਹਰ ਵਰਲਡ ਦੇ ਵਿੱਚ ਹਰ ਥਾਂ ਸਰਦਾਰ ਬੈਠੇ ਨੇ ਹਰ ਥਾਂ ਰੈਲੀਆਂ ਹੋਈਆਂ ਰੈਲੀਆਂ ਤਾਂ ਕਰਨੀਆਂ ਪਈਆਂ ਕਿ ਇੱਥੇ ਦੀਆਂ ਗੌਰਮੈਂਟਾਂ ਨੂੰ ਵੀ ਪਤਾ ਲੱਗੇ ਲੇਕਿਨ ਸਾਡੇ ਜਿਹੜੇ ਲੀਡਰ ਉੱਥੇ ਸੂਝਵਾਨ ਹਨ ਬਹੁਤ ਸੋਹਣਾ ਕੰਮ ਕਰ ਰਹੇ ਆ ਪਰ ਅਸੀਂ ਇੰਗਲੈਂਡ ਤੋਂ ਕੈਨੇਡਾ ਅਮੈਰੀਕਾ ਤੋਂ ਜਿੱਥੇ ਜਿੱਥੇ ਵੀ ਅਸੀਂ ਬੈਠੇ ਹਾਂ ਅਸੀਂ ਉਹਨਾਂ ਭਰਾਵਾਂ ਦਾ ਸਹਿਯੋਗ ਦੇਵਾਂਗੇ ਦਿੱਤੇ ਵੀ ਰਵਾਂਗੇ ਪਰ ਜਿਹੜੇ ਸਾਡੇ ਛੋਟੇ ਵੀਰ ਬਜ਼ੁਰਗ ਆਪਣੀਆਂ ਜਾਨਾਂ ਉੱਥੋਂ ਕੁਰਬਾਨ ਕਰ ਗਏ ਅਰਦਾਸ ਉਹਨਾਂ ਵੱਲੋਂ ਆਪਣੇ ਗੁਰਦੁਆਰਾ ਸਾਹਿਬ ਦੀ ਪ੍ਰਬੰਧਕ ਕਮੇਟੀ ਵੱਲੋਂ ਮੇਰੇ ਨਾਲ ਵੀਰ ਮੇਰੇ ਆਏ ਪ੍ਰਬੰਧਕ ਕਮੇਟੀ ਦੇ ਅਸੀਂ ਉਹਨਾਂ ਨੂੰ ਸ਼ਰਧਾ ਦੇ ਫੁੱਲ ਭੇਟ ਕਰਦੇ ਹਾਂ ਲੇਕਿਨ ਉਨਾ ਚਿਰ ਅਸੀਂ ਦਿੱਲੀਓਂ ਨਹੀਂ ਜਾਵਾਂਗੇ ਜਿੰਨਾ ਚਿਰ ਸਾਡੇ ਕਾਨੂੰਨ ਵਾਪਸ ਨਹੀਂ ਕੀਤੇ ਜਾਂਦੇ ਲੇਕਿਨ ਇੱਕ ਦੋ ਮੈਸੇਜ ਮੈਂ ਜ਼ਰੂਰ ਦੇਣਾ ਚਾਹੁੰਦਾ ਹਾਂ ਮੈਸੇਜ ਇਹ ਆ ਅਡਵਾਨੀ ਅਡਾਨੀ ਜਿਹਨਾਂ ਨੇ ਆਪੋ ਆਪਣੇ ਵੱਡੇ ਵੱਡੇ ਗੋਦਾਮ ਬਣਾਏ ਗੋਦਾਮ ਤਾਂ ਬਣਦੇ ਸੀਗੇ ਲੇਕਿਨ ਸਾਡੀਆਂ ਸਟੇਟ ਦੀਆਂ ਜਿਹੜੀਆਂ ਸਰਕਾਰਾਂ ਦੀਆਂ ਸਮੇਂ ਸਮੇਂ ਦੀਆਂ ਸਰਕਾਰਾਂ ਸੀ ਉਹਨਾਂ ਨੇ ਉਸ ਵੇਲੇ ਕਿਉਂ ਨਹੀਂ ਆਵਾਜ਼ ਉਠਾਈ ਉਹ ਸਾਨੂੰ ਬਾਅਦ ਦੇ ਵਿੱਚ ਉਹਨਾਂ ਨੂੰ ਇਹ ਵੀ ਪੁੱਛਣਾ ਸਾਨੂੰ ਚਾਹੀਦਾ ਆ ਵੀ ਤੁਸੀਂ ਸਮੇਂ ਸਮੇਂ ਦੀਆਂ ਸਰਕਾਰਾਂ ਨੇ ਸਾਨੂੰ ਕਿਉਂ ਨਹੀਂ ਦੱਸਿਆ ਇਹ ਜਿਹੜੀਆਂ ਚੀਜ਼ਾਂ ਸਾਨੂੰ ਹੋਰ ਸਾਨੂੰ ਹੁਸ਼ਿਆਰ ਹੋਣਾ ਪੈਣਾ ਹੈ ਕਿ ਆਉਣੇ ਵਾਲੇ ਸਮੇਂ ਵਿੱਚ ਵੀ ਜਿਹੜੀਆਂ ਸਰਕਾਰਾਂ ਬਣਨ ਤਾਂ ਕਿ ਉਹ ਆਪਣੇ ਸਟੇਟ ਦੀਆਂ ਸਟੇਟ ਇਹ ਹੁੰਦਾ ਜੇ ਕੋਈ ਰਾਜੇ ਬਣ ਗਏ ਤਾਂ ਸਾਡੀਆਂ ਜਿਹੜੀਆਂ ਪਰਜਾ ਕੀ ਆ ਵੀ ਉਹ ਸਾਡੀ ਪਰਜਾ ਭੁੱਖੀ ਤਾਂ ਨਹੀਂ ਮਰੀ ਜਿੱਦਾਂ ਕਿ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਸੀਗਾ ਉਹ ਕਈ ਵਾਰੀ ਕੰਬਣੀ ਮਾਰ ਕੇ ਵੀ ਆ ਜਾਂਦਾ ਸੀ ਲੇਕਿਨ ਮੈਨੂੰ ਨਹੀਂ ਪਤਾ ਮੈਂ ਆਪਣੇ ਬਜ਼ੁਰਗਾਂ ਤੋਂ ਸੁਣਿਆ ਉਹ ਆ ਕੇ ਦੇਖਦਾ ਸੀ ਮੇਰੇ ਰਾਜ ਵਿੱਚ ਕੋਈ ਮੇਰਾ ਵੀਰ ਕੋਈ ਭੈਣ ਕੋਈ ਭੁੱਖੀ ਤਾਂ ਨਹੀਂ ਸੁੱਤੀ ਪਈ ਇੱਥੇ ਇੱਕ ਵਾਰੀ ਜਾਂਦੇ ਪਏ ਸੀ ਮਹਾਰਾਜਾ ਰਣਜੀਤ ਸਿੰਘ ਇੱਕ ਔਰਤ ਲੋਹੇ ਦੇ ਥਾਲ ਲੈ ਕੇ ਖੜ ਗਈ ਉਹ ਕਹਿੰਦਾ ਮਾਤਾ ਨੂੰ ਪੁੱਛਦਾ ਤੂੰ ਕੱਲ ਹੀ ਖੜੀ ਆ ਮਾਤਾ ਕਹਿੰਦੀ ਕਿ ਤੇਰੇ ਹੱਥ ਲਾਉਣ ਨਾਲ ਵੀ ਸੋਹਣਾ ਬਣ ਜਾਂਦਾ ਉਹ ਸੋਹਣਾ ਤਾਂ ਬਣਦਾ ਸੀਗਾ ਕਿ ਉਹ ਸਰਦਾਰ ਮਹਾਰਾਜਾ ਰਣਜੀਤ ਸਿੰਘ ਜਿਨ੍ਹਾਂ ਨੇ ਇੱਕ ਅੱਖ ਨਾਲ ਹੀ ਦੇਖਿਆ ਹਰ ਥੈ ਏਕਤਾ ਦੀ ਗੱਲ ਕੀਤੀ ਕਿ ਮੇਰਾ ਕਿਸਾਨ
ਜਾਂ ਕੋਈ ਮੇਰਾ ਮੇਰੀ ਟਾਈਮ ਦੇ ਵਿੱਚ ਜਿਹੜੀ ਮੇਰੀ ਵਰਜਾ ਹੈਗੀ ਭੁੱਖੀ ਤਾਂ ਨਹੀਂ ਹੈ, ਲੇਕਿਨ ਅੱਜ ਦੇ ਰਾਜਨੀਤਿਕ ਉਹਨਾਂ ਨੇ ਇੱਕ ਲੁੱਟੇ ਪਾ ਲਈ ਹੈ। ਜਿੱਦਾਂ ਕਿ ਅਡਵਾਨੀ ਉਹਨਾਂ ਨੂੰ ਲੈ ਲਓ, ਉਹਨਾਂ ਨੇ ਆਪਾਂ ਨੂੰ ਉਹਨਾਂ ਦੀਆਂ ਜਿੱਥੇ ਜਿੱਥੇ ਵੀ ਸਟੋਰ ਹਨ ਜੋ ਵੀ ਉਹਨਾਂ ਦੀ ਸੇਮ ਹੈ ਉਹਨਾਂ ਨੂੰ ਬਾਈਕਾਟ ਕਰ ਦਿਓ। ਮੈਂ ਤਾਂ ਆਪਣੇ ਭਰਾਵਾਂ ਨੂੰ ਇਹ ਬੇਨਤੀ ਕਰਦਾ ਵੀ ਸੰਘਰਸ਼ ਵਿੱਚ ਅਸੀਂ ਤੁਹਾਡੇ ਨਾਲ ਹਾਂ, ਜੋ ਕੁਛ ਵੀ ਸਾਡੇ ਕੋਲ ਪ੍ਰਾਣ ਹੋਊਗਾ ਅਸੀਂ ਤੁਹਾਨੂੰ ਦੇਵਾਂਗੇ। ਸੋ ਅਰਦਾਸ ਬਾਹਲਾ ਨਹੀਂ ਕਹਿੰਦਾ, ਇੱਥੋਂ ਦੀ ਕਮੇਟੀ ਦਾ, ਗੁਰਦੁਆਰਾ ਸਾਹਿਬ ਦਾ ਧੰਨਵਾਦ ਕਰਦਾ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਇਹ ਸਨ ਭਾਈ ਅਮਰੀਕ ਸਿੰਘ ਜੀ, ਗੁਰੂ ਕਾ ਨਿਵਾਸ ਗੁਰਦੁਆਰਾ ਦੇ ਮੁੱਖ ਸੇਵਾਦਾਰ ਅਤੇ ਹੋਰ ਜਿਹੜੇ ਨਾਲ ਇਹਨਾਂ ਦੇ ਪ੍ਰਬੰਧਕ ਹਨ ਉਹਨਾਂ ਨੂੰ ਵੀ ਲੱਗ ਗਿਆ ਹਨ, ਹੋਰ ਵੀ ਸਾਡੇ ਸੰਗਤ ਸਾਹਿਬ ਗੁਰਬਰ ਹਿਪਨ ਤੋਂ ਉਹਨਾਂ ਦੇ ਨਾਲ ਸਾਥੀ ਜਿਹੜੇ ਛੱਜਰੀ ਗੁਰਦੁਆਰਾ ਸਾਹਿਬ ਦੇ ਵਿੱਚੋਂ ਸੇਵਾ ਕਰਦੇ ਸਨ ਉਹ ਵੀ ਪਹੁੰਚੇ ਆ। ਅਤੇ ਜਿਵੇਂ ਤੁਹਾਨੂੰ ਪਤਾ ਕਿ ਇੰਟਰਨੈਸ਼ਨਲ ਪੰਥਕ ਦਲ ਜਿਹੜੀ ਇਹ ਜਥੇਬੰਦੀ ਆ 1984 ਤੋਂ, ਭਾਵੇਂ ਇੰਟਰਨੈਸ਼ਨਲ ਸਤਿਗੁਰੂ ਦੇ ਫੈਡਰੇਸ਼ਨ ਤੋਂ ਬਾਅਦ ਇੰਟਰਨੈਸ਼ਨਲ ਪੰਥਕ ਦਲ ਬਣ ਗਿਆ। ਅਤੇ ਇਹ ਜਥੇਬੰਦੀ ਨੇ ਉਦੋਂ ਤੋਂ ਲੈ ਕੇ ਜਿਹੜੀਆਂ ਸਭਾਵਾਂ ਸੰਘਰਸ਼ ਦੇ ਵਿੱਚ ਹਰ ਤਰ੍ਹਾਂ ਪਾਈਆਂ, 2016 ਦੇ ਵਿੱਚ 15 'ਚ ਵਿਚਾਰ ਸਾਡੀ ਬਣੀ ਕਿ ਅਸੀਂ ਪੰਜਾਬ ਦੀ ਧਰਤੀ 'ਤੇ ਜਾ ਕੇ ਉਹ ਗੱਲਬਾਤ ਕਰੀਏ ਜਿਹਦੇ ਨਾਲ ਉੱਥੇ ਰਾਜਨੀਤਿਕ ਤੌਰ 'ਤੇ ਵਿਚਰਿਆ ਜਾਵੇ, ਜਿਹੜੀ ਆ ਗਰਾਊਂਡ 'ਤੇ ਗੱਲ ਆ ਉਹ ਕੀਤੀ ਜਾਵੇ। ਬੜਾ ਉਪਰਾਲਾ ਕੀਤਾ ਭਾਈ ਕਪਤਾਨ ਸਿੰਘ ਜੀ, ਭਾਈ ਬਘੇਲ ਸਿੰਘ ਜੀ, ਦਾਸ, ਭਾਈ ਪਰਮਜੀਤ ਸਿੰਘ ਜੀ ਢਾਡੀ, ਜਿੰਨੇ ਵੀ ਸਿੰਘ ਸੀ, ਵਿਚਾਰਾਂ ਵੀ ਕੀਤੀਆਂ ਕਾਨਫਰੰਸਾਂ ਦੇ ਵਿੱਚ, ਜਥੇਬੰਦੀਆਂ ਨੂੰ ਵੀ ਜਿਹੜੀ ਆ ਬੇਨਤੀਆਂ ਕੀਤੀਆਂ, ਪਰ ਕਿਸੇ ਨੇ ਸਾਡੀ ਗੱਲ ਨਹੀਂ ਸੁਣੀ। ਪਰ ਅਸੀਂ ਫਿਰ ਵੀ ਆਪਣੇ ਤੌਰ 'ਤੇ ਉਹ ਜਿਹੜਾ ਸੰਘਰਸ਼ ਸੀ ਉਹਨੂੰ ਪੰਜਾਬ ਲੈ ਕੇ ਗਏ, ਉੱਥੇ ਇੰਟਰਨੈਸ਼ਨਲ ਪੰਥਕ ਦਲ ਦੀਆਂ ਬ੍ਰਾਂਚਾਂ ਜ਼ਿਲ੍ਹਿਆਂ ਦੇ ਵਿੱਚ ਬਣਾਈਆਂ। ਅਤੇ ਅੱਜ ਇੰਟਰਨੈਸ਼ਨਲ ਪੰਥਕ ਦਲ ਜਿਹੜੀ 31 ਮੈਂਬਰੀ ਕਿਸਾਨਾਂ ਦੀਆਂ ਜਥੇਬੰਦੀਆਂ, ਉਹਦੇ 'ਚੋਂ ਇੱਕ ਜਿਹੜੀ ਕਿਸਾਨ ਬਚਾਓ ਮੋਰਚਾ, ਉਹ ਇੰਟਰਨੈਸ਼ਨਲ ਪੰਥਕ ਦਲ ਦੀ ਆ ਪਹਿਲੇ ਦਿਨ ਤੋਂ। ਅਤੇ ਜਦੋਂ ਵੀ ਮੀਟਿੰਗ ਹੁੰਦੀ ਆ ਉਹਦੇ ਵਿੱਚ ਭਾਈ ਕਿਰਪਾ ਸਿੰਘ ਜੀ ਜਿਹੜੇ ਇੰਟਰਨੈਸ਼ਨਲ ਪੰਥਕ ਦਲ ਦੇ ਉੱਥੇ ਪੰਜਾਬ ਦੇ ਪ੍ਰਧਾਨ ਆ ਕਿਸਾਨ ਬਚਾਓ ਮੋਰਚੇ ਦੇ, ਉਹ ਵਿੱਚ ਬੈਠੇ ਹਨ। ਅਤੇ ਸਿੰਘ ਸਾਹਿਬ ਭਾਈ ਜਸਵੀਰ ਸਿੰਘ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਉੱਥੇ ਕੈਂਪ ਵੀ ਲੱਗਾ। ਕਹਿਣ ਦਾ ਭਾਵ ਜਿਹੜੀਆਂ ਗੱਲਾਂ ਕਈ ਵਾਰੀ ਅਸੀਂ ਕਹਿੰਦੇ ਹਾਂ ਵੀ ਸਾਨੂੰ ਇੱਦਾਂ ਕਰ ਲੈਣੀਆਂ ਚਾਹੀਦੀਆਂ, ਅਸੀਂ ਉਹ ਪ੍ਰੈਕਟੀਕਲ ਕਰਕੇ ਦੇਖਿਆ, ਉਹਦੇ 'ਚ ਕਾਮਯਾਬੀ ਮਿਲੀ ਆ, ਪਰ ਸਾਨੂੰ ਕਈ ਵਾਰੀ ਵਿਰੋਧ ਦਾ ਵੀ ਸਾਹਮਣਾ ਕਰਨਾ ਪੈਂਦਾ। ਪਰ ਮੈਂ ਉਸ ਪਾਸੇ ਨਹੀਂ ਜਾਣਾ। ਜਦੋਂ ਕਿਸੇ ਨੇ ਕੋਈ ਨਿਸ਼ਚਾ ਕਰ ਲਿਆ ਹੋਵੇ, ਜਦੋਂ ਕਿਸੇ ਨੇ ਕੋਈ ਕਰਨਾ ਹੋਵੇ ਨਾ, ਤਾਂ ਉਹ ਹੋ ਸਕਦਾ ਆ, ਗੁਰੂ ਮਹਾਰਾਜ ਦਾ ਓਟ ਆਸਰਾ ਸਿਰ 'ਤੇ ਹੋਵੇ। ਸੋ ਅੱਜ ਆਪਾਂ ਦਿੱਲੀ ਦੇ ਉਸ ਸ਼ੰਭੂ ਮੋਰਚੇ 'ਤੇ ਬੈਠੇ ਹਾਂ ਜਿੱਥੋਂ ਓਨਾ ਚਿਰ ਨਹੀਂ ਉੱਠਿਆ ਜਾਊਗਾ ਜਿੰਨਾ ਚਿਰ ਮੋਦੀ ਸਰਕਾਰ ਦੇ ਜਿਹੜੇ ਕਾਲੇ ਕਾਨੂੰਨ ਆ ਵਾਪਸ ਨਹੀਂ ਹੋ ਜਾਂਦੇ। ਸੋ ਸਮੇਂ ਸਮੇਂ ਭਾਈ ਕਪਤਾਨ ਸਿੰਘ ਜੀ ਸਾਡੇ ਸੀਨੀਅਰ ਮੀਤ ਪ੍ਰਧਾਨ ਆ, ਉਹ ਦੱਸਣਗੇ ਜਥੇਬੰਦੀ ਦੇ ਹੋਰ ਕੰਮਾਂ ਬਾਰੇ ਵੀ। ਅਤੇ ਹੁਣ ਮੈਂ ਬੇਨਤੀ ਕਰਾਂਗਾ ਡਾਕਟਰ ਗੁਰਨਾਮ ਸਿੰਘ ਜੀ, ਸਾਡੇ ਬਹੁਤ ਹੀ ਸਤਿਕਾਰਯੋਗ ਅਤੇ ਹਰ ਪੱਖ ਤੋਂ ਜਿਹੜੀ ਨਜ਼ਰ ਰੱਖਦੇ ਆ ਮੀਡੀਆ 'ਤੇ ਵੀ ਅਤੇ ਮੁੱਦਿਆਂ 'ਤੇ ਵੀ, ਅਤੇ ਅੱਜ ਇਹਨਾਂ ਤੋਂ ਅਸੀਂ ਇਹ ਦੇਖਣਾ ਸੁਣਨਾ ਚਾਹਾਂਗੇ ਕਿ ਇਹਦਾ ਐਨਾਲਿਸਿਸ ਕੀ ਕਰਦੇ ਆ, ਜਿਹੜਾ ਮੋਰਚਾ ਲਗਾਇਆ ਹੁਣ ਸਾਨੂੰ ਕੀ ਕਰਨਾ ਚਾਹੀਦਾ। ਹਾਂਜੀ ਡਾਕਟਰ ਗੁਰਨਾਮ ਸਿੰਘ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਨਮਾਨ ਜੀ ਔਰ ਗੁਰੂ ਪਿਆਰੀ ਸਾਧ ਸੰਗਤ ਜੀ, ਫਤਿਹ ਬੁਲਾਓ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਮੈਂ ਭਾਈ ਰਘਵੀਰ ਸਿੰਘ, ਕਪਤਾਨ ਸਿੰਘ, ਢਾਡੀ ਸਾਹਿਬ, ਹੋਰ ਜਿੰਨੇ ਵੀ ਇੱਥੇ ਦੇ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ, ਇੰਟਰਨੈਸ਼ਨਲ ਪੰਥਕ ਦਲ, ਆ ਮੀਡੀਆ ਆਵਾਜ਼ ਕੌਮ KTV ਦਾ ਵੀ ਬਹੁਤ ਧੰਨਵਾਦ ਕਰਦਾ ਵੀ ਜਿਨ੍ਹਾਂ ਨੇ ਮੈਨੂੰ ਵੀ ਇੱਥੇ ਬੁਲਾ ਕੇ ਮੇਰਾ ਸਤਿਕਾਰ ਕੀਤਾ ਔਰ ਇੱਕ ਦੂਰ ਦ੍ਰਿਸ਼ਟੀ ਦਿਖਾਈ ਇਹਨਾਂ ਨੇ। ਕਿਉਂਕਿ ਅੱਜ ਆਪ ਜੀ ਨੂੰ ਪਤਾ, ਨਰਿੰਦਰ ਮੋਦੀ ਰਕਾਬਗੰਜ ਗੁਰਦੁਆਰਾ ਜਾ ਕੇ ਮੱਥਾ ਟੇਕਣ ਗਿਆ ਸੀ ਅੱਜ, ਅਤੇ ਬੜੀ ਚਰਚਾ ਹੋ ਰਹੀ ਆ ਵੀ ਮੋਦੀ ਸਾਹਿਬ ਨੇ ਬਗੈਰ ਕੋਈ ਸਿਕਿਉਰਿਟੀ ਤੋਂ ਹੀ ਉੱਥੇ ਮੱਥਾ ਟੇਕਿਆ। ਵੈਸੇ ਤਾਂ ਗੁਰੂ ਦੇ ਦਰਬਾਰ ਦੇ ਵਿੱਚ ਕਿਸੇ ਨੂੰ ਸਿਕਿਉਰਿਟੀ ਦੀ ਲੋੜ ਨਹੀਂ ਹੈਗੀ, ਗੁਰੂ ਕੇ ਲਾਲ ਉੱਥੇ ਉਹੀ ਸਿਕਿਉਰਿਟੀ ਹੈਗੀ ਆ। ਪਰ ਫਿਰ ਵੀ ਉਸ ਮੋਦੀ, ਇੱਕ ਖਬਰ ਦੇ ਵਿੱਚ ਗੱਲ ਆਈ ਸੀ, ਉਹਨਾਂ ਨੇ ਗ੍ਰੰਥੀ ਸਾਹਿਬ ਨੂੰ ਪੁੱਛਿਆ ਸੀ ਵੀ ਇਹ ਗੁਰਦੁਆਰਾ ਕਾਹਦੇ ਵਾਸਤੇ ਬਣਿਆ, ਹਾਂਜੀ ਇਹਦੀ ਮਹਾਨਤਾ ਕੀ ਆ। ਤਾਂ ਮੈਂ ਸੋਚਦਾ ਵੀ ਮੋਦੀ ਸਾਹਿਬ ਇੱਕ ਪਾਸੇ ਦਾ ਤੂੰ ਉੱਥੇ ਮੱਥਾ ਟੇਕਣ ਗਿਆ, ਇੱਕ ਪਾਸੇ ਤੂੰ ਕਹਿ ਰਿਹਾ ਵੀ ਮੈਂ ਤਾਂ ਸਾਰੇ ਭਾਰਤੀ ਲੋਕਾਂ ਦਾ ਇੱਕ ਸਾਂਝਾ ਪ੍ਰਧਾਨ ਮੰਤਰੀ ਹਾਂ, ਅਤੇ ਤੈਨੂੰ ਇਹ ਨਹੀਂ ਪਤਾ ਵੀ 1675 ਦੇ ਵਿੱਚ ਇਸ ਗੁਰਦੁਆਰਾ ਸਾਹਿਬ ਦੇ ਵਿੱਚ ਉਸ ਗੁਰੂ ਦੀ, ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਸ਼ਹਾਦਤ, ਜੋ ਉਹਨਾਂ ਦਾ ਸਰੀਰ ਤੜ ਸੀ, ਇੱਥੇ ਸੰਸਕਾਰ ਹੋਇਆ ਸੀਗਾ।
ਮੋਦੀ ਸਾਹਿਬ ਇੱਕ ਪਾਸੇ ਤੋਂ ਕਹਿ ਰਿਹਾ ਵੀ ਮੈਂ ਤੁਹਾਡੇ ਲਾਗੇ ਹਾਂ, ਮੈਂ ਤਾਂ ਹੈ ਹੀ ਤੁਹਾਡਾ, ਤਾਂ ਦੂਜੇ ਪਾਸੇ ਤੁਹਾਨੂੰ ਇਹ ਨਹੀਂ ਪਤਾ ਜਿਸ ਹਿੰਦੀ ਚਾਦਰ ਨੇ ਹਿੰਦੂ ਕੌਮ ਵਾਸਤੇ ਸੀਸ ਦਿਆ ਪਰ ਸਿਰਨ ਨਾ ਦਿਆ, ਧਰਮ ਹੇਤ ਸਾਕਾ ਜਿਨਕੀਆ ਤਿਲਕ ਜੰਜੂ ਰੱਖਾ ਪ੍ਰਤਾਕ। ਜਿਸ ਤਿਲਕ ਜੰਜੂ ਦੀ ਤੁਸੀਂ ਗੱਲ ਕਰਦੇ ਆ, ਜੋ ਯੋਗੀ ਆਦਿੱਤਿਆ ਨਾਥ ਯੂਪੀ ਦਾ ਜਿਹੜਾ ਮਿਨਿਸਟਰ ਹੈਗਾ, ਚੀਫ ਮਿਨਿਸਟਰ, ਜਿਹੜਾ ਕਹਿੰਦਾ ਵਾ ਅਸੀਂ ਰਾਮ ਰਾਜ ਬਣਾਉਣਾ, ਅਸੀਂ ਹਿੰਦੁੱਤਵ ਬਣਾਉਣਾ, ਵੈਸੇ ਇਹ ਨਾ ਤੂੰ ਭੁਲੇਖੇ ਚਾਲ ਮੋਦੀ ਵੀ ਇਸ ਗੁਰੂ ਤੇਗ ਬਹਾਦਰ ਸਾਹਿਬ ਨੇ ਕਿਸੇ ਇੱਕ ਧਰਮ ਕਿਸੇ ਇੱਕ ਫਿਰਕੇ ਵਾਸਤੇ ਸ਼ਹਾਦਤ ਦਿੱਤੀ ਸੀਗੀ। ਜੇ ਤੁਸੀਂ ਇਹ ਕਹੋਗੇ ਤਾਂ ਉਹਨਾਂ ਦੀ ਸ਼ਹਾਦਤ ਤੁਸੀਂ ਬਹੁਤ ਛੋਟੀ ਕਰ ਦੋਗੇ। ਗੁਰੂ ਤੇਗ ਬਹਾਦਰ ਜੀ ਨੇ ਧਰਮ ਹੇਤ ਸਾਕਾ ਜੀਵਨ ਲਿਆ, ਔਰ ਕਮਾਲ ਦੀ ਗੱਲ ਇਹ ਆ ਮੋਦੀ ਸਾਹਿਬ ਜੀ, ਤੁਸੀਂ ਇਸ ਪੰਜਾਬੀ ਇਸ ਸਿੱਖ ਕੌਮ ਨੂੰ ਪਛਾਣਨਾ ਜਾਣਨਾ, ਕਿਉਂਕਿ ਪ੍ਰੋਫੈਸਰ ਪੂਰਨ ਸਿੰਘ ਜੀ ਨੇ ਕਿਹਾ ਸੀਗਾ ਪੰਜਾਬ ਗੁਰਾਂ ਤੇ ਨਾਮ ਦੇ ਵਸਦਾ, ਅੰਨ ਦਾ ਸਵਾਦ ਤਾਂ ਨਾਮ ਦਾ ਸਵਾਦ, ਇਹ ਗੁਰੂ ਨਾਨਕ ਦੇਵ ਜੀ ਦੀ ਦੇਣ ਆ ਉਸ ਕੌਮ ਨੂੰ, ਉਸ ਪੰਜਾਬੀ ਕੌਮ ਨੂੰ। ਫਿਰ ਤੈਨੂੰ ਪਤਾ ਹੋਣਾ ਚਾਹੀਦਾ ਵੀ ਉਹੀ ਗੁਰੂ ਸਾਹਿਬ ਗੁਰੂ ਨਾਨਕ ਦੇਵ ਜੀ ਨੇ ਜਿਸਨੇ ਉਸ ਤਿਲਕ ਜੰਜੂ ਨੂੰ ਇਨਕਾਰ ਕੀਤਾ ਸੀਗਾ ਨਵੇਂ ਜਾਮੇ ਦੇ ਵਿੱਚ, ਉਹੀ ਗੁਰੂ ਨਾਨਕ ਨੇ ਸੀਸ ਦਿੱਤਾ ਉਹੀ ਤਿਲਕ ਜੰਜੂ ਵਾਸਤੇ। ਤੁਸੀਂ ਇਹਦੇ ਵਿੱਚ ਸੋਚਣਾ ਸਮਝੋ ਵੀ ਇਹ ਕੌਮ ਕਾਹਦੀ ਕੌਮ ਆ, ਕਿਹੜੀ ਕੌਮ ਆ ਵੀ ਆਪਣੇ ਮੋਰਚਿਆਂ ਦੇ ਵਿੱਚ ਜਾ ਕੇ ਆਪਣੇ ਲੰਗਰ ਲਿਜਾ ਰਹੀ ਆ, ਔਰ ਇੱਥੇ ਤੱਕ ਨਹੀਂ ਵੀ ਆਪਣੇ ਬੰਦਿਆਂ ਨੂੰ ਛਕਾ ਰਹੀ ਆ, ਉੱਥੇ ਦੁਸ਼ਮਣ ਨੂੰ ਵੀ ਛਕਾ ਰਹੀ ਆ, ਉੱਥੇ ਪੁਲਿਸ ਨੂੰ ਵੀ ਛਕਾ ਰਹੀ ਆ। ਇਹ ਬਹੁਤ ਵੱਡੀ ਗੱਲ ਹੈ ਭਾਈ ਘਨੱਈਆ ਦੀ, ਸਾਨੂੰ ਮੁੜ ਕੇ ਇੱਕ ਵਾਰੀ ਫਿਰ ਯਾਦ ਆ ਜਾਂਦੀ ਆ, ਕਿਉਂਕਿ ਜਦੋਂ ਸਾਡੇ ਵਰਗੇ ਬੁੱਕਾਂ ਦੇ ਵਿੱਚ ਹੀ ਇਤਿਹਾਸ ਨੂੰ ਪੜ੍ਹਦੇ ਆ ਤਾਂ ਕਈ ਵਾਰੀ ਮਨ ਚ ਆਉਂਦਾ ਵੀ ਇਸ ਇਤਿਹਾਸਕਾਰ ਨੇ ਕਿੱਦਾਂ ਲਿਖਿਆ, ਤਾਂ ਇਸ ਇਤਿਹਾਸਕਾਰ ਨੇ ਕਿੱਦਾਂ ਲਿਖਿਆ। ਬਹੁਤਾ ਸਾਡਾ ਇਤਿਹਾਸ ਹੈ ਜੋ ਕਹਿੰਦੇ ਓਰਲ ਟ੍ਰੈਡੀਸ਼ਨ, ਔਰ ਇਸ ਕਰਕੇ ਸਾਡੇ ਇਤਿਹਾਸ ਦੇ ਵਿੱਚ ਫਰਕ ਲਿਖਣ ਦੇ ਵਿੱਚ ਹੈਗੇ ਆ, ਪਰ ਅੱਜ ਸਾਨੂੰ ਬੁੱਕਾਂ ਪੜ੍ਹਨ ਦੀ ਲੋੜ ਨਹੀਂ ਹੈਗੀ। ਅੱਜ ਸਾਨੂੰ ਕਿਸੇ ਨੂੰ ਪੁੱਛਣ ਦੀ ਲੋੜ ਨਹੀਂ ਹੈ ਵੀ ਸਾਡੀ ਸਾਡਾ ਇਤਿਹਾਸ ਕੀ ਆ। ਅੱਜ ਸਾਧ ਸੰਗਤ ਜੀਓ, ਜਿੱਥੇ ਵੀ ਤੁਸੀਂ ਦੇਖਦੇ ਆ, ਅੱਜ ਸਾਡੀਆਂ ਅੱਖਾਂ ਦੇ ਮੋਹਰੇ ਉਹ ਸਿੱਖ ਵਿਰਸਾ, ਉਹ ਪੰਜਾਬੀ ਵਿਰਸਾ, ਜਿੰਦਾ ਜਾਗਦਾ ਵਿਰਸਾ ਸਾਡੇ ਮੋਹਰੇ ਪ੍ਰਦਰਸ਼ਨ ਹੋ ਰਿਹਾ। ਮੈਂ ਨਹੀਂ ਕਹਿ ਰਿਹਾ, ਕਿਉਂਕਿ ਕੋਈ ਜੇ ਆਪਣੇ ਧਰਮ ਦੀ ਪ੍ਰੋਤਤਾ ਕਰੇ ਉਹ ਇੱਕ ਵੱਖਰੀ ਗੱਲ ਹੈਗੀ ਆ। ਕੱਲ੍ਹ ਇੱਕ ਖਬਰ ਆਈ ਸੀ, ਇੱਕ ਰਿਪੋਰਟ, ਸ਼ਾਇਦ ਰਘਵੀਰ ਸਿੰਘ ਤੁਸੀਂ ਵੀ ਦੇਖੀ ਹੋਣੀ, ਮੇਰਾ ਖਿਆਲ ਹੁਣ ਮੈਨੂੰ ਪੰਜਾਬ ਚੋਂ ਸੀ ਕਿਸੇ ਸ਼ਹਿਰ ਚੋਂ ਸੀ, ਇੱਕ ਬ੍ਰਾਹਮਣ ਫੈਮਿਲੀ ਸੀ, ਹਿੰਦੂ ਪਰਿਵਾਰ, ਮੈਨੂੰ ਜਗਰਾਓਂ ਤੋਂ ਹਿੰਦੂ ਤੋਂ ਹਿੰਦੂ ਪਰਿਵਾਰ ਨਾਲ ਉਹ ਸੀ, ਉਹਦਾ ਬੇਟਾ ਸੀ, ਉਹਦੀ ਲੜਕੀ ਸੀ, ਤੇ ਉਹਨਾਂ ਨੇ ਆਪ ਕਹਿ ਦਿੱਤਾ ਮੋਦੀ ਤੈਨੂੰ ਸ਼ਰਮ ਆਉਣੀ ਚਾਹੀਦੀ ਆ, ਜਿਸ ਕੌਮ ਨੇ ਹਿੰਦੂਇਜ਼ਮ ਵਾਸਤੇ ਕੁਰਬਾਨੀਆਂ ਕੀਤੀਆਂ ਦਿੱਤੀਆਂ। ਚਲੋ ਆਪਾਂ ਕਿਸੇ ਇੱਕ ਫਿਰਕੇ ਲਈ ਨਹੀਂ ਕੁਰਬਾਨੀ ਦੇ ਰਹੇ, ਅਸੀਂ ਮਨੁੱਖਤਾ ਵਾਸਤੇ ਦਿੰਦੇ ਹਾਂ, ਇੱਕ ਦੇ ਭੁਲੇਖੇ 'ਚ ਨਾ ਪਾਓ, ਕਿਉਂਕਿ ਇਹ ਵੀ ਮੋਦੀ ਕਹਿ ਰਿਹਾ ਵੀ ਇਹ ਸਿੱਖ ਗੁਰੂ ਹਿੰਦੂ ਨੈਸ਼ਨਲਿਸਟ ਸੀਗੇ, ਇਹ ਦੇਸ਼ ਭਗਤ ਸੀਗੇ, ਦੇਸ਼ ਭਗਤ ਨਹੀਂ ਸੀ ਗੁਰੂ, ਮਨੁੱਖਤਾ ਵਾਸਤੇ, ਮਨੁੱਖਤਾ ਵਾਸਤੇ ਉਹਨਾਂ ਦੀ ਭਗਤੀ ਸੀਗੀ। ਚਲੋ ਫਿਰ ਵੀ ਉਸ ਵੀਰ ਨੇ ਬਹੁਤ ਸੋਹਣੀ ਗੱਲ ਕਹੀ, ਉਹ ਕਹਿੰਦਾ ਮੋਦੀ ਜੇ ਤੂੰ ਇਸੇ ਤਰ੍ਹਾਂ ਲੋਕਾਂ ਦੇ ਨਾਲ ਵਰਤਾਓ ਕਰਨਾ, ਜੇ ਤੂੰ ਲੋਕਾਂ ਦੀਆਂ ਜ਼ਮੀਨਾਂ ਲੁੱਟਣੀਆਂ, ਜੇ ਤੁਸੀਂ ਬਜ਼ੁਰਗਾਂ ਨੂੰ ਜਿਹੜੇ ਇੱਥੇ ਕੁਛ ਨਹੀਂ ਮੰਗਦੇ, ਸਿਰਫ ਕਿਤੇ ਸਾਨੂੰ ਰਹਿਣ ਤੋਂ ਦਿੱਤਾ ਹੈਗੇ ਆ, ਕੋਈ ਇਹਨਾਂ ਦੀ ਮੰਗ ਹੈ ਨਹੀਂ, ਤੁਹਾਨੂੰ ਖਿਲਾ ਰਹੇ ਆ, ਤੁਸੀਂ ਇਹਨਾਂ ਦੇ ਨਾਲ ਇਹ ਵਰਤਾਓ ਕਰਨਾ। ਤੇ ਉਸ ਵੀਰ ਨੇ ਗੱਲ ਕਹੀ, ਹਿੰਦੂ ਵੀਰ ਨੇ ਜਿਹੜਾ ਆਪ ਸ਼ਹਿਰੀ ਜਿਸ ਨੂੰ ਕੋਈ ਦਿੱਕਤ ਨਹੀਂ ਹੈਗੀ, ਉਹ ਕਹਿੰਦਾ ਮੈਂ ਚਾਹੁੰਦਾ ਅਸੀਂ ਪੰਜਾਬ ਅੱਡ ਹੋ ਜਾਈਏ। ਇਹ ਬਹੁਤ ਵੱਡੀ ਗੱਲ ਕਹੀ, ਮਤਲਬ ਉਸੀ ਲੜਕੀ ਨੇ ਵੀ ਬਹੁਤ ਹੀ ਦਲੇਰੀ ਨਾਲ ਕਿਹਾ ਵੀ ਉਹ ਸਾਡੇ ਗੁਰੂ ਹੈਗੇ ਆ, ਕਿਉਂਕਿ ਪੰਜਾਬ ਗੁਰਾਂ ਦੇ ਨਾਂ ਦੇ ਵਾਸਤਾ ਹੀ ਕਦੇ ਭੁੱਲੀ ਨਾ ਗੱਲ ਇਹ ਚੀਜ਼। ਸਾਡੇ ਕਾਫੀ ਮੁਸਲਮਾਨ ਵੀਰਾਂ ਦੇ ਨਾਲ ਵੀ ਵਾਹ ਪੈਂਦੇ ਆ ਪਾਕਿਸਤਾਨ ਜੋ ਪੰਜਾਬ ਦੇ ਵਿੱਚ, ਤੇ ਤੁਸੀਂ ਯਕੀਨ ਕਰੋ ਉਹ ਵੀ ਕਹਿ ਰਹੇ ਵੀ ਪੰਜਾਬ ਗੁਰਾਂ ਦੇ ਨਾਂ ਦੇ ਵਾਸਤਾ, ਉਹ ਆਪ ਕਹਿ ਰਹੇ ਗੁਰੂ ਨਾਨਕ ਸਾਡਾ ਗੁਰੂ ਆ। ਤੁਸੀਂ ਜਦੋਂ ਪਿਛਲੇ ਸਾਲ ਦੇਖਿਆ ਸੀ ਕਿਸ ਤਰ੍ਹਾਂ ਕਰਤਾਰਪੁਰ ਸਾਹਿਬ ਦੇ ਵਿੱਚ ਜਾ ਕੇ ਮੁਸਲਿਮ ਵੀਰ ਕਿੰਨੇ ਆਪਣੇ ਇਮੋਸ਼ਨਲ ਹੋ ਕੇ ਇੱਥੇ ਗੁਰੂ ਦੇ ਗੁਣ ਗਾ ਰਹੇ ਸੀਗੇ। ਇਹ ਕੌਮ ਬਹੁਤ ਵੱਡੀ ਕੌਮ ਆ, ਬਹੁਤ ਵਿਸ਼ਾਲ ਕੌਮ ਆ,
ਕਈ ਵਾਰੀ ਇਹ ਵੀ ਹੁਣ ਪ੍ਰੋਪਾਗੈਂਡਾ ਆ ਰਿਹਾ ਵੀ ਇਹ ਦੇਸ਼ ਧਰੋਹੀ ਆ, ਇਹ ਦੁਸ਼ਮਣ ਆ, ਇਹ ਨਕਸਲਾਈਟ ਆ, ਇਹ ਮਾਰਕਸਿਸਟ ਆ, ਇਹ ਖਾਲਿਸਤਾਨੀ ਆ, ਹਰੇਕ ਲਫ਼ਜ਼ ਇਹਨਾਂ ਨੂੰ ਕਿਹਾ ਵੀ ਇਹ ਖਤਰਨਾਕ ਹੋ ਗਿਆ। ਮੈਂ ਔਨ ਰੈਕੋਰਡ ਕਹਿ ਦਿੰਦਾ, ਸ਼ਾਇਦ ਅਸੀਂ ਵੀ ਉਹੀ ਲਾਈਨ ਦੇ ਵਿੱਚ ਹੀ ਪਾਏ ਜਾਂਦੇ ਵੀ ਇਹ ਵੀ ਉਹੀ ਦੇਸ਼ ਧਰੋਹੀ ਲੋਕ ਆ। ਭਾਰਤ ਦੇ ਨਾਲ ਮੇਰਾ ਬਹੁਤ ਜ਼ਿਆਦਾ ਪਿਆਰ ਆ, ਇਨਫੈਕਟ ਇੰਨਾ ਪਿਆਰ ਆ ਭਾਰਤ ਦੇ ਨਾਲ, ਜਿੰਨੀ ਮੇਰੀ ਰਿਸਰਚ ਹੈਗੀ ਇਸ ਟਾਈਮ ਤੇ ਉਹ ਇਸੇ ਤੇ ਆ ਵੀ ਤੁਸੀਂ ਵੈਸਟਰਨ ਲੋਕਾਂ ਨੇ ਕਿਉਂ ਭਾਰਤ ਨੂੰ ਇੰਨਾ ਭੰਡਿਆ, ਵੈਸਟਰਨ ਕਲੋਨੀਅਲਿਜ਼ਮ ਨੇ ਕਿਉਂ ਭਾਰਤੀ ਲੋਕਾਂ ਨੂੰ ਇੰਨਾ ਮਾੜਾ ਦਿਖਾਇਆ ਗਿਆ। ਭਾਰਤ ਦੇ ਲੋਕ ਦੇ ਨਾਲ ਮੇਰਾ ਬਹੁਤ ਪਿਆਰ ਆ, ਕਿਉਂ ਨਾ ਹੋਵੇ, ਅਸੀਂ ਆਪ ਹੀ ਉੱਥੋਂ ਹੀ ਆਏ ਹਾਂ। ਪਰ ਭਾਰਤ ਇੱਕ ਕੰਟਰੀ ਨਹੀਂ ਹੈਗੀ, ਭਾਰਤ ਇੱਕ ਦੇਸ਼ ਨਹੀਂ ਹੈਗਾ, ਭਾਰਤ ਇੱਕ ਸਬ ਕੰਟੀਨੈਂਟ ਆ। ਉਹ ਭਾਰਤ ਦੇ ਵਿੱਚ ਬਹੁਤ ਰੰਗ ਦੇ ਲੋਕ ਰਹਿੰਦੇ ਆ, ਬਹੁਤ ਧਰਮ ਆ, ਬਹੁਤ ਵਿਸ਼ਾਲਾ ਸੋ, ਇਨਫੈਕਟ ਭਾਰਤ ਦੀ ਜਿਹੜੀ ਹੈਸੀਅਤ ਇਹੀ ਆ ਵੀ ਉਹ ਇੱਕ ਮਲਟੀ ਕਲਚਰਲ ਮਲਟੀ ਫੇਥ ਸੋਸਾਇਟੀ ਹੈਗੀ ਆ। ਤੁਸੀਂ ਚਾਈਨਾ ਜਾ ਕੇ ਦੇਖੋ, ਤੁਹਾਨੂੰ ਕੋਈ ਮਲਟੀ ਕਲਚਰ ਨਹੀਂ ਮਿਲੂਗਾ, ਉੱਥੇ ਕੋਈ ਮਲਟੀ ਫੇਥ ਨਹੀਂ ਮਿਲੂਗਾ। ਜਿਹੜਾ ਕੋਈ ਆਪਣੀ ਵਿਲੱਖਣਤਾ ਰੱਖਦਾ ਵੀ ਉਹਨੂੰ ਵੀ ਤਬਾਹ ਕਰ ਦਿੰਦੇ ਆ। ਹੁਣ ਆਪ ਦੇਖ ਰਹੇ ਯੂਈਗਾ ਮੁਸਲਿਮਸ, ਜਿਹੜੀ ਇੱਕ ਮੁਸਲਿਮ ਕੌਮ ਆ, ਯੂਈਗਾ ਤੁਹਾਨੂੰ ਕਹਿੰਦੇ ਆ, ਓਵਰ 1 ਮਿਲੀਅਨ ਇਸ ਟਾਈਮ ਤੇ ਕੈਂਪਾਂ ਦੇ ਵਿੱਚ ਆ। ਚਾਈਨੀਜ਼ ਕਹਿ ਰਹੇ ਵੀ ਅਸੀਂ ਨਾ ਰੀਐਜੂਕੇਟ ਕਰਦੇ ਹਾਂ, ਪਰ ਸਾਨੂੰ ਪਤਾ ਉੱਥੇ ਕੀ ਹੋ ਰਿਹਾ, ਬ੍ਰੇਨ ਵਾਸ਼ਿੰਗ ਹੋ ਰਹੀ ਆ। ਤਿੱਬਤ ਦੇ ਵਿੱਚ ਜਦੋਂ ਚਾਈਨਾ ਨੇ ਤਿੱਬਤ 'ਤੇ ਕਬਜ਼ਾ ਕੀਤਾ, ਡਾਕਟਰ ਸੁਰਿੰਦਰ ਸਿੰਘ ਮੇਰੇ ਨਾਲ ਜ਼ਿਆਦਾ ਜਾਣਦੇ, ਇਹ ਤਾਂ ਕਾਫ਼ੀ ਉੱਧਰ ਰਿਸਰਚ ਇਹਨਾਂ ਦੀ ਹੈਗੀ ਹੈ। ਤਿੱਬਤ ਦਾ ਆਪਣਾ ਬਹੁਤ ਪੁਰਾਣਾ ਕਲਚਰ ਸੀਗਾ, ਬੁੱਧਿਜ਼ਮ ਵਗੈਰਾ, ਉਹ ਵੀ ਨਸ਼ਟ ਕਰਤਾ। ਇਹਨਾਂ ਦੇ ਢਾਂਚੇ 2-3 ਖਾਸ ਢਾਂਚੇ ਸੀ ਚਾਈਨਾ ਦੇ। ਇੱਕ ਤਾਂ ਸੀਗਾ ਪੋਪੂਲੇਸ਼ਨ, ਜਿੱਦਾਂ ਇਹਨਾਂ ਨੇ ਮੂਵ ਕਰਨੀ, ਅੱਜ ਵੀ ਕਰਦੇ ਆ, ਮਿਲੀਅਨਸ ਮੂਵ ਕਰ ਦਿੰਦੇ ਆ। ਤਾਂ ਇੱਕ ਸੀ ਇਹਨਾਂ ਦੇ ਜੋ ਕਹਿੰਦੇ ਰੀਐਜੂਕੇਸ਼ਨ, ਯਾਨੀ ਕਿ ਜਿਹੜੀ ਸਰਕਾਰ ਆ ਉਹ ਤਾਂ ਸੀ ਲੋਕਾਂ ਨੂੰ ਤੁਸੀਂ ਕੀ ਸੋਚਣਾ, ਖਾਸ ਕਰਕੇ ਕਮਿਊਨਿਜ਼ਮ ਦੇ ਥੱਲੇ ਇਹਨਾਂ ਨੇ ਬਹੁਤ ਇਹ ਪੋਲਿਸੀ ਵਧਾਈ ਸੀ। ਤਾਂ ਤੀਜਾ ਹੈਗਾ ਜੈਨੋਸਾਈਡ, ਜਿਹੜੇ ਨਹੀਂ ਮੰਨਦੇ ਮਾਰ ਦਿਓ ਇਹਨਾਂ ਨੂੰ, ਹਾਂਜੀ। ਸੋ ਇਹ ਆਪਾਂ ਨੂੰ ਸਮਝਣਾ ਪਊਗਾ, ਕੋਈ ਵੀ ਸਟੇਟ ਜਿਸਨੇ ਸੈਂਟਰਲਾਈਜ਼ ਕਰਨਾ ਪਾਵਰ, ਕਿਉਂਕਿ ਮੈਂ ਚਾਹੁੰਦਾ ਕਿ ਰਣਬੀਰ ਸਿੰਘ ਨੇ ਕੱਲ੍ਹ ਕੀਤੀ ਸੀ ਐਨਾਲਿਸਿਸ ਕਰੀ ਵੀ ਜੜਵਾਂ ਮੈਂ ਜਾ ਰਿਹਾ ਥੋੜ੍ਹਾ ਜਿਹਾ। ਅੱਜ ਦੀ ਗੱਲ ਨਹੀਂ, ਇਹ ਕਿਹਾ ਜਾਂਦਾ ਵੀ ਇੱਕ ਕਹਾਵਤ ਆ ਵੀ ਜਦੋਂ ਲਾਸਟ ਸਟ੍ਰੋ ਨੂੰ ਕਹਿੰਦੇ ਆ ਵੀ ਜਦੋਂ ਊਠ ਦਾ ਜਦੋਂ ਢੋਈ ਹੈ ਨਾ ਟੁੱਟ ਜਾਂਦੀ ਦੱਕਾ ਮੁਸਬਾਕ, ਇਹ ਆਖਰੀ ਸਟ੍ਰੋ ਹੁੰਦੀ, ਦਿਸ ਲਾਸਟ ਸਟ੍ਰੋ। ਕਹਿਣ ਤੋਂ ਭਾਵ ਪਹਿਲਾਂ ਤੁਸੀਂ ਬਹੁਤ ਊਠ ਦੇ ਭਾਰ ਲੱਗਿਆ ਆ, ਉਹ ਵਿਚਾਰਾ ਮਸੀਂ ਤਾਂ ਬਚਦਾ, ਪਰ ਇਹ ਆਖਰੀ ਜਿਹੜਾ ਸੀਗਾ ਭਾਰ ਉਹਦੇ ਨਾਲ ਉਹਦਾ ਹਿੱਕ ਟੁੱਟ ਗਿਆ। ਸੋ ਇਹ ਜੋ ਹੋਇਆ, ਇਹ ਜਿਹੜੇ 3 ਆਰਡੀਨੈਂਸ ਸੀਗੇ, ਦਿਸ ਇਜ਼ ਦ ਲਾਸਟ ਸਟ੍ਰੋ, ਪਰ ਇਹਦੇ ਪਿੱਛੇ ਬਹੁਤ ਕੁਛ ਹੋਇਆ, ਇਹਦੇ ਪਿੱਛੇ ਬਹੁਤ ਲੜੀ ਹੈਗੀ ਆ। ਇਹ ਗੁੱਸਾ ਸਿਰਫ ਇਹਨਾਂ ਕਰਕੇ ਨਹੀਂ ਹੈ, ਪਾਤਸ਼ਾਹ ਕਹਿੰਦੇ ਜੱਬੇ ਬਾਣ ਲਾ ਕਿਓ ਤੱਬੇ ਰੋਸ ਜਾ ਕਿਓ, ਪਰ ਬਾਣ ਤੋਂ ਪਹਿਲਾਂ ਵੀ ਜੰਗਾਂ ਜੁੱਦਾਂ ਹੁੰਦੀਆਂ ਹੀ ਆ। ਜਦੋਂ ਬਾਣ ਤੱਕ ਨਹੀਂ, ਰੋਸ ਤਾਂ ਪਹਿਲਾਂ ਜਾਗਿਆ ਹੁੰਦਾ, ਤੁਸੀਂ ਜੰਗ ਯੁੱਧ ਦੇ ਵਿੱਚ ਹਾਂ। ਤਾਂ ਜੀ ਸਾਡੀ ਇਹ ਜੰਗ ਯੁੱਧ 84 ਤੋਂ ਪਹਿਲਾਂ ਦੀ ਆ, 47 ਤੋਂ ਹੀ ਮੈਂ ਕਹਿੰਦਾ ਇਹ ਸ਼ੁਰੂ ਹੋ ਗਈ, 47 ਤੋਂ ਵੀ ਪਹਿਲਾਂ 20s ਦੇ ਵਿੱਚ ਜਦੋਂ ਗਦਰੀ ਲਹਿਰਾਂ ਚੱਲੀਆਂ, ਸਿੰਘ ਸਭਾ ਲਹਿਰਾਂ ਚੱਲੀਆਂ, ਉਸ ਤੋਂ ਹੀ ਸ਼ੁਰੂ ਹੋ ਗਈਆਂ ਸਾਡੀ। ਉਹ ਤੋਂ ਵੀ ਪਿੱਛੇ ਤੁਸੀਂ ਜਾ ਸਕਦੇ ਹਾਂ, ਗੁਰੂ ਨਾਨਕ ਦੇਵ ਜੀ ਤੋਂ ਸ਼ੁਰੂ ਹੋ ਜਾ, ਰਾਜੇ ਸ਼ੀਮ ਕਦਮ ਕੁੱਤੇ। ਇਹ ਕੌਮ ਇੰਪੀਰੀਅਲਿਜ਼ਮ ਦੇ ਖਿਲਾਫ ਹਮੇਸ਼ਾ ਹੀ ਲੜਨ ਵਾਸਤੇ, ਇਨਫੈਕਟ ਅਸੀਂ ਜਿਹਦੇ ਜਗਦੇ ਤਾਂ ਨਹੀਂ ਹਾਂ। ਮੋਦੀ ਨੇ ਸ਼ਾਇਦ ਇਹ ਵੀ ਇਤਿਹਾਸ ਵੀ ਸੀ ਪੜਿਆ ਵੀ ਇਹ ਕੌਮ ਨਾਲ ਤੁਸੀਂ ਵਾਮ ਨਾ ਪਾਓ। 1984 ਦੇ ਵਿੱਚ ਇੰਦਰਾ ਗਾਂਧੀ ਨੇ ਕੋਸ਼ਿਸ਼ ਕੀਤੀ ਸੀ ਵੀ ਸਾਨੂੰ ਖਤਮ ਕਰਨ ਵਾਸਤੇ, ਹਾਂਜੀ। ਦਿੱਲੀ ਦੇ ਵਿੱਚ ਜੈਨੋਸਾਈਡ ਹੋਇਆ, ਉਹਦੇ ਪੁੱਤ ਨੇ ਕਰਾਇਆ, ਤਾਂ ਇੰਦਰਾ ਨੇ ਵੀ ਤੁਹਾਨੂੰ ਪਤਾ ਕੀ ਕੀਤਾ ਸੀ। ਉਸ ਤੋਂ ਬਾਅਦ ਵੀ ਉੱਠੇ ਕਈ ਮੋਰਚੇ ਲੱਗੇ ਆ, ਪਰ ਇਹਨਾਂ ਨੇ ਸਟੇਟ ਟੈਰੋਰਿਜ਼ਮ ਬਹੁਤ ਵਰਤ ਕੇ ਕਾਫੀ ਹੱਦ ਤੱਕ ਸਾਡੀ ਨੌਜਵਾਨ ਪਨੀਰੀ ਨੂੰ ਜਦ ਖਤਮ ਕਰਤਾ, ਜਦ ਦੁਨੀਆਂ ਦੇ ਕੋਨੇ ਕੋਨੇ ਜਾ ਕੇ ਖਿਲਾਰਤਾ। ਪਰ ਉਹਦੇ ਅੰਦਰ ਜਿਹੜੀ ਲਾਈਟ ਆ, ਜਦੋਂ ਅਸੀਂ ਪਿਛਲੇ ਹਫ਼ਤੇ ਲੰਡਨ ਦੇ ਵਿੱਚ ਭਾਈ ਰਣਵੀਰ ਸਿੰਘ, ਕਪਤਾਨ ਸਿੰਘ ਸਾਰੇ ਸੀਗੇ ਮੇਰੇ ਵੀਰ ਉੱਥੇ ਸੀਗੇ, ਅਤੇ ਮੈਂ ਇਹਨਾਂ ਨੂੰ ਗੱਲ ਕਹੀ ਸੀ, ਕਿਉਂਕਿ ਅਸੀਂ 84 ਤੋਂ ਪਹਿਲਾਂ ਤੋਂ ਚੁੱਪ ਰਹੇ ਹਾਂ ਵੀ ਜਦੋਂ 1984 ਦੇ ਵਿੱਚ ਹਮਲਾ ਹੋਇਆ ਸੀਗਾ, ਅਤੇ ਰਾਤੋਂ ਰਾਤ ਹੀ ਕੋਈ ਕੋਚਾਂ ਨਹੀਂ ਸੀ ਕਿਸੇ ਨੇ ਬੁੱਕ ਕੀਤੀਆਂ, 1,00,000 ਇਕੱਠ ਹੋਇਆ ਸੀ ਟਾਡੀ ਸਾਹਿਬ ਨੂੰ ਚਿੱਤਾ ਹਾਈਟ ਪਾਰਕ ਦੇ ਵਿੱਚ, ਕਿਸੇ ਨੇ ਕੋਈ ਲੰਗਰ ਦੇ ਇੰਤਜ਼ਾਮ ਨਹੀਂ ਕੀਤੇ ਸੀਗੇ, ਪਰ ਉਹ ਤਾਂ ਅੰਮ੍ਰਿਤਧਾਰੀ ਵੀ ਥੋੜ੍ਹੇ ਸੀ, ਬਹੁਤੇ ਮੇਰਾ ਖਿਆਲ ਵੀਰ ਮੋਨੇ ਹੀ ਸੀਗੇ ਉਦੋਂ, ਪਰ ਉਹੀ ਮੋਨੇ ਵੀਰਾਂ ਭੈਣਾਂ ਨੇ ਕੱਫਣ ਬੰਨਦੇ ਸੀ ਸਿਰਾਂ ਦੇ ਉੱਪਰ,
ਤੇ ਉੱਥੇ ਜਾ ਕੇ ਇੰਦਰਾ ਨੂੰ ਕਹਿ ਦਿੱਤਾ ਸੀ ਵੀ ਅਸੀਂ ਹੁਣ ਇੰਦਰਾ ਤੈਨੂੰ ਨਹੀਂ ਛੱਡਣਾ। ਇਹਦੇ 'ਚੋਂ ਸਾਨੂੰ ਬਹੁਤ ਵੱਡੀ ਸਿੱਖਿਆ ਹੈਗੀ ਕਿਉਂਕਿ ਉਸ ਤੋਂ ਬਾਅਦ ਅਸੀਂ ਮੈਂ ਕਹਿੰਦਾ ਬਹੁਤ ਗਲਤ ਰਾਹ ਤੁਰ ਪਏ ਸੀ। ਅਸੀਂ ਕਿਸੇ ਦੀ ਪੱਗ ਦੇਖਣੀ ਜੀ ਇਹ ਕਿਹੜੇ ਰੰਗ ਦੀ ਪੱਗ ਬੰਨੀ ਆ, ਜੇ ਗੋਲ ਪੱਗ ਬੰਨੀ ਜ਼ਿਆਦਾ ਉਹਦਾ ਅਸੀਂ ਸਾਥੀ ਬਣ ਗਏ ਜਾਂ ਦੁਸ਼ਮਣ ਬਣ ਗਏ, ਜੇ ਕਿਸੇ ਦੇ ਰੁਮਾਲ ਬੰਨਿਆ ਜੀ ਇਹ ਮੋਨ ਕੌਣ ਕਹੀ ਜਾਣੇ, ਜੇ ਇਹ ਮੋਨੇ ਘੁੰਨੇ ਆ ਉਹ ਆਪ ਖੁਦ ਗਏ ਅਸੀਂ ਮੋਨੇ ਘੁੰਨਿਆਂ 'ਚੋਂ ਸਾਰੇ ਆਏ ਹਾਂ। ਅਤੇ ਅੱਜ ਵੀ ਉਹ ਦਿੱਲੀ ਦੇ ਬਾਰਡਰ 'ਤੇ ਉਹੀ ਜਿਹਨਾਂ ਨੂੰ ਆਪਾਂ ਮੋਨੇ ਘੁੰਨੇ ਕਹਿੰਦੇ ਸੀ ਨਸ਼ਈ ਗਾਇਕ ਦੀਪ ਸਿੱਧੂ ਵਰਗੇ, ਲੱਖਾ ਸਦਾਣਾ ਵਰਗੇ, ਜਿਨ੍ਹਾਂ ਨੇ ਆਪ ਕਫਨ ਬੰਨੇ ਆ ਔਰ ਉਹ ਵੀ ਗੁਰੂ ਦੀ ਗੱਲ ਕਰਦੇ ਆ ਕਿਉਂਕਿ ਉਹਨਾਂ ਨੇ ਪੜ੍ਹਿਆ ਇਤਿਹਾਸ। ਅਸੀਂ ਇਤਿਹਾਸ ਪੜ੍ਹਨੋਂ ਹਟ ਕੇ ਜਿੱਦਣ ਇਤਿਹਾਸ ਪੜ੍ਹ ਲਉਂਗੇ ਸਾਨੂੰ ਕੋਈ ਨਹੀਂ ਮਾਰ ਸਕਦਾ। ਇਹ ਬਹੁਤ ਇੰਪੋਰਟੈਂਟ ਗੱਲ ਹੈਗੀ ਆ। ਆਏ ਆਰਡੀਨੈਂਸਿਸ 'ਤੇ ਇਹਦੇ ਬਾਰੇ ਡਾਕਟਰ ਸੁਰਿੰਦਰ ਸਿੰਘ ਉਹ ਮੈਨੂੰ ਮੈਂ ਦੇਖਦੀਗਾ ਉਹ ਇੰਨੇ ਡਿਟੇਲਸ ਦੱਸ ਸਕਦੇ ਵੀ ਇਹਦੀ ਲੀਗਲ ਸਿਚੁਏਸ਼ਨ ਕੀ ਹੈਗੇ, ਪਰ ਮੈਂ ਇਹ ਕਹੂੰਗਾ ਵੀ ਇਹ ਸਿਰਫ ਉਸ ਆਰਡੀਨੈਂਸਿਸ ਤੱਕ ਨਹੀਂ ਹੈ। ਮੈਂ ਚਾਈਨਾ ਦੀ ਗੱਲ ਕੀਤੀ ਸੀ ਨਾ, ਹੁਣ ਮੋਦੀ 'ਤੇ ਆਈਏ। ਮੋਦੀ ਦੀ ਵੀ ਇੱਕ ਪੋਲਿਸੀ ਹੈਗੀ ਸੈਂਟਰਲਾਈਜੇਸ਼ਨ। ਪਿਛਲੇ ਸਾਲ ਜਦੋਂ ਇਹਨਾਂ ਨੇ ਕਸ਼ਮੀਰ ਦਾ ਜਿਹੜਾ ਵਿਲੱਖਣ 370 ਧਾਰਾ ਕਾਨੂੰਨ ਸੀ ਜਿਨ੍ਹਾਂ ਦੇ ਵਿੱਚੋਂ ਉਹਨਾਂ ਨੂੰ ਸੈਮੀ ਆਟੋਨਮਸ ਸਟੇਟਸ ਮਿਲੀ ਸੀ ਉਹ ਰੱਦ ਕੀਤੀ ਸੀ ਇਹਨਾਂ ਨੇ। ਅਤੇ ਰਿਪਬਲਿਕਨ ਡੇ ਦੇ ਵਿੱਚ ਸਪੀਚ ਦੇ ਵਿੱਚ ਮੋਦੀ ਨੇ ਇੱਕ ਗੱਲ ਕਹੀ ਸੀਗੀ ਜਿਹੜੀ ਕਿ ਤੁਹਾਨੂੰ ਨੋਟ ਕਰਨੀ, ਕਿਉਂਕਿ ਉਦੋਂ ਇਹਨੂੰ ਬੜੀ ਆਪਣੇ ਆਪ ਨੂੰ ਬਹੁਤ ਵੱਡੀ ਇੱਕ ਕੁਰਬਾਨੀ ਸਮਝਦਾ ਸੀ ਵੀ ਅਸੀਂ ਕਸ਼ਮੀਰ, ਉਹ ਕਹਿੰਦੇ ਸੀ ਕਸ਼ਮੀਰੀ ਭਾਈਆਂ ਨੂੰ ਮੁੜ ਕੇ ਜੋੜ ਲਿਆ ਸੀ ਆਪਣੇ ਨਾਲ। ਹਾਂਜੀ, ਅਕਸਰ ਤਾਂ ਉਹਨਾਂ ਦੀ ਜਿਹੜੀ ਖੁਦਮੁਖਤਿਆਰੀ ਸੀ ਥੋੜ੍ਹੀ ਬਹੁਤੀ ਉਹ ਵੀ ਖੋ ਲਈ ਸੀਗੀ। ਇਹਦੇ ਵਿੱਚੋਂ ਪੰਜਾਬੀ ਨੂੰ ਸੋਚਣਾ ਪਊਗਾ ਵੀ ਜਿਹੜੀ ਤੁਹਾਡੀ ਖੁਦਮੁਖਤਿਆਰੀ ਜਿਹੜੀ ਹੈ ਵੀ ਕੰਸਟੀਟਿਊਸ਼ਨ ਦੇ ਵਿੱਚ ਉਹ ਵੀ ਰੱਦ ਕਰ ਰਹੇ। ਉਹਨੇ ਇਹ ਗੱਲ ਕਹੀ ਸੀ ਇੱਕ ਦੇਸ਼ ਇੱਕ ਵਿਧਾਨ ਤੇ ਇੱਕ ਲੋਕ, ਇਹਨੇ ਇਹ ਨਾਰਾ ਸੀਗਾ ਵਨ ਪੀਪਲ ਵਨ ਕੰਸਟੀਟਿਊਸ਼ਨ ਵਨ ਕੰਟਰੀ ਵਨ ਨੇਸ਼ਨ। ਹੁਣ ਤੁਸੀਂ ਦੱਸੋ 47 ਦੇ ਵਿੱਚ ਜਦੋਂ ਆਜ਼ਾਦੀ ਮਿਲੀ ਸੀ ਜਿਸ ਵਾਸਤੇ ਬਹੁਤ ਆਪ ਸਿੱਖਾਂ ਨੇ ਕੁਰਬਾਨੀਆਂ ਦਿੱਤੀਆਂ, 80% ਸਿੱਖਾਂ ਨੇ ਕੁਰਬਾਨੀਆਂ ਦਿੱਤੀਆਂ ਸੀ ਆਜ਼ਾਦੀ ਵਾਸਤੇ। ਆਪਾਂ ਨਾਂ ਤਾਂ ਕਈ ਲੈ ਸਕਦੇ, ਭਗਤ ਸਿੰਘ ਵਰਗੇ, ਗਦਰੀ ਬਾਬੇ, ਆਪਾਂ ਲਿਸਟ ਬਹੁਤ ਪੜ੍ਹ ਸਕਦੇ ਕਿੰਨਿਆਂ ਨੇ, ਈਵਨ ਬ੍ਰਿਟਿਸ਼ ਆਰਮੀ ਵਿੱਚ ਕਿੰਨਿਆਂ ਨੇ ਆਪਣੇ ਜੋਰਜ ਕਰੋਸ ਲਾਏ ਬਰੇਵਰੀ ਵਾਸਤੇ। ਕੈਪਟਨ ਮੋਹਨ ਸਿੰਘ 25,000 ਇੰਡੀਅਨ ਨੈਸ਼ਨਲ ਲਿਬਰੇਸ਼ਨ ਆਰਮੀ ਦੇ ਵਿੱਚ ਉਹ ਬਹੁਤੇ ਜ਼ਿਆਦਾ ਸਿੱਖ ਸੀ ਸਰਦਾਰ ਸੀ ਉਹਦੇ ਵਿੱਚ ਵੀ। ਸਰਦਾਰਾਂ ਨੇ ਦੋਵੇਂ ਪਾਸਿਆਂ 'ਤੇ ਲੜਾਈ, ਬ੍ਰਿਟਿਸ਼ ਵਾਸਤੇ ਵੀ ਲੜਦੇ ਸੀ ਤਾਂ ਬ੍ਰਿਟਿਸ਼ ਦੇ ਖਿਲਾਫ ਵੀ ਲੜਦੇ। ਚਲੋ ਇਹ ਸਾਡੀ ਵੱਧ ਕਿਸਮਤ ਆ, ਆਪਾਂ ਕਈ ਵਾਰੀ ਦੋਈ ਪਾਸੇ ਵੰਡੇ ਜਾਂਦੇ ਹਾਂ। ਪਰ 47 ਦੇ ਵਿੱਚ ਜਿਹੜਾ ਕੰਸਟੀਟਿਊਸ਼ਨ ਬ੍ਰਿਟਿਸ਼ ਨੇ ਛੱਡਿਆ ਸੀਗਾ, ਕਿ ਉਦੋਂ ਅਜੇ ਨਹੀਂ ਸੀ ਇੰਡੀਆ ਦਾ ਪੂਰਾ, ਉਹ ਸੀਗਾ ਯੂਨੀਅਨ ਆਫ ਇੰਡੀਅਨ ਸਟੇਟਸ, ਜਿੱਦਾਂ ਯੂਨਾਈਟਿਡ ਸਟੇਟਸ ਆਫ ਅਮੈਰੀਕਾ ਨਾ, ਇਸੀ ਯੂਨੀਅਨ ਵੀ ਇਹਨਾਂ ਨੇ ਬਣਾਈ ਸੀਗੀ। ਪਹਿਲਾਂ ਕੋਈ ਨਹੀਂ ਸੀ, ਇਹਨਾਂ ਨੇ ਰਿਆਸਤਾਂ ਬਣਾ ਕੇ ਇੱਕ ਦਿਨ ਲਗਾ ਕੇ ਤਾਂ ਕਬਜ਼ਾ ਕੀਤਾ ਸੀਗਾ। ਸਾਡਾ ਤਾਂ ਆਪਣਾ ਵੱਖਰਾ ਦੇਸ਼ ਸੀਗਾ ਪੰਜਾਬ, ਔਰ ਹਰਿਆਣਾ ਹਰਿਆਣਵੀ ਤਾਂ ਹੈ ਹੀ ਪੰਜਾਬੀ ਲੋਕ। ਔਰ ਅੱਜ ਫਿਰ ਮੁੜ ਕੇ ਮਹਿਸੂਸ ਹੋ ਰਹੀ ਆ। ਉਸ ਵੀਰ ਨੇ ਜਿਸ ਦੀ ਮੈਂ ਗੱਲ ਕੀਤੀ ਸੀ, ਹਿੰਦੂ ਵੀਰ ਨੇ, ਉਹ ਕਿਹਾ ਸੀ ਅਸੀਂ ਤਾਂ ਪੰਜਾਬੀ ਹਾਂ, ਅਸੀਂ ਅੱਡ ਹੋ ਜੇ ਤੁਸੀਂ ਨਹੀਂ ਸਾਨੂੰ ਇਨਸਾਫ ਦਿੰਦੇ ਅਸੀਂ ਅੱਡ ਹੋਵਾਂਗੇ। ਹਰਿਆਣਵੀ ਵੀਰ ਕਹਿ ਰਹੇ ਤੁਸੀਂ ਸਾਡੇ ਵੱਡੇ ਭਰਾ ਆ, ਸਾਨੂੰ ਵੀ ਲੜਾਇਆ ਪਾਣੀ ਦੇ ਮਸਲੇ 'ਤੇ, ਕਦੇ ਕਿਸੇ ਮਸਲੇ 'ਤੇ। ਅੱਜ ਹਰਿਆਣਵੀ ਵੀਰ ਤੁਹਾਨੂੰ ਦੁੱਧ ਛਕਾ ਰਿਹਾ, ਉਹ ਵੀ ਸਾਡੇ ਹੀ ਆ। ਸੋ ਇਹਦੇ ਵਿੱਚੋਂ ਆਪਾਂ ਬਹੁਤ ਵੱਡਾ ਲੈਸਨ ਸਿੱਖਣਾ। ਹਰੇਕ ਕੰਟਰੀ ਦੇ ਵਿੱਚ ਇੱਕ ਐਸੀ ਸ਼੍ਰੇਣੀ ਹੁੰਦੀ ਆ ਜਿਸਨੂੰ ਮਾਰਕਸਿਸਟ ਥਿਊਰੀ ਦੇ ਵਿੱਚ ਕਿਹਾ ਜਾਂਦਾ ਵੀ ਇਹ ਵੰਗਾਰਡ ਹੁੰਦਾ। ਲੈਨਿਨ ਨੇ ਗੱਲ ਕੀਤੀ ਸੀ, ਜਿਹੜੇ ਲੈਨਿਨ ਆ ਉਹ ਕਹਿੰਦਾ ਵੀ ਕੋਈ ਨਾ ਕੋਈ ਸ਼੍ਰੇਣੀ ਹੁੰਦੀ ਆ ਜਿਹੜੀ ਕਿ ਹਕੂਮਤ ਦੇ ਨਾਲ ਟਾਕਰਾ ਲੈਂਦੀ ਆ। ਹੁਣ ਮੈਂ ਤੁਹਾਨੂੰ ਇੰਗਲੈਂਡ ਦੇ ਵਿੱਚ ਇਹ ਲਾਸਟ ਮੈਂ ਗੱਲ ਕਰਕੇ ਸਮਾਪਤ ਕਰੂੰਗਾ। ਸ਼ਾਇਦ ਕਈ ਵੀਰਾਂ ਨੂੰ ਚੇਤਾ ਹੋਊਗਾ ਜਦੋਂ ਮਾਰਗਰਟ ਥੈਚਰ ਆਈ ਸੀ ਇੱਥੇ, ਯੂਕੇ ਦੀ ਪ੍ਰਾਈਮ ਮਿਨਿਸਟਰ ਬਣੀ ਸੀਗੀ, ਤਾਂ ਇੱਥੇ ਮਾਈਨਰਸ ਜਿਹੜੇ ਕੋਲ ਮਾਈਨਰਸ ਸੀ ਉਦੋਂ ਵੀ ਥੈਚਰ ਨੇ ਕਿਹਾ ਸੀ ਅਸੀਂ ਪ੍ਰਾਈਵੇਟਾਈਜ਼ ਕਰਨਾ ਮਾਈਨਿੰਗ। ਹਾਂਜੀ, ਤਾਂ ਮਾਈਨਰ ਕਹਿੰਦੇ ਤੁਸੀਂ ਕਰ ਨਹੀਂ ਸਕਦੇ ਜੇ ਤੁਸੀਂ ਪ੍ਰਾਈਵੇਟਾਈਜ਼ ਕਰੋਗੇ ਰਾਤੋਂ ਰਾਤ। ਜਿੰਨੇ ਸਾਡੇ ਵਿਲੇਜਸ ਹੈਗੇ, ਕਮਿਊਨਿਟੀ ਦੀਆਂ ਕਮਿਊਨਿਟੀਆਂ, ਯਾਰਕਸ਼ਾਇਰ ਦੇ ਵਿੱਚ, ਵੇਲਸ ਦੇ ਵਿੱਚ, ਨੋਟਿੰਗਹਮਸ਼ਾਇਰ ਦੇ ਵਿੱਚ, ਸਟ੍ਰੈਫਰਡਸ਼ਾਇਰ ਦੇ ਵਿੱਚ, ਇੱਥੇ ਲਾਗੇ ਤੁਹਾਡੇ ਹੈਗੇ, ਆਹ ਵੀ ਮਾਈਨਿੰਗ ਇਲਾਕਾ ਸੀ ਪਹਿਲਾਂ, ਤੁਸੀਂ ਤਬਾਹ ਕਰ ਦੋਗੇ ਰਾਤੋਂ ਰਾਤ ਜੇ ਤੁਸੀਂ ਕਰਨਾ। ਤਾਂ ਤੁਸੀਂ ਹੌਲੀ ਹੌਲੀ ਪਲੈਨਿੰਗ ਕਰੋ, ਠੀਕ ਆ। ਟੈਕਨੋਲੋਜੀ ਦੇ ਨਾਲ ਸੋਸ਼ਲ ਚੇਂਜ ਆਉਂਦੀ ਆ, ਤੁਸੀਂ ਸੋ ਆਪਾਂ ਨਹੀਂ ਕਹਿੰਦੇ ਵੀ ਜਿੱਦਾਂ ਹੈਗਾ ਸਿਸਟਮ ਉਹ ਠੀਕ ਆ ਪੰਜਾਬ ਦੇ ਵਿੱਚ, ਉਹਨੂੰ ਆਪਾਂ ਚੇਂਜ ਕਰਨਾ, ਪਰ ਰਾਤੋਂ ਰਾਤ ਨਹੀਂ ਕਰ ਸਕਦੇ। ਹਾਂਜੀ, ਉਹ ਤਾਂ ਫਿਰ ਮੌਤ ਦੀ ਗੱਲ ਆ। ਅਤੇ ਉਦੋਂ ਮਾਈਨਰਸ ਖੜ੍ਹੇ ਹੋਏ ਸੀਗੇ,
ਪਰ ਸਰਕਾਰ ਨੇ ਵੀ ਇਹਨਾਂ ਨੂੰ ਡਿਵਾਈਡ ਐਂਡ ਰੂਲ ਕਰਕੇ ਹਰਾਤਾ ਸਕਾ ਮਾਈਨਰ ਹਰ ਗਏ ਸੀਗੇ ਉਸ ਤੋਂ ਬਾਅਦ ਤੁਹਾਨੂੰ ਪਤਾ ਇੱਥੇ ਕੀ ਕੁਛ ਹੋਇਆ ਤੁਹਾਡੇ ਸ਼ਹਿਰਾਂ ਦੇ ਸ਼ਹਿਰ ਤਬਾਹ ਹੋ ਗਏ ਸੀਗੇ ਕਿਉਂਕਿ ਪ੍ਰਾਈਵੇਟਾਈਜੇਸ਼ਨ ਹੋ ਗਈ ਸੀਗੀ ਸੋ ਇਸੇ ਤਰ੍ਹਾਂ ਜਿਹੜੇ ਸਿੱਖ ਕਿਸਾਨ ਪੰਜਾਬੀ ਕਿਉਂਕਿ ਇਹਨਾਂ ਨੇ ਕਾਨੂੰਨ ਸਾਰੇ ਦੇ ਭਾਰਤ ਦੇ ਵਿੱਚ ਲੈ ਆਉਂਦੇ ਇਹਨਾਂ ਨੇ ਯੂਪੀ ਦੇ ਵਿੱਚ ਲਿਆਉਂਦੇ ਸੀਗੇ ਆਪਣੇ ਬਿਹਾਰ ਦੇ ਵਿੱਚ ਔਰ ਬਹੁਤ ਹੀ ਜਿਹੜੇ ਰਿਸਰਚ ਲਿਆ ਇੱਕ ਦਿੱਲੀ ਇੰਸਟੀਟਿਊਟ ਆਫ ਰਿਸਰਚ ਆ ਉਹਨਾਂ ਨੇ ਕਿਹਾ ਬਿਹਾਰ ਦੇ ਵਿੱਚ ਬਹੁਤ ਨੁਕਸਾਨ ਹੋਇਆ ਉਹ ਬਿਹਾਰ ਦੇ ਜਿਹੜੇ ਤੁਹਾਡੇ ਆਉਂਦੇ ਆ ਨਾ ਲੇਬਰਰ ਪੰਜਾਬ ਦੇ ਵਿੱਚ ਕਈਆਂ ਦੀ ਉਹਨਾਂ ਦੀ ਪਹਿਲਾਂ ਜ਼ਮੀਨਾਂ ਸੀ ਉੱਥੇ ਜ਼ਮੀਨਾਂ ਉਹਨਾਂ ਦੀਆਂ ਖੋਹੀਆਂ ਉਹ ਮਜ਼ਦੂਰ ਬਣਾਤੇ ਉਹ ਮਜ਼ਦੂਰ ਵੀ ਕੀ ਉੱਥੇ ਬਾਹਰ ਨੂੰ ਆਉਣਾ ਪਿਆ ਕਿਉਂਕਿ ਉੱਥੇ ਵੇਜਿਸ ਇੰਨੀਆਂ ਲੋ ਆ ਅਜੇ ਵੀ ਸੋ ਆਪਾਂ ਨੂੰ ਆਪਾਂ ਚੇਂਜ ਦੇ ਖਿਲਾਫ ਨਹੀਂ ਹੈਗੇ ਆਪਾਂ ਚੇਂਜ ਲਉਂਗੇ ਪਰ ਤੁਸੀਂ ਕੰਸਲਟੇਸ਼ਨ ਨਾ ਕਰੋ ਤੁਸੀਂ ਵਿਚਾਰ ਨਾ ਕਰੋ ਮੋਦੀ ਸਾਹਿਬ ਜਿਸ ਗੁਰੂ ਨੂੰ ਤੁਸੀਂ ਮਤ ਨਸਤਕ ਹੋਏ ਸੀ ਅੱਜ ਮੈਂ ਬੇਨਤੀ ਕਰ ਤੁਸੀਂ ਉਸ ਗੁਰੂ ਤੋਂ ਸਿੱਖਿਆ ਲੈ ਲਓ ਮੈਂ ਤਾਂ ਕਹਿੰਦਾ ਤੁਹਾਨੂੰ ਚੈਨ ਨਹੀਂ ਆਉਣੀ ਚਾਹੀਦੀ ਜਿੰਨੀ ਦੇਰ ਤੱਕ ਤੈਨੂੰ ਪੰਜਾਬ ਜੇ ਦੂਜੇ ਕਿਸਾਨਾਂ ਦਾ ਸੁੱਖ ਨਹੀਂ ਤੇਰੇ ਅੰਦਰ ਮਹਿਸੂਸ ਹੁੰਦਾ ਤੈਨੂੰ ਚੈਨ ਨਹੀਂ ਹੋਣੀ ਚਾਹੀਦੀ ਖੈਰ ਮੇਰਾ ਖਿਆਲ ਚੈਨ ਹੈ ਨਹੀਂ ਸੋ ਮੈਨੂੰ ਮੇਰੀ ਅਰਦਾਸ ਹੈ ਮੇਰੀ ਵਿਸ਼ਵਾਸ ਵੀ ਹੈ ਵੀ ਇਹ ਜਿੱਤ ਤਾਂ ਆਪਾਂ ਲੈ ਲਈ ਆ ਇਹਦੇ ਵਿੱਚੋਂ ਇੱਕ ਲਾਸਟ ਪੁਆਇੰਟ ਕਹਿ ਕੇ ਮੈਂ ਸਮਾਪਤੀ ਕਰੂੰਗਾ ਕਿਉਂਕਿ ਸਮਾਂ ਹੈ ਨਹੀਂ ਕਹਿਣ ਨੂੰ ਤਾਂ ਬਹੁਤ ਕੁਛ ਆਪਾਂ ਮੈਂ ਇੱਥੇ 5 ਘੰਟੇ ਗੱਲ ਕਹਿ ਲਈਏ ਇਕੱਲੀ ਇਕੱਲੀ ਗੱਲ 'ਤੇ ਆਪਾਂ ਡਿਟੇਲ ਜਾ ਸਕਦੇ ਹਾਂ ਅਸੀਂ ਕੀ ਸਿੱਖਣਾ ਕਿਉਂਕਿ ਹਰੇਕ ਮੋਰਚੇ ਦੇ ਵਿੱਚੋਂ ਅਸੀਂ ਖੱਟਦੇ ਵੀ ਤਾਂ ਪਵਾਉਂਦੇ ਵੀ ਬਹੁਤ ਕੁਛ ਆ ਹਾਂਜੀ ਅਸੀਂ ਅੱਜ ਕੀ ਸਿੱਖਣਾ ਤਾਂ ਮੈਂ ਕਹਿੰਦਾ ਸਭ ਤੋਂ ਸਿੱਖਿਆ ਅਸੀਂ ਉਸ ਦਿੱਲੀ ਦੇ ਜੇ ਉੱਥੇ ਮੋਰਚੇ ਲੱਗੇ ਇਹ ਲੈ ਸਕਦੇ ਹਾਂ ਵੀ ਸਾਡੇ ਪਰਿਵਾਰ ਵੀ ਵੱਖਰੇ ਆ ਸਾਡੇ ਰੰਗ ਵੀ ਵੱਖਰੇ ਆ ਸਾਡੇ ਜਥੇਬੰਦੀਆਂ ਵੀ ਸ਼ਾਇਦ ਆਪਣੀ ਹੋਣ ਉਹ ਹੋਣੀ ਚਾਹੀਦੀ ਆ ਆਪਣੇ ਧਰਮਾਂ ਦੀ ਵੀ ਹੋਂਦ ਹੋਣੀ ਚਾਹੀਦੀ ਆ ਕਿਉਂਕਿ ਜੇ ਤੁਸੀਂ ਹੋਂਦ ਖਤਮ ਕਰ ਦਿਓ ਤਾਂ ਤੁਸੀਂ ਬੰਦਾ ਕੀ ਆ ਪਰ ਇਹ ਨਾ ਕਦੇ ਭੁੱਲੀਏ ਐਂਡ ਦੇ ਵਿੱਚ ਅਸੀਂ ਸਾਰੇ ਇਨਸਾਨ ਹਾਂ ਭਾਵੇਂ ਕੋਈ ਵੀ ਜਥੇਬੰਦੀ 'ਚ ਹੋਵੇ ਤਾਂ ਮੇਰੀ ਬੇਨਤੀ ਆ ਇਸ ਟਾਈਮ 'ਤੇ ਵੀ ਜਿਹੜੀ ਵੀ ਜਥੇਬੰਦੀਆਂ ਤੁਸੀਂ ਭਾਵੇਂ ਖਾਲਿਸਤਾਨੀ ਹੈ ਜਾਂ ਨਾ ਹੈ ਜੋ ਤੁਸੀਂ ਜਿਹੜੇ ਮਰਜ਼ੀ ਦਲ ਦੇ ਵਿੱਚ ਆ ਇੱਥੇ ਅਸੀਂ ਇਕੱਠੇ ਹੋ ਜਾਈਏ ਭਰਾਵੋ ਤਾਂ ਲਾਸਟ ਪੁਆਇੰਟ ਮੈਂ ਮੀਡੀਆ ਨੂੰ ਗੱਲ ਕਰਦਾ ਅੱਜ ਕੱਲ੍ਹ ਮੀਡੀਆ ਵੀ ਬਹੁਤ ਆ ਆਪਣੇ ਆਪਣੇ ਜਗ੍ਹਾ 'ਤੇ ਬਹੁਤ ਵਧੀਆ ਕੰਮ ਕਰਦਾ ਅਸੀਂ ਵੀ ਕਰਦੇ ਹਾਂ ਪਰ ਦੂਜੇ ਮੀਡੀਆ ਤੁਹਾਡੇ ਦੁਸ਼ਮਣ ਨਹੀਂ ਹੈਗੇ ਜੇ ਤੁਸੀਂ ਸਿੱਖੀ ਦੀ ਗੱਲ ਕਰੀ ਤਾਂ ਤੁਸੀਂ ਇੱਕ ਦੂਜਾ ਸਾਫ ਦਿਓ ਹਾਂਜੀ ਇਹ ਮੇਰੀ ਬੇਨਤੀ ਹੈਗੀ ਆ ਵੈਸੇ ਤਾਂ ਜਿੰਨੇ ਪ੍ਰਜੈਂਟਰ ਹੈਗੇ ਜਾਂ ਜਿਹੜੇ ਪਿੱਛੇ ਉਹ ਤਾਂ ਸਾਰੇ ਪਿਆਰ ਕਰਦੇ ਹੀ ਆ ਕਈ ਵਾਰੀ ਮਾਲਕਾਂ ਦੀ ਪ੍ਰੋਬਲਮ ਪੈਂਦੀ ਹੈ ਚਲੋ ਵੱਖਰੀ ਗੱਲ ਆ ਪਰ ਅੱਜ ਇਹ ਗੱਲ ਮੈਂ ਕਹੂੰਗਾ ਅੱਜ ਇੱਕ ਹੋਰ ਨਵਾਂ ਚੈਨਲ ਸ਼ੁਰੂ ਹੋਇਆ ਆ 2 ਦਿਨ ਹੋਏ ਆ ਕਿਸਾਨ ਏਕਤਾ ਚੈਨਲ ਉਸ ਦਿੱਲੀ ਦੇ ਬਾਰਡਰ ਤੋਂ ਸ਼ੁਰੂ ਹੋਇਆ ਅਮਿਤ ਸ਼ਾਹ ਕਹਿ ਰਿਹਾ ਵੀ ਇਹ 1 ਲੱਖ ਤੋਂ ਉੱਪਰ ਹੈ ਹੀ ਨਹੀਂ ਲੋਕ ਜਿੰਨੇ ਕੋਲ ਬੈਠੇ ਆ ਇਹੀ ਆ ਔਰ ਉਹਨਾਂ ਨੇ ਹੁਣ ਦਾਅਵਾ ਕੀਤਾ ਵੀ ਅਸੀਂ 25 ਦਸੰਬਰ ਤੱਕ 10 ਮਿਲੀਅਨ ਉਸ ਚੈਨਲ ਦੇ ਸਪੋਰਟਰ ਕਰੋਂਗੇ ਸੋ ਫਾਰ 2 ਦਿਨਾਂ ਦੇ ਵਿੱਚ 2.5 ਲੱਖ ਹੋ ਗਿਆ ਹੈ ਸੋ ਮੇਰੀ ਬੇਨਤੀ ਆ ਤੁਸੀਂ ਸਾਰੇ ਜਾਣੇ ਉਸ ਚੈਨਲ ਨੂੰ ਸਬਸਕ੍ਰਾਈਬ ਕਰੀ ਯੂਟਿਊਬ ਚੈਨਲ ਉਹ ਮੇਰੀ ਨਹੀਂ ਹੈਗੀ ਕਿਸੇ ਇੱਕ ਮਾਲਕ ਨਹੀਂ ਹੈਗੀ ਉਹ ਇੱਕ ਕੌਮ ਦੀ ਏਕਤਾ ਦਾ ਬਹੁਤ ਵੱਡਾ ਪ੍ਰਤੀਕ ਤੁਸੀਂ 10 ਮਿਲੀਅਨ ਹੈ ਨਾ ਉੱਥੇ ਸਪੋਰਟਰ ਕਰੋਗੇ ਆ 2 ਮਿਲੀਅਨ ਮੀਡੀਆ ਦਾ ਕੁਛ ਨਹੀਂ ਹੈਗਾ ਸੋ ਇਹ ਮੇਰੀ ਬੇਨਤੀ ਆ 10 ਮਿਲੀਅਨ ਤਾਂ ਮੈਂ ਕਹਿੰਦਾ 100 ਮਿਲੀਅਨ ਕਰ ਲਓ ਸੋ ਇਹ ਮੇਰੀ ਬੇਨਤੀ ਆ ਕਿਸਾਨ ਏਕਤਾ ਚੈਨਲ ਤੇ ਤੁਸੀਂ ਸਬਸਕ੍ਰਾਈਬ ਕਰੋ ਕੱਲੇ ਕੱਲੇ ਤੁਸੀਂ ਆਪਣੇ ਬੱਚਿਆਂ ਨੂੰ ਕਹੋ ਤੇ ਇਹਦੇ ਨਾਲ ਸਾਡੀਆਂ ਸਾਰੀਆਂ ਚੈਨਲਾਂ ਤਕੜੀਆਂ ਹੋਣਗੀਆਂ ਸੋ ਇੰਨੀਆਂ ਹੀ ਬੇਨਤੀਆਂ ਕਰਦਾ ਤੇ ਬੋਲਦਾ ਤੋਂ ਭੁੱਲ ਚੁੱਕ ਮਾਫ਼ ਕਰੋ ਜੀ ਇੱਕ ਵਾਰ ਫਿਰ ਭਾਈ ਸਾਹਿਬ ਰਣਬੀਰ ਸਿੰਘ ਹੋਰ ਸਾਰਿਆਂ ਦਾ ਬਹੁਤ ਧੰਨਵਾਦ ਜੀ ਤੁਸੀਂ ਮੈਨੂੰ ਸਤਿਕਾਰ ਦਿੱਤਾ ਅੱਗੇ ਵਾਸਤੇ ਵੀ ਤਾਂ ਆਪਾਂ ਇੱਕ ਦੂਜਾ ਪਿਆਰ ਕਰੀਏ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਨ ਡਾਕਟਰ ਗੁਰਨਾਮ ਸਿੰਘ ਜੀ ਜਿੱਥੇ ਮਤਲਬ ਆਪਾਂ ਕਿ ਯੂਨੀਵਰਸਿਟੀ ਦੇ ਵਿੱਚ ਬੱਚਿਆਂ ਨੂੰ ਮਤਲਬ ਸਿੱਖਿਆ ਦਿੰਦੇ ਆ ਉੱਥੇ ਸਾਨੂੰ ਮੀਡੀਆ ਦੇ ਵਿੱਚ ਵੀ ਅਤੇ ਵੈਸੇ ਵੀ ਪ੍ਰੋਗਰਾਮਾਂ ਦੇ ਵਿੱਚ ਆ ਕੇ ਵਧੀਆ ਵਧੀਆ ਸੁਝਾਅ ਦਿੰਦੇ ਹਨ ਸੋ ਬਹੁਤ ਬਹੁਤ ਧੰਨਵਾਦ ਹੈ ਉਹਨਾਂ ਦਾ ਸਟੇਜ ਵੱਲੋਂ ਜਿਵੇਂ ਸਾਡੇ ਬਹੁਤ ਹੀ ਸਤਿਕਾਰਯੋਗ ਡਾਕਟਰ ਸੁਖਜਿੰਦਰ ਸਿੰਘ ਸੰਘਾ ਪ੍ਰਿੰਸੀਪਲ ਵੀ ਕਹਿ ਲੈਂਦੇ ਬਹੁਤ ਮਹਾਰਾਜ ਨੇ ਇਹਨਾਂ 'ਤੇ ਬਖਸ਼ਿਸ਼ ਕੀਤੀ ਹੈ ਇਹਨਾਂ ਦੇ ਭਰਾ ਇੰਦਰਜੀਤ ਸਿੰਘ ਜੀ ਸੰਘਾ ਉਹ ਵੀ ਹਰ ਹਫ਼ਤੇ ਮਤਲਬ ਅਕਾਲ ਚੈਨਲ 'ਤੇ ਜਿਹੜਾ ਖਬਰ 'ਤੇ ਨਜ਼ਰ ਪ੍ਰੋਗਰਾਮ ਬੜਾ ਵਧੀਆ ਉਹਨਾਂ ਦਾ ਨਰਸਜ ਹੁੰਦਾ ਆ ਸੋ ਅੱਜ ਇਹਨਾਂ ਨੂੰ ਅਸੀਂ ਸਪੈਸ਼ਲੀ ਜਿਹੜਾ ਪ੍ਰੋਗਰਾਮ ਸਮਾਂ 'ਤੇ ਘੱਟ ਸੀ
ਪਰਿਵਾਰਕ ਤੌਰ ਤੇ ਵੀ ਇਹਨਾਂ ਦੇ ਪਰਿਵਾਰ 'ਚ ਕੋਈ ਮਤਲਬ ਸ਼ੋਕ ਹੋ ਚੁੱਕਾ ਸੀ, ਉਹਦੇ ਕਰਕੇ ਵੀ ਸਮਾਂ ਘੱਟ ਸੀਗਾ। ਲੇਕਿਨ ਫਿਰ ਮੈਂ ਧੰਨਵਾਦ ਕਰਦਾ ਪ੍ਰਬੰਧਕਾਂ ਵੱਲੋਂ, ਗੁਰਦੁਆਰਾ ਕਮੇਟੀ ਵੱਲੋਂ, ਇੰਟਰਨੈਸ਼ਨਲ ਪੰਥਕ ਦਲ ਵੱਲੋਂ, ਇਹਨਾਂ ਨੇ ਸਮਾਂ ਕੱਢਿਆ। ਕਿਉਂਕਿ ਅਸੀਂ ਤਾਂ ਸਾਰੀ ਗੱਲਾਂ ਕਰਦੇ ਹਾਂ, ਸਾਡੀ ਉੱਥੇ ਤੱਕ ਪਹੁੰਚ ਨਹੀਂ ਹੁੰਦੀ, ਸਾਡੀ ਉੱਥੇ ਤੱਕ ਸੋਚ ਨਹੀਂ ਹੁੰਦੀ ਕਿ ਅਸੀਂ ਐਨਾਲਿਸਿਸ ਕਰ ਸਕੀਏ। ਸੋ ਮੈਂ ਇਹਨਾਂ ਨੂੰ ਬੇਨਤੀ ਕਰਾਂਗਾ, ਭਾਈ ਸੁਖਜਿੰਦਰ ਸਿੰਘ ਜੀ ਸੰਘਾਂ ਨੂੰ 20 ਮਿੰਟ ਵਾਸਤੇ ਸਾਨੂੰ ਉਹ ਗੱਲਾਂ ਦੱਸਣ ਜਿਹੜੀਆਂ ਸਾਨੂੰ ਨਹੀਂ ਪਤਾ ਜਾਂ ਸਾਨੂੰ ਅੱਗੇ ਕੀ ਕਰਨਾ ਚਾਹੀਦਾ। ਸੋ ਆਓ ਆਪਾਂ ਡਾਕਟਰ ਸੁਖਜਿੰਦਰ ਸਿੰਘ ਜੀ ਸੰਘਾ ਉਹਨਾਂ ਦੇ ਵਿਚਾਰ ਸਰਵਣ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਪਰਮ ਸਤਿਕਾਰਯੋਗ ਖਾਲਸਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਭਾਈ ਰਘਵੀਰ ਸਿੰਘ ਹੋਰਾਂ ਦਾ ਅਤੇ ਜਥੇਬੰਦੀ ਦਾ ਬਹੁਤ ਬਹੁਤ ਧੰਨਵਾਦ, ਜਿਹਨਾਂ ਨੇ ਯਾਦ ਕੀਤਾ ਅਤੇ ਬੜੇ ਇਤਿਹਾਸਕ ਮੌਕੇ 'ਤੇ ਸੰਗਤਾਂ ਦੇ ਦਰਸ਼ਨ ਕਰਨ ਦਾ ਉਪਰਾਲਾ ਬਣਾਇਆ। ਭਾਈ ਰਘਵੀਰ ਸਿੰਘ ਹੋਰੀ ਆਪ ਜਰਨਲਿਸਟ ਵੀ ਹਨ, ਐਕਟੀਵਿਸਟ ਵੀ ਹਨ, ਜਥੇਬੰਦੀਆਂ ਦੇ ਵਿੱਚ ਵੀ ਰਹੇ ਹਨ ਅਤੇ ਕੋਈ 30-40 ਸਾਲ ਤੋਂ ਇਹਨਾਂ ਨਾਲ ਸੰਪਰਕ ਵੀ ਰਿਹਾ ਅਤੇ ਇਹ ਤਕਰੀਬਨ ਸਾਰੇ ਸਿੰਘਾਂ ਦੀਆਂ ਜਿਹੜੀਆਂ ਐਕਟੀਵਿਟੀਜ਼ ਹੈਗੀਆਂ, ਕੰਮ ਹੈਗੇ ਆ, ਸੇਵਾਵਾਂ, ਉਹਨਾਂ ਦਾ ਆਪਾਂ ਸਤਿਕਾਰ ਕਰਦੇ ਹਾਂ ਅਤੇ ਇਸੇ ਤਰ੍ਹਾਂ ਸਮੂਹ ਜਥੇਬੰਦੀਆਂ ਆਪਣੀਆਂ ਅਤੇ ਸਾਰੇ ਮੀਡੀਆ ਦਾ ਵੀ, ਕਿਉਂਕਿ ਰਲ ਮਿਲ ਕੇ ਸਾਰੇ ਕਾਰਜ ਹੁੰਦੇ ਆ। ਮੈਂ ਬੇਨਤੀਆਂ ਕਰਨ ਤੋਂ ਪਹਿਲਾਂ ਜਿੱਥੇ ਆਪਣੇ ਡਾਕਟਰ ਹੋਣਾਂ ਨੇ, ਡਾਕਟਰ ਗੁਰੂ ਨਾਨਕ ਸਿੰਘ ਹੋਰਾਂ ਨੇ ਗੱਲ ਛੱਡੀ ਆ, ਉਸ ਤੋਂ ਮੈਂ ਅਗਾਂਹ ਤੁਰਦਾ ਹੈਗਾ। ਇਹਨਾਂ ਨੇ ਖਾਸ ਕਰਕੇ ਮੀਡੀਆ 'ਤੇ ਜਥੇਬੰਦੀਆਂ ਤੋਂ ਗੱਲ ਸ਼ੁਰੂ ਖਤਮ ਕੀਤੀ ਸੀਗੀ ਅਤੇ ਪਹਿਲਾਂ ਵੀ ਉਹਨਾਂ ਨੇ ਬੜੇ ਉੱਤਮ ਵਿਚਾਰ ਦਿੱਤੇ ਹਨ। ਅਤੇ ਮੀਡੀਆ ਦੇ ਸੰਬੰਧ ਦੇ ਵਿੱਚ ਆਪਾਂ ਨੂੰ ਪਤਾ ਹੈ ਕਿ ਦਿੱਲੀ ਇਸ ਵੇਲੇ ਮੋਰਚੇ ਦੇ ਦੌਰਾਨ ਟਰੋਲੀ ਟਾਈਮਜ਼ ਅਖਬਾਰ ਸ਼ੁਰੂ ਹੋਇਆ, ਉਹਨਾਂ ਨੇ ਆਪਣਾ ਕੀਤਾ 4 ਪੇਜ ਦਾ ਸ਼ੁਰੂ, ਅਤੇ ਕਿਸਾਨ ਏਕਤਾ ਚੈਨਲ ਵੀ ਸ਼ੁਰੂ ਕੀਤੀ। ਉਹਦੇ ਪਿੱਛੇ ਸਭ ਤੋਂ ਵੱਡੀ ਵਜ੍ਹਾ ਇਹ ਸੀ ਕਿ ਸਿਰਫ ਇੱਕ ਹਫ਼ਤੇ ਤੱਕ ਇੰਡੀਆ ਦਾ ਜਿਹੜਾ ਵੱਡਾ ਕੈਪੀਟਲਿਸਟ ਬੈਕ ਮੀਡੀਆ ਹੈਗਾ, ਉਹਨਾਂ ਨੇ ਇਹ ਪ੍ਰਚਾਰ ਸ਼ੁਰੂ ਕਰਤਾ ਸੀਗਾ ਸਾਰੇ ਪੰਜਾਬੀਆਂ ਦੇ ਵਿੱਚ ਅਤੇ ਸਾਰੇ ਹਰਿਆਣੀਆਂ ਦੇ ਵਿੱਚ ਫਰਕ ਪਾਉਣ ਵਾਸਤੇ, ਔਰ ਉੱਥੇ ਸਿੱਖ ਆਪਣੇ ਧਰਮਾਂ ਦੇ ਵਿੱਚ ਫਰਕ ਪਾਉਣ ਵਾਸਤੇ, ਅਤੇ ਵੱਖ ਵੱਖ ਸਟੇਟਾਂ ਦੇ ਜਿਹੜੇ ਲੋਕ ਇਕੱਤਰ ਹੋ ਸਨ, ਕਿਸਾਨ ਇਕੱਤਰ ਹੋ ਰਹੇ ਸਨ, ਉਹਨਾਂ ਵਿੱਚ ਫਰਕ ਪਾਉਣ ਵਾਸਤੇ ਬਹੁਤ ਵੱਡਾ ਪ੍ਰਚਾਰ ਆਰੰਭ ਦਿੱਤਾ ਸੀ। ਅਤੇ ਉਹਦੇ ਵਿੱਚ ਅਗਰ ਕਿਸਨੇ ਸਭ ਤੋਂ ਵੱਡਾ ਯੋਗਦਾਨ ਪਾਇਆ ਹੈਗਾ ਅਤੇ ਉਹ ਆਪਣਾ ਪੰਜਾਬ ਦਾ ਪੰਜਾਬੀ ਮੀਡੀਆ ਜਿਹੜਾ ਉੱਥੇ ਲੋਕਲ ਹੈ, ਆਪਾਂ ਸਾਰੀਆਂ ਚੈਨਲਾਂ ਦੇ ਨਾਂ ਨਹੀਂ ਲੈਂਦੇ, ਆਪਾਂ ਨੂੰ ਪਤਾ, ਆਪਾਂ ਦੇਖਦੇ ਹੈਗੇ ਹਾਂ, ਪੰਜਾਬ ਦਾ ਰੀਜਨਲ ਮੀਡੀਆ ਅਤੇ ਉਹਦੇ ਨਾਲ ਜਿਹੜਾ ਵਿਦੇਸ਼ਾਂ ਦੇ ਵਿੱਚੋਂ ਆਪਣਾ ਇੱਥੇ ਦੀਆਂ ਚੈਨਲਾਂ, ਕੈਨੇਡਾ ਦੀਆਂ, USA ਦੀਆਂ ਅਤੇ ਕੁਛ ਹੋਰ ਵੀ ਆਪਣੇ ਸਾਧਨ ਹੈਗੇ ਆ ਬਾਕੀ ਮੁਲਕਾਂ ਦੇ ਵਿੱਚ ਜਿੱਥੇ ਆਪਣੇ ਲੋਕ ਵੱਸਦੇ ਆ, ਉਹਨਾਂ ਸਾਰਿਆਂ ਨੇ ਹੀ ਗਰਾਊਂਡ ਤੋਂ ਇਸ ਕਿਸਮ ਦੀ ਰਿਪੋਰਟਿੰਗ ਸ਼ੁਰੂ ਕਰ ਦਿੱਤੀ ਜਿਹਦੇ ਨਾਲ ਕਿਸਾਨਾਂ ਦੇ ਆਪਣੇ ਬਲਬਲੇ, ਜਿਸ ਹਾਲਤ ਦੇ ਵਿੱਚ ਉਹ ਦਿੱਲੀ ਪਹੁੰਚੇ, ਜੋ ਪਿਛਲੇ 5-6 ਮਹੀਨਿਆਂ ਦੇ ਵਿੱਚ ਹੋਇਆ, ਜਿਹਨਾਂ ਹਾਲਤਾਂ ਦੇ ਵਿੱਚ ਉਹ ਲੰਘ ਕੇ ਆਏ, ਉਹ ਸਾਰੇ ਪੇਸ਼ ਕਰਨੇ ਸ਼ੁਰੂ ਕਰਤੇ। ਔਰ ਇਸ ਤੋਂ ਵੀ ਵੱਡੀ ਗੱਲ, ਜਿਵੇਂ ਇਲਾਮਾ ਇਕਬਾਲ ਨੇ ਕਿਹਾ ਨਾ, ਫਿਰ ਉੱਠੀ ਆਖਰ ਸਦਾ ਤੌਹੀਦ ਕੀ ਪੰਜਾਬ ਸੇ, ਹਿੰਦ ਕੋ ਇੱਕ ਮਰਦੇ ਕਾਨੂੰਨ ਨੇ ਜਗਾਇਆ ਖੁਆਬ ਸੇ, ਗੁਰੂ ਨਾਨਕ ਸਾਹਿਬ ਦੀ ਗੱਲ ਕਰ ਰਿਹਾ ਹੈ। ਜਿਵੇਂ ਗੁਰੂ ਨਾਨਕ ਸਾਹਿਬ ਨੇ ਸਾਰੀ ਲੋਕਾਈ ਨੂੰ, ਸਾਰੇ ਹਿੰਦੁਸਤਾਨ ਦੇ ਲੋਕਾਂ ਨੂੰ ਜਗਾ ਦਿੱਤਾ ਸੀਗਾ, ਇਸੇ ਤਰ੍ਹਾਂ ਹੀ ਪੰਜਾਬ ਦੀ ਕਿਸਾਨੀ ਨੇ ਸਾਰੇ ਹਿੰਦੁਸਤਾਨ ਦੀ ਕਿਸਾਨੀ ਨੂੰ ਜਗਾ ਦਿੱਤਾ। ਕਿ ਜੇ ਆਪਾਂ ਮਿਸਾਲ ਦੇ ਤੌਰ 'ਤੇ ਲਈਏ, ਇਹੋ ਹੀ ਗੱਲ ਸਿਰਫ ਵੀ ਜਿਸ ਭਾਅ 'ਤੇ ਪੰਜਾਬ ਅਤੇ ਹਰਿਆਣੇ ਅਤੇ ਵੈਸਟ UP ਦੇ ਵਿੱਚ, ਕੁਝ ਰਾਜਸਥਾਨ ਦੇ ਵਿੱਚ ਕਣਕ ਦੇ ਝੋਨਾ ਖਰੀਦੇ ਜਾਂਦੇ ਆ, ਜੇ ਇਸੇ ਭਾਅ 'ਤੇ ਸਾਰੇ ਹਿੰਦੁਸਤਾਨ ਦੇ ਵਿੱਚੋਂ ਇਹ ਫਸਲਾਂ ਖਰੀਦੀਆਂ ਜਾਣ ਅਤੇ ਸਾਰੇ ਹਿੰਦੁਸਤਾਨ ਦੇ ਜਿਹੜੇ ਕਿਸਾਨ ਆ ਉਹ ਖੁਸ਼ਹਾਲ ਹੋ ਸਕਦੇ ਆ। ਕਿਉਂਕਿ ਹੋਰ ਇਹ ਰਿਹਾ ਸੀਗਾ ਕਿ ਸਾਰੇ ਹਿੰਦੁਸਤਾਨ ਦੇ ਵਿੱਚ ਜੋ ਅਨਾਜ ਜਿਸ ਭਾਅ ਅਸੀਂ ਵੇਚਦੇ ਹੈਗੇ ਆ ਫੂਡ ਕਾਰਪੋਰੇਸ਼ਨ ਆਫ ਇੰਡੀਆ ਨੂੰ, ਉਹ ਤੋਂ ਅੱਧੇ ਤੋਂ ਵੀ ਘੱਟ ਮੁੱਲ ਤੋਂ ਬਾਹਰੋਂ ਖਰੀਦਿਆ ਜਾਂਦਾ ਸੀਗਾ। ਹੁੰਦਾ ਕੀ ਸੀਗੀ, ਹਿੰਦੁਸਤਾਨ ਦੇ ਵੱਡੇ ਵਪਾਰੀ ਉਹੀ ਅਨਾਜ ਹਰਿਆਣੇ ਦੇ ਪੰਜਾਬ ਦੇ ਵਿੱਚ ਲਿਆ ਕੇ ਵੇਚ ਕੇ ਮੁਨਾਫਾ ਕਰਵਾ ਰਹੇ ਸੀ, ਅਤੇ ਆਪਣੇ ਜਿਹੜੇ ਕਿਸਾਨ ਲੀਡਰ ਹੈਗੇ ਆ, ਅਤੇ ਦੂਜੀ ਗੱਲ ਜਥੇਬੰਦੀਆਂ ਦੀ ਡਾਕਟਰ ਗੁਰਨਾਮ ਸਿੰਘ ਹੋਰਾਂ ਨੇ ਕੀਤੀ ਸੀਗੀ,
ਆਪਣੀਆਂ ਜਥੇਬੰਦੀਆਂ ਨੇ ਇਹਨਾਂ ਗੱਲਾਂ ਤੇ ਇੰਨੀ ਜਾਗਰਤੀ ਨਾਲ ਪਹਿਰਾ ਦਿੱਤਾ ਕਿ ਪਿਛਲੀਆਂ ਮੀਟਿੰਗਾਂ ਦੇ ਵਿੱਚ ਭਾਰਤ ਸਰਕਾਰ ਦੇ ਨੁਮਾਇੰਦਿਆਂ ਨੂੰ ਤੇ ਮਿਨਿਸਟਰ ਨੂੰ ਇਹ ਬਿਲਕੁਲ ਜਾਗਰਤ ਕਰਤਾ ਕਿ ਜਿਨ੍ਹਾਂ ਕਾਨੂੰਨਾਂ ਦੀ ਤੁਸੀਂ ਗੱਲ ਕਰਦੇ ਆ ਉਹਨਾਂ ਦੇ ਕਾਨੂੰਨ ਦੇ ਤਹਿਤ ਆਲਰੇਡੀ ਹੁਣੇ ਸਮਗਲਿੰਗ ਸ਼ੁਰੂ ਹੋ ਚੁੱਕੀ ਆ ਕਿ ਤੁਹਾਡੇ ਕਾਨੂੰਨ ਦਾ ਸਹਾਰਾ ਲੈ ਕੇ ਪੰਜਾਬ ਤੇ ਹਰਿਆਣਾ ਦੇ ਵਿੱਚ ਬਿਹਾਰ ਯੂਪੀ ਤੇ ਹੋਰਨਾਂ ਸੂਬਿਆਂ ਦੇ ਵਿੱਚੋਂ ਜਿਹੜੇ ਸਮਗਲਰ ਵਪਾਰੀ ਹਨ ਉਹ ਲਿਆ ਕੇ ਆਪਣਾ ਝੋਨਾ ਵੇਚਣ ਲੱਗ ਪਏ ਹਨ ਕਿ ਜਿਹੜਾ ਝੋਨਾ ਉਹ 1300 ਰੁਪਏ ਨੂੰ ਖਰੀਦੇ ਆ ਤੇ ਇੱਥੇ ਲਿਆ ਕੇ 1900 ਦਾ ਵੇਚ ਰਹੇ ਹਨ ਤੇ ਨਾ ਜਾਲੀ ਲਿਖ ਰਹੇ ਪੰਜਾਬ ਦੇ ਕਿਸਾਨਾਂ ਦੇ ਜਾਂ ਮਤਲਬ ਪੇਸ਼ ਸ਼ੈਦਰਾਂ ਦੇ ਤੇ ਜਾਂ ਹਰਿਆਣਵੀ ਦੇ ਜਿਹੜੀ ਮਤਲਬ ਕਿ ਇਸ ਹੱਦ ਤੱਕ ਆਪਣੇ ਕਿਸਾਨ ਆਗੂਆਂ ਨੇ ਡਿਟੇਲ ਦੇ ਵਿੱਚ ਕੰਮ ਕੀਤਾ ਪਰ ਆਪਣਾ ਵਿਸ਼ਾ ਇਹ ਥੋੜ੍ਹਾ ਘੱਟ ਹੈਗਾ ਆਪਾਂ ਵਿਸ਼ਾ ਥੋੜ੍ਹਾ ਜਿਹਾ ਵੱਖਰਾ ਤੇ ਜਿਹੜੇ ਮੌਜੂਦਾ ਹਾਲਤ ਹੈ ਉਹਦੇ ਵੱਲੋਂ ਲਿਜਾਣਾ ਹੈਗਾ ਇਸ ਵੇਲੇ ਸਭ ਤੋਂ ਵੱਡਾ ਜਿਹੜਾ ਚੈਲੇਂਜ ਕਿਸਾਨ ਜਥੇਬੰਦੀਆਂ ਨੇ ਸਾਡੇ ਸਾਹਮਣੇ ਪੇਸ਼ ਕੀਤਾ ਹੈਗਾ ਉਹਨਾਂ ਨੇ 30 ਜਾਂ 32 ਜਥੇਬੰਦੀਆਂ ਨੇ ਪੰਜਾਬ ਦੀਆਂ ਨੇ ਇਹ ਸਾਬਤ ਕਰਤਾ ਕਿ ਜਿਵੇਂ ਸਿੱਖ ਮਿਸਲਾਂ ਨੇ 18ਵੀਂ ਸਦੀ ਦੇ ਵਿੱਚ ਵੱਖ ਵੱਖ ਹੁੰਦੇ ਵੀ ਜਦੋਂ ਮੁਗਲਾਂ ਦੇ ਨਾਲ ਮੁਕਾਬਲਾ ਕਰਦੇ ਸੀ ਦੁਸ਼ਮਣਾਂ ਦੇ ਨਾਲ ਮੁਕਾਬਲਾ ਕਰਦੇ ਸੀ ਅੰਦਰੂਨੀ ਤੇ ਬੈਰੂਨੀ ਆਫਤਾਂ ਆਉਂਦੀਆਂ ਸਾਰੇ ਇਕੱਠੇ ਹੁੰਦੇ ਸਨ ਸਾਡੀਆਂ 30-32 ਕਿਸਾਨ ਜਥੇਬੰਦੀਆਂ ਉਹਨਾਂ ਦਾ ਰਾਜਨੀਤਿਕ ਪਿਛੋਕੜ ਉਹਨਾਂ ਦੀ ਭਾਵਨਾ ਉਹਨਾਂ ਦੀ ਆਈਡੀਓਲੋਜੀ ਉਹਨਾਂ ਦੀ ਵਿਚਾਰਧਾਰਾ ਉਹਨਾਂ ਦੀ ਅਫੀਲੀਏਸ਼ਨ ਜੋ ਵੀ ਸੀਗੀ ਪਰ ਉਹਨਾਂ ਨੇ ਕਿਸਾਨ ਮਸਲਿਆਂ ਨੂੰ ਸਾਹਮਣੇ ਰੱਖਦਿਆਂ ਇਕੱਲੇ ਪੰਜਾਬ ਦੇ ਨੂੰ ਨਾਲ ਹਰਿਆਣਾ ਵੀ ਨਾਲ ਸਾਰੇ ਹਿੰਦੁਸਤਾਨ ਦੇ ਕਿਸਾਨੀ ਦੇ ਮਸਲਿਆਂ ਨੂੰ ਸਾਹਮਣੇ ਰੱਖਦਿਆਂ ਉਹਨਾਂ ਨੇ ਮੁੱਖ ਤੌਰ 'ਤੇ ਬਿਲਕੁਲ ਏਕਤਾ ਕਰਕੇ ਮਿਸਲਾਂ ਤੋਂ ਇਤਿਹਾਸਿਕ ਤੌਰ 'ਤੇ ਮਿਸਲਾਂ ਦੇ ਕਾਰਨਾਮਿਆਂ ਤੋਂ ਸਿੱਖ ਕੇ ਉਹ ਜਿਹੜੀ ਏਕਤਾ ਸੀਗੀ ਉਹਨੂੰ ਮੁੜ ਕੇ ਜਾਗਰ ਕੀਤਾ ਕਿ ਜਿਵੇਂ ਆਪਣੀਆਂ ਮਿਸਲਾਂ ਨੇ ਵੱਖ ਵੱਖ ਸੀਗੀਆਂ ਪਰ ਜਦੋਂ ਹਮਲੇ ਹੁੰਦੇ ਸੀ ਅੰਦਰੂਨੀ ਆਫਤਾਂ ਆਉਂਦੀਆਂ ਸਾਰੇ ਇਕੱਠੇ ਸੀਗੇ ਇਸੇ ਤਰ੍ਹਾਂ ਹੀ ਆਪਣੀਆਂ ਕਿਸਾਨ ਜਥੇਬੰਦੀਆਂ ਨੇ ਏਕਤਾ ਦਾ ਸਬੂਤ ਦਿੱਤਾ ਔਰ ਮੈਂ ਸਮਝਦਾ ਵੀ ਹਿੰਦੁਸਤਾਨ ਦੇ ਵਿੱਚ ਵੀ ਅਤੇ ਵਿਦੇਸ਼ਾਂ ਦੇ ਵਿੱਚ ਵੀ ਹਿੰਦੁਸਤਾਨ ਮੈਂ ਸ਼ਬਦ ਜਾਣ ਕੇ ਵਰਤਿਆ ਹੈਗਾ ਕਿਉਂਕਿ ਗੁਰੂ ਨਾਨਕ ਸਾਹਿਬ ਨੇ ਹਿੰਦੁਸਤਾਨ ਨੂੰ ਵਰਤਿਆ ਹੈਗਾ ਔਰ ਗੁਰੂ ਨਾਨਕ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਸਿਰਫ ਦੋ ਹੀ ਸ਼ਬਦ ਆਉਂਦੇ ਹੈਗੇ ਦੋ ਜਗ੍ਹਾ ਹਿੰਦੁਸਤਾਨ ਦੇ ਉਹਦਾ ਭਾਵ ਸਿਰਫ ਇਹ ਹੈਗਾ ਵੀ ਜਿੱਥੇ ਸਾਰੀ ਲੁਕਾਈ ਦਾ ਸਵਾਲ ਆ ਉੱਥੇ ਇਸ ਖਿੱਤੇ ਦੇ ਜਿਹੜੇ ਲੋਕ ਆ ਉਹਨਾਂ ਦੇ ਨਾਲ ਵੀ ਗੁਰੂ ਨਾਨਕ ਸਾਹਿਬ ਨੇ ਆਪਣਾ ਜਿਹੜਾ ਵਾਰਤਾਲਾਪ ਰੰਭਿਆ ਆਪਣੇ ਅਰਦਾਸੀਆਂ ਰਾਹੀਂ ਵੱਖ ਵੱਖ ਜਵਾਨਾਂ ਦੇ ਵਿੱਚ ਵੀ ਸਾਰਿਆਂ ਨਾਲ ਆਪਣਾ ਸੰਵਾਦ ਕਾਇਮ ਕੀਤਾ ਇਸੇ ਤਰ੍ਹਾਂ ਹੀ ਕਿਸਾਨਾਂ ਨੇ ਜੇ ਆਪਾਂ ਦੇਖੀਏ ਮੀਡੀਏ 'ਤੇ ਉਹ ਪੰਜਾਬੀ ਵੀ ਬੋਲਦੇ ਬੜੀ ਵਧੀਆ ਉਹ ਹਿੰਦੀ ਵੀ ਬੜੀ ਬੋਲਦੀ ਆ ਉਹਨਾਂ ਨੇ ਆਪਣੇ ਵਿੱਚ ਇਸ ਕਿਸਮ ਦਾ ਵੀ ਸ਼ਮੂਲੀਅਤ ਕੀਤੀ ਹੈ ਜਿਹੜੇ ਅੰਗਰੇਜ਼ੀ ਵੀ ਬੋਲਦੇ ਆ ਔਰ ਜਿਸ ਲੈਵਲ 'ਤੇ ਗੱਲ ਕਰਨੀ ਚਾਹੁੰਦੀ ਹੈ ਚਾਹੀਦੀ ਹੈ ਉਸੇ ਲੈਵਲ 'ਤੇ ਉਹ ਗੱਲ ਕਰਦੇ ਹੈਗੇ ਆ ਚਾਹੇ ਮੀਡੀਆ ਨੇ ਕਰਨੀ ਹੋਵੇ ਚਾਹੇ ਮਿਨਿਸਟਰਾਂ ਨੇ ਕਰਨੀ ਅਤੇ ਚਾਹੇ ਸਿਵਲ ਸਰਵੈਂਟਾਂ ਨੇ ਕਰਨੀ ਹੈ ਅਤੇ ਹੁਣ ਕਿਉਂਕਿ ਲੋੜ ਪਈ ਤਾਂ ਉਹਨਾਂ ਨੇ ਆਪਣੇ 4 ਸੁਪਰੀਮ ਕੋਰਟ ਦੇ ਵਕੀਲਾਂ ਦੀ ਟੀਮ ਵੀ ਜੋੜ ਲਈ ਹੈਗੀ ਆ ਅਤੇ ਅੱਜ ਇਹ ਗੌਰਮੈਂਟ ਦਾ ਸੁਨੇਹਾ ਵੀ ਆ ਗਿਆ ਵੀ ਅਸੀਂ ਦੁਬਾਰਾ ਜਿਹੜੀ ਮੀਟਿੰਗਾਂ ਸ਼ੁਰੂ ਕਰਨੀ ਚਾਹੁੰਦੇ ਇਸ ਪਾਸੇ ਨੂੰ ਗੱਲ ਤੁਰ ਰਹੀ ਹੈ ਪਰ ਆਪਾਂ ਏਜੰਡੇ ਅੱਜ ਦੇ ਆਈਏ ਭਾਈ ਰਘਵੀਰ ਸਿੰਘ ਹੋਰਾਂ ਨੇ ਕਿਹਾ ਸੀਗਾ ਕਿ ਆਪਾਂ ਇਕੱਠੇ ਹੋ ਕੇ ਜਿਹੜਾ ਕਿਸਾਨੀ ਮੁਲਕ 'ਚ ਚੱਲ ਰਿਹਾ ਅਤੇ ਅਸੀਂ ਪੰਥਕ ਤੌਰ 'ਤੇ ਉਹ ਸਾਰੀਆਂ ਰੂਹਾਂ ਨੂੰ ਆਪਣੀ ਸ਼ਰਧਾਂਜਲੀਆਂ ਭੇਟ ਕਰਨੀਆਂ ਜਿਹਨਾਂ ਨੇ ਆਪਣੀਆਂ ਜਾਨਾਂ ਸਮਰਪਿਤ ਕਰਤੀਆਂ ਇਸ ਸੰਘਰਸ਼ ਨੂੰ ਉਹਦੇ ਵਿੱਚ ਆਪਾਂ ਨੂੰ ਪਤਾ ਸਿੱਖ ਤਾਂ ਮੈਜੋਰਿਟੀ ਹੈ ਹੀ ਕਿਸਾਨੀ ਉਹ ਕਿਸਾਨ ਸ਼ਾਮਿਲ ਹੈ ਸਿੱਖ ਉਹਦੇ ਵਿੱਚ ਹਿੰਦੂ ਵੀ ਸ਼ਾਮਿਲ ਆ ਉਹਦੇ ਵਿੱਚ ਮੁਸਲਮਾਨ ਵੀ ਸ਼ਾਮਿਲ ਹੈ ਪੰਜਾਬ ਦੇ ਜਿਹਨਾਂ ਨੇ ਆਪਣੀ ਜਾਨ ਦਿੱਤੀ ਹੈਗੀ ਆ ਸੋ ਇਸ ਕਰਕੇ ਆਪਾਂ ਜਿਵੇਂ ਗੁਰੂ ਗ੍ਰੰਥ ਸਾਹਿਬ ਦੇ ਆਉਂਦਾ ਹੈਗਾ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਵੀ ਇਸ ਮਨ ਕੋ ਖੋਜੋ ਪਾਈ ਤਨ ਵਿਕਸੇ ਮਨ ਕਹਾਂ ਗਵਾਈ ਤਨ ਤਾਂ ਉਹਨਾਂ ਦਾ ਗਿਆ ਪਰ ਉਹਨਾਂ ਦਾ ਜਿਹੜਾ ਮਨ ਆ ਉਹ ਸਾਰੀ ਕਿਸਾਨੀ ਸਾਰੀ ਲੁਕਾਈ ਅਤੇ ਸਾਰੇ ਲੋਕਾਂ ਦੇ ਵਿੱਚ ਵਿਕਸ ਰਿਹਾ ਹੈਗਾ ਆਪਣੇ ਉਹਨਾਂ ਦੀ ਜਿਹੜੀ ਰੂਹ ਹੈਗੀ ਆ ਉਹਨਾਂ ਦੇ ਜਿਹੜੇ ਵਿਚਾਰ ਆ ਉਹਨਾਂ ਦਾ ਜਿਹੜੇ ਸੰਘਰਸ਼ ਦਾ ਮਾਦਾ ਸੀਗਾ ਉਹ ਐਸੇ ਤਰੀਕੇ ਸਮਾ ਰਿਹਾ ਹੈਗਾ ਕਿ ਲੋਕਾਂ ਦੇ ਵਿੱਚ ਜੋਸ਼ ਲੋਕਾਂ ਦੇ ਵਿੱਚ ਸਵੈ ਵਿਸ਼ਵਾਸ ਅਤੇ ਲੋਕਾਂ ਦੇ ਵਿੱਚ ਜਿਹੜੀ ਜਿੱਦੀ ਭਾਵਨਾ ਉਹ ਪਹਿਲਾਂ ਨਾਲੋਂ ਵੀ ਪ੍ਰਬਲ ਹੋ ਗਈ ਸੋ ਇਸ ਕਰਕੇ ਆਪਾਂ ਇਹ ਅਰਦਾਸ ਵੀ ਕਰਦੇ ਹਾਂ ਅਤੇ ਆਸ ਵੀ ਕਰਦੇ ਹਾਂ ਕਿ ਜਿਹਨਾਂ ਜਾਨਾਂ ਜਿਹੜੀਆਂ ਜਾਨਾਂ ਗਈਆਂ ਜਿਹਨਾਂ ਨੇ ਆਪਣੇ ਜੀਵਨ ਕੁਰਬਾਨ ਕੀਤੇ ਹੈਗੇ ਆ ਵਿੱਚ ਬੀਬੀਆਂ ਵੀ ਅਤੇ ਆਪਣੇ ਭਾਈ ਵੀ ਭਰਾ ਵੀ ਉਹਨਾਂ ਜਿਹੜੀਆਂ ਜਾਨਾਂ ਉਹਨਾਂ ਦੀਆਂ ਕੁਰਬਾਨੀਆਂ ਬਿਲਕੁਲ ਸਫਲ ਹੋਣ ਔਰ ਹਰ ਹਿੱਲੇ ਸਫਲ ਹੋਣਗੀਆਂ ਜਿਵੇਂ ਮਤਲਬ ਕਿ ਡਾਕਟਰਾਂ ਨੇ ਪਹਿਲਾਂ ਗੁਰਨਾਮ ਸਿੰਘ ਹੋਰਾਂ ਨੇ ਕਿਹਾ ਸੀਗਾ ਇਹ ਦਰਅਸਲ ਇਹ ਜਿਹੜਾ ਸੰਘਰਸ਼ ਹੈਗਾ ਇਸ ਸੰਘਰਸ਼ ਨੇ ਪੰਜਾਬ ਨੂੰ
ਪੰਜਾਬੀਆਂ ਨੂੰ ਸਿੱਖਾਂ ਨੂੰ ਬਲਕਿ ਸਾਰੇ ਧਰਮਾਂ ਦੇ ਪੰਜਾਬੀਆਂ ਨੂੰ ਮੁੜ ਕੇ ਜਾਗਰਤ ਕਰਦਾ ਹੈ। ਆਪਾਂ ਨੂੰ ਪਤਾ ਕਿ 1947 ਦੇ ਵਿੱਚ ਜਿਸ ਤਰ੍ਹਾਂ ਪੰਜਾਬ ਦੀ ਤਬਾਹੀ ਹੋਈ ਉਸ ਇਤਿਹਾਸ ਵੱਲ ਆਪਾਂ ਨਹੀਂ ਜਾਂਦੇ, ਆਪਾਂ ਨੂੰ ਪਤਾ ਹੈਗਾ ਸਾਰਾ। ਉਸ ਤੋਂ ਬਾਅਦ ਪੰਜਾਬੀ ਸੂਬੇ ਦੇ ਮੋਰਚੇ ਲੱਗੇ, ਉਹਦੇ ਵਿੱਚ ਕੋਈ ਪ੍ਰਾਪਤੀਆਂ ਵੀ ਹੋਈਆਂ ਅਤੇ ਕੋਈ ਨੁਕਸਾਨ ਵੀ ਹੋਏ। ਉਸ ਤੋਂ ਬਾਅਦ 1984 ਦੀ ਗੱਲ ਪਹਿਲਾਂ ਭਾਈ ਰਵੀ ਸੋਨੀ ਕਰ ਚੁੱਕੇ ਹੈਗੇ ਆ, ਡਾਕਟਰਾਂ ਨੇ ਵੀ ਕੀਤੀ ਹੈਗੀ ਆ, ਉਹਦੇ ਵਿੱਚ ਵੀ ਆਪਾਂ ਨੂੰ ਉਹ ਤੱਕ ਪ੍ਰਾਪਤੀਆਂ ਵੀ ਅਤੇ ਨੁਕਸਾਨ ਵੀ। ਪਰ ਸਭ ਤੋਂ ਵੱਡੀ ਪ੍ਰਾਪਤੀ ਇਹ ਜੀ ਕਿ ਸਿੱਖ ਕੌਮ ਨੂੰ ਆਪਣੀ ਜਿਹੜੀ ਸਵੈ ਪਹਿਚਾਣ ਆ ਉਹ ਸਾਹਮਣੇ ਜਾਗਰਤ ਹੋ ਗਈ ਸੀਗੀ, ਪੰਜਾਬ ਦੇ ਵਿੱਚ ਵੀ ਔਰ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਵੀ। ਜਿਹੜਾ ਕਿਸਾਨੀ ਮੋਰਚਾ ਆ ਇਹਦੀ ਸਭ ਤੋਂ ਵੱਡੀ ਜਿਹੜੀ ਪ੍ਰਾਪਤੀ ਹੈਗੀ ਉਹ ਇਹ ਹੈਗੀ ਆ, ਉਹ ਪੰਜਾਬੀਅਤ ਨੂੰ ਸਭ ਨੇ ਸਾਹਮਣੇ ਲਿਆ ਤਾ ਵੀ ਪੰਜਾਬੀਅਤ ਕੌਮ ਨੂੰ, ਪੰਜਾਬ ਦੇ ਲੋਕ ਚਾਹੇ ਉਹ ਸਿੱਖ ਆ, ਚਾਹੇ ਉਹ ਹਿੰਦੂ ਆ, ਚਾਹੇ ਉਹ ਮੁਸਲਮਾਨ ਆ, ਚਾਹੇ ਉਹ ਕ੍ਰਿਸਚਨ ਆ, ਚਾਹੇ ਕਿਸੇ ਵੀ ਤੁਹਾਨੂੰ ਮੰਨਦੇ ਜਾਂ ਨਹੀਂ ਮੰਨਦੇ, ਸਾਰਿਆਂ ਦੇ ਜਿਹੜੇ ਹਿੱਤ ਆ ਉਹ ਪੰਜਾਬ ਦੀ ਕਿਸਾਨੀ ਨੇ ਸਾਹਮਣੇ ਲਿਆ ਕੇ ਪੇਸ਼ ਕਰਦੇ ਆ। ਜਿਹੜਾ ਪੰਜਾਬ ਨੂੰ ਹਰ ਸਾਲ ਕੋਈ ਲੱਖ ਕਰੋੜ ਰੁਪਏ ਦਾ ਅਨਾਜ ਆਪਾਂ ਪੈਦਾ ਕਰਕੇ ਫੂਡ ਕਾਰਪੋਰੇਸ਼ਨ ਆਫ ਇੰਡੀਆ ਨੂੰ ਵੇਚਦੇ ਹਾਂ, ਉਹ ਇਸ ਵੇਲੇ ਖਤਰੇ ਦੇ ਵਿੱਚ ਹੈਗਾ। ਉਹ ਜਿਹੜਾ ਖਤਰਾ ਆ ਉਹ ਇਕੱਲਾ ਕਿਸਾਨੀ ਵਾਸਤੇ ਨਹੀਂ, ਉਹ ਜਿਹੜਾ ਖਤਰਾ ਆ ਉਹ ਆੜ੍ਹਤੀਆਂ ਵਾਸਤੇ ਵੀ, ਟ੍ਰੇਡਰ ਵਾਸਤੇ ਵੀ, ਦੁਕਾਨਾਂ ਵਾਲਿਆਂ ਵਾਸਤੇ ਵੀ, ਮਜ਼ਦੂਰਾਂ ਵਾਸਤੇ ਵੀ, ਟਰਾਂਸਪੋਰਟਰਾਂ ਵਾਸਤੇ ਵੀ, ਟੈਕਸੀਆਂ ਵਾਲਿਆਂ ਵਾਸਤੇ ਵੀ ਅਤੇ ਪਿੰਡ ਦੀਆਂ ਦੁਕਾਨਾਂ ਵਾਸਤੇ ਵੀ, ਕਿਉਂਕਿ ਉਸੇ ਪੈਸੇ ਦੇ ਨਾਲ ਗਾਂ ਜਿਹੜਾ ਵਪਾਰ ਆ ਉਹ ਮਲਟੀਪਲਾਈ ਹੁੰਦਾ। ਅਤੇ ਇਹਦੇ ਵਿੱਚ ਜਿਵੇਂ ਇਹਨਾਂ ਨੇ ਹੁਕਮ ਕੀਤਾ, ਕੁਛ ਟੈਕਨੀਕਲ ਗੱਲਾਂ ਆਪਾਂ ਕਰ ਲੈਂਦੇ ਹਾਂ ਕਿ ਵੀ ਜਿਹੜੇ ਫਾਰਮੂਲਾਜ ਆ ਇਹ ਦਰਅਸਲ ਇਹ ਕਿਹੜੀ ਬਿਮਾਰੀ ਦਾ ਜੜ ਆ ਅਤੇ ਇਹਦਾ ਇਲਾਜ ਕੀ ਹੋਵੇ। ਆਪਾਂ ਨੂੰ ਇਹ ਪਤਾ ਹੈਗਾ ਕਿ ਇਸ ਵਰ੍ਹੇ ਆਪਾਂ ਸਾਰੇ ਅਜੇ ਵੀ ਭੋਗ ਰਹੇ ਕਿਉਂਕਿ ਅੱਧਾ ਪੰਡਾਲ ਖਾਲੀ ਹੈਗਾ, ਬਲਕਿ ਸਾਰਾ 80% ਪੰਡਾਲ ਖਾਲੀ ਹੈ ਇਸ ਕਰਕੇ ਹੈ ਕਿਉਂਕਿ ਕੋਵਿਡ ਦੀ ਬਿਮਾਰੀ ਮਹਾਂਮਾਰੀ ਕਾਰਨ ਸਾਰੇ ਸੰਗਤਾਂ ਘਰਾਂ ਦੇ ਵਿੱਚ ਆਪਣਾ ਦੇ ਨਾਲ ਜੁੜ ਰਹੀਆਂ ਹੈਗੀਆਂ। ਕੋਵਿਡ ਦਾ ਸੰਕਟ ਅਸੀਂ ਹਜ਼ੂਰ ਸਾਹਿਬ ਸੀਗੇ ਜਦੋਂ ਇਹ ਸ਼ੁਰੂ ਹੋ ਗਿਆ, ਕੁਦਰਤੀ ਸਮੇਂ ਸਿਰ ਵਾਪਸ ਆ ਗਿਆ। ਉਸ ਸਮੇਂ ਤੋਂ ਲੈ ਕੇ ਅੱਜ ਤੱਕ ਸਾਰੇ ਹਿੰਦੁਸਤਾਨ ਦੇ ਵਿੱਚ, ਸਾਰੀ ਦੁਨੀਆਂ ਦੇ ਵਿੱਚ ਇਸ ਸੰਕਟ ਦਾ ਆਪਾਂ ਨੂੰ ਪਤਾ ਹੈ। ਇਸੇ ਸੰਕਟ ਦਾ ਫਾਇਦਾ ਲੈਂਦੇ ਹਨ 6-7 ਮਹੀਨੇ ਪਹਿਲਾਂ, ਬਲਕਿ 8 ਮਹੀਨੇ ਪਹਿਲਾਂ ਗਵਰਨਮੈਂਟ ਆਫ ਇੰਡੀਆ ਨੇ ਆਰਡੀਨੈਂਸ ਜਾਰੀ ਕਰ ਦਿੱਤੇ ਜਿਹਦੇ ਵਿੱਚ ਮੁੱਖ ਤੌਰ 'ਤੇ ਜਿਹੜਾ ਖੇਤੀਬਾੜੀ ਹੈਗਾ ਇਹਦਾ ਵਪਾਰੀਕਰਨ, ਖਾਸ ਕਰਕੇ ਇਹਦਾ ਪ੍ਰਾਈਵੇਟ ਜਿਹੜੀ ਇਹਦਾ ਨਿੱਜੀਕਰਨ ਕਿਵੇਂ ਕੀਤਾ ਜਾਵੇ, ਤਾਂ ਕਿ ਪੰਜਾਬ ਦੇ ਵਿੱਚ ਜਿਹੜਾ ਫੂਡ ਕਾਰਪੋਰੇਸ਼ਨ ਆਫ ਇੰਡੀਆ ਦਾ 75,000 ਕਰੋੜ ਰੁਪਏ ਤੋਂ ਲੈ ਕੇ 1,00,000 ਕਰੋੜ ਰੁਪਏ ਤੋਂ ਉੱਪਰ ਤੱਕ ਪੈਸਾ ਆਉਂਦਾ ਹੈਗਾ ਸਬਸਿਡੀਆਂ ਦੇ ਰੂਪ ਦੇ ਵਿੱਚ ਜਾਂ ਕਿਸੇ ਵੀ ਰੂਪ ਦੇ ਵਿੱਚ, ਉਹ ਜਿਹੜਾ ਪੈਸਾ ਹੈ ਉਹ ਸਰਕਾਰ ਦੀ ਬਜਾਏ ਜਿਹੜੇ ਵਪਾਰੀ ਆ ਉਹ ਇਨਵੈਸਟ ਕਰਨ ਅਤੇ ਉਹਦਾ ਜਿਹੜਾ ਪ੍ਰੋਫਿਟ ਆ ਉਹ ਵਪਾਰੀਆਂ ਨੂੰ ਹੋਵੇ। ਆਪਾਂ ਪੰਜਾਬ ਤੋਂ ਬਹੁਤੇ ਆਏ ਹੈਗੇ ਹਾਂ ਅਤੇ ਪੰਜਾਬ ਦੇ ਵਿੱਚ ਜਿਹੜੇ ਆਪਣੇ ਸਰੋਤੇ ਬਹੁਤ ਸਾਰੇ ਪੰਜਾਬ ਦੇ ਵਿੱਚ ਵੀ ਹੋਣਗੇ, ਆਪਾਂ ਨੂੰ ਸਾਰਿਆਂ ਨੂੰ ਪਤਾ ਵਪਾਰੀ ਉੱਥੇ ਕੀ ਕਰਦੇ ਆ। ਪੰਜਾਬ ਦੇ ਵਿੱਚ ਅਤੇ ਸਾਰੇ ਹਿੰਦੁਸਤਾਨ ਦੇ ਵਿੱਚ ਵਪਾਰੀ ਇਹ ਕਰਦੇ ਆ ਕਿ ਉਹਨਾਂ ਨੇ ਕੋਈ ਵੀ ਜਿਣਸ ਹੈ, ਕੋਈ ਵੀ ਫਸਲ ਹੈ, ਕੋਈ ਵੀ ਪੈਦਾਵਾਰ ਹੈ, ਉਹਨਾਂ ਨੇ ਘੱਟ ਤੋਂ ਘੱਟ ਮੁੱਲ 'ਤੇ ਖਰੀਦਣੀ ਹੈਗੀ। ਜੇ ਗੌਰਮੈਂਟ ਨੇ ਮਿਨੀਮਮ ਪ੍ਰਾਈਸ ਉਹਦੀ ਫਿਕਸ ਨਹੀਂ ਕੀਤੀ ਹੋ, ਉਹਨਾਂ ਨੇ ਉਹ ਖਰੀਦਣੀ ਹੈਗੀ ਹੈ ਜਿਵੇਂ ਦੂਜੇ ਸੂਬਿਆਂ ਦੇ ਵਿੱਚ ਹੋ ਰਿਹਾ, ਚਾਹੇ ਉਹ ਕਣਕ ਹੋਵੇ, ਚਾਹੇ ਉਹ ਝੋਨਾ ਹੋਵੇ, ਚਾਹੇ 23 ਹੋਰ ਫਸਲਾਂ ਜਿਹੜੀਆਂ ਲਿਸਟਡ ਹੈਗੀਆਂ ਉਹ ਹੋਣ, ਉਹ ਘੱਟ ਤੋਂ ਕੋਲ ਘੱਟ ਮੁੱਲਾਂ 'ਤੇ ਖਰੀਦ ਕੇ ਆਪਣੇ ਸਾਈਲੋਜ ਦੇ ਵਿੱਚ, ਆਪਣੇ ਸਟੋਰਾਂ ਦੇ ਵਿੱਚ ਉੱਥੇ ਜਮ੍ਹਾਂ ਕਰਦੇ ਆ, ਜ਼ਖੀਰੇਬਾਜ਼ੀ ਕਰਦੇ ਆ। ਆਪਾਂ ਨੂੰ ਆਮ ਪਤਾ ਹੈਗਾ ਪਿਛਲੇ 2-3-4 ਸਾਲ ਦੇ ਵਿੱਚ ਗੰਢਿਆਂ ਦਾ ਇਸ਼ੂ ਆਪਣੇ ਸਾਹਮਣੇ ਆਉਂਦਾ ਪਿਆਜ਼ ਦਾ, ਕਿ ਮਹਾਰਾਸ਼ਟਰ ਦੇ ਵਿੱਚ ਹੁੰਦਾ ਆ ਅਤੇ ਜਦੋਂ ਮਤਲਬ ਉਹਦੀ ਪੈਦਾਵਾਰ ਹੁੰਦੀ ਆ, ਮਹਾਰਾਸ਼ਟਰ ਦੇ ਕਿਸਾਨਾਂ ਤੋਂ ਉੱਥੇ ਵੀ ਬੜਾ ਸੰਘਰਸ਼ ਚੱਲਿਆ ਸੀਗਾ, ਉਹ ਬਹੁਤ ਘੱਟ ਮੁੱਲ 'ਤੇ ਖਰੀਦਦੇ ਹੈਗੇ ਆ। ਅਤੇ ਜਦੋਂ ਉਹਨਾਂ ਪਤਾ ਲੱਗੇ ਕਿ ਹੁਣ ਲੋੜ ਜਿਹੜੀ ਆ ਉਹ ਵੱਧ ਗਈ ਹੈਗੀ ਆ, ਸਪਲਾਈ ਘੱਟ ਗਈ ਆ, ਫਿਰ ਉਹ ਪਾਪ ਦੁੱਗਣੇ ਤਿੱਗਣੇ ਚੌਗਣੇ ਕਰਕੇ ਉਹ ਮਾਰਕੀਟ ਦੇ ਵਿੱਚ ਲਿਆਉਣ ਲੱਗ ਪੈਂਦੇ ਆ। ਉਹਦਾ ਜਿਹੜਾ ਮੁਨਾਫਾ ਆ ਉਹ ਕਿਸ ਨੂੰ ਹੁੰਦਾ? ਨਾ ਉਹ ਕਿਸਾਨ ਨੂੰ ਹੁੰਦਾ, ਨਾ ਜਿਹੜੇ ਮਜ਼ਦੂਰ ਆਪਣੇ ਕਿਸਾਨਾਂ ਦੇ ਨਾਲ ਜੁੜ ਕੇ ਕੰਮ ਕਰਦੇ, ਨਾ ਉਹਨਾਂ ਨੂੰ ਹੁੰਦਾ, ਅਤੇ ਨਾ ਮਤਲਬ ਕਿ ਜਿਹੜੇ ਆਪਣੇ ਖੇਤੀਬਾੜੀ ਇਲਾਕਿਆਂ ਦੇ ਵਿੱਚ ਲੋਕ ਆਪਣੇ ਕਿੱਤੇ ਕਰਦੇ ਹੈਗੇ ਆ ਉਹਨਾਂ ਨੂੰ ਹੁੰਦਾ, ਉਹਦਾ ਵੱਡੇ ਵਪਾਰੀ ਨੂੰ ਆਉਂਦਾ। ਇਸੇ ਕਰਕੇ ਇਹ ਨਵਾਂ ਜਿਹੜਾ ਸਿਲਸਿਲਾ ਹੈ ਇਹਨਾਂ ਨੇ ਸ਼ੁਰੂ ਕੀਤਾ। ਇਹਨਾਂ ਤਿੰਨਾਂ ਕਾਨੂੰਨਾਂ ਦੇ ਵਿੱਚ ਵਪਾਰੀਕਰਨ ਦੇ ਵਿੱਚ ਇੱਕ ਤਾਂ ਸਭ ਤੋਂ ਵੱਡੀ ਗੱਲ ਇਹ ਹੈਗੀ ਹੈ ਕਿ ਇਹ ਜਿਹੜਾ ਖੇਤੀਬਾੜੀ ਦੇ ਕਾਨੂੰਨ ਆ ਇਹ ਹਿੰਦੁਸਤਾਨ ਦੇ ਸੂਬਿਆਂ ਦਾ ਵਿਸ਼ਾ ਹੈ ਕੰਸਟੀਟਿਊਸ਼ਨ ਦੇ ਮੁਤਾਬਕ। ਇਹਦੇ ਵਿੱਚ ਕੇਂਦਰ ਦਾ ਕੋਈ ਮਤਲਬ ਕਿ ਹਿੱਸਾ ਨਹੀਂ ਹੋਣਾ ਚਾਹੀਦਾ। ਉਹਨੇ ਇਹਨੂੰ ਵਪਾਰ ਦਾ ਨਾਂ ਦੇ ਕੇ ਇਹ ਮਤਲਬ ਕਿ ਲਿਆਉਂਦੇ ਹੈਗੇ ਆ ਕਿ ਇਹ ਵਪਾਰ ਹੈ, ਅਸੀਂ ਖੇਤੀਬਾੜੀ ਦੀ ਗੱਲ ਕਰ ਰਹੇ, ਅਸੀਂ ਖੇਤੀਬਾੜੀ ਦੇ ਵਪਾਰ ਦੀ ਗੱਲ ਕਰ ਰਹੇ ਹਾਂ। ਉਹਦੇ ਵਿੱਚ ਕੀ ਕੀਤਾ
एक तो जरा मंडीकरण तो दूसरा कीमतों का तीसरा कॉन्ट्रैक्ट फॉर्मिंग चौथा मतलब पे जी खरीदो फरोख्त या प्रक्योरमेंट वो ये सारे कानून करके आप बहुत ही डिटेल नहीं जाते क्योंकि 20 मिनटों का समा ज़्यादा नहीं होंगे उस मुख दिया जल्दा वो तीन है फूड कारपोरेशन ऑफ इंडिया जी प्रक्योर करती हैगी है झूने भी तो कणक में भी तो बाकी फसल में भी जिते गौरमेंट कहती है ताकि जो गौरमेंट के सिक्योरिटी जो गोदाम है वह भरे रहन कोई क्राइसिस मुल्क पैदा ना हो फूड कारपोरेशन ऑफ इंडिया गौरमेंट पैसा देती है तो फूड कारपोरेशन खरीदती हैगी है इस कानून के मुताबिक गाह को फूड कारपोरेशन इंडिया की कोई जिम्मेवारी देनी कि वह खरीदो फरोख्त कर या ना कर तो किसानों इन्नी पूरी जागृति है कि जे फूड कारपोरेशन ऑफ इंडिया अनाज खरीदने हट जाए फसल खरीदने ना हट जाए तो जोड़ा प्राइवेट व्यापारी है वह हट जाए तो चाहे अब गौरमेंट ये कहती है भी एम एस पी घट्टो घट्ट जो समर्थन प्राइस है वह पहला भी सी हूँ भी है तो अगह भी रहेगा सौ बारी कही जान जो कानून का हिस्सा नहीं तो जोड़े प्राइवेट व्यापारी है वह अपनी मर्जी न खरीदे अपनी मर्जी के बेचणगे अपनी मर्जी में जिते मर्जी ले जाए या ना ले जाए होगा कि वह प्राइसा घटाएंगे प्राइसा घटाने का असर की पेगा जोड़े किसान है खेती करते हैं उन्होंने जोड़े खर्चे आ उत्थे रहेंगे तो उन्होंने आमदन होर घट जाएगी हूँ ही आपको पता है भी आम किसान जैसे करजा कहना आप सारे पंजाब तो आए अपने रिश्तेदार अपने परिवार के मैंबर है सूँ पता उत्थे की हालत हैगी है उस दिन 10-10 लाख रुपया हरेक किसान की अपने लिमिट बनाई है तो वह करजे से चलाते हैं तो वो जो पैसा है वह वधी जाना करजा तो दूजे पास जी आमदन है वह घटी जानी है तो उस होगा कि कल उ जमीन उही जो कॉन्ट्रैक्ट फार्मर थोड़ा कहेंगे चलो जमीन तुम लिख दौ तो असं थोड़ा पैसा इन्हें दे दें यद मतलब कि वह जो पैसा थोड़ा देता होना थोड़ा हो सकता कर्जा लै जाए कुछ बच भी जाए हो सकता तुम घर ला लो कार बना लो या कुछ भी कर लो जमीन उत्तर चलता ही है तो थोड़े पल्ले की रह गया कुछ नहीं तुम बीजमीने बेजमीने बन गए और बेजमीने बनने गांह अपने बच्चे उन्होंने बच्चे गांह जीडिया पुश्तें हैं उन्होंने जो बाबा बंदा सिंह बहादुर ने किया जगीरदार तो लैन लैके तो जोड़े सिख श्रद्धालु से चाहे वह किसी भी पिछोकड़े से उन्होंने बन दतियां वो जी जमीन मुड़ के फिर इजारेदार खाते चल जाएंगे सो इस करके अपने जोड़े जिमीदार है जो अपने किसान जथेबंद जो किसान आगू आ इतिहासक तौर पर वो इन्ने जागृत हैगे है उन्होंने इन्नी सूझ हैगी है उन्होंने अज तो भी 6 महीने पहला सारिया राजनीतिक पार्टियां पंजाब दी भी पंजाब तो बहर भी उन्होंने कल कल मीटिंग करके उन्होंने बिल्कुल जागृत किया कि आह कानून आ रहा है यदा आह असर पैना कि थोड़े पास जरा अपने मंडी बोर्डा पैसा आता है मंडिया तो वह भी आना हट जाना भी थोड़ी भी नाल जी रेवेन्यू के कटौती आनी है तो जिमीदार ने भी नुकसान होना तुम जाग जागो तो आपको पता है पिछले 6 महीने के अपन राजनीतिक पार्टियां किनिया जागियां जो किसानों ने अपना मोर्चा इस पद्धर से लै गया कि कल पंजाब के लोग नहीं गां हरियाणा के लोग यूपी राजस्थान तो हम तमिलनाडु उड़ीसा बंगाल सारे हिंदुस्तान के किसान जोड़े है वह जाग पे आ तो ये पंजाब के जोड़े राजनीतिक लोग आना हम जागृत आई है भी असी भी अपना जो रोल अदा करिए हम सवाल इन्होंने वास्ते सब तो वाला चैलेंज यह हैगा जे किसानों 30-32 जथेबंदियां इकट्ठिया होकर पंजाब वास्ते किसानी वास्ते अपना संघर्ष करते हैं इम्तिहान हूँ यह हैगा भी जे वध नहीं तो घट्टो घट प्रोग्राम से पंजाब के जोड़े वे मसले हैं मिसाल के तौर पर फैडरलिज्म का मसला पहला तो चलता है आनंदपुर साहब के मते तो चलता हूँ तक चलता है पंजाबी सूबे के समय तो चलता आया है अपने जोड़े पंजाबी बोलते इलाके का मसला चलता है पानिया के मसले चलते हैं भाषा के मसले चलते रहे सारे मसले साढ़े लटते हैं तो हम किसानी का जो वाला मसला नवा आया ये भी जमा कर लो और ये जोड़े सारे मसले है इन्होंने किड़ा पंजाबी है हम तो बीजेपी भी तो पंजाब की नाल रल फिरती हैगी है इन्होंने मसलों के पिछे सिर्फ जोड़े कमिटेड टॉप लीडर है उन्होंने तो बिना आम जोड़े बीजेपी के लोग है चाहे वह दुकानदार है चाहे वह रेहड़िया वाले है चाहे वह दुकाना वाले है चाहे वह आड़ती भी उन्हें कुछ है वो सारे चाहते जी तो लठो रहे हैं ये बंद होनी चाहिए तो मेरे गल कर भाव कि पंजाब की जी राजनीतिक क्लास है उन्होंने इन्होंने मुद्दों से घट्टो घट प्रोग्राम से एटलीस्ट एका बना के इतने संघर्ष करने की जोड़ है क्योंकि हिंदुस्तान के मैं याद है डॉक्टर सामने बैठे है
ਤੇ ਕੁਛ ਅਰਸਾ ਪਹਿਲਾਂ ਗੱਲ ਚੱਲਦੀ ਸੀ ਤੇ ਇਹਨਾਂ ਨੇ ਕਿਹਾ ਸੀਗਾ ਸ਼ਾਇਦ ਲੰਡਨ ਕਿਸੇ ਆਪਣੇ ਕੰਪੇਨ ਦੀ ਮੌਕੇ ਦੀ ਗੱਲ ਹੈ ਕਿ ਪੰਜਾਬ ਆਪਣੇ ਹਿੰਦੁਸਤਾਨ ਦੇ ਵਿੱਚ ਤਾਂ ਫਾਸ਼ਿਜ਼ਮ ਆ ਜਾਣਾ। ਮੈਂ ਉਹਨੂੰ ਕਹਿ ਸਕਦਾ ਕਿ ਹਿੰਦੁਸਤਾਨ ਦੇ ਵਿੱਚ ਪ੍ਰੋਗਰਾਮ ਦੇ ਵਿੱਚ ਵੀ ਗੱਲ ਹੋਈ ਸੀ ਫਾਸ਼ਿਜ਼ਮ ਨਹੀਂ ਆ ਸਕਦਾ। ਕਿਸਾਨਾਂ ਨੇ ਸਬਰ ਕਰਦਾ ਵੀ ਉਹ ਢਾਲ ਹੈਗੇ ਆ, ਉਹਨਾਂ ਨੇ ਫਾਸ਼ਿਜ਼ਮ ਇਕੱਲੇ ਪੰਜਾਬ ਦੇ ਵਿੱਚ ਨਹੀਂ, ਨਾ ਹਰਿਆਣੇ ਦੇ ਵਿੱਚ, ਨਾ ਦਿੱਲੀ ਤੇ ਨਾ ਬਾਕੀ ਹਿੰਦੁਸਤਾਨ, ਸਾਰੇ ਹਿੰਦੁਸਤਾਨ ਨੂੰ ਪੰਜਾਬ ਦੇ ਲੋਕਾਂ ਨੇ, ਪੰਜਾਬ ਦੀ ਕਿਸਾਨੀ ਨੇ ਜਗਾਤਾ ਹੈਗਾ। ਇਸ ਕਰਕੇ ਜਿਵੇਂ 1973 ਦੇ ਵਿੱਚ ਇੰਦਰਾ ਗਾਂਧੀ ਨੇ ਅਥੋਰੀਟੇਰੀਅਨ ਰੂਲ ਲਿਆਂਦਾ ਸੀਗਾ, ਉਸ ਅਥੋਰੀਟੇਰੀਅਨ ਰੂਲ ਨੂੰ ਖਤਮ ਕਰਨ ਵਾਸਤੇ ਪੰਜਾਬ ਨੇ ਪਹਿਲਕਦਮੀ ਕੀਤੀ ਤੇ ਮੋਦੀ ਸਾਹਿਬ ਨੂੰ ਅਸੀਂ ਆਪ ਵੀ ਪਹਿਲੇ 5 ਸਾਲ ਬੈਨੀਫਿਟ ਆਫ ਦਾ ਡਾਊਟ ਦਿੱਤਾ ਵੀ ਕੋਈ ਕੰਮ ਜੋ ਚੰਗੇ ਕਰ ਸਕਦੇ ਤਾਂ ਕਰ ਲੈਣ ਦਿਖਾਉਣ। ਪਰ ਹੁਣ ਮਤਲਬ ਜਿਹੜੀ ਆਤੇ ਇੱਥੇ ਤੇ ਪਹੁੰਚ ਗਈ, ਪੰਜਾਬ ਦੇ ਲੋਕ ਖੜੇ ਹੋਏ, ਕਿਸਾਨੀ ਸਾਰੇ ਖੜੀ ਹੋ ਗਈ ਤੇ ਹੁਣ ਮਤਲਬ ਜਿਹੜਾ ਗਾਂ ਹੈਗਾ ਹੁਣ ਮੋਦੀ ਸਾਹਿਬ ਦੇ ਵੀ ਇਸੇ ਦਿਨ ਪਿੱਛੇ ਰਹਿ ਗਏ ਆ ਗਾਂ ਨਹੀਂ ਹੋਣੇ। ਜੇ ਦੇਖਿਆ ਜਾਵੇ ਇੱਕ ਮੰਤਰੀ ਤੌਰ 'ਤੇ ਵੀ ਉਹਨਾਂ ਦੇ ਸਾਥੀ ਵੀ ਤੁਰ ਗਏ, ਇਲੈਕਸ਼ਨ ਹਾਰੀ ਜਾਂਦੇ ਆ ਤੇ ਆਂਢ ਗੁਆਂਢ ਮੁਲਕਾਂ ਦੇ ਵਿੱਚ ਵੀ ਹਾਰਾ ਹੋਣ ਲੱਗ ਪਈਆਂ ਤੇ ਆਂਢ ਗੁਆਂਢ ਦੇ ਵਿੱਚ ਤਾਂ ਉੱਦਾਂ ਹੀ ਵਿਗਾੜ ਪਵਾ ਲਿਆ। ਸੋ ਮੋਦੀ ਸਾਹਿਬ ਤੇ ਬੀਜੇਪੀ ਇਹਨਾਂ ਦੀ ਜਿਹੜੀ ਰਾਜਨੀਤਿਕ ਨੀਤੀ ਹੈ, ਇਹਨਾਂ ਸਮਝਿਆ ਸੀ ਕਿ ਡੀਮੋਨੀਟਾਈਜੇਸ਼ਨ ਅਸੀਂ ਕਰ ਲਈ, ਸਾਡੇ ਮਤਲਬ ਕਿ ਜਿਹੜੇ ਤੇਲ ਤੇ ਉਹਨਾਂ ਬੜਾ ਫਾਇਦਾ ਹੋ ਗਿਆ। ਫਿਰ GST ਬਿੱਲ ਲੈਣ ਦੇ ਕਾਨੂੰਨ, ਇੱਕੋ ਮੰਡੀ ਤੇ ਇੱਕੋ ਕਾਨੂੰਨ ਤੇ ਇੱਕੋ ਰੈਵਨਿਊ, ਤੇ ਉਸ ਤੋਂ ਬਾਅਦ ਸਿਟੀਜ਼ਨਸ਼ਿਪ ਬਿੱਲ ਲੈਣ ਦੇ, ਤੇ ਥੋੜ੍ਹਾ ਬਹੁਤ ਰੌਲਾ ਵੀ ਪਿਆ ਪੰਜਾਬ ਆਪਣੇ ਕਸ਼ਮੀਰ ਦੇ ਵਿੱਚ ਵੀ ਤਰਾਵਾਂ ਲਿਆਂਦੀਆਂ। ਇਹਨਾਂ ਨੇ ਸੋਚਿਆ ਸੀਗਾ ਕਿ ਕੋਵਿਡ ਦੇ ਦੌਰਾਨ ਜਿਹੜੇ ਕਿਸਾਨੀ ਬਿੱਲ ਹੈ ਇਹ ਲਿਆ ਕਿ ਉਹਨਾਂ ਜਿਹੜੇ ਸਪੋਂਸਰ ਹੈਗੇ ਆ ਅੰਬਾਨੀ ਅਡਾਨੀ ਵਰਗੇ ਕੈਪੀਟਲਿਸਟ, ਵੀ ਉਹ ਵੀ ਖੁਸ਼ ਰਹਿਣਗੇ, ਗਾਂ ਸਾਨੂੰ ਹੋਰ ਮਤਲਬ ਇਲੈਕਸ਼ਨ ਵਾਸਤੇ ਸਹਾਇਤਾ ਮਿਲੂਗੀ, ਫੰਡ ਮਿਲਣਗੇ ਤੇ ਇਹ ਵੀ ਨਾਲੇ ਕੰਮ ਕਰਦੇ। ਪਰ ਉਹਨਾਂ ਨੂੰ ਇਹ ਨਹੀਂ ਸੀ ਪਤਾ ਵੀ ਦਰਅਸਲ ਪੰਜਾਬ ਦੇ ਵਿੱਚ ਜਿਹੜਾ ਅੰਡਰਲਾਈਨ ਉਭਾਰ ਹੈਗਾ, ਕਿਉਂਕਿ ਪੰਜਾਬ ਦੇ ਲੋਕਾਂ ਨੂੰ ਇਹ ਕਹਿਤਾ ਸੀ ਕਿ 70% ਨਸ਼ੇੜੀ ਹੋ ਗਏ, ਉਹ ਗੱਲ ਬਿਲਕੁਲ ਪੰਜਾਬ ਦੇ ਲੋਕ ਬਰਦਾਸ਼ਤ ਕਰਨ ਨੂੰ ਤਿਆਰ ਨਹੀਂ ਸੀ, ਕਿਉਂਕਿ ਪੰਜਾਬ ਦੇ ਰਾਜਨੀਤਿਕ ਜਿਹੜੀ ਕਲਾਸ ਹੈਗੀ ਆ ਉਹਨਾਂ ਨੇ ਪੂਰੀ ਰਿਪ੍ਰੈਜੈਂਟੇਸ਼ਨ ਨਹੀਂ ਦਿੱਤੀ ਤੇ ਇਹਦਾ ਮਤਲਬ ਇਹ ਨਹੀਂ ਕਿ ਲੋਕ ਸੌਂ ਗਏ ਸੀਗੇ। ਤੇ ਪੰਜਾਬ ਦੀ ਜਿਹੜੀ ਆਰਥਿਕ ਲੁੱਟ ਹੋ ਰਹੀ ਸੀ ਉਹਦੇ ਬਾਰੇ ਪਤਾ, ਆਪਣੀ ਜਿਹੜੀ ਡਿਵੈਲਪਮੈਂਟ ਹੈ, ਆਪਣਾ ਜਿਹੜਾ ਵਿਕਾਸ ਹੈ ਉਹ ਬਹੁਤ ਪਿੱਛੇ ਰਹਿ ਗਿਆ ਸੀਗਾ। ਹੁਣ ਮਤਲਬ ਵੀ ਆਪਾਂ ਆਈਏ, ਇਹ ਬਹੁਤ ਸਾਰੇ ਆਪਣੇ ਵਿਸ਼ੇ ਹੈਗੇ ਜਿਹਨਾਂ 'ਤੇ ਆਪਾਂ ਗੱਲਾਂ ਕਰ ਸਕਦੇ ਹਾਂ, ਪਰ ਸਮੇਂ ਨੂੰ ਮੁੱਖ ਰੱਖਦੇ ਹਾਂ। ਆਪਾਂ ਨੂੰ ਇਹ ਸਪਸ਼ਟ ਪਤਾ ਹੈਗਾ ਕਿ ਪੰਜਾਬ ਜਿਹੜੀ ਆਰਥਿਕਤਾ ਉਹਦਾ ਜਿਹੜਾ ਹੱਲ ਹੈ ਉਹ ਐਗਰੀਕਲਚਰਲ ਪ੍ਰੋਡਿਊਸ 'ਤੇ ਡਿਪੈਂਡ ਕਰਦਾ। ਪੰਜਾਬ ਦੇ ਲੋਕਾਂ ਨੂੰ ਆਪਣੀਆਂ ਜ਼ਮੀਨਾਂ ਵੀ ਬਚਾਉਣ ਦੀ ਲੋੜ ਹੈਗੀ ਹੈ, ਆਪਣੀ ਪੈਦਾਵਾਰ ਵੀ ਬਚਾਉਣ ਦੀ ਲੋੜ ਆ, ਪਰ ਸਟੇਟਸ ਕੋ ਸਾਡਾ ਕੋਈ ਹੱਲ ਨਹੀਂ ਹੈਗਾ। ਆਹ ਮੋਰਚੇ ਫਤਿਹ ਕਰਕੇ ਇਸ ਤੋਂ ਬਾਅਦ ਜਿਹੜਾ ਇਹ ਤੋਂ ਵੀ ਵੱਡਾ ਮੋਰਚਾ ਉਹ ਹੈਗਾ ਪੰਜਾਬ ਦੇ ਵਿੱਚ ਜਿਹੜੀਆਂ ਕੋਆਪਰੇਟਿਵ ਸੁਸਾਇਟੀਆਂ ਪਿੰਡਾਂ ਦੇ ਵਿੱਚ, ਬਲਾਕਾਂ ਦੇ ਵਿੱਚ, ਜ਼ਿਲ੍ਹਿਆਂ ਦੇ ਵਿੱਚ, ਜ਼ਿਲ੍ਹਾ ਪ੍ਰੀਸ਼ਦ ਦੇ ਵਿੱਚ ਕਿਸੇ ਵੇਲੇ ਜਿੰਦਾ ਸੀਗੀਆਂ ਉਹ ਵੀ ਕਰਪਸ਼ਨ ਨੇ ਖਤਮ ਕੀਤੀਆਂ। ਉਹ ਜਿਹੜੀਆਂ ਕੋਆਪਰੇਟਿਵ ਸੁਸਾਇਟੀਆਂ ਉਹਨਾਂ ਨੂੰ ਮੁੜ ਕੇ ਹਰੇ ਭਰੇ ਕਰਨ ਦੀ ਲੋੜ ਹੈਗੀ ਆ। ਉਹ ਮੈਂ ਗੱਲ ਇਸ ਕਰਕੇ ਕਰ ਰਿਹਾ, ਸਾਡੇ ਪਿੰਡ ਦੇ ਵਿੱਚ 1968 ਦੇ ਵਿੱਚ ਜਦੋਂ ਮੈਂ ਇੱਥੇ ਆਈ ਟੀਨਏਜ ਯੰਗ ਉਮਰ, ਅਤੇ ਉਸ ਵੇਲੇ ਮੇਰਾ ਖਿਆਲ 1.5-2 ਟਰੈਕਟਰ ਸੀ। 1.5 ਮੈਂ ਇਸ ਕਰਕੇ ਕਿਹਾ ਵੀ ਗੁਆਂਢੀਆਂ ਤੋਂ, ਗੁਆਂਢ ਦੇ ਗੁਆਂਢ ਵਾਲੇ ਪਿੰਡ ਤੋਂ ਮੰਗ ਕੇ ਲਿਆਉਂਦੇ, ਕਿ ਸਾਡੇ ਪਿੰਡ ਦਾ ਹੁੰਦਾ ਸੀ ਮੈਸੀ ਵਰਗੂਸਨ, 2 ਟਰੈਕਟਰ ਸਿਰਫ ਹੁੰਦੇ ਸੀਗੇ। ਇਸ ਵੇਲੇ ਸਾਡੇ ਪਿੰਡ ਮੇਰਾ ਖਿਆਲ 150-200 ਟਰੈਕਟਰ ਹੋਣਾ, ਬਲਕਿ ਜ਼ਿਆਦਾ ਹੋਣਗੇ। ਤੁਸੀਂ ਦੇਖੋ ਵੀ 150-200 ਟਰੈਕਟਰ ਇੱਕ ਪਿੰਡ ਦੇ ਵਿੱਚ, ਉਹਦੇ ਵਾਸਤੇ ਕਿਸ਼ਤਾਂ, ਕਰਜ਼ੇ, ਪੈਸਾ, ਡੀਜ਼ਲ, ਸਾਂਭ ਸੰਭਾਲ, ਮੇਨਟੇਨੈਂਸ ਹੋ ਸਕਦਾ, ਇਹ ਤੋਂ ਬਿਨਾਂ ਆਪਣੇ ਜ਼ਮੀਨਾਂ ਦਾ ਕੀ ਹਾਲ ਹੈਗਾ। ਆਪਾਂ ਘਰਾਂ ਦੇ ਵੀ ਨਿਗਾਹ ਮਾਰਦੇ, ਆਪਣੇ ਬਜ਼ੁਰਗਾਂ ਦੇ ਕਹਿ ਲਓ ਵੀ ਬਾਪ ਦਾਦਿਆਂ ਪੜਦਾਦਿਆਂ ਦੀ ਕਿੰਨੀ ਜ਼ਮੀਨ ਸੀ, ਅੱਜ ਜਿੱਥੇ ਗਾਂ ਅਗਲੀਆਂ ਜਿਸ਼ਨੇ ਕਿਹੜੀ ਕਨਾਲਾਂ 'ਚ ਆ ਜਾਣੀ ਗਾਂ, ਸਾਡੇ ਜਲੰਧਰ ਡਿਸਟ੍ਰਿਕਟ ਤਾਂ ਬਹੁਤ ਹੀ ਘੱਟ ਹੈਗੀ ਹੈ, ਉਹ ਕਿਵੇਂ ਖੇਤੀ ਕਰ ਸਕਦੇ ਆ। ਉਹਦਾ ਇੱਕੋ ਇੱਕ ਇਹ ਹੈ ਹਾਲ ਹੈਗਾ, ਪੂਲਿੰਗ ਟੂਗੈਦਰ। ਜੇ ਮਤਲਬ ਕਿ ਇੱਕ ਪਿੰਡ ਦੀ 1000 ਏਕੜ ਜ਼ਮੀਨ ਆ ਅਤੇ ਸਾਡੇ ਬਹੁਤ ਸਾਰੇ ਡਿਸਟ੍ਰਿਕਟ ਦੇ ਵਿਚਾਲੇ ਬੜੇ ਫਾਰਮ ਹੈਗੇ ਆ, ਇੱਕ ਟਰੈਕਟਰ, 2 ਪੋਲਿਸ਼ ਉਹਨਾਂ ਦੇ ਚਲਾਉਣੇ ਵਾਲੇ ਅਤੇ ਨਾਲ ਕੁਛ ਉਹਨਾਂ ਦੇ ਯਾਰ, ਉਹ 2 ਬੰਦੇ ਮੈਂ ਦੇਖਦਾ ਹੁੰਦਾ, ਉਹ ਮੇਰੇ ਉਹ ਬੜੇ ਪਛਾਣ 'ਚ ਆ, ਉਹ 1.5-2 ਹਜ਼ਾਰ ਏਕੜ ਦੀ ਖੇਤੀ ਕਰੀ ਜਾਂਦੇ ਆ। ਤੁਸੀਂ ਅੰਬਾਨੀਆਂ ਅੰਡਾਨੀਆਂ ਨੂੰ ਪੰਜਾਬ ਤੋਂ ਕੱਢੋ ਬਾਹਰ,
पंजाब दे विच पंजाबी कोऑपरेटिव ते पंजाबी कोऑपरेट सिस्टम पैदा करो जिहदे विच अपनी प्रोड्यूस उह होवे जिहड़ी पंजाब दा वातावरण खराब करे ते फसलां नूं निर्भर करे ऑर्गेनिक मटीरियल्स ते रसायण तों बचावे दवाइयां तों बचावे पानी साडा बच सके ਉਹ ਜਿਹੜੀ ਫਸਲ ਆਪਾਂ ਲਾਉਣੀ ਹੈਗੀ ਆ ਚਾਹੇ ਉਹ ਕਣਕ ਹੈ ਚਾਹੇ ਸਬਜ਼ੀਆਂ ਚਾਹੇ ਫਲ ਹੈ ਕੁਛ ਵੀ ਉਦੋਂ ਬਿਲਕੁਲ ਆਪ ਹੀ ਪੰਜਾਬ ਦੇ ਵਿੱਚ ਆਪਾਂ ਅੰਬਾਰ ਕੈਂਪ ਕਰੀਏ ਉੱਥੇ ਉਹ ਸਟੋਰ ਹੋ ਸਕਣ ਉੱਥੇ ਉਹਨਾਂ ਦੀ ਪ੍ਰੋਸੈਸਿੰਗ ਹੋ ਸਕੇ ਉੱਥੇ ਉਹਨਾਂ ਦੀ ਪੈਕਜਿੰਗ ਹੋ ਸਕੇ ਉਹਨਾਂ ਦੀ ਹੋਵੇ ਮਾਰਕੀਟਿੰਗ ਚਾਹੇ ਉਹ ਬਾਕੀ ਹਿੰਦੁਸਤਾਨ ਚਾਹੇ ਵਿਦੇਸ਼ਾਂ ਦੇ ਵਿੱਚ ਉਹਦੇ ਵਿੱਚ ਆਪਾਂ ਅੰਦਾਜ਼ਾ ਲਾਈਏ ਵੀ ਉਹਦੇ ਵਿੱਚ ਕਿੰਨੇ ਲੋਕਾਂ ਨੂੰ ਆਪਣੇ ਪਿੰਡਾਂ ਦੇ ਵਿੱਚ ਆਪਣੇ ਸ਼ਹਿਰਾਂ ਦੇ ਵਿੱਚ ਰੁਜ਼ਗਾਰ ਮਿਲ ਸਕਦਾ ਉਹਦੇ ਵਿੱਚ ਟਰਾਂਸਪੋਰਟ ਦਾ ਫਾਇਦਾ ਪੜ੍ਹੇ ਲਿਖੇ ਨੌਜਵਾਨ ਬੀਬੀਆਂ ਨੂੰ ਵੀ ਵਿੱਚ ਸ਼ਾਮਿਲ ਹੋਣ ਦਾ ਮੌਕਾ ਮਿਲਦਾ ਅਤੇ ਮੈਂ ਬੀਬੀਆਂ ਦੀ ਗੱਲ ਇਸ ਕਰਕੇ ਕਰ ਰਿਹਾ ਹੈਗਾ ਵਿੱਚ ਇਸ ਅੰਤ ਦੇ ਵਿੱਚ ਪੰਜਾਬ ਨੇ ਇਸ ਵੇਲੇ ਇਹ ਵੀ ਸਾਬਤ ਕਰਦਾ ਹੈਗਾ ਕਿ ਪੰਜਾਬ ਦੀਆਂ ਬੀਬੀਆਂ ਦਾ ਉਨਾ ਹੀ ਮੋਰਚਿਆਂ ਦੇ ਵਿੱਚ ਰੋਲ ਹੈਗਾ ਜਿੰਨਾ ਆਪਣੇ ਵੀਰਾਂ ਦਾ ਰੋਲ ਹੈ ਤੁਸੀਂ ਦੇਖੋ ਕਿ ਜਿੱਥੇ ਉਹਨਾਂ ਨੇ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਮੋਰਚਿਆਂ ਦੇ ਵਿੱਚ ਸੰਘਰਸ਼ ਦੇ ਵਿੱਚ ਕੰਪੇਨਾਂ ਦੇ ਵਿੱਚ ਚਾਹੇ ਉਹ ਰੇਲਵੇ ਲਾਈਨਾਂ 'ਚ ਚਾਹੇ ਦਿੱਲੀ ਪਹੁੰਚੇ ਉਹਦੇ ਵਿੱਚ ਹਿੱਸਾ ਪਾਇਆ ਹੁਣ ਇਸ ਵੇਲੇ ਉਹ ਪਿੱਛੇ ਪਸ਼ੂਆਂ ਨੂੰ ਵੀ ਸਾਂਭ ਰਹੀਆਂ ਪਾਣੀ ਵੀ ਲਾ ਰਹੀਆਂ ਅਤੇ ਪਿਛਲੇ ਘਰਾਂ ਵੀ ਚਲਾ ਰਹੇ ਆ ਉਹ ਕਹਿੰਦੇ ਵੀ ਤੁਸੀਂ ਮੁੜਨਾ ਨਹੀਂ ਜਿਹਨਾਂ 'ਤੇ ਮੋਰਚਾ ਫਤਿਹ ਨਹੀਂ ਹੁੰਦਾ ਸੋ ਇਸ ਕਰਕੇ ਹੁਣ ਇਸ ਵੇਲੇ ਜਿਹੜੀ ਸਥਿਤੀ ਹੈਗੀ ਹੈ ਉਹ ਇਸ ਲੈਵਲ 'ਤੇ ਪਹੁੰਚ ਗਈ ਹੈ ਕਿ ਭਾਵੇਂ ਮੋਦੀ ਸਾਹਿਬ ਸਪੀਚਾਂ ਦੇ ਵਿੱਚ ਜੋ ਮਰਜ਼ੀ ਕਹੀ ਜਾਂਦੇ ਵੀ ਕਾਨੂੰਨ ਤਾਂ ਅਸੀਂ ਕਿਸਾਨਾਂ ਦੇ ਭਲੇ ਵਾਸਤੇ ਲਿਆਉਂਦੇ ਹਾਂ ਪਰ ਉਹਨਾਂ ਨੂੰ ਉਹ ਕਹਿੰਦੇ ਵੀ ਅਸੀਂ ਜੇ ਪਰਮ ਅਜੇ ਵੀ ਆ ਕੇ ਤਾਂ ਅਸੀਂ ਤੋੜਨ ਤਿਆਰ ਆ ਪਰ ਮੇਰਾ ਖਿਆਲ ਹੈ ਵੀ ਪੰਜਾਬ ਦੀ ਕਿਸਾਨੀ ਅਤੇ ਹਰਿਆਣੇ ਦੀ ਕਿਸਾਨੀ ਅਤੇ ਹਿੰਦੁਸਤਾਨ ਦੀ ਸਾਰੀ ਕਿਸਾਨੀ ਨੇ ਮੋਦੀ ਸਾਹਿਬ ਦੇ ਭਰਮ ਤੋੜਤੇ ਹੈਗੇ ਵੀ ਜਿਹੜੇ ਸਰ ਭਰਮ ਤੁਹਾਨੂੰ ਹੈਗੇ ਆ ਉਹ ਅਸੀਂ ਹੁਣ ਤੋੜ ਕੇ ਜਾਣਾ ਹੈਗਾ ਤੁਸੀਂ ਦੇਖੋ ਕਿ ਜਿਵੇਂ ਹਮਲਾ ਮਾਰ ਕੇ ਪੰਜਾਬ ਦੀ ਕਿਸਾਨੀ ਨੇ ਦਿੱਲੀ ਪਹੁੰਚ ਕੇ ਉਹਨਾਂ ਨੂੰ ਇਹ ਗੱਲਾਂ ਸਮਝਾਤੀਆਂ ਹੈਗੀਆਂ ਕਿ ਦਰਅਸਲ ਇਹ ਜਿਹੜੇ ਭਰਮ ਹੈ ਇਹ ਤੁਹਾਨੂੰ ਆ ਅਗਰ ਤੁਸੀਂ ਬਚਣਾ ਹੈਗਾ ਇਹਨਾਂ ਕਾਨੂੰਨਾਂ ਨੂੰ ਰਿਵੀਲ ਕਰੋ ਔਰ ਇਹਨਾਂ ਕਾਨੂੰਨਾਂ ਦੇ ਵਿੱਚ ਪਹਿਲੀ ਗੱਲ ਤਾਂ ਇਹ ਬੁਨਿਆਦੀ ਇਹ ਵੀ ਇਕੱਲੀ ਕਣਕ ਅਤੇ ਚੋਣਾਂ ਨਹੀਂ ਜਿਵੇਂ ਪੰਜਾਬ ਦੀ ਸਰਕਾਰ ਨੇ ਉਹ ਕਾਨੂੰਨ ਪਾਸ ਕੀਤਾ ਸੀਗਾ ਸਾਰੀਆਂ ਜਿਹੜੀਆਂ 21 ਤੋਂ ਜਾਂ 23 ਜਿਹੜੀਆਂ ਜਿਣਸਾਂ ਹੈਗੀਆਂ ਉਹਨਾਂ ਸਾਰਿਆਂ ਦਾ ਮਿਨੀਮਮ ਸਪੋਰਟ ਪ੍ਰਾਈਸ ਲੀਗਲਾਈਜ਼ ਵੀ ਇਸ ਲੈਵਲ ਤੋਂ ਫਲੋਰ ਲੈਵਲ ਤੋਂ ਘੱਟ ਕੋਈ ਵੀ ਟ੍ਰਾਂਸੈਕਸ਼ਨ ਹਿੰਦੁਸਤਾਨ ਦੇ ਕਿਸੇ ਵੀ ਹਿੱਸੇ ਵਿੱਚ ਨਾ ਹੋ ਸਕੇ ਅਗਰ ਕਿਸੇ ਨੇ ਫਸਲ ਦਾ ਭਾਅ ਹੋਰ ਦੇਣਾ ਚਾਹੇ ਉਹ ਅਡਾਨੀ ਐਜ ਵੀ ਜੀ ਆਇਆਂ ਨੂੰ ਚਾਹੇ ਅਬਾਨੀ ਐਜ ਵੀ ਜੀ ਆਇਆਂ ਨੂੰ ਚਾਹੇ ਟਾਟੇ ਐਨ ਜੀ ਆਇਆਂ ਨੂੰ ਉਹ ਤੋਂ ਵੱਧ ਭਾਅ ਰੱਖ ਲੈਣਾ ਉਸ ਤੋਂ ਫਲੋਰ ਲੈਵਲ ਦਾ ਜਿਹੜਾ ਪਾਇਆ ਉਹ ਕਾਨੂੰਨੀ ਹੋਵੇ ਕੋਈ ਵੀ ਟ੍ਰਾਂਸੈਕਸ਼ਨ ਜਿਹੜੀ ਆ ਉਹ ਮਿਨੀਮਮ ਪ੍ਰਾਈਸ ਤੋਂ ਘੱਟ ਨਾ ਹੋਵੇ ਔਰ ਦੂਜੀ ਹੈਗੀ ਹੈ ਪ੍ਰੋਕਿਓਰਮੈਂਟ ਦੀ ਜਿਹੜੀ ਪ੍ਰੋਕਿਓਰਮੈਂਟ ਆ ਉਹ ਜਿਹੜੀ ਘੱਟੋ ਘੱਟ ਪ੍ਰੋਕਿਓਰਮੈਂਟ ਇਸ ਲੈਵਲ 'ਤੇ ਹੋ ਰਹੀ ਹੈ ਕਰ ਰਹੀ ਹੈ ਉਸ ਤੋਂ ਨਾ ਘਟੇ ਹਿੰਦੁਸਤਾਨ ਦੀ ਸਰਕਾਰ ਜਿੰਨਾ ਪੈਸਾ ਇਸ ਵੇਲੇ ਬਜਟ ਦੇ ਵਿੱਚ ਫੂਡ ਕਾਰਪੋਰੇਸ਼ਨ ਆਫ ਇੰਡੀਆ ਨੂੰ ਦੇ ਰਹੀ ਹੈ ਜੇ ਉਹਨਾਂ ਸੱਚੇ ਹੈਗੇ ਇਸ ਗੱਲ ਦੇ ਵਿੱਚ ਅਸੀਂ ਇਹ ਮੇਨਟੇਨ ਕਰਾਂਗੇ ਤਾਂ ਫਿਰ ਉਹਨੂੰ ਕਨਸਟੀਟਿਊਸ਼ਨ ਦੇ ਲਾਅ ਦੇ ਵਿੱਚ ਲਿਆਉਣ ਤਾਂ ਕਿ ਲੋਕਾਂ ਨੂੰ ਕਿਸਾਨਾਂ ਨੂੰ ਅਤੇ ਪੈਦਾਵਾਰ ਕਰਨ ਵਾਲੇ ਨੂੰ ਪਤਾ ਹੋਵੇ ਵੀ ਇਹ ਜਿਹੜੀ ਫਸਲ ਹੈ ਸਾਡੀ ਇਹ ਜ਼ਰੂਰ ਖਰੀਦੀ ਜਾਣੀ ਹੈਗੀ ਹੈ ਅਤੇ ਤੀਜਾ ਹੈਗਾ ਮੰਡੀਆਂ ਦਾ ਸਿਲਸਿਲਾ ਜੋ ਮੰਡੀਆਂ ਦਾ ਮੈਕਨਿਜ਼ਮ ਪੰਜਾਬ ਦੇ ਵਿੱਚ ਅਤੇ ਹਰਿਆਣੇ ਦੇ ਵਿੱਚ ਬਹੁਤ ਮਿਹਨਤ ਦੇ ਨਾਲ ਲੋਕਾਂ ਨੇ ਕੈਂਪ ਕੀਤਾ ਸਥਾਨਕ ਲੈਵਲ 'ਤੇ ਵੀ ਉਹਨੂੰ ਹੋਰ ਵਧਾਉਣ ਦੀ ਲੋੜ ਹੈਗੀ ਆ ਉਹਨੂੰ ਕੰਸੋਲੀਡੇਟ ਕਰਨ ਦੀ ਲੋੜ ਉਹਨੂੰ ਮਾਡਰਨਾਈਜ਼ ਕਰਨ ਦੀ ਲੋੜ ਆ ਉਹਨਾਂ ਦੇ ਨਾਲ ਗੋਦਾਮ ਬਣਾਉਣ ਦੀ ਲੋੜ ਆ ਤਾਂ ਕਿ ਜਿਹੜਾ ਅਨਾਜ ਆ ਉਹ ਵੇਸਟ ਨਾ ਹੋਵੇ ਕੀ ਲੋੜ ਹੈਗੀ ਆ ਵੀ ਤੁਰੰਤ ਰੇਲਾਂ 'ਤੇ ਲੱਦੋ ਪੰਜਾਬ ਦੇ ਵਿੱਚ ਜਿਹੜਾ ਅਨਾਜ ਹੈ ਇੱਥੇ ਭੰਡਾਰ ਹੋਵੇ ਇੱਥੇ ਪੈਕ ਹੋਵੇ ਇੱਥੇ ਪ੍ਰੋਸੈਸ ਹੋਵੇ ਇੱਥੇ ਉਹਨਾਂ ਦੀ ਐਕਸਪੋਰਟ ਹੋਵੇ ਇਹ ਮਤਲਬ ਕਿ ਸਾਡੇ ਵਾਸਤੇ ਅਗਾਂਹ ਨੂੰ ਆਹ ਮੋਰਚਾ ਜਿੱਤ ਕੇ ਇਹ ਵੱਡੇ ਮੋਰਚੇ ਹੈਗੇ ਆ ਅਤੇ ਅੰਤਲੀਆਂ ਇੱਕ ਦੋ ਗੱਲਾਂ ਇਹ ਹੈਗੀਆਂ ਕਿ ਪ੍ਰਵਾਸੀ ਪੰਜਾਬੀਆਂ ਨੇ ਆਪਾਂ ਰਲ ਮਿਲ ਕੇ ਆਪਾਂ ਨੂੰ ਪਤਾ ਵੀ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਹਰ ਵੇਲੇ ਆਪਾਂ ਟੈਲੀਵਿਜ਼ਨ ਦੇਖਦੇ ਹਾਂ ਸੋਸ਼ਲ ਮੀਡੀਆ 'ਤੇ ਵੀ ਖਾਸ ਕਰਕੇ ਆਪਣੀ ਨੌਜਵਾਨੀ ਨੇ ਬੜੇ ਪ੍ਰਦਰਸ਼ਨ ਕੀਤੇ ਹਨ ਅਤੇ ਬਹੁਤ ਆਪਣੀ ਜਿਹੜੀ ਭਾਵਨਾ ਆ ਉਹ ਜਾਗਰਤ ਤਰੀਕੇ ਪੇਸ਼ ਕੀਤੀ ਹੈਗੀ ਹੈ ਹੁਣ ਮੌਕਾ ਇਹ ਹੈਗਾ ਕਿ ਆਪਾਂ ਕਾਰ ਰੈਲੀਆਂ ਦੀ ਬਜਾਏ ਹੋਰ ਡੀਜ਼ਲ ਜਾਂ ਪੈਟਰੋਲ ਖਰਾਬ ਕਰਨ ਦੀ ਬਜਾਏ ਆਪੋ ਆਪਣੇ ਪਿੰਡਾਂ ਦੇ ਵਿੱਚ ਆਪੋ ਆਪਣੇ ਸ਼ਹਿਰਾਂ ਦੇ ਵਿੱਚ ਆਪੋ ਆਪਣੇ ਇਲਾਕਿਆਂ ਦੇ ਵਿੱਚ ਇਹ ਦੇਖਣ ਦੀ ਲੋੜ ਹੈਗੀ ਹੈ ਕਿਹਨਾਂ ਜਸਿਆਂ ਦੇ ਵਿੱਚ ਕਿਹੜੇ ਪਰਿਵਾਰਾਂ ਦੇ ਕਿਹੜੇ ਲੋਕ ਗਏ ਹੈਗੇ ਆ ਉਹਨਾਂ ਨੂੰ ਪਿੱਛੇ ਕੀ ਲੋੜਾਂ ਹੈਗੀਆਂ ਉਹ ਆਪਣਾ ਕੰਮ ਛੱਡ ਕੇ ਗਏ ਹੈਗੇ ਆ ਪਿੱਛੇ ਨੁਕਸਾਨ ਹੋ ਰਹੇ ਆ ਫਸਲਾਂ ਦੇ ਵੀ ਘਰਾਂ ਦੇ ਵੀ ਪਸ਼ੂਆਂ ਦੇ ਵੀ ਹੋਰ ਸਾਰੇ ਇਹ ਸਾਡਾ ਫਰਜ਼ ਬਣਦਾ ਪਿਆ ਆਪਣੇ ਪਿੰਡਾਂ ਵੱਲ ਦੇਖ ਕੇ ਉਹਨਾਂ ਦੀ ਜਿਹੜੀ ਡਾਇਰੈਕਟ ਸਹਾਇਤਾ ਆ ਉਹ ਕਰਨ ਦੀ ਕੋਸ਼ਿਸ਼ ਕਰੀਏ
ਸੋ ਇਸ ਕਰਕੇ ਇਹ ਇਸ ਕਰਕੇ ਪ੍ਰਵਾਸੀ ਪੰਜਾਬੀਆਂ ਦਾ ਆਪਾਂ ਪ੍ਰਦਰਸ਼ਨੀ ਤੌਰ 'ਤੇ ਦਿਖਾਵੇ ਬਹੁਤ ਕਰਦੇ ਹਾਂ, ਉਹਦਾ ਫਾਇਦਾ ਵੀ ਹੈਗਾ ਰਾਜਨੀਤਿਕ ਤੌਰ 'ਤੇ, ਪਰ ਜਿਹੜੇ ਅਸਲੀ ਕੰਮ ਹੈ ਨਾ, ਠੀਕ ਹੈ, ਆਪਾਂ ਆਪਣੇ ਤੌਰ 'ਤੇ ਸਾਰੇ ਮਦਦ ਕਰਦੇ ਹਾਂ, ਪਰ ਆਪਣੇ ਪਿੰਡਾਂ ਸ਼ਹਿਰਾਂ ਦੇ ਨਾਲ ਜ਼ਰੂਰ ਖੜੇ ਹੋਣ ਦੀ ਲੋੜ ਹੈਗੀ ਹੈ, ਤਾਂ ਕਿ ਲੋਕ ਇਹ ਮਹਿਸੂਸ ਕਰਨ ਵੀ ਸਾਡੇ ਭਰਾ ਭੈਣਾਂ ਜਿਹੜੇ ਪ੍ਰਵਾਸੀ ਵਿਦੇਸ਼ਾਂ 'ਚ ਵੱਸਦੇ ਆ, ਉਹ ਸਾਡੀ ਪੂਰੀ ਖਬਰ ਰੱਖ ਰਹੇ ਆ ਅਤੇ ਸਾਡੀ ਸਹਾਇਤਾ ਕਰ ਰਹੇ ਆ, ਅਤੇ ਸਮੇਂ ਨੂੰ ਮੁੱਖ ਰੱਖਦੇ ਹਾਂ, ਇੰਨੇ ਕਿ ਸ਼ਬਦਾਂ ਨੂੰ ਪ੍ਰਵਾਨ ਕਰਨਾ, ਅਤੇ ਬਾਕੀ ਪ੍ਰੋਗਰਾਮ ਭਾਈ ਰਵੀਰ ਸਿੰਘ ਹੋਣੀ ਪੇਸ਼ ਕਰਨਗੇ। ਮੈਂ ਇਹਨਾਂ ਦਾ ਫਿਰ ਅਤੇ ਇੰਟਰਨੈਸ਼ਨਲ ਪੰਥਕ ਦਲ ਦਾ, ਸਾਰੇ ਸਹਿਯੋਗੀਆਂ ਦਾ, ਉਹਨਾਂ ਦਾ ਬਹੁਤ ਧੰਨਵਾਦ ਕਰਦਾ ਜਿਨ੍ਹਾਂ ਭਰਾਵਾਂ ਨੇ ਭੈਣਾਂ ਨੇ ਆਪਣੀਆਂ ਜਾਨਾਂ ਕੁਰਬਾਨ ਕੀਤੀਆਂ ਹੈਗੀਆਂ, ਜਿਹੜੇ ਇਸ ਸੰਘਰਸ਼ ਦੇ ਲੇਖੇ ਲੱਗ ਗਏ, ਉਹਨਾਂ ਦੀਆਂ ਰੂਹਾਂ ਨੂੰ ਸ਼ਰਧਾਂਜਲੀ ਭੇਟ ਕਰਨ ਵਾਸਤੇ ਇਹ ਸਮਾਗਮ ਰੱਖਿਆ। ਔਰ ਸਾਡੀ ਆਸ ਅਤੇ ਅਰਦਾਸ ਹੈ ਕਿ ਆਪਣੀ ਕਿਸਾਨੀ ਮੋਰਚੇ ਫਤਿਹ ਕਰਕੇ ਸੁੱਖ ਸੁਖੀਲੇ ਆਪਣੇ ਘਰ ਨੂੰ ਜਾਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਨ ਡਾਕਟਰ ਸੁਖਜਿੰਦਰ ਸਿੰਘ ਸੰਘਾ, ਜਿਨ੍ਹਾਂ ਨੇ ਬਹੁਤ ਵਧੀਆ ਤਰੀਕੇ ਦੇ ਨਾਲ, ਕਿਉਂਕਿ ਇਹਨੂੰ ਵੀ ਆਪਾਂ ਕਹਿੰਦੇ ਹਾਂ ਇੰਟਲੈਕਚੁਅਲ ਪ੍ਰੋਗਰਾਮ ਜਾਂ ਇੰਟਲੈਕਚੁਅਲ ਗੱਲਬਾਤ, ਕਿਉਂਕਿ ਬਾਕੀ ਤਾਂ ਜਦੋਂ ਜੋਸ਼ ਦੀਆਂ ਗੱਲਾਂ ਜਾਂ ਹੋਰ ਆਪਾਂ ਸਾਰੇ ਕਰ ਲੈਂਦੇ ਹਾਂ, ਕਰਨੀਆਂ ਵੀ ਬਣਦੀਆਂ ਜਿੱਦਾਂ ਉਹ ਦੱਸ ਕੇ ਗਏ ਆ, ਅਤੇ ਉਹਨਾਂ ਇਹ ਵੀ ਦੱਸ ਦਿੱਤਾ ਕਾਨੂੰਨ ਕੀ ਆ ਅਤੇ ਅੱਗੇ ਕੀ ਕਰਨਾ ਚਾਹੀਦਾ। ਸੋ ਪ੍ਰਬੰਧ ਵੱਲੋਂ ਬਹੁਤ ਬਹੁਤ ਧੰਨਵਾਦ ਆ। ਆਉਣ ਵਾਲੇ ਸਮੇਂ ਦੇ ਵਿੱਚ ਇੰਟਰਨੈਸ਼ਨਲ ਪੰਥੀ ਦਲ ਇੰਗਲੈਂਡ ਦੇ ਵਿੱਚ ਇਹ ਸੈਮੀਨਾਰ, ਇਹਨਾਂ ਡਾਕਟਰ ਗੁਰਨਾਮ ਸਿੰਘ ਜੀ ਹੋਣੀ ਆ, ਡਾਕਟਰ ਸੁਖਜਿੰਦਰ ਸਿੰਘ ਜੀ ਆ, ਹੋਰ ਇਹਨਾਂ ਦੀ ਸਲਾਹ ਲੈ ਕੇ ਅਸੀਂ ਸੈਮੀਨਾਰ ਸ਼ੁਰੂ ਕਰਾਂਗੇ ਵੀ ਸਾਨੂੰ ਹੋਰ ਕਿਸ ਤਰ੍ਹਾਂ ਇਹ ਜਿਹੜੀ ਮੂਵਮੈਂਟ ਆ ਇਹਨੂੰ ਵਿਦੇਸ਼ਾਂ ਦੇ ਵਿੱਚ ਅੱਗੇ ਵਧੀਆ ਤਰੀਕੇ ਨਾਲ ਵਧਾਉਣਾ ਚਾਹੀਦਾ। ਜਿੱਥੇ ਜਥੇਬੰਦੀਆਂ ਆਪੋ ਆਪਣਾ ਕੰਮ ਕਰਦੀਆਂ ਕਰੀ ਜਾਣੇ, ਲੇਕਿਨ ਲੋਕਾਂ ਦੇ ਵਿੱਚ ਹੋਰ ਜਾਗਰੂਕਤਾ ਲਿਆਉਣ ਲਈ ਇਹ ਪ੍ਰੋਗਰਾਮ ਅਸੀਂ ਮੀਡੀਆ ਦੇ ਸਹਿਯੋਗ ਨਾਲ, ਜਿੰਨਾ ਚਿਰ ਕੋਵਿਡ ਦਾ ਚੱਲਦਾ ਆ ਇਹ ਤਾਂ ਛੋਟੀ ਛੋਟੀ ਗੱਲਬਾਤ ਕਰਕੇ ਪ੍ਰੋਗਰਾਮ ਰੱਖ ਕੇ ਮੀਡੀਆ ਦੇ ਵਿੱਚ ਸੈਮੀਨਾਰ ਰੂਪ ਦੇ ਵਿੱਚ ਵੀ ਅੱਗੇ ਪ੍ਰੋਗਰਾਮ ਜਾਵਾਂਗੇ, ਉਹਦੇ ਬਾਰੇ ਕਪਤਾਨ ਸਿੰਘ ਜੀ ਦੱਸਣਗੇ ਜਦੋਂ ਇਹਨਾਂ ਦਾ ਸਮਾਂ ਆਇਆ। ਸੋ ਹੁਣ ਮੈਂ ਬਿਕਰਮਜੀਤ ਸਿੰਘ, ਨੌਜਵਾਨ ਆ ਸਾਡੇ ਬਹੁਤ ਹੀ ਸਤਿਕਾਰਯੋਗ ਭਾਈ ਅਮਰੀਕ ਸਿੰਘ ਜੀ ਦੂਰ ਡਰਬੀ ਵਾਲੇ, ਸਾਰੇ ਉਹਨਾਂ ਨੂੰ ਜਾਣਦੇ, ਉਹਨਾਂ ਦਾ ਦੋਹਤਾ ਆ, ਅਤੇ ਜਿੱਥੇ ਇਹ ਇੰਟਰਨੈਸ਼ਨਲ ਪੰਥਕ ਦਲ ਦਾ ਸਰਗਰਮ ਮੈਂਬਰ ਆ, ਉੱਥੇ ਜਿਹੜੀ ਹੁਣ ਸੁਪਰੀਮ ਸਿੱਖ ਕੌਂਸਲ ਬਣੀ ਆ ਉਹਦੇ ਵਿੱਚ ਮੀਡੀਆ ਦੇ ਰੂਪ ਦੇ ਵਿੱਚ ਵੀ ਇਹ ਨੌਜਵਾਨ ਨੂੰ ਸੇਵਾ ਮਿਲੀ ਆ। ਸੋ ਇਹ ਦੋਨਾਂ ਵੱਲੋਂ ਹੀ ਜਿਹੜੇ ਵਿਚਾਰ ਆ ਪੰਜਾਬੀ ਅਤੇ ਅੰਗਰੇਜ਼ੀ ਦੇ ਵਿੱਚ ਆਪ ਜੀ ਦੇ ਸਾਹਮਣੇ ਪੇਸ਼ ਕਰੇਗਾ। ਭਾਈ ਬਘੇਲ ਸਿੰਘ ਜੀ, ਭਾਈ ਮੱਖਣ ਸਿੰਘ ਜੀ ਹੈਰਾਨੀ ਵੀ ਪਹੁੰਚੇ, ਉਹਨਾਂ ਦਾ ਵੀ ਸਵਾਗਤ ਕਰਦੇ ਹਾਂ। ਆਓ ਬਿਕਰਮਜੀਤ ਸਿੰਘ ਉਹਨਾਂ ਦੇ ਵਿਚਾਰ ਸਰਵਣ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। I'm just going to read out a few messages on behalf of the Supreme Sikh Council, and please don't mind, I'm just going to do it all in English just to get my messages across. Okay, so on behalf of the Supreme Sikh Council, we stand hand in hand with the Kisans of Punjab and across India. We also support their democratic right to protest. So obviously we've seen in the news recently water cannons being used. We've seen barricades being put up, and we've seen issues that are now recently brought up. The Gujarat farmers and the Rajasthan farmers have also been stopped at borders. So they're trying to suppress the movement as much as possible, but the movement will itself never die. Punjabis are at the forefront of the Kisan movement. In terms of any sort of movement, we've always been at the forefront of it. But it's not just a Punjabi issue, it's a farmer issue across India. We've also got another message. We support the organizer's position that this is a single issue campaign. Obviously we've seen in the media, in India in particular, that they are trying to tarnish it by saying it's a Khalistani sort of protest, or they're labeling it for many different things. So we do support the organisers' position that this is a single issue campaign. Just this morning I read that there was an aggressive income tax raid on the Aadhis of Punjab. So that's another sly tactic of Modi's government to try and suppress the movement. That has brought great concern to us, which we will investigate further, and it's just trying to undermine the protests that we actually have. Also we've seen
the evidence of the pre-planning to benefit certain Gujarati-led corporates is there. Obviously, we all know that Ambani and Adani are very heavily involved, not just on this movement, but also with Modi government. We know that he's very well backed by them. So that's another thing that we are going to look into. We're also looking at exposing the truth. So as a Sikh, it's always our right to fight for the truth, always fight for justice. We also want to start pushing on the UK government, but Boris Johnson in particular. We believe that he's not actually doing a lot on the forefront. So we want to try and get stuff done on the ground, which is what we can do here. Obviously, we know that Dominic Raab is in India or has just recently been to India to do trade talks. And we know Boris Johnson is also going to India as a chief guest for, I believe it's the Indian National Republic Day. So we do want to express our concerns, and we will do that in the right means and ways possible. I just wanted to talk a bit more on the history of the movement itself. It's very similar to, as I was doing my research, it was very similar that we saw in 1906 and 07. The British had done something very similar back in those times as well. It was a very similar sort of situation. They had three new laws that they wanted to bring in, and they tried to divide and conquer that way as well. From my research, I've wrote that the corporates were made to be little more than bonded slaves. And you can argue that the same thing is actually going on today. It's just brought forward another 100 years. Another interesting parallel that was made between the British suppression in 1907 to now is that there were made minor amendments in the laws of seeing the resentment in public. The Modi government does seem too willing to consider tweaking the farm laws to put a lid on the ongoing protests, but we believe that that won't be enough. Unless he repeals all three laws, we will continue the mantra as it's going on at the minute. The Modi government is also using every means possible to prevent people joining the protests from Uttar Pradesh, Gujarat, and we also know that the media over in India is very state controlled. By that I mean that they're doing everything at the minute to try and tarnish and suppress the movement, which is why it's very important that we also highlight the new channel that's actually come across on Facebook, which is the Kisan Ekta Morcha channel. They're also on YouTube and Facebook, and they're doing great things. So please do support that. In terms of other stuff that I actually come across with, so I believe that, well, us being revolutionary has always been in our blood. We're back in relation to the 1907 Mortar. It was, the rally was organised then by Sardar Ajit Singh, who and Sardar Kishan Singh, who I believe were actually Bhagat Singh's dad and uncle at the time. So this sort of led isn't different. I mean, the Anandpur resolution also touched on the fight for autonomy in Punjab at that time as well. So this is nothing new. This is something we've had to fight for, well, we can talk centuries now. We will become victorious from this. It's just about persistence, okay? And the iftar that they've actually shown in India has been immense, and it's something that we could all take inspiration from, especially as a month as well. I think with iftar brings universal powers, and the limits are endless. I also just want to touch on Modi's recent visit to the Kotori today, Rukab Ganj. You can quite clearly see it was a PR stunt that was done. But what really stood out to me during the video that I actually saw was the katha that was being done. I can't really say it in Punjabi, but I have the English translation. And the katha for the English translation was, night and day you listen to the Qurans, but you do not understand them, you ignorant fool. Death has arrived, now where will you run? And I thought that was very key to that video that went viral, because even though we saw Modi with the Sarupa and he's talking to the Gandhiji that was present, the person that was doing the katha got his message across in such a peaceful and loving way. So that really stood out to me. I also just want to finish on a poem I'd actually written
I'd written this about 2 weeks ago, and I did actually post up on social media, which got a really good, had a really good reception for it. So just to finish up, I do want to read this poem in support of the Ghassans. The land of the five rivers, the breadbasket of a nation, the Ghassans fighting for equal rights with determination. 50,000 marched to the capital to take on the corrupt Sarkar. My white Guruji bless those souls that come so far. Uncles, aunties, bibbies, babas, hand in hand, fighting for our future. Etched in history, these faces will create the picture. A picture of freedom, righteousness and pride. May the Ghassan Morjan never die. The Ekdashan is one we need to keep going. The cause of Dili tremble in showing. We are from the lineage of Sahibzade, Akasi Lahonge, Dili Mujalfe. Peace and love to all the Ghassans, may you come back victorious. We will not accept defeat, we are from the lineage of warriors. Tyrants never stopped us. Who are you, Modi? If you're not careful, you'll face the same fate as Amit Shah and Dali. Peaceful protesting in Dili, they tried to implement a ban. Because the last time the Khalsa marched to Dili, the Khalsa Raj began. The Ghassans are marching with strength, unity and immense pride. We stand with the farmers, the Panth is by your side. ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਬੋਲੇ ਸੋ ਨਿਹਾਲ ਸੋ ਸ੍ਰੀ ਅਕਾਲ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਕਿਉਂਕਿ ਜਿਹੜੇ ਸਿਆਣੇ ਹੁੰਦੇ ਉਹਨਾਂ ਦਾ ਫਰਜ਼ ਬਣਦਾ ਕਿ ਜਿਹੜੇ ਨੌਜਵਾਨ ਪੀੜ੍ਹੀ ਆ ਸਾਡੀ ਪਨੀਰੀ ਆ ਇਹਨਾਂ ਨੂੰ ਅੱਗੇ ਲਿਆਉਣਾ ਡਾਕਟਰ ਗੁਰਨਾਮ ਸਿੰਘ ਹੁਣੀ ਬੈਠੇ ਆ ਬਹੁਤ ਸਾਰੀ ਅਸੀਂ ਮੀਡੀਆ 'ਤੇ ਵੀ ਗੱਲਾਂ ਕਰੀ ਦੀਆਂ ਲੇਕਿਨ ਜਥੇਬੰਦੀਆਂ 'ਚ ਇਹ ਰਹਿੰਦਾ ਕਿ ਉਹ ਆਪ ਪਿੱਛੇ ਹਟਣ ਨੂੰ ਤਿਆਰ ਨਹੀਂ ਅਤੇ ਨੌਜਵਾਨਾਂ ਨੂੰ ਅੱਗੇ ਲਿਆਉਣ ਨੂੰ ਤਿਆਰ ਨਹੀਂ ਪਰ ਇੰਟਰਨੈਸ਼ਨਲ ਪੰਥਕ ਦਲ ਨੇ ਇੰਗਲੈਂਡ ਦੇ ਵਿੱਚ ਇਹ ਰੀਤ ਤੋੜੀ ਆ ਸਾਡੇ ਸਾਹਮਣੇ ਭਾਈ ਕਪਤਾਨ ਸਿੰਘ ਹੁਣੀ ਬੈਠੇ ਆ ਭਾਈ ਵਿਗੇਲ ਸਿੰਘ ਹੁਣੀ ਬੈਠੇ ਆ ਭਾਵੇਂ ਸਾਡੇ ਪੁਰਾਣੇ ਪਰਮਜੀਤ ਸਿੰਘ ਢਾਡੀ ਮੈਂ ਜਾਂ ਹੋਰ ਸਾਰੇ ਆਪਣੇ ਆਪ ਨੂੰ ਅਸੀਂ ਵੀ ਕਹਿੰਦੇ ਵੀ ਅਸੀਂ ਆਗੂ ਹਾਂ ਪਰ ਅਸੀਂ ਪਿੱਛੇ ਹਟੇ ਹਾਂ ਇਹਨਾਂ ਨੂੰ ਅੱਗੇ ਕੀਤਾ ਸੋ ਹੁਣ ਜਿਵੇਂ ਅੱਜ ਵੀ ਪ੍ਰੋਗਰਾਮ ਸੀ ਅਸੀਂ ਜੇ ਬੁਲਾਉਣਾ ਹੁੰਦਾ ਭਾਈ ਕਪਤਾਨ ਸਿੰਘ ਨੂੰ ਸਟਾਰਟਿੰਗ ਦੇ ਵਿੱਚ ਬੁਲਾ ਸਕਦੇ ਪਰ ਨਹੀਂ ਅਸੀਂ ਇਹ ਰੱਖਿਆ ਕਿ ਜਦੋਂ ਸਾਰੇ ਬੋਲ ਹਟਣਗੇ ਭਾਈ ਕਪਤਾਨ ਸਿੰਘ ਹੁਣੀ ਜਥੇਬੰਦੀ ਵੱਲੋਂ ਜਿਹੜੇ ਇਹਨਾਂ ਨੇ ਇੱਥੇ ਉਪਰਾਲਾ ਕੀਤਾ ਇੰਗਲੈਂਡ ਦੇ ਵਿੱਚ ਇਹਨਾਂ ਦੇ ਮੂੰਹ 'ਤੇ ਨਹੀਂ ਬਹੁਤ ਮਤਲਬ ਇੱਕ ਤਾਂ COVID-19 ਹੋਣ ਕਰਕੇ ਅਸੀਂ ਉਹ ਉਪਰਾਲੇ ਨਹੀਂ ਸੀ ਕਰ ਸਕਦੇ ਲੇਕਿਨ ਫਿਰ ਵੀ ਇਹਨਾਂ ਨੇ ਪਰਵਾਹ ਨਹੀਂ ਕੀਤੀ ਭਾਈ ਵਿਗੇਲ ਸਿੰਘ ਜੀ ਹੁਣਾਂ ਨੇ ਇਹਨਾਂ ਨੇ ਅਤੇ ਜਿੱਥੇ ਵੀ ਰੈਲੀ ਹੋਈ ਆ ਪਹੁੰਚੇ ਆ ਜਿੱਥੇ ਵੀ ਕੋਈ ਪ੍ਰੋਗਰਾਮ ਹੋਇਆ ਛੋਟਾ ਮੋਟਾ ਵੀ ਪ੍ਰੋਗਰਾਮ ਹੋਇਆ ਉਹਦੇ 'ਤੇ ਵੀ ਮੀਡੀਆ 'ਤੇ ਵੀ ਹਰ ਵੇਲੇ 24 hours ਜਿੱਦਾਂ ਸਰਗਰਮ ਆ ਸੋ ਮੈਂ ਹੁਣ ਇਹਨਾਂ ਨੂੰ ਬੇਨਤੀ ਕਰਾਂਗਾ ਵਿਕਰਮਜੀਤ ਸਿੰਘ ਉਹਨਾਂ ਦਾ ਮੈਂ ਧੰਨਵਾਦ ਕਰਦਾ ਕਿ ਬਹੁਤ ਵਧੀਆ ਉਹਨਾਂ ਨੇ ਅੰਗਰੇਜ਼ੀ ਦੇ ਵਿੱਚ ਗੱਲ ਕੀਤੀ ਆ ਅਤੇ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਵੀ ਅਸੀਂ ਜਥੇਬੰਦੀ ਵੱਲੋਂ ਇਹਨਾਂ ਨੂੰ ਪ੍ਰੋਜੈਕਟ ਵੀ ਦੇਵਾਂਗੇ ਜਿਵੇਂ ਸੁਪਰੀਮ ਜਿਹੜੀ ਸਿੱਖ ਕੌਂਸਲ ਆ ਭਾਈ ਗੁਰਮੇਲ ਸਿੰਘ ਜੀ ਕੰਦੋਲਾ ਸਾਹਿਬ ਨੇ ਆਉਣਾ ਸੀ ਅੱਜ ਲੰਡਨ ਦੇ ਵਿੱਚ ਜਿਹੜਾ ਕੱਲ੍ਹ ਜਿੱਦਾਂ ਜ਼ਿਆਦਾ ਕਰੋਨਾ ਹੋਣ ਕਰਕੇ ਜਿਹੜੀ ਉੱਥੇ ਕੋਵਿਡ ਮਤਲਬ ਜਿਹੜਾ Tier 4 ਹੋ ਗਿਆ ਆ ਉੱਥੋਂ ਬਾਹਰ ਅੰਦਰ ਜਾ ਨਹੀਂ ਸਕਦੇ ਸੋ ਉਹਨਾਂ ਨੇ ਫਿਰ ਇਹਨਾਂ ਦੀ ਵੀ ਡਿਊਟੀ ਲਾਈ ਕਿ ਤੁਸੀਂ ਸਾਡੇ ਵੱਲੋਂ ਵੀ ਬੋਲਿਓ ਸੋ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਆ ਸੋ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਵੀ ਪ੍ਰੋਗਰਾਮ ਆਪਾਂ ਮੀਡੀਆ ਦੇ ਰਾਹੀਂ ਦੇਵਾਂਗੇ ਆਓ ਹੁਣ ਆਪਾਂ ਭਾਈ ਕਪਤਾਨ ਸਿੰਘ ਜੀ ਉਹਨਾਂ ਦੇ ਵਿਚਾਰ ਅਤੇ ਜਥੇਬੰਦੀ ਦਾ ਪ੍ਰੋਗਰਾਮ ਕੀ ਕਰਦੀ ਹੈ ਜਥੇਬੰਦੀ ਉਹਨਾਂ ਤੋਂ ਸਰਵਣ ਕਰੀਏ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦੀ ਹਾਜ਼ਰ ਹਜ਼ੂਰੀ 'ਚ ਜੁੜ ਬੈਠੀ ਸਤਿਕਾਰਯੋਗ ਸਾਧ ਸੰਗਤ ਅਤੇ ਸੋਸ਼ਲ ਮੀਡੀਆ ਦੇ ਰਾਹੀਂ ਸਕਾਈ TV KTV ਦੇ ਰਾਹੀਂ ਆਵਾਜ਼ੇ ਕੌਮ TV ਭਾਈ ਕਪਤਾਨ ਸਿੰਘ UK ਪੇਜ ਤੋਂ ਲਾਈਵ ਵੇਖ ਰਹੇ ਇਸ ਵੇਲੇ ਸਮੁੱਚੀ ਦੁਨੀਆ ਦੇ ਵਿੱਚ ਕੋਨੇ ਕੋਨੇ 'ਚ ਬੈਠੇ ਸਾਧ ਸੰਗਤ ਜੀਓ ਕਰੋ ਫਤਿਹ ਦੀ ਸਾਂਝ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਵੈਂਸਫੀਲਡ ਗੁਰੂ ਨਾਨਕ ਗੁਰਦ ਵਿਖੇ ਵਾਰਾ ਸਾਹਿਬ ਵਿਖੇ ਇੰਟਰਨੈਸ਼ਨਲ ਪੰਥਕ ਦਲ KTV ਆਵਾਜ਼ੇ ਕੌਮ TV ਅਤੇ ਗੁਰਦੁਆਰਾ ਪ੍ਰਬੰਧ ਵੱਲੋਂ ਸਾਂਝੇ ਰੂਪ ਦੇ ਵਿੱਚ ਜੋ ਕਿਸਾਨੀ ਸੰਘਰਸ਼ ਪਿਛਲੇ ਲੰਮੇ ਸਮੇਂ ਤੋਂ ਚੱਲ ਰਿਹਾ ਅਤੇ ਹੁਣ ਤੱਕ ਉਹਦੇ ਵਿੱਚ ਸ਼ਹੀਦ ਹੋਏ ਕੁਰਬਾਨੀ ਕਰ ਚੁੱਕੇ ਬਜ਼ੁਰਗ ਮਾਤਾਵਾਂ ਅਤੇ ਨੌਜਵਾਨਾਂ ਦੀ ਯਾਦ ਦੇ ਵਿੱਚ ਸ਼ਰਧਾਂਜਲੀ ਸਮਾਗਮ ਰੱਖਿਆ ਗਿਆ ਉਹਨਾਂ ਨੂੰ ਅਸੀਂ ਸ਼ਰਧਾ ਦੇ ਫੁੱਲ ਭੇਟ ਕਰਦੇ ਹਾਂ ਭਾਵੇਂ ਕਿ ਕੁਝ ਤਰਕਵਾਨ ਲੋਕ ਜਾਂ ਇੱਦਾਂ ਦਾ ਮੀਡੀਆ ਮੈਂ ਵੇਖਦਾ ਸੋਸ਼ਲ ਮੀਡੀਆ ਦੇ ਉੱਤੇ ਉਹਨਾਂ ਨੇ ਆਪਣੇ ਮੀਡੀਆ ਦਾ ਨਾਂ ਪਤਾ ਨਹੀਂ ਕੀ ਨਾਦ ਰੱਖਿਆ ਮੈਂ ਕਹਿੰਦਾ ਝੂਠ ਨਾਦ ਉਹ ਮੀਡੀਆ ਦਾ ਨਾਂ ਚਾਹੀਦਾ ਜਿਹੜੇ ਸਾਬਤ ਕਰਨ ਦੇ ਲੱਗੇ ਆ ਵੀ ਇਹ ਕੁਰਬਾਨੀਆਂ ਨਹੀਂ ਜਾਂ ਇਹ ਸ਼ਹੀਦੀ ਨਹੀਂ ਕੋਈ ਕਹਿ ਰਿਹਾ ਖੁਦਕੁਸ਼ੀ ਆ ਕੋਈ ਕਹਿੰਦਾ ਸ਼ਹੀਦੀ ਤੇ ਸ਼ਹਾਦਤ ਉਹ ਹੁੰਦੀ ਹੈ
जिदे विच बचण दा रस्ता होवे भी तू बच भी सकदा। ते मैं कहना किसानी संघर्ष च किहड़ा बचण दा रस्ता नहीं, इन्नी ठंड दे विच बंदा रजाई दे विच बहिंदा अपने घर दे काम कार करदा सारा कुछ छड्ड के पंजाब तो दिल्ली दीआं सड़कां ते आण के शहीद होण डिआ, इहदे च बचण दा रस्ता नहीं, इह कुरबानी आ। मैं ते कहना जिन्नी गिनती च तुसीं इत्थे पहुंचे हो तुहाडी भी कुरबानी आ। कोविड की महामारी चल रही है, लोग मूह मौत दे मूह विच पए ने, ते सारा कुछ छड्ड के जिहड़े इत्थे संगत पहुंची, मैं इन्हां दी भी इस नूं कुरबानी समझदा। इस करके संत बाबा राम सिंह जी जिहड़े ओह नानक सर वालिआं समेत जिन्नियां भी संगतां ने उत्थे अकाल चलाने कीते ने उन्हां शहादत दित्ती आ। शहादत शहीदी होंदी किसे उच्चे आदर्श वास्ते अपने आप नूं कुरबान कर देना, किसे सांझे काम लई अपने आप नूं कुरबान कर देना, जां किसे नूं बचाउण दी खातर अपने आप नूं कुरबान कर देना। ते किसानी मौतां जिहड़ियां होईआं ने ते पूरी दुनिया नूं बचाउण दा काम आ। किसानी ना रही, फसल ना रही, तुसीं आम रैलियां च नो फार्मर्स नो फूड दा नारा भी देखिआ, इह उच्चा आदर्श है। इस वास्ते कुरबानी करनी मैं कहना शहादत है। कई बार मैनूं लोकी मिलदे ने जां मीडिया दे पुछदे ने कप्तान सिंह जी मोर्चा किन्ना क चिर चलू, मोदी मनदा नहीं पिया, खत्म हो जाना। मैं कहा नहीं, फिक्र ना करो, पंजाबी सूबे मोर्चा 1955 च लगा ते 61 च जाके सूबा बनता है। जदों के पंजाबी सूबा मोर्चा जिंदाबाद पाबंदी लग गई सी, गंगसर जैतो का मोर्चा 9 महीने चलता है। मैं कहा फिक्र ना करो, यह लम्मा समा मोर्चा चलेगा। असी किसान यूनियन जथेबंदियां नूं पिछे नूं नहीं आउण देना, मोदी ना मनू ते 2022 तक मोर्चा चलूगा ते किसान यूनियन विधान सभा दीआं पौड़ियां चढ़ गईआं। इस करके जिवें डाक्टर साहब दस के गए ने, ट्राली टाइम्स अखबार उत्थों कढ़िया, पहलियां समयां च वी जिन्ना संघर्ष होया बब्बर अकाली अकाली पत्रकार नाल नाल संघर्ष चों मीडिया निकलदा रहा, साडा प्रिंट मीडिया, हुण सोशल मीडिया दा जमाना। ट्राली टाइम्स निकलिया, किसान एकता यूट्यूब चैनल निकलिया, उहनूं उहदे आपां फॉलोअर बणीए। सो नाल नाल मैं बेनती करदा पिआ, सरकार जिहड़ी है जिहड़ा सुप्रीम कोर्ट दे विच वी केस पाया उह किसान यूनियनां ने नहीं पाया, उह किसे होर स्टेट दे बंदे ने पाया। उहदा कुछ वी फैसला आ जे उह यूनियनां मन्नण वालियां नहीं, भावें कि जिहड़ी सुप्रीम कोर्ट आ उहने पहलां स्टेटां नूं झाड़ पई है, पर उहने आखरी स्टैंप सरकार दे उत्ते लाउणी आ, सरकार दे पक्ष च लाउणी आ। क्योंकि पहला जिहड़े जज नियुक्त हुंदे सन उह ਇਹ ਸੁਪਰੀਮ ਕੋਰਟ ਦੇ ਜਿਹੜੇ ਜੱਜ ਸਨ ਉਹ ਮਿਲ ਕੇ ਸੀਨੀਅਰ ਵਕੀਲਾਂ ਚੋਂ ਜੱਜ ਬਣਾਉਂਦੇ ਸਨ, ਤੇ ਹੁਣ ਉਹ ਮੋਦੀ ਜੱਜ ਲਾਉਂਦਾ, ਤੇ ਜਿਹਦਾ ਨੰਬਰ ਕੱਟ ਕੇ ਜਿਹਨੂੰ ਮੋਦੀ ਨੇ ਚੀਫ ਜਸਟਿਸ ਲਾ ਦੇਣਾ ਹੈ ਉਹ ਸਰਕਾਰ ਤੋਂ ਬਗੈਰ ਕਿੱਧਰ ਨੂੰ ਫੈਸਲਾ ਕਰ ਦੇਗਾ। ਗੁਜਰਾਤ ਦੇ ਕਿਸਾਨਾਂ ਨਾਲ ਆਹ 5 ਦਿਨ ਹੋ ਗਏ ਮੀਟਿੰਗ ਕੀਤੀ, ਜਿਹਨਾਂ ਨੂੰ ਉਜਾੜਿਆ ਪਹਿਲਾਂ ਮੋਦੀ ਸਰਕਾਰ ਨੇ ਉੱਥੇ ਮੁੱਖ ਮੰਤਰੀ ਹੁੰਦੇ ਆ, ਹੁਣ ਉਹਨਾਂ ਨਾਲ ਮੀਟਿੰਗਾਂ ਕਰ ਰਹੇ ਆ। ਹਰਿਆਣਾ ਗੁਜਰਾਤ ਹਾਈ ਕੋਰਟ ਚੋਂ ਕੇਸ ਹਾਰ ਗਿਆ ਸੀ ਮੋਦੀ, ਤੇ ਕਿਸਾਨਾਂ ਦਾ ਕੇਸ ਉਹਨੇ ਸੁਪਰੀਮ ਕੋਰਟ 'ਚ ਲਾ ਦਿੱਤਾ ਸੀ। ਹੁਣ ਇਹ ਡਰੇ ਪਏ ਨੇ, ਭਾਵੇਂ ਇਹ ਪ੍ਰਚਾਰ ਕਰ ਰਹੇ ਨੇ ਅਸੀਂ ਡਰਦੇ ਨਹੀਂ, ਸਾਨੂੰ ਪਰਵਾਹ ਨਹੀਂ, ਸਰਕਾਰ ਅੰਦਰੋਂ ਹਿੱਲੀ ਹੋਈ ਹੈ। ਕੇਵਲ ਤੇ ਗੁਜਰਾਤ ਦੇ 2 ਬੰਦੇ ਸਰਕਾਰ ਚਲਾ ਰਹੇ ਨੇ, ਤੇ ਗੁਜਰਾਤ ਦੇ ਵਪਾਰੀਆਂ ਨੂੰ ਚੁੱਕਣ ਵਾਸਤੇ ਇਹ ਜਿਹੜਾ ਕੰਮ ਕੀਤਾ ਜਾ ਰਿਹਾ, ਕਾਨੂੰਨ ਹੁਣ ਪਾਸ ਹੋਏ ਨੇ, ਉਹਨਾਂ ਅਬਾਨੀਆਂ ਅਡਾਨੀਆਂ ਦੇ ਗੋਦਾਮ ਪਹਿਲਾਂ ਦੇ ਬਣ ਚੁੱਕੇ ਨੇ। ਪਰ ਮੈਨੂੰ ਇਸ ਗੱਲ ਦੀ ਖੁਸ਼ੀ ਹੈ ਜਿੱਥੇ ਰਲ ਮਿਲ ਕੇ ਸੰਗਤਾਂ ਜਿਹੜੀਆਂ ਨੇ ਉਹ ਚੰਗੇ ਪ੍ਰਦਰਸ਼ਨ ਕਰ ਰਹੀਆਂ ਨੇ, ਚੰਗੇ ਲੋਕ ਉੱਠ ਕੇ ਜਿਹੜੇ ਉਹ ਅੱਗੇ ਆ ਰਹੇ ਨੇ, ਜਿੰਨਿਆਂ ਦੀ ਕੁਰਬਾਨੀ ਉਹਨਾਂ ਨੂੰ ਅਸੀਂ ਸ਼ਰਧਾ ਦੇ ਫੁੱਲ ਭੇਟ ਕਰਦੇ ਹਾਂ। ਔਰ ਵਿਦੇਸ਼ਾਂ ਦੇ ਵਿੱਚ ਵੀ ਜਿਹੜਾ ਹੈ ਉਹ ਇਸ ਜਨ ਸਲਾਪ ਨੇ ਬਹੁਤ ਜਿਹੜਾ ਹੰਗਾਰਾ ਭਰਿਆ, ਜਿਹੜੇ ਪ੍ਰਦਰਸ਼ਨ ਹੋਏ ਇਹਦੇ ਤੇ ਵੱਡਾ ਜਿਹੜਾ ਰੋਲ ਹੈ ਉਹ ਪੰਜਾਬੀਆਂ ਨੇ ਅਦਾ ਕੀਤਾ, ਮਾਇਕ ਤੌਰ ਤੇ ਵੀ ਤੇ ਫਿਜ਼ੀਕਲ ਤੌਰ ਦੇ ਉੱਪਰ ਵੀ। ਉਹ ਸੋ ਉਹਦੇ ਨਾਲ ਮੈਂ ਬੇਨਤੀ ਕਰਾਂ, ਜਿਵੇਂ ਡਾਕਟਰ ਸਾਹਿਬ ਹੁਣੀ ਦੱਸ ਕੇ ਗਏ ਡਾਕਟਰ ਗੁਰਨਾਮ ਸਿੰਘ ਜੀ ਵੀ ਮੋਦੀ ਰਕਾਬਗੰਜ ਗੁਰਦੁਆਰਾ ਸਾਹਿਬ ਆਣ ਕੇ ਪੁੱਛਦਾ ਇਹਦਾ ਇਤਿਹਾਸ ਕੀ ਹੈ। ਉਹ ਮੈਂ ਤੈਨੂੰ ਕਹਿੰਦਾ ਭਲਿਆ ਮਾਨਸਾ, ਜਿੱਥੇ ਬਹਿ ਕੇ ਕਿ ਤੂੰ ਕਾਨੂੰਨ ਘੜ ਰਿਹਾ, ਸੰਸਦ ਭਵਨ ਜਿਹੜਾ ਰਕਾਬਗੰਜ ਦੇ ਸਾਹਮਣੇ ਆ, ਉਹ ਇਹ ਬਚਿਆ ਹੀ ਤਾਂ ਵਾ ਜੀ ਇੱਥੇ ਗੁਰੂ ਤੇਗ ਬਹਾਦਰ ਦੇ ਸੀਸ ਦਾ ਸੰਸਕਾਰ ਹੋਇਆ, ਤੇ ਨਹੀਂ ਤੇ ਤੇਰਾ ਸੰਸਦ ਭਵਨ ਨਹੀਂ ਸੀ ਬਚਣਾ ਹੈਗਾ, ਇਹ ਤੁਸੀਂ ਬਚੇ ਹੀ ਤਾਂ ਜੇ ਉਸ ਸੱਚੇ ਪਾਤਸ਼ਾਹ ਦਾ ਸਥਾਨ ਤੇ, ਅੱਜ ਤੁਸੀਂ ਕਹਿੰਦੇ ਇਹਦਾ ਇਤਿਹਾਸ ਕੀ ਆ। ਇਸ ਕਰਕੇ ਇਹ ਲੋਕ ਜਿਹੜੇ ਨੇ ਬਹੁਤ, ਜਿਵੇਂ ਨਾ ਸੌਦਾ ਸਾਧ ਨੂੰ ਮਾਫੀ ਦਿੱਤੀ ਸੀ ਅਕਾਲੀ ਦਲ ਨੇ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ, ਤੇ ਉਹਨਾਂ ਨੇ ਆਪਣੀ ਸ਼ਾਖ ਬਚਾਉਣ ਵਾਸਤੇ ਲੱਖਾਂ ਕਰੋੜਾਂ ਰੁਪਈਏ ਅਕਾਲੀ ਦਲ ਨੇ ਤੇ ਸ਼੍ਰੋਮਣੀ ਪ੍ਰਬੰਧਕ ਕਮੇਟੀ ਨੇ ਲਾ ਦਿੱਤੇ ਇਸ਼ਤਿਹਾਰਾਂ ਤੇ ਅਖਬਾਰਾਂ 'ਚ। ਉਦਾਂ ਹੀ ਮੋਦੀ ਹੋਣੀ ਹੁਣ ਮੀਡੀਆ ਦੇ ਉੱਪਰ ਲੱਖਾਂ ਕਰੋੜਾਂ ਰੁਪਈਆ ਜਿਹੜਾ ਲਾ ਰਹੇ ਨੇ ਇਸ ਕਾਨੂੰਨਾਂ ਨੂੰ ਸਹੀ ਸਾਬਤ ਕਰਨ ਵਾਸਤੇ। ਨਕਲੀ ਕਿਸਾਨ ਉੱਤਰਾਖੰਡ 'ਚੋਂ ਲਿਆ ਕੇ ਉੱਥੇ ਪੇਸ਼ ਕੀਤੇ, ਪਰ ਉੱਤਰਾਖੰਡ ਦੇ ਕਿਸਾਨਾਂ ਨੇ ਉਹਨਾਂ ਦੇ ਘਰਾਂ 'ਤੇ ਹਮਲਾ ਬੋਲ ਦਿੱਤਾ, ਹੁਣ ਅਗਾਂਹ ਕਦੇ ਗਦਾਰੀ ਨਹੀਂ ਕਰਨਗੇ। ਹਰਿਆਣੇ ਦੇ ਵਿੱਚ ਜਿਹੜਾ ਹੈ ਹੁਣ ਪਹਿਲਾਂ ਭਾਜਪਾ ਨੇ ਇਹ ਮੁੱਦਾ ਚੁੱਕਿਆ
ਵੀ ਜਿਹੜਾ ਦਲਿਤ ਹੈ ਤੇ ਦਲਿਤਾਂ ਦੇ ਕਿਸਾਨਾਂ ਨੂੰ ਲੜਾਉਣ ਦਾ ਗੱਲ ਨਹੀਂ ਬਣੀ। ਹੁਣ ਉਹਨਾਂ ਐਸ ਵੱਲ ਐਸ ਵਾਈ ਐਲ ਦਾ ਮੁੱਦਾ ਚੁੱਕ ਲਿਆ ਹਰਿਆਣੇ ਦੀ, ਸਾਨੂੰ ਪਾਣੀ ਚਾਹੀਦਾ, ਸਾਨੂੰ ਹੱਕ ਚਾਹੀਦਾ। ਪਰ ਹਰਿਆਣੇ ਦੇ ਕਿਸਾਨ ਸਿਆਣੇ ਉਹ ਕਹਿੰਦੇ, ਮੇਰਾ ਖਿਆਲ 95-97 'ਚ ਵਾਜਪਾਈ ਦੀ ਸਰਕਾਰ ਰਹੀ, 14 ਤੋਂ ਬੀਜੇਪੀ ਦੀ ਸਰਕਾਰ ਆ, 95 ਤੋਂ ਅਕਾਲੀ ਬੀਜੇਪੀ ਦੀ ਸਰਕਾਰ ਪੰਜਾਬ 'ਚ ਨਹੀਂ, ਉਦੋਂ ਐਸ ਵਾਈ ਐਲ ਕਿੱਥੇ ਗਿਆ ਸੀ? ਮੈਂ ਕਹਿੰਦਾ ਸਾਨੂੰ ਸਾਡੇ ਕਿਸਾਨ ਜਥੇਬੰਦੀਆਂ ਨੂੰ ਤਾਂ ਸਾਨੂੰ ਮਿਸਾਲ ਹਿਰਦਾ ਕਰਨਾ ਚਾਹੀਦਾ। ਹਰਿਆਣਾ ਸਾਨੂੰ ਵੱਡਾ ਭਰਾ ਕਹਿ ਰਿਹਾ, 3 ਦਰਿਆ ਸਤਲੁਜ ਬਿਆਸ ਰਾਵੀ ਜਿਹੜੀ ਵਗਣ ਡੇ ਆ, ਜੇ ਛੋਟਾ ਭਰਾ ਕਹੂਗਾ ਤੇ ਪਾਣੀ ਛੱਡ ਕੇ ਜੋ ਮਰਜ਼ੀ ਲੈ ਆਉਣ। ਮੈਂ ਇੱਕ ਛੋਟੀ ਜਿਹੀ ਸਾਗੀ ਸੁਣਾਉਣਾ, ਜਿਹੜਾ ਭਰਾਵਾਂ ਦਾ ਪਿਆਰ ਹੁੰਦਾ। ਦੋ ਭਰਾ ਖੇਤੀ ਕਰਦੇ ਸਨ ਅੱਡ, ਤੇ ਉਹਨਾਂ ਨੇ ਦਾਣੇ ਜਦੋਂ ਇਕੱਠੇ ਕਰ ਲਏ ਤੇ ਉਹ ਰਾਖੀ ਕਰਨੀ ਪੈਂਦੀ ਰਾਤ ਨੂੰ ਕਈ ਵਾਰੀ, ਜਦੋਂ ਆ ਝੋਨਾ ਆਪਾਂ ਝਾੜਦੇ ਹਾਂ, ਤੇ ਉਹ ਵਾਰੀ ਵਾਰੀ ਕਹਿੰਦੇ ਇੱਕ ਦੂਜੇ ਨੂੰ ਵੀ ਤੂੰ ਪਹਿਲਾਂ ਤੂੰ ਰੋਟੀ ਖਾਇਆ, ਮੁੜ ਕੇ ਮੈਂ ਖਾਊਂ। ਛੋਟਾ ਭਰਾ ਰੋਟੀ ਖਾਣ ਚਲ ਗਿਆ ਤੇ ਵੱਡੇ ਨੇ ਸੋਚਿਆ ਵੀ ਮੇਰੇ ਤੋਂ ਛੋਟਾ, ਇਹਦੇ ਨਿਆਣੇ ਨਿੱਕੇ ਆ। ਉਹਨੇ ਕੀ ਕੀਤਾ ਵੀ ਆਪਣੇ ਦਾਣਿਆਂ ਦੇ ਢੇਰ ਤੋਂ ਪੀਪੇ ਭਰ ਭਰ ਕੇ ਤੇ ਛੋਟੇ ਭਰਾ ਦੇ ਉੱਤੇ ਸੁੱਟਣ ਲੱਗ ਪਿਆ ਵੀ ਇਹ ਛੋਟਾ ਤੰਗ ਨਾ ਹੋਵੇ। ਤੇ ਜਦੋਂ ਛੋਟਾ ਰੋਟੀ ਖਾ ਗਿਆ ਤੇ ਉਹਨੇ ਵੱਡੇ ਨੂੰ ਘੱਲਿਆ ਤੂੰ ਖਾਇਆ, ਤੇ ਛੋਟੇ ਨੇ ਸੋਚਿਆ ਇਹ ਮੇਰਾ ਵੱਡਾ ਭਰਾ ਵਾ, ਇਹਦੇ ਨਿਆਣੇ ਵੱਡੇ ਆ, ਵਿਆਹਣ ਵਾਲੇ ਦਾ ਖਰਚਾ ਮੇਰੇ ਨਾਲੋਂ ਜ਼ਿਆਦਾ। ਉਹ ਆਪਣੇ ਕੋਲ ਤੋਂ ਦਾਣੇ ਭਰ ਭਰ ਕੇ ਉਹਦੇ ਤੇ ਸੁੱਟਣ ਲੱਗ ਪਿਆ। ਕਹਿਣ ਦਾ ਮਤਲਬ ਇਹ ਸਾਡਾ ਜੋ ਵੱਡੇ ਛੋਟੇ ਭਰਾ ਦਾ ਗੱਲਬਾਤ ਆ ਪੰਜਾਬ ਹਰਿਆਣੇ ਦੀ, ਅਸੀਂ ਨਜਿੱਠਣਾਂਗੇ ਇਹਨੂੰ। ਪਰ ਇਹਦੇ ਤੇ ਹੁਣ ਰਾਜਨੀਤੀ ਨਹੀਂ ਹੋਣੀ ਤੇ ਕਿਸਾਨਾਂ ਦੇ ਮੁੱਦੇ ਤੇ ਗੱਲਾਂ ਜਿਹੜੀਆਂ ਨਹੀਂ ਚੱਲਣੀਆਂ। ਸਰਕਾਰ ਜਿਹੜੀ ਆ ਜੋ ਮਰਜ਼ੀ ਕਰ ਲੈ, ਇਸ ਵੇਲੇ ਸੰਘਰਸ਼ ਜ਼ੋਰਾਂ ਤੇ ਆ ਤੇ ਜ਼ੋਰਾਂ ਤੇ ਰਹਿਣਾ। ਉਹਦੇ ਨਾਲ ਮੈਂ ਕੱਲ੍ਹ ਨਾ ਇੱਕ ਦੁਕਾਨ ਤੇ ਗਿਆ, ਮੇਰੇ ਕੰਮ ਦੇ ਲਾਗੇ ਦੁਕਾਨ ਹੈ, ਵੇਖੋ ਕਿਸਾਨੀ ਸੰਘਰਸ਼ ਦਾ ਅਸਰ ਕਿੱਥੋਂ ਤੱਕ ਹੋ ਰਿਹਾ। ਅਬਾਨੀ ਦੀਆਂ ਟੈਲਾਂ ਇੱਥੇ ਟੈਲ ਸਟੋਰਾਂ ਤੇ ਆ ਰਹੀਆਂ, ਉਹ ਟੈਲ ਸਟੋਰ ਵਾਲੇ ਕੋਲ ਅਬਾਨੀ ਦੀਆਂ ਟੈਲਾਂ ਮਾਰ ਕੇ ਦੀਆਂ ਆਈਆਂ। ਉਹ ਕਹਿੰਦਾ ਅਸੀਂ ਟੈਲਾਂ ਨਹੀਂ ਤੁਹਾਡੀਆਂ ਲੈਣੀਆਂ, ਇਹਦੇ ਨਾਲ ਸਾਡਾ ਪੰਗਾ ਪਿਆ, ਕਹਿੰਦੇ ਸਾਡਾ ਜ਼ਿੰਦਗੀ ਮੌਤ ਦਾ ਸੰਘਰਸ਼ ਚੱਲ ਰਿਹਾ। ਮੈਂ ਥੋੜੇ ਦਿਨਾਂ ਤੱਕ ਹੋ ਸਕਿਆ ਤੇ ਉਹਨਾਂ ਵੀਰਾਂ ਦੀ ਵੀਡੀਓ ਬਣਾ ਕੇ ਵੀ ਵਾਇਰਲ ਕਰੂੰਗਾ। ਉਹ ਗੋਰਾ ਕਹਿੰਦਾ ਕਿਉਂ, ਕਹਿੰਦੇ ਅੰਬਾਨੀ ਦੀਆਂ ਟੈਲਾਂ ਭਾਈ, ਇਹ ਤੇ ਸਾਡੇ ਪੰਜਾਬ ਦੀਆਂ ਜ਼ਮੀਨਾਂ ਹੜੱਪਣ ਲੱਗਾ ਤੇ ਅਸੀਂ ਇਹਦੀਆਂ ਟੈਲਾਂ ਆਪਣੇ ਘਰਾਂ 'ਚ ਫਲੋਰਾਂ 'ਤੇ ਲਾਵਾਂਗੇ ਜਾਂ ਅਸੀਂ ਵੇਚਾਂਗੇ, ਅਸੀਂ ਕਮਾਈ ਨਹੀਂ ਇਹੋ ਜਿਹੀ ਕਰਨੀ। ਉਹ ਸਿੰਘ ਨੇ ਜੀ ਖਾਲਸੇ, ਮੇਰਾ ਖਿਆਲ ਉਹਨਾਂ ਪਿਛੋਕੜ ਕਵੰਡਰੀ ਤੋਂ, ਡਾਕਟਰ ਗੁਰਨਾਮ ਸਿੰਘ ਜੀ, ਉਹ ਮੇਰੇ ਕੋਲ ਫੋਟੋ ਪਈ ਮੇਰੇ ਫੋਨ ਦੇ ਵਿੱਚ, ਉਹ ਅੰਬਾਨੀ ਦੀਆਂ ਟੈਲਾਂ 'ਤੇ ਉਹ ਗੱਤੇ ਜੀ 'ਚ ਪੈਕ ਸੀਗੀ। ਉਹਨਾਂ ਕਿਹਾ ਅਸੀਂ ਟੈਲਾਂ ਨਹੀਂ ਲੈਣੀਆਂ ਅੰਬਾਨੀ ਦੀਆਂ। ਇੱਥੋਂ ਤੱਕ ਸਾਡਾ ਰੋਸ ਪ੍ਰਦਰਸ਼ਨ ਜਿਹੜਾ ਉਹ ਚੱਲ ਗਿਆ। ਜਿੱਥੋਂ ਤੱਕ ਸਵਾਲ ਹੈ ਸਾਂਝੇ ਸੰਘਰਸ਼ ਦਾ, ਅਸੀਂ ਸਤੰਬਰ ਮਹੀਨੇ ਤੋਂ, ਅਸੀਂ ਕੁੰਭਕਰਨ ਵਾਂਗੂ 3 ਮਹੀਨਿਆਂ ਬਾਅਦ ਨਹੀਂ ਜਾਗੇ, ਸਤੰਬਰ ਮਹੀਨੇ ਤੋਂ ਲੱਗੇ ਹਾਂ ਜਿੱਥੇ ਰੈਲੀਆਂ ਹੋਈਆਂ, ਜਿੱਥੇ ਸੰਘਰਸ਼ ਹੋਇਆ, ਸਾਂਝੇ ਰੂਪ ਦੇ ਵਿੱਚ ਚੱਲਣ ਦਾ ਯਤਨ ਕੀਤਾ। ਉੱਥੇ ਨਾਲ ਜਿਵੇਂ ਇੰਟਰਨੈਸ਼ਨਲ ਪੰਥਕ ਦਲ ਇੱਥੇ ਅਤੇ ਪੰਜਾਬ 'ਚ ਵਿਚਰਦਾ ਸੀ, ਅਸੀਂ ਕਿਸਾਨ ਬਚਾਓ ਮੋਰਚਾ ਪੰਜਾਬ ਬਣਾਇਆ। 31 ਜਥੇਬੰਦੀਆਂ 'ਚ ਸਾਡੀ ਇੱਕ ਜਥੇਬੰਦੀ ਹੈ ਜਿਹੜੀ ਸਰਕਾਰਾਂ ਦੇ ਨਾਲ ਮੀਟਿੰਗਾਂ ਕਰ ਰਹੀ ਆ। ਉਹਦੇ ਨਾਲ ਨਾਲ ਪੰਜਾਬ ਦੇ ਵਿੱਚ ਸਭ ਤੋਂ ਵੱਡਾ ਸੈਲਰ ਅਡਾਨੀਆਂ ਦਾ ਪਿੰਡ ਫਿਰੋਜ਼ਪੁਰ ਦੇ ਵਾਂ ਪਿੰਡ ਦੇ ਵਿੱਚ ਆ, ਜਿਹਦਾ ਅਸੀਂ ਲੰਬੇ ਸਮੇਂ ਤੋਂ ਘਰਾਓ ਕੀਤਾ। ਜੇ ਨਾ ਮੰਨੇ ਤੇ ਆਉਣ ਵਾਲੇ ਸਮੇਂ 'ਚ ਕਿਸਾਨ ਯੂਨੀਅਨਾਂ 'ਤੇ ਕਬਜ਼ਾ ਵੀ ਕਰਾ ਦਿਆਂਗੇ ਉਹਦੇ ਉੱਤੇ। ਉਹਦਾ ਘਰਾਓ ਲਗਾਤਾਰ ਚੱਲ ਰਿਹਾ। ਨਾਲ ਦਿੱਲੀ ਦੇ ਵਿੱਚ ਅਸੀਂ ਕਿਸਾਨ ਜਥੇਬੰਦੀਆਂ ਨੂੰ ਪੁੱਛ ਕੇ ਸਭ ਤੋਂ ਪਹਿਲਾਂ ਮੈਡੀਕਲ ਕੈਂਪ ਇੰਟਰਨੈਸ਼ਨਲ ਪੰਥਕ ਦਲ ਨੇ ਲਾਇਆ। ਅਸੀਂ ਯੂਨੀਅਨਾਂ ਨੂੰ ਪੁੱਛਿਆ ਅਸੀਂ ਕੀ ਸੇਵਾ ਕਰੀਏ ਸਾਡੇ ਵਿਦੇਸ਼ਾਂ ਦੇ ਵਿੱਚ। ਸਾਡੇ ਨੁਮਾਇੰਦਿਆਂ ਨੇ ਕਿਹਾ ਸਾਡੇ ਸਿੱਖ ਬੈਠੇ, ਸਾਡੀ ਜਥੇਬੰਦੀ ਦੇ ਮੈਂਬਰ ਬੈਠੇ ਆ, ਕੀ ਸੇਵਾ ਕਰੀਏ? ਉਹ ਕਹਿੰਦੇ ਜੀ ਲੰਗਰ ਕਾਫੀ ਲੱਗਾ, ਮੈਡੀਕਲ ਕੈਂਪ ਉਦੋਂ ਤੱਕ ਕੋਈ ਨਹੀਂ ਸੀ ਲੱਗਾ ਤੇ ਜ਼ਿਆਦਾ ਗਿਣਤੀ 'ਚ ਬਜ਼ੁਰਗ ਨੇ ਤੇ ਬਜ਼ੁਰਗ ਜ਼ਿਆਦਾ ਦਵਾਈਆਂ ਤੇ ਡਿਪੈਂਡ ਕਰਦੇ, ਮੈਡੀਕਲ ਕੈਂਪ ਲਾ ਦਿਓ। ਮੈਡੀਕਲ ਕੈਂਪ ਪਹਿਲਾਂ ਲਾਇਆ, 250 ਬੰਦੇ ਦਾ ਰਹਿਣ ਬਸੇਰਾ ਬਣਾਇਆ, ਨਾਲ ਨਾਲ ਹੁਣ ਲੰਗਰ ਚੱਲਦਾ ਪਿਆ ਜਿੱਥੇ ਜਥੇਬੰਦੀ ਦੇ ਮੈਂਬਰਾਂ ਨੇ ਔਰ ਨਾਲ ਸਾਡੇ ਕਈ ਜਿਹੜੇ ਸਾਡੇ ਸਾਂਝ ਵਾਲੇ ਨੇ ਜਾਂ ਸਾਡੇ ਸੱਜਣ ਮਿੱਤਰ ਨੇ ਜਾਂ ਸਾਡੇ ਰਿਸ਼ਤੇਦਾਰ ਨੇ, ਉਹਨਾਂ ਨੇ ਵੀ ਸਾਨੂੰ ਸਪੋਰਟ ਕੀਤੀ। ਮੈਂ ਦਿਲ ਦੀਆਂ ਗਰਾਈਆਂ ਤੋਂ ਉਹਨਾਂ ਦਾ ਵੀ ਧੰਨਵਾਦ ਕਰਦਾ। ਔਰ ਇਹ ਲਗਾਤਾਰ ਜਿਹੜਾ ਚੱਲ ਰਿਹਾ, ਜਿੰਨਾ ਚਿਰ ਮੋਰਚਾ ਚੱਲੇਗਾ ਉਹਨਾਂ ਚਿਰ ਇਹ ਕੰਮ ਚੱਲਦੇ ਹੀ ਰਹਿਣੇ ਨੇ। ਭਾਵੇਂ ਸਰਕਾਰ ਨੇ ਇਹਨੂੰ ਪੰਜਾਬ ਅਤੇ ਹਰਿਆਣੇ ਦਾ ਇਸ਼ੂ ਬਣਾਉਣ ਦੀ ਕੋਸ਼ਿਸ਼ ਕੀਤੀ, ਪਰ ਹੁਣ ਇਸ ਵੇਲੇ ਦੂਜੀਆਂ ਸਟੇਟਾਂ ਤੋਂ ਵੀ ਲੋਕ ਆਣ ਕੇ ਬਹਿ ਗਏ ਨੇ। ਇੱਥੋਂ ਤੱਕ ਮੀਡੀਆ ਨੇ ਪ੍ਰਚਾਰਿਆ ਇਹਦੇ ਵੱਖਵਾਦੀ ਅੱਤਵਾਦੀਆਂ ਦਾ ਮੁੱਦਾ। ਮੈਂ ਕਹਿੰਦਾ ਉਹਨਾਂ ਦੇ ਪ੍ਰਚਾਰ ਨਾਲ ਹੀ ਪ੍ਰਚਾਰ ਨਾਲ ਡਾਕਟਰ ਗੁਰਨਾਮ ਸਿੰਘ ਜੀ ਜਿਹੜਾ ਸਾਡੇ ਦੇਸ਼ ਦਾ ਪ੍ਰਧਾਨ ਮੰਤਰੀ ਆ ਮੋਰਸ, ਇਹ ਵੀ ਕਹਿੰਦੇ ਸਵਾਲ ਪੁੱਛਿਆ, ਕਹਿੰਦਾ ਜੀ ਇਹ ਪਾਕਿਸਤਾਨ ਇੰਡੀਆ ਦਾ ਮਸਲਾ। ਉਹ ਮੇਰਿਆ ਭਰਾਵਾ ਤੂੰ ਐਡੀ ਗਾਂਹ ਵਾਧੂ ਕੰਟਰੀ ਦਾ ਪ੍ਰਧਾਨ ਮੰਤਰੀ ਆ ਤੇ ਤੇਰੇ ਵਿਚਾਰ ਕੈਸੇ ਨੇ? ਸੋ ਇਹਨਾਂ ਲੋਕਾਂ ਨੇ ਆਪਸ ਵਿੱਚ ਬਿਜ਼ਨਸ ਕਰਨਾ ਹੁੰਦਾ, ਤੁਸੀਂ ਪੜ੍ਹੇ ਲਿਖੇ ਮੇਰੇ ਨਾਲੋਂ ਸਿਆਣੇ ਹੋ। ਅੱਜ ਪੰਜਾਬ ਦਾ ਹਿੰਦੂ, ਰਾਜਸਥਾਨ, ਬਿਹਾਰ ਦੇ ਲੋਕ ਵੀ ਕਹਿੰਦੇ ਆ ਵੀ ਜੇ ਹੱਕ ਮੰਗਣਾ ਖਾਲਿਸਤਾਨੀ ਹੈ ਤੇ ਅਸੀਂ ਖਾਲਿਸਤਾਨੀ ਆ ਕਹਿੰਦੇ। ਸੋ ਇਸ ਵੇਲੇ ਜਿਹੜਾ ਸੰਘਰਸ਼ ਹੈ ਇਹ ਬਿਲਕੁਲ ਸਿਰੇ ਤੇ ਗਿਆ। ਇਹਦੇ ਵਿੱਚ ਕਿਸੇ ਕੋਲ ਕੋਈ ਊਣਤਾਈ ਵੀ ਹੋ ਜਾਂਦੀ ਆ ਤੇ ਉਹਨੂੰ ਇਗਨੋਰ ਕਰੀ ਅਸੀਂ ਸਾਂਝ ਕਰੀ ਜੇ ਗੁਣਾ ਕੇਰੀ ਛੋਟ ਅਵਗਨ ਚੱਲੀਏ।
इस करके रल के सानू जिहड़ा ओ चलना चाहिए जिवें डॉक्टर साहब ने मीडिया की गल की असीं 2013 तो यह सदा दिंदे आ रहे हैं जदों जदों भी पंथ दे उत्ते जां साडे पंजाब दे विच सिखां दे कोई गल बनी असीं क्या रल के सरकार ते प्रेशर पाईए इकट्ठे होके जावांगे ना उहदा असर हुंदा जदों आ मुठ बंद होवे ओ मैनूं ओ साखी याद आ अकबर ने पीरबल नूं पुछिया पीरबल मेरी मुठ च की आ राजे वजीरां नूं पुछिया कोई कहिंदा जी इहदे च हीरा कोई कहिंदा जी इहदे च नाग आ कोई कहिंदा जी इहदे च सोना होऊगा ते जदों पीरबल नूं पुछिया कहिंदा राजा मैनूं इह नहीं पता तेरी मुठ च की आ पर इह मुठ दी ताकत की आ ते मुठ किहनूं कहिंदे मैं तैनूं इह दस दिंदा ओह कहिंदा जद तक मुठी बांध आ जद तक मुठी बांध आ ते कहिंदा लोकां नूं रहिंदा शक आ कहिंदा खुद भी मुठी दे उठ गया पर्दा फिर लख दी थां ते कख आ पर्दा उठ गया ते फिर पता लग जांदा कठ दे विच बड़ी एकता इस करके असीं आउण वाले दिनां दे विच अज असीं ज्यादा टाइम नहीं दे सके जिवें डॉक्टर साहब उन्होंने कहा आने वाले दिनों च असीं सैमीनार भी रखांगे जिहड़े इन्हां चीजां ते पकड़ रखदे क्योंकि साडी इन्हां चीजां कानूनां ते ज्यादा पकड़ नहीं असीं इन्ने पढ़े लिखे नहीं पर चलो फिर भी इन्हां पढ़िया लिखिया दे नाल लग लग के डंग दुआला निघाई जाईदा आने वाले दिनों च सैमीनार भी करांगे जे समा बढ़िया सरकारां ना मनिया आने वाले दिनों च जथेबंदियां नूं संप्रदावां संस्थावां नूं सदा भी दवांगे घोल दे विच भी जाके उत्थे लड़ांगे भावें इस वेले साडी जथेबंदी उत्थे पूरा संघर्ष कर रही है सो मैं गुरद्वारा प्रबंध का भी धन्यवाद करदा के टीवी का धन्यवाद करदा वाजेकॉम टीवी का धन्यवाद करदा अते इंटरनेशनल पंथक दल वल्लों इह सांझा प्रोग्राम उन्हां बजुर्ग बजुर्गां मातावां अते नौजवानां नूं श्रद्धा दे फुल भेंट करन वास्ते रखिया गया सी उह 16 साल दा मुंडा डॉक्टर साहब जिहड़ी चढ़ाई कर गया उह तीसरे दिन उहदी अमेरिका दी फलैट सी इह कोई छोटियां कुर्बानियां इह शहादतां ने इह मैं कहिंदा असीं आउण वाले दिनां दे विच ਜਿਹੜਾ ਕਿਸਾਨ ਭਵਨ ਆ ਚੰਡੀਗੜ੍ਹ ਇਹਨਾਂ ਸ਼ਹੀਦਾਂ ਦੀਆਂ ਫੋਟੋਆਂ ਲਾਉਣ ਤੇ ਜ਼ੋਰ ਦੇਵਾਂਗੇ ਵੀ ਉਹ ਕਿਸਾਨ ਭਵਨ ਚੰਡੀਗੜ੍ਹ ਦੇ ਵਿੱਚ ਕਿਸਾਨੀ ਸੰਘਰਸ਼ ਦੇ ਵਿੱਚ ਸ਼ਹੀਦਾਂ ਦੀਆਂ ਫੋਟੋਆਂ ਲਾਈਆਂ ਜਾਣ ਜਿਹੜੀਆਂ ਔਰ ਜਿੱਥੇ ਮੋਰਚਾ ਲੱਗਾ ਪਿਆ ਵਾ ਖਾਲਸੇ ਨੂੰ ਤੇ ਪੱਕੀਆਂ ਭੱਠੀਆਂ ਤੇ ਲੰਗਰ ਤੇ ਪੀਜੇ ਪਤਾ ਨਹੀਂ ਲੱਗਣ ਡਿਆ ਕੀ ਬਣ ਡਿਆ ਮੈਂ ਕਹਿੰਦਾ ਉੱਥੇ ਸਾਂਝੇ ਰੂਪ ਚ ਇਹਨਾਂ ਸ਼ਹੀਦਾਂ ਦੀ ਸਮਾਰਕ ਵੀ ਬਣਾਈ ਜਾਵੇ ਭਾਵੇਂ ਛੋਟੀ ਬਣਾਈ ਜਾਵੇ ਉਹ ਵੀ ਇੱਕ ਬਾਬਾ ਬਘੇਲ ਸਿੰਘ ਹੋਣਾ ਵਾਂਗੂ ਇਤਿਹਾਸ ਹੋਊਗਾ ਜਿਹੜਾ ਉਹਨਾਂ ਨੇ ਸਿਰ ਪੁੱਟ ਕੇ ਖੜੀ ਸੀ ਤੇ ਇੱਥੇ ਸਮਾਰਕ ਬਣੇਗੀ ਵੀ ਇੱਥੇ ਸਿੰਘਾਂ ਨੇ ਮੋਰਚਾ ਜਿਹੜਾ ਉਹ ਲਾਇਆ ਸੀਗਾ ਇਸ ਵੇਲੇ ਜਥੇਬੰਦੀਆਂ ਬੜੀ ਸ਼ਾਂਤਮਈ ਨਾਲ ਚੱਲ ਰਹੀਆਂ ਨੇ ਸਾਨੂੰ ਰਲ ਕੇ ਜਿਹੜਾ ਉਹ ਚੱਲਣਾ ਚਾਹੀਦਾ ਸੁਖਜਿੰਦਰ ਸਿੰਘ ਜੀ ਸੰਘਾ ਜਿਵੇਂ ਕਹਿ ਕੇ ਗਏ ਸਨ ਵੀ ਸਾਨੂੰ ਪਿੰਡ ਸਾਹਮਣੇ ਚਾਹੀਦੇ ਆ ਅਸੀਂ ਆਪਣੇ ਨਗਰ ਚ ਖਜ਼ਾਨੇਕੋਟ ਮੇਰਾ ਪਿੰਡ ਆ ਗੁਰਦਾਸਪੁਰ ਜ਼ਿਲ੍ਹੇ ਚ ਤੇ ਅਸੀਂ ਬਾਬਾ ਖਜ਼ਾਨਾ ਸੇਵਾ ਸੁਸਾਇਟੀ ਬਣਾਈ ਤੇ ਅਸੀਂ ਸੁਸਾਇਟੀ ਵੱਲੋਂ ਜਿਹੜੇ ਸਾਡੇ ਪਿੰਡ ਦੇ ਦਿੱਲੀ ਗਏ ਆ ਉਹਨਾਂ ਪਰਿਵਾਰਾਂ ਨੂੰ ਮਹੀਨੇ ਮਹੀਨੇ ਦਾ ਰਾਸ਼ਨ ਤੇ ਨਾਲ ਥੋੜੀ ਥੋੜੀ ਮਾਇਆ ਅਸੀਂ ਦੇਣ ਲੱਗ ਪਏ ਉਹਨਾਂ ਨੂੰ ਪਿਛਲੇ ਦਿਨਾਂ ਤੋਂ ਵੀ ਅਸੀਂ ਉਹ ਪਰਿਵਾਰ ਵੀ ਸਾਂਭੀਏ ਪਿੰਡਾਂ 'ਚ ਵੀ ਅਸੀਂ ਸੇਵਾ ਕਰ ਰਹੇ ਹਾਂ ਜਥੇਬੰਦੀ 'ਚ ਵੀ ਹਰ ਥਾਂ ਦੇ ਜਿੰਨੇ ਜੋਗੇ ਆ ਅਸੀਂ ਵੱਧ ਚੜ ਕੇ ਜਿਹੜਾ ਹਿੱਸਾ ਪਾਵਾਂਗੇ ਸਾਨੂੰ ਰਲ ਕੇ ਚੱਲਣਾ ਚਾਹੀਦਾ ਆਹ ਦਿਹਾੜੇ ਵੀ ਸਾਡੇ ਸ਼ਹਾਦਤਾਂ ਦੇ ਨੇ ਵੇਖੋ ਕਿੰਨੀ ਜਿਹੜੀ ਆ ਠੰਡ ਆ ਗਈ ਆ ਇਹਦੇ ਨਾਲੋਂ ਵੱਡੀ ਕੁਰਬਾਨੀ ਕੀ ਆ ਸਾਡੀਆਂ ਅਸੀਂ 90-90 ਸਾਲ ਦੀਆਂ ਮਾਵਾਂ ਤੇ ਸਾਲ ਸਾਲ 1.5-1.5 ਸਾਲ ਦੇ ਬੱਚੇ ਉੱਥੇ ਆਣ ਕੇ ਬੈਠੇ ਨੇ ਅੱਜ ਸਾਨੂੰ ਉਹ ਠੰਡਾ ਬੁਰਜ ਚੇਤੇ ਆ ਰਿਹਾ ਇਸ ਕਰਕੇ ਸੰਘਰਸ਼ ਜਿਹੜਾ ਇੱਦਾਂ ਚੱਲੇਗਾ ਇੰਟਰਨੈਸ਼ਨਲ ਪੰਥਕ ਦਲ ਪਹਿਲੇ ਦਿਨ ਤੋਂ ਹੀ ਪੰਥ ਵਾਸਤੇ ਖਾਲਸੇ ਦੇ ਆਜ਼ਾਦੀ ਘਰ ਵਾਸਤੇ ਸੰਘਰਸ਼ ਵਾਸਤੇ ਹਮੇਸ਼ਾ ਖੜਾ ਔਰ ਖੜਾ ਰਹੇਗਾ ਅਸੀਂ ਤਤਪਰ ਜਿਹੜਾ ਉਹ ਰਵਾਂਗੇ ਬੰਦੀ ਸਿੰਘਾਂ ਦੀਆਂ ਰਿਹਾਈਆਂ ਦੀ ਗੱਲ ਹੋਵੇ ਸਾਡੇ ਪੰਜਾਬ ਦੇ ਮੁੱਦਿਆਂ ਦੀ ਗੱਲ ਹੋਵੇ ਜਾਂ ਇਹ ਕਿਸਾਨਾਂ ਦਾ ਜਿਹੜਾ ਮੁੱਦਾ ਇਹ ਕਾਨੂੰਨ ਜਿਨ੍ਹਾਂ ਤੱਕ ਖਤਮ ਨਹੀਂ ਹੁੰਦੇ ਅਸੀਂ ਇਸੇ ਤਰ੍ਹਾਂ ਜਿਹੜਾ ਹੈ ਉਹ ਸੰਘਰਸ਼ ਕਰਦੇ ਰਵਾਂਗੇ ਸੰਘਰਸ਼ ਹੁੰਦਾ ਰਹੇਗਾ ਇਹ ਸਰਕਾਰਾਂ ਨੂੰ ਮੰਨਣਾ ਪੈਣਾ ਭਾਵੇਂ ਅੱਜ ਮੰਨ ਲੈਣ ਜਾਂ ਇਹ ਟਾਈਮ ਲੰਮਾ ਲਾ ਦੇਣ ਉਹ ਇਹਨਾਂ ਦੇ ਉੱਤੇ ਡਿਪੈਂਡ ਆ ਅੱਜ ਕਿਸਾਨਾਂ ਦਾ ਸੰਘਰਸ਼ ਨਹੀਂ ਰਹਿ ਗਿਆ ਇੱਕ ਜਨ ਸਲਾਪ ਬਣ ਗਿਆ ਇੱਕ ਜਨ ਲੋਕ ਉੱਥੇ ਇੰਨੇ ਇਕੱਠੇ ਹੋ ਗਏ ਨੇ ਵੀ ਥੋੜੀ ਦੁਨੀਆਂ ਦਾ ਜਿਹੜਾ ਹੈ ਉਹ ਸੰਘਰਸ਼ ਜਿਹੜਾ ਬਣ ਚੁੱਕਾ ਹੈ ਇਸ ਕਰਕੇ ਸਾਨੂੰ ਇਹਦੇ ਵਿੱਚ ਵੱਧ ਤੋਂ ਵੱਧ ਜਿਹੜਾ ਉਹ ਸਾਥ ਦੇਣਾ ਚਾਹੀਦਾ ਹੈ ਵੱਧ ਤੋਂ ਵੱਧ ਸਾਨੂੰ ਇਸ ਸੰਘਰਸ਼ ਦੇ ਵਿੱਚ ਹਰ ਤਰੀਕੇ ਦੇ ਨਾਲ ਜਿਹੜੀ ਹੈ ਉਹ ਸਪੋਰਟ ਕਰਨੀ ਚਾਹੀਦੀ ਹੈ ਤਾਂ ਕਿ ਸਾਡੇ ਜਿਹੜੇ ਭੈਣ ਭਰਾ ਉੱਥੇ ਸੰਘਰਸ਼ 'ਚ ਡਟੇ ਨੇ ਉਹਨਾਂ ਨੂੰ ਪਤਾ ਲੱਗੇ ਵੀ ਵਿਦੇਸ਼ਾਂ ਦੇ ਸਿੱਖ ਵੀ ਸਾਡੇ ਨਾਲ ਜਿਹੜੇ ਉਹ ਖੜੇ ਨੇ ਸਾਡੇ ਭੈਣ ਭਰਾ ਬਾਹਰੋਂ ਸਾਡੇ ਨਾਲ ਖੜੇ ਨੇ ਸਾਡੀ ਜਿਹੜੀ ਹੈ ਉਹ ਸਪੋਰਟ ਕਰ ਰਹੇ ਨੇ ਸੋ ਮੈਂ ਜ਼ਿਆਦਾ ਸਮਾਂ ਨਾ ਲਵਾਂ ਮੈਂ ਅਖੀਰ ਦੇ ਵਿੱਚ ਗੁਰਦੁਆਰਾ ਪ੍ਰਬੰਧ ਦਾ ਵਾਜੇਕੌਮ ਟੀਵੀ ਕੇ ਟੀਵੀ ਦਾ ਬਹੁਤ ਬਹੁਤ ਧੰਨਵਾਦ ਕਰਦਾ ਜਿਨ੍ਹਾਂ ਨੇ ਰਲ ਕੇ ਇਹ ਸ਼ਰਧਾਂਜਲੀ ਸਮਾਗਮ ਜਿਹੜਾ ਅੱਜ ਰੱਖਿਆ ਹੈ ਸੋ ਅਸੀਂ ਜਿੰਨਾ ਆਪਣਾ ਯਤਨ ਕਰ ਸਕਦੇ ਹਾਂ ਉਹ ਕਰਾਂਗੇ ਆਉਣ ਵਾਲੇ ਦਿਨਾਂ ਦੇ ਵਿੱਚ ਵੀ ਇਸੇ ਤਰ੍ਹਾਂ ਅਸੀਂ ਯਤਨ ਕਰਾਂਗੇ ਤੇ ਸੈਮੀਨਾਰ ਵੀ ਅਸੀਂ ਕਰਾਂਗੇ ਜਿਵੇਂ ਡਾਕਟਰ ਗੁਰਨਾਮ ਸਿੰਘ ਬੋਲ ਕੇ ਗਏ ਨੇ ਸੋ ਖੁੱਲ੍ਹਾ ਸਮਾਂ ਇਹਨਾਂ ਨੂੰ ਦੇਵਾਂਗੇ ਵੀ ਜਿਹੜੀਆਂ ਵਿਚਾਰਾਂ ਉਹ ਰੱਖੀਆਂ ਜਾ ਸਕਣ
ਸੋ ਇਹਨਾਂ ਕੁਛ ਕਹਿੰਦਾ ਹੋਇਆ ਜਿਹੜੇ ਇੱਥੇ ਬੈਠੇ ਨੇ ਉਹਨਾਂ ਦਾ ਧੰਨਵਾਦ, ਜਿਹੜੇ ਸੋਸ਼ਲ ਮੀਡੀਆ ਜਾਂ ਮੀਡੀਆ ਟੈਲੀਵਿਜ਼ਨਾਂ ਰਾਹੀਂ ਵੇਖ ਰਹੇ ਨੇ ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ। ਤੁਹਾਡੀ ਵੀ ਹਾਜ਼ਰੀ ਇਸ ਸ਼ਰਧਾਂਜਲੀ ਸਮਾਗਮ ਦੇ ਵਿੱਚ ਜਿਹੜੀ ਹੈ ਉਹ ਲੱਗ ਰਹੀ ਹੈ। ਸੋ ਸਰਕਾਰ ਨੂੰ ਇਹ ਬੇਨਤੀ ਹੈ ਵੀ ਭਾਈ ਇਹ ਲੋਕਾਂ ਦਾ ਜਨ ਸਲਾਭ ਹੈ, ਲੋਕਾਂ ਦੀਆਂ ਭਾਵਨਾਵਾਂ, ਲੋਕ ਚਾਹੁੰਦੇ ਨੇ ਸਾਡਾ ਇਹ ਜਿਹੜਾ ਸਰਕਾਰੀ ਕਦਮ ਨਾ ਕਰੋ, ਤੁਸੀਂ ਉੱਥੇ ਕਿਸਾਨਾਂ ਦੇ ਇੰਨਾ ਜਿਹੜਾ ਕੁਛ ਕਰ ਰਹੇ ਹੋ, ਐਡੇ ਐਡੀ ਜਿਹੜੀ ਲੋਕਾਂ ਦੀ ਪ੍ਰੋਪਰਟੀ ਹੁੰਦੀ ਹੈ, ਜਿਹੜੀਆਂ ਸੜਕਾਂ 'ਚ ਤੁਸੀਂ ਟੋਏ ਪੁੱਟ ਦਿੱਤੇ, ਜਿਹੜਾ ਤੁਸੀਂ ਕਹਿ ਰਹੇ ਹੋ ਨਾ ਹੁਣ ਕੋਰਟ ਦੇ ਰਾਹੀਂ ਵੀ ਇਹ ਰਸਤਾ ਖਾਲੀ ਕਰ ਦਿਓ ਤੇ ਜਾ ਕੇ ਉੱਥੇ ਜੰਤਰ ਮੰਤਰ ਜਾਂ ਰਾਮਲੀਲਾ 'ਚ ਬਹੋ। ਪੰਜਾਬ ਦੇ ਹਰਿਆਣੇ ਦੇ ਕਿਸਾਨ ਜੰਤਰ ਮੰਤਰ ਤੇ ਰਾਮਲੀਲਾ ਮੈਦਾਨ 'ਚ ਬਹਿਣ ਲਈ ਘਰੋਂ ਨਿਕਲੇ ਸਨ। ਉਹਨਾਂ ਕਿਹਾ ਸੀ ਜਿੱਥੇ ਰੋਕੋਗੇ ਉੱਥੇ ਬਹਿ ਜਾਂਗੇ। ਕਿਸਾਨਾਂ ਨੇ ਰਾਹ ਨਹੀਂ ਰੋਕਿਆ। ਮੈਂ ਸਰਕਾਰ ਨੂੰ ਇਹ ਦੱਸ ਦੇਣਾ ਚਾਹੁੰਦਾ, ਕਿਸਾਨਾਂ ਨੇ ਰਾਹ ਨਹੀਂ ਰੋਕਿਆ, ਰਾਹ ਸਰਕਾਰ ਨੇ ਰੋਕ ਕੇ ਕਿਸਾਨਾਂ ਨੂੰ ਉੱਥੇ ਪਾਇਆ। ਹੁਣ ਇਹ ਕੋਰਟ ਦੇ ਰਾਹੀਂ ਸੁਪਰੀਮ ਕੋਰਟ ਰਾਹੀਂ ਕਿਸਾਨਾਂ ਨੂੰ ਉੱਥੇ ਖਦੇੜ ਕੇ ਤੇ ਇੱਕ ਥਾਂ ਤੇ ਉਹ ਬੰਦੀ ਬਣਾਉਣਾ ਚਾਹੁੰਦੇ ਨੇ। ਇਹ ਤੁਸੀਂ ਕਿਸਾਨਾਂ ਨੂੰ ਸਰਕਾਰ ਨੇ ਭਾਇਆ ਤੇ ਕਿਸਾਨ ਉੱਥੇ ਬੈਠੇ ਨੇ, ਨਹੀਂ ਤਾਂ ਉਹਨਾਂ ਦੇ ਐਲਾਨ ਕੀਤਾ ਸੀ ਅਸੀਂ ਜੰਤਰ ਮੰਤਰ ਜਾਂ ਰਾਮਲੀਲਾ ਮੈਦਾਨ 'ਚ ਬਵਾਂਗੇ ਜਾਂ ਉਹ ਰਾਜਘਾਟ ਦੇ ਉੱਤੇ ਬਵਾਂਗੇ। ਤੁਸੀਂ ਬਿਠਾ ਲਿਆ, ਇਸ ਕਰਕੇ ਕੋਰਟ ਜਿਹੜੀ ਉਹਦਾ ਫੈਸਲਾ ਸਰਕਾਰ ਦੇ ਹੱਕ 'ਚ ਆਉਣਾ, ਪਰ ਕਿਸਾਨਾਂ ਨੇ ਨਹੀਂ ਉੱਠਣਾ, ਕਿਸਾਨ ਉੱਥੇ ਬਹਿਣਗੇ। ਅਸੀਂ ਇਸੇ ਤਰ੍ਹਾਂ ਆਪਣੇ ਕਿਸਾਨ ਭਰਾਵਾਂ ਦਾ, ਜਥੇਬੰਦੀਆਂ ਦਾ ਇਸੇ ਤਰ੍ਹਾਂ ਜਿਹੜਾ ਸਹਿਯੋਗ ਕਰਦੇ ਰਵਾਂਗੇ। ਔਰ ਅਸੀਂ ਵਿਦੇਸ਼ਾਂ ਦੀਆਂ ਜਥੇਬੰਦੀਆਂ ਨੂੰ ਵੀ ਕਹਿੰਦੇ ਹਾਂ, ਚਲੋ ਦੇਰ ਆਏ ਦਰੁਸਤ ਆਏ, ਹੁਣ ਕਾਫੀ ਜਿਹੜੀ ਜਾਗ੍ਰਿਤੀ ਇੰਗਲੈਂਡ 'ਚ ਵੀ ਆਈ ਆ, ਪਰ ਸਤੰਬਰ ਤੋਂ ਬਹੁਤ ਘੱਟ ਸੀ ਪਹਿਲਾਂ, ਪਰ ਫਿਰ ਵੀ ਜਿਹੜੇ ਹੁਣ ਨਿਕਲੇ ਆ ਉਹਨਾਂ ਦਾ ਇੰਟਰਨੈਸ਼ਨਲ ਪੰਥਕ ਦਲ ਵੱਲੋਂ ਦਿਲ ਦੀਆਂ ਗਰਾਹੀਆਂ ਤੋਂ ਧੰਨਵਾਦ ਕਰਦੇ ਹਾਂ। ਔਰ ਆਉਣ ਵਾਲੇ ਦਿਨਾਂ 'ਚ ਆਓ ਇਕੱਠੇ ਹੋ ਕੇ, ਜਿਵੇਂ ਡਾਕਟਰ ਸਾਹਿਬ ਨੇ ਕਿਹਾ ਮੀਡੀਆ ਇਕੱਠਾ ਹੋਵੇ, ਜਥੇਬੰਦੀਆਂ ਸਾਰੀਆਂ ਧਿਰਾਂ, ਗੁਰਦੁਆਰਾ ਪ੍ਰਬੰਧਕ ਕਮੇਟੀਆਂ, ਕੌਂਸਲਾਂ ਇਕੱਠੀਆਂ ਹੋ ਕੇ ਇੱਕ ਇੱਦਾਂ ਦਾ ਪ੍ਰੋਗਰਾਮ ਲਿਖੀਏ ਕਿ ਜਿਹੜਾ ਭਾਰਤ ਸਰਕਾਰ ਨੂੰ ਪਤਾ ਲੱਗ ਜਾਏ ਵੀ ਹੁਣ ਇਕੱਲਾ ਪੰਜਾਬ, ਹਰਿਆਣਾ ਜਾਂ ਭਾਰਤ ਨਹੀਂ, ਪੂਰੀ ਦੁਨੀਆਂ ਦਾ ਸਿੱਖ ਜਾਂ ਇਨਸਾਫ ਪਸੰਦ ਲੋਕ ਪੂਰੀ ਦੁਨੀਆਂ ਦੇ ਇਸ ਕਾਨੂੰਨ ਦੇ ਖਿਲਾਫ ਦੇ ਸੰਘਰਸ਼ 'ਚ ਡਟ ਗਏ ਨੇ। ਇਸ ਕਰਕੇ ਸਾਰੇ ਰਲ ਕੇ ਇੱਕ ਇੱਦਾਂ ਦਾ ਨਾਰਾ ਦਈਏ, ਸਾਰੇ ਰਲ ਕੇ ਇੱਕ ਇੱਦਾਂ ਦਾ ਕਾਫਲਾ ਬਣਾਈਏ, ਸਾਰੇ ਰਲ ਕੇ ਇੱਕ ਇੱਦਾਂ ਦਾ ਮਹਾਤ ਕਾਇਮ ਕਰੀਏ ਜਿਹੜਾ ਸਰਕਾਰਾਂ ਦੇ ਵੀ ਗੋਡੇ ਟਿਕਾ ਕੇ ਰੱਖ ਦੇ। ਅਖੀਰ ਦੇ ਉੱਤੇ ਮੈਂ ਗੁਰਦੁਆਰਾ ਪ੍ਰਬੰਧ ਵੱਲੋਂ ਵੀ ਢਾਡੀ ਸਾਹਿਬ ਨੇ ਧੰਨਵਾਦ ਕਰਨਾ ਸੀ, ਉਹਨਾਂ ਨੇ ਕਿਹਾ ਤੁਸੀਂ ਕਰ ਦਿਓ। ਮੈਂ ਗੁਰੂ ਨਾਨਕ ਗੁਰਦੁਆਰਾ ਬੈਂਸਫੀਲਡ ਦੇ ਸਮੁੱਚੇ ਪ੍ਰਬੰਧ ਵੱਲੋਂ ਆਈਆਂ ਸੰਗਤਾਂ ਦਾ, ਸੋਸ਼ਲ ਮੀਡੀਆ ਤੇ ਦੇਖ ਰਹੀਆਂ ਸੰਗਤਾਂ ਦਾ ਧੰਨਵਾਦ ਕਰਦਾ, ਇੰਟਰਨੈਸ਼ਨਲ ਪੰਥਕ ਦਲ ਵੱਲੋਂ ਵੀ ਕਰਦਾ, ਔਰ KATV ਦਾ ਪ੍ਰੈਜੈਂਟਰ ਹੋਣ ਦੇ ਨਾਤੇ ਮੈਂ KATV ਵੱਲੋਂ ਔਰ ਵਾਜੇ ਕੌਮ TV ਵੱਲੋਂ ਵੀ ਸਾਰੀਆਂ ਸੰਗਤਾਂ ਦਾ, ਆਈਆਂ ਦਾ ਜਾਂ ਦੇਖ ਰਹੀਆਂ ਸੰਗਤਾਂ ਦਾ ਧੰਨਵਾਦ ਕਰਦਾ, ਅਤੇ ਉਹਨਾਂ ਬਜ਼ੁਰਗਾਂ, ਮਾਤਾਵਾਂ ਅਤੇ ਭੈਣ ਭਰਾਵਾਂ ਨੂੰ ਸ਼ਰਧਾ ਦੇ ਫੁੱਲ ਭੇਟ ਕਰਦਾ ਜਿਹੜੇ ਇਸ ਸਾਂਝੇ ਮਹਾਜ ਤੋਂ, ਇਸ ਕਿਰਸਾਨੀ ਤੋਂ, ਇਸ ਪੰਜਾਬ ਦੇ ਮੁੱਦੇ ਤੋਂ ਆਪਣਾ ਆਪ ਕੁਰਬਾਨ ਕਰਕੇ ਸ਼ਹੀਦੀ ਦੇ ਜਾਮ ਪੀ ਗਏ। ਉਹ ਕਿਸਾਨੀ ਮੁੱਦੇ ਦੇ ਸ਼ਹੀਦ ਅਖਵਾਉਣਗੇ, ਉਹਨਾਂ ਦੀਆਂ ਯਾਦਗਾਰਾਂ ਬਣਨਗੀਆਂ, ਉਹਨਾਂ ਦੀਆਂ ਫੋਟੋਆਂ ਲੱਗਣਗੀਆਂ, ਦੁਨੀਆਂ ਦੇ ਲੋਕ ਆਉਣ ਵਾਲੀਆਂ ਪੀੜ੍ਹੀਆਂ ਉਹਨਾਂ ਨੂੰ ਯਾਦ ਕਰਨਗੀਆਂ, ਸਾਨੂੰ ਬਚਾਉਣ ਵਾਸਤੇ ਆਪਣੀ ਜਾਨ ਕੁਰਬਾਨ ਕਰਕੇ। ਅੰਤ ਦੇ ਉੱਤੇ ਕੋਈ ਵੱਧ ਘੱਟ ਬੋਲ ਗਿਆ ਹੋਵਾਂ ਤੇ ਗੁਰੂ ਘਰ ਦਾ ਨਿਮਾਣਾ ਦਾਸ ਸਮਝ ਕੇ ਮਾਫ ਕਰਨਾ ਜੀ, ਬੇਅੰਤ ਪੁੰਨਾਂ ਦੀ ਖਿਮਾ, ਤੁਹਾਡੇ ਚੱਲੇ ਹੋਏ ਕਦਮ ਸਾਡੇ ਸਿਰ ਮੱਥੇ ਦੇ ਉੱਤੇ, ਤੁਹਾਡੀ ਵੀ ਕੁਰਬਾਨੀ ਆ। ਕੋਵਿਡ ਦੀ ਮਹਾਮਾਰੀ ਦੇ ਵਿੱਚ ਤੁਸੀਂ ਇਹ ਚੱਲ ਕੇ ਆਏ ਹੋ, ਮੌਤ ਦੇ ਮੂੰਹ 'ਚ ਦੁਨੀਆ ਗਈ ਆ। ਮੇਰਾ ਖਿਆਲ ਇੰਗਲੈਂਡ ਫਿਰ ਨੈਸ਼ਨਲ ਲੋਕਡਾਊਨ ਲਾਉਣ ਨੂੰ ਫਿਰਦਾ, ਡਾਕਟਰ ਸਾਹਿਬ ਉਹਨਾਂ ਨੂੰ ਜ਼ਿਆਦਾ ਪਤਾ ਹੋਊਗਾ। ਸੋ ਮੈਂ ਅਖੀਰ ਦੇ ਸਾਰਿਆਂ ਦਾ ਧੰਨਵਾਦ ਕਰਕੇ ਆਪਕੋ ਖਿਮਾ ਮੰਗਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਸਨ ਜਥੇਬੰਦੀ ਇੰਟਰਨੈਸ਼ਨਲ ਪੰਥਕ ਦਲ ਦੇ ਸੀਨੀਅਰ ਮੀਤ ਪ੍ਰਧਾਨ ਅਤੇ ਮੁੱਖ ਬੁਲਾਰੇ, ਅਤੇ ਬਾਕੀ ਉਹ ਸਾਰਾ ਕੁਝ ਦੱਸੇ ਗਏ ਨੇ ਕਿ ਜਥੇਬੰਦੀ ਦੇ ਕੰਮਾਂ ਬਾਰੇ ਵੀ ਅਤੇ ਗੱਲਬਾਤ ਵੀ, ਕਿਉਂਕਿ ਇਹ ਹੁੰਦਾ ਕਿ ਜਿਹੜੀ ਚੀਜ਼ ਅਸੀਂ ਲੋਕਾਂ ਨੂੰ ਦੱਸ ਸਕਦੇ ਹਾਂ, ਦੱਸੀਏ ਕਿੱਦਾਂ ਜਿਹੜਾ ਇਹ ਮੂਵਮੈਂਟ ਆ, ਜਿਹੜਾ ਕਿਸਾਨੀ ਸੰਘਰਸ਼ ਆ, ਇਹਨੂੰ ਅੱਗੇ ਵਧਾਉਣਾ। ਅਤੇ ਕੱਲ੍ਹ ਮੇਰਾ ਖਿਆਲ ਸੋਸ਼ਲ ਮੀਡੀਆ 'ਤੇ ਇਹ ਵੀ ਸੱਦਾ ਆ, ਅਤੇ ਜਿੱਥੇ ਆਮ ਲੋਕਾਂ ਨੇ ਇਹਦੇ ਵਿੱਚ ਆਪਣੀ ਬਹੁਤ ਜਿੱਦਾਂ ਦ੍ਰਿੜਤਾ ਦਿਖਾਈ ਆ, ਆਪਣਾ ਯੋਗਦਾਨ ਪਾਇਆ, ਹੁਣ ਗੱਲ ਆ ਗਈ ਆ ਜਿਹੜੇ ਸਾਡੇ ਵਪਾਰੀ, ਬਿਜ਼ਨਸਮੈਨ, ਵੱਡੇ ਵੱਡੇ ਕੈਸ਼ ਐਂਡ ਕੈਰੀਆਂ ਵਾਲੇ, ਉਹਨਾਂ ਦੀ ਗੱਲ ਕਿ ਉਹਨਾਂ ਨੇ ਅਡਾਨੀਆਂ ਅਬਾਨੀਆਂ ਦਾ ਮਾਲ ਰੱਖਣਾ ਜਾਂ ਨਹੀਂ ਰੱਖਣਾ, ਸੋ ਉਹਨਾਂ ਨੂੰ ਵੀ ਉਹਨਾਂ ਨੇ ਸੱਦਾ ਦਿੱਤਾ ਕਿ ਇਹਨਾਂ ਨੂੰ ਜਿਹੜੇ ਆਪਣੇ ਸਟੋਲਾਂ 'ਚੋਂ ਸਮਾਨ ਨੂੰ ਬਾਹਰ ਕੱਢ ਦਿਓ, ਚਲੋ ਆਉਣ ਵਾਲੇ ਸਮੇਂ ਦੇ ਵਿੱਚ ਇਹ ਵੀ ਲਹਿਰ ਚੱਲੂਗੀ, ਦੇਖਾਂਗੇ। ਸੋ ਅੰਤ ਦੇ ਵਿੱਚ ਭਾਈ ਬਾਬਾ ਬਘੇਲ ਸਿੰਘ ਜੀ ਜਥੇਦਾਰ, ਜਿਹੜੇ ਇੰਟਰਨੈਸ਼ਨਲ ਪੰਥਕ ਦਲ ਦੇ ਧਾਰਮਿਕ ਵਿੰਗ ਦੇ ਨੇ ਇੰਗਲੈਂਡ ਦੇ ਅਤੇ ਯੂਰਪ ਦੇ, ਸੋ ਉਹਨਾਂ ਨੂੰ ਬੇਨਤੀ ਕਰਾਂਗਾ 5 ਮਿੰਟ ਵਾਸਤੇ ਉਹ ਸੰਗਤਾਂ ਨੂੰ ਨਿਹਾਲ ਕਰਨ, ਉਸ ਤੋਂ ਬਾਅਦ ਆਪਾਂ ਸਮਾਪਤੀ ਆ। ਸੋ ਇਸੇ ਹੀ ਤਰ੍ਹਾਂ ਜਿਹੜਾ ਪ੍ਰੋਗਰਾਮ
चल रहा आखिर जय हजर बघेल सिंह जी उन्होंने विचार सरवण करो। वाहेगुरु जी का खालसा वाहेगुरु जी की फतेह। सतगुरु साहब जी की हजूरी अंदर विराजमान गुरु प्यारे खालसा सतसंग जी वाहेगुरु जी का खालसा वाहेगुरु जी की फतेह। सब तो पहला दास अपने वालों सिंह साहब भाई जसवीर सिंह जी खालसा सरप्रस्त इंटरनेशनल पंथक दल सबका जथेदार श्री अकाल तख्त साहब उन्होंने वालों संत बाबा हरनाम सिंह जी खालसा मुखी टकसाल उन्होंने वालों अज के इस दिहाड़े के उपर गुरद्वारा साहब विखे किसानी घोल के अंदर किसानी संघर्ष के अंदर जिन्ह प्राणियों ने अपने जीवन इस संघर्ष के लिखे ला दिते शरीर छड़ के संसार तो चले गए उन्होंने समूह प्राणियों की याद के इस समागम के हाजरी लगाद्या हो श्रद्धा के फुल भेट करता। सो दास तो पहला बड़े सत्कार जो बुलारिया ने धार्मिक आर्थिक राजनीतिक सोशल रूप के हो रहा की करना चाहिए आने वाले समय की रणनीति की हो आप संगतान विस्थार सहित जानकारी दी है तो जथेबंदी के रूप के पहले दिन तो अज तक मौजूदा समय तक की कार्य किए गए तो अगे की कार्य होने ने उन्हां दी जानकारी भाई कप्तान सिंह जी आप जी दे नाल सांझी करके गए ने। सो मैनू खुशी भी है कि मुख बुलारा होने के नाते ड्यूटी भी पूरी निभाते हैं कि संगतां तक जिहड़ी जानकारी जानी चाहीदी वह जानकारी दिती गई है। तो थोड़ा जिहा मैं जिक्र जरूर करदे हां कि जथेबंदी के कार्यों वास्ते जानकारी देनी जां संगतां दे गोचरे ये बेनतियां इस करके रखियां जांदियां तां जो पता लग सके कि सिख चुप करके नहीं बैठे अपना काम कर रहे ने। यह कोई अपील जां संगतां तों माया ग्रोहण वास्ते बेनती नहीं जथेबंदी की कार्य कर रही है वो कार्य आप जी दे सन्मुख भाई कप्तान सिंह जी ने रखे ने ते हुण तक जिन्नी सेवा हुई है अपने निजी रूप दे विच परिवारां ने रिश्तेदारां ने सज्जन मित्रां ने ते सेवादारां ने बगैर किसी अपील तो जिहड़ा अगे वध करके योगदान पा करके यह कार्य वो कीते ने। सो सतगुरु कृपा करन मैं होर बहुता ज़्यादा समा ना लैंदिया होया आप संगतां दे चरणां 'च ही बेनती करना चाहुंदा भाई एका ते इतफाक बनाई रखीए ते सब तो जरूरी कार्य विदेशां दीआं संगतां दे चरणां 'च मैं के टीवी के माध्यम के राही वाजे कॉम टीवी के राही सोशल मीडिया भाई कप्तान सिंह जी हुणी चला रहे ने भाई कप्तान सिंह जी के नाम से पेज आ बेनती करना चाहुंदा भाई जिथे उस संघर्ष से हिस्सा पा रहे हैं पिंडां दे अंदर अपनियां संगतां दी सेवा कर रहे हैं जरूर ध्यान मारीे कि जिहड़ियां साडियां जमीनां ठेके ते दित्तियां होईयां उन्हां जिमीदारां नूं उन्हां भरावां नूं जिहड़े इस वक्त घोल दे विच शामिल ने जे सहयोग करना चाहुंदे आ तो उहदे उपर विचार करदे आ जरूर असीं कुछ ना कुछ उहदे विच रियायत जरूर करिए। जे सरकार दीआं नीतियां मारू ने सरकार फसल दा मुल नहीं दिंदी तो माफ करिओ गुरु प्यारिओ असीं वी हर साल ठेका तां नूं लै के जांदे थल्ले नहीं लै के आउंदे सरकार नूं भावें जरूर असीं निंददे आ तो माफ करिओ पहलां फोन करके पुछ लईदा वी कापी ते जमा करा दित्ता कि नहीं। इन्हां गल्लां दे उपर जरूर विचार करिए उन्हां किसानां दी बाह असीं आप फड़ीए भावें थोड़े पैसे घट कमा लईए पर उन्हां दे उपर इन्ना प्रैशर ना होवे कि खर्चा वधदा जावे ते आमदन घटदी जावे। सरकार दीआं नीतियां ते है ही नहीं पर जिन्ना असीं कर सकदे हां उहदे उपर जरूर योगदान पाईए। सो आखिर दे विच फिर मैं गुरद्वारा साहिब दी प्रबंधक कमेटी दा भाई कप्तान सिंह जी का भाई रघुवीर सिंह जी हुणां दा ते जिन्ने भी सज्जन मेरे तो पहलां बोल के गए मैं सब दा नां नहीं लैणा चाहुंदा समुचे रूप दे विच धन्नवाद करना चाहुंदा। सो सिंह साहब भाई जसवीर सिंह जी खालसा उन्हां वल्लों संत बाबा हरनाम सिंह जी मुखी दमदमी टकसाल जो धार्मिक रूप दे विच अगवाई कर रहे ने उन्हां वल्लों भी सेवादार मोर्चियां दे विच शामिल ने आने वाले दिनों दे विच भी संगतां पहुँच रही दास की गल ज्ञानी साहब सिंह जी होणां नाल होई सी। सो समुचे रूप दे विच भाई जिन्ना योगदान पा सकदे आ पाईए ते इस घोल नूं सफल बनाईए। एक आखिरी बेनती रखदे आ कि कोई समां असीं इतिहास पढ़दे आ सुणाउणे आ दास की सेवा लगी हुई धार्मिक रूप दे विच कि कलगीधर पिता महाराज नूं दिल्ली दे तख्त ने घेरा पाया ते अज उह इतिहास संगत जी पलटदा मैं अखीं वेख रिहा कि गुरु के जाया ने अज दिल्ली घेरी हुई। अज दे ही दिन सन जदों सतगुरु महाराज नूं फौजां ने घेरा पाया सी ते सतगुरु ने लुकाई दे भले वास्ते किला छड दित्ता सरबंस पार दित्ता ते अज गुरु का खालसा गुरु के पुत्तर दिल्ली नूं घेरा पाई बैठे ने ਉਹ ਵੀ ਸੰਸਾਰ ਦੀ ਤੇ ਲੁਕਾਈ ਦੇ ਭਲਾਈ ਵਾਸਤੇ। ਸਤਿਗੁਰੂ ਫਤਿਹ ਬਖਸ਼ੇ ਕਿਰਪਾ ਕਰੇ ਹੋਈਆਂ ਬਿੰਦ ਗਲਤੀਆਂ ਭੁੱਲਾਂ ਦੀ ਖਿਮਾ ਜੀ ਬੁਲਾਓ ਫਤਿਹ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਦਰਸ਼ਕੋ ਇਹ ਸੀ ਜਿਹੜਾ ਅੱਜ ਦਾ ਪੂਰਾ ਪ੍ਰੋਗਰਾਮ ਹੁਣੇ ਜਥੇਦਾਰ ਬਾਬਾ ਬਘੇਲ ਸਿੰਘ ਜੀ ਜਿਹੜੇ
बहुत थोड़े समय के सीमित समय के बहुत वधिया गल्लां करके गए हैं। सारे ही बुलाए जिन्हें डॉक्टर गुरनाम सिंह जी, डॉक्टर सुखजिंदर सिंह जी, बिक्रमजीत सिंह जी, भाई कप्तान सिंह जी, जिन्हें भी इतने पहुंचे सारे का दोबारा एक बार इंटरनेशनल पंथक दल वालों, गुरद्वारा गुरु नानक गुरद्वारा बेंसफील्ड के प्रबंधकों वालों, तो होर जिन्हों जिन्हों का सहयोग उन्होंने वालों सारे वालों बहुत बहुत धन्यवाद किया जाता। जिमें कवर अप कर रहे हैं के टी वी वाले, उन्हों का बाकी सारे मीडिया का भी बहुत बहुत धन्यवाद। आए जे वीर जिन्होंने मतलब आप दसी चुके हैं उन्हों का धन्यवाद, ग्रंथी सिंह का खास तौर पर सुखनी साहब जी का पाठ किया, प्रसाद प्रसाद से सेवा कर रहे हैं, चौल साहब की सेवा कर रहे हैं, सारे सिंह का बहुत बहुत धन्यवाद। स्टेज की सेवा निभाद बहुत गलतियां हुई होनगियां, हो सकता किसी को समा ना भी दिता गया हो, तो खिमा का जाचका इतने ही प्रोग्राम की समाप्ति है हम देख वरतेगी। तो सारे तो खिमा के जाचक वाहेगुरू जी का खालसा वाहेगुरू जी की फतेह जी।